ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਸਨਿਮਰ ਬੇਨਤੀ ਹੈ ਕਿ ਖਾਲਸਾ ਜੀ ਜਿਨ੍ਹਾਂ ਸੱਜਣਾ ਨੇ ਜਲ ਪਾਣੀ ਦਾ ਲੰਗਰ ਛਕ ਲਿਆ, ਕਿਰਪਾ ਕਰਕੇ ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ। 2-4 ਮਿੰਟ ਦੇ ਵਿੱਚ ਵਿੱਚ ਕੁਰਸੀਆਂ ਤੇ ਬਰਾਜਣ ਦੀ ਕਿਰਪਾਲਤਾ ਕਰੋ, ਕਿਉਂਕਿ ਸਾਡੇ ਦਰਮਿਆਨ ਭਾਈ ਪ੍ਰਿਤਪਾਲ ਸਿੰਘ ਜੀ ਦਾ ਕਵੀਸ਼ਰੀ ਜਥਾ ਪਹੁੰਚ ਚੁੱਕਿਆ ਤੇ ਉਹ ਤੁਹਾਨੂੰ ਗੁਰ ਇਤਿਹਾਸ ਨਾਲ ਜੋੜਨਗੇ। ਕਿਰਪਾ ਕਰਕੇ ਜਲਦੀ ਤੋਂ ਜਲਦੀ ਜਲ ਪਾਣੀ ਲੈ ਕੇ, ਜਲ ਪਾਣੀ ਛਕ ਕੇ ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ। ਦਾਸ ਹੱਥ ਬੰਨ ਕੇ ਤੇ ਆਉਂਦਾ ਪ੍ਰਮਾਤਮਾ ਨੂੰ, ਰੰਗਲੇ ਦਿਮਾਗ 'ਚ ਜਗਾ ਦੇ ਨਵੀਂ ਬੈਟਰੀ। ਵੇਦ ਤੇ ਗ੍ਰੰਥ ਲਿਆ ਕੇ ਵਾਚ ਲੈ ਅਨੇਕਾਂ ਮੈਂ ਤਾਂ, ਪੜ ਲਏ ਬਥੇਰਾ ਅਲਜਬਰਾ ਜੁਮੈਟਰੀ। ਮੁਸ਼ਕਲ ਨਾਲ ਅੰਗਰੇਜ਼ਾਂ ਦੀ ਜ਼ੁਬਾਨ ਸਿੱਖੀ, ਲਾਇਕ ਪ੍ਰੋਫੈਸਰਾ ਸਿਖਾ ਦੇ ਐਸੀ ਲੈਟਰੀ। ਬਾਬੂ ਜੀ ਤੇ ਮੇਰ ਕਰੋ ਆਪਣਾ ਸਮਝ ਬੱਚਾ, ਆ ਜੇ ਨਵੀਂ ਰਚਣੀ ਪੰਜਾਬੀ ਦੀ ਪੁਆਇਟਰੀ। 100 ਪ੍ਰਣਾਮ ਰਚਿਆ ਰੰਗਲਾ ਜਹਾਨ ਜੀ ਨੇ, 5 ਵੇਲੇ ਸੀਸ ਮੈਂ ਨਵਾ ਕਰਾਂ ਸੱਚੇ ਨੂੰ ਯਾਦ। ਫੇਰ ਜੀ ਦੀ ਬਿੰਦ ਜੀ ਦੀ ਕੁੱਖ ਚੋਂ ਜਨਮ ਲੈ ਲਿਆ, ਸੁਰਗ ਮਿਲਣ ਮਾਂ ਪਿਤਾ ਦਾ ਕਰਾਂ ਧੰਨਵਾਦ। ਤੀਸਰਾ ਨੰਬਰ ਜਿਹੜਾ ਵਿਦਿਆ ਪੜਾਉਣ ਵਾਲਾ, ਕਾਗ ਤੋਂ ਹਨਸ ਜੋ ਬਣਾਉਣ ਵਾਲਾ ਉਸਤਾਦ। ਬਾਬੂ ਜੀ ਖਲਾਰ ਦੋ ਫਲਾਵਰ ਦੀਵਾਨ ਵਿੱਚ, ਚੁਗ ਲੈਣ ਕਵੀ ਪ੍ਰਚਾਰਕ ਸਨਤ ਸਾਧ। ਸ਼ਹੀਦਾਂ ਦੇ ਸਰਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਣਾ, ਤੱਤੀ ਤਵੀ ਤੇ ਲਾ ਸਮਾਧੀ ਲੱਗੇ ਜ਼ੁਲਮ ਨੂੰ ਵਰਜਣਾ। ਉਹ ਮਰਦੀ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹ ਸ਼ਹੀਦਾਂ ਦੇ ਸਰਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਣਾ, ਤੱਤੀ ਤਵੀ ਤੇ ਲਾ ਸਮਾਧੀ ਲੱਗੇ ਜ਼ੁਲਮ ਨੂੰ ਵਰਜਣਾ। ਹੋ ਮਰਦੀ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹ ਛੇਵੇਂ ਸਤਿਗੁਰ ਹਰਗੋਬਿੰਦ ਨੇ ਪੈਨੀਆਂ 2 ਤਲਵਾਰਾਂ, ਚੰਦੂ ਤਾਈ ਪਾ ਨਕੇਲਾਂ ਫੇਰਿਆ ਵਿੱਚ ਬਾਜ਼ਾਰਾਂ। ਹੋ ਸੱਜੇ ਪਾਸੇ ਰਹੇ ਜਿਨ੍ਹਾਂ ਦੇ ਵਿਧੀ ਚੰਦ ਬਲਕਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹ ਪੰਡਤਾਂ ਦੀ ਫਰਿਆਦ ਮੰਨ ਕੇ ਤੁਰ ਪਏ ਸਤਿਗੁਰ ਨਾਵੇਂ, ਦਿੱਲੀ ਚੌਕ ਚਾਂਦਨੀ ਅੰਦਰ ਬੈਠੇ ਤੇਗ ਦੀ ਛਾਵੇਂ। ਹੋ ਮਤੀ ਦਾਸ ਤੇ ਭਾਈ ਦਿਆਲੇ ਸਖਤੀ ਨਾਲ ਸਹਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ।
ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਲਾਲ ਕੌਮ ਤੋਂ ਵਾਰੇ, ਦੋ ਚਮਕੌਰ ਤੇ ਦੋ ਸਰਹਿੰਦ ਵਿੱਚ ਹੱਸ ਤੋਰ ਤੇ ਚਾਰੇ। ਹੋ ਅੰਮ੍ਰਿਤ ਪਾਨ ਕਰਾ ਗਏ ਸਭ ਨੂੰ ਡਿੱਗੀ ਕੌਮ ਉਬਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਹੋ ਬੰਦਾ ਸਿੰਘ ਬਹਾਦਰ ਯੋਧੇ ਜਾ ਸਰਹਿੰਦ ਨੂੰ ਠਾਇਆ, ਜਿੰਨਾ ਸਾਡੀ ਅਣਖ ਵੰਗਾਰੀ ਉਹਨਾਂ ਨੂੰ ਸਮਝਾਇਆ। ਹਰਮੰਦਰ ਸਾਹਿਬ ਦੀ ਦੀਪ ਸਿੰਘ ਨੇ ਸਿਰ ਦੇ ਸ਼ਾਨ ਸਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹ ਸਿੱਖ ਰਾਜ ਦੀ ਮਹਾਰਾਜੇ ਰਣਜੀਤ ਨੇ ਵਾਗ ਸੰਭਾਲੀ, ਹਰੀ ਸਿੰਘ ਜਰਨੈਲ ਜਿਨ੍ਹਾਂ ਦਾ ਫੂਲਾ ਸਿੰਘ ਅਕਾਲੀ। ਹੋ ਭਾਈ ਸ਼ਹੀਦੀ ਜਸ ਬਰਾਵੀ ਸ਼ਾਮ ਸਿੰਘ ਅਟਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹ ਇਸ ਦੇਸ਼ ਦੀ ਰੱਤ ਪੀਣ ਲਈ ਜਦੋਂ ਸੋਚਿਆ ਗੈਰਾਂ, ਅੱਤ ਜ਼ੁਲਮ ਦੀ ਰੋਕਣ ਖਾਤਰ ਜਿਨ੍ਹਾਂ ਚਲਾਈਆਂ ਲਹਿਰਾਂ। ਹੋ ਤੋਰ ਦਿੱਤੇ ਇਸ ਦੇਸ਼ ਚ ਜਿਨ੍ਹਾਂ ਨੇ ਗੋਰੇ ਹੰਕਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹ ਸਾਡੇ ਯੋਧੇ ਸਿੰਘ ਸੂਰਮੇ ਕਰ ਗਏ ਨੇ ਕੁਰਬਾਨੀ, ਊਧਮ ਸਿੰਘ ਇੰਗਲੈਂਡ 'ਚ ਕਰ ਗਿਆ ਦੇਸ਼ ਦੀ ਕਾਇਮ ਨਿਸ਼ਾਨੀ। ਹੋ ਮੁੜਨਾ ਆਇਆ ਇੱਧਰ ਸਾਡੀ ਜਿਸਨੇ ਅਣਖ ਵੰਗਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹ ਸ਼ਮਾ ਦੇਖ ਕੇ ਆਉਂਦੇ ਰਹੇ ਜੋ ਬਣ ਕੌਮੀ ਪਰਵਾਨੇ, ਦੱਸ ਦਿੱਤਾ ਜਾਬਰ ਨੂੰ ਇੱਥੇ ਰਹਿ ਨਾ ਸਕਣ ਬੇਗਾਨੇ। ਹੋ ਇਸ ਦੇਸ਼ ਦੀ ਰਲ ਕੇ ਜਿੰਨਾ ਕੀਤੀ ਨਵੀਂ ਉਸਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਓ ਕਹਿੰਦਾ ਮਸਤ ਜਗੀਰ ਜਦੋਂ ਵੀ ਦੁਸ਼ਮਣ ਕੀਤੇ ਹੱਲੇ, ਕਈ ਜਿਸਮਾਂ ਨਾਲ ਬੰਬ ਬੰਨ ਕੇ ਪੈ ਗਏ ਟੈਂਕਾਂ ਥੱਲੇ। ਹੋ ਮਹਿੰਦਰ ਸਿੰਘ ਜਸਵੀਰ ਸਿੰਘ ਦੀ ਸਿਫਤ ਕੀ ਲਿਖੇ ਲਖਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਣ ਧਰਮ ਤੋਂ ਵਾਰੀ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਜਹਰਾ ਜਹੂਰ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ, ਦੁਕਾਲੰਗ ਪ੍ਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਭਭੂਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਗੋਦ ਨੂੰ ਯਾਦ ਕਰਦਿਆਂ ਸਾਰੀ ਹੀ ਸੰਗਤ ਰਲ ਮਿਲ ਕੇ ਇੱਕੋ ਵਾਰ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰ ਕੇ ਬਲਾਉ ਫਤਿਹ ਤੇ ਪਾਉ ਫਤਿਹ ਆਖੋ ਜੀ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਮਾਂ ਬੜਾ ਸੀਮਿਤ ਹੈ ਤੇ ਮੈਂ ਇੱਕੋ ਕਵਿਤਾ ਬੋਲ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ। ਇਸ ਧਰਤੀ ਦੇ ਉੱਤੇ ਵੱਖ-ਵੱਖ ਸਮੇਂ ਦੀ ਸਰਕਾਰ ਨੇ ਵੱਖ-ਵੱਖ ਤਰੀਕੇ ਦੇ ਨਾਲ ਸਿੱਖਾਂ ਨੂੰ ਖਤਮ ਕਰਨ ਦਾ ਜ਼ੋਰ ਲਾਇਆ ਹੈ, ਪਰ ਅਸੀਂ ਕਦੇ ਵੀ ਕਿਸੇ ਦੇ ਮੁਕਾਇਆ ਮੁੱਕੇ ਨਾ ਅੱਜ ਤੱਕ, ਤੇ ਨਾ ਅਸੀਂ ਕਿਸੇ ਦੇ ਝੁਕਾਇਆ ਚੁੱਕੇ ਹਾਂ। ਆਉਣ ਵਾਲਾ ਸਮਾਂ ਸਾਡੇ ਉੱਤੇ ਬੜਾ ਭਿਆਨਕ ਆਉਣ ਵਾਲਾ ਹੈ, ਇਸ ਕਰਕੇ ਸਾਨੂੰ ਆਪਣਾ ਆਪ ਪਛਾਣਨਾ ਪਵੇਗਾ। ਸਾਨੂੰ ਆਪਣੇ ਹੱਕਾਂ ਦੀ ਰਾਖੀ ਖੁਦ ਕਰਨੀ ਪਵੇਗੀ। ਸਰਕਾਰ ਜੋ ਸਾਡੇ ਨਾਲ ਕੁਰੀਤੀਆਂ ਕਰ ਰਹੀ ਆ, ਸਾਨੂੰ ਉਹਨਾਂ ਚਾਲਾਂ ਨੂੰ ਸਮਝ ਕਰਕੇ ਤੇ ਆਪਣੇ ਰਾਜ ਖਾਲਸਾ ਰਾਜ ਦੇ ਵੱਲ ਨੂੰ ਵਧਣਾ ਪਵੇਗਾ। ਸਾਡਾ ਉਸ ਤੋਂ ਬਿਨਾ ਕਿਤੇ ਵੀ ਕੋਈ ਸਰਨਾ ਨਹੀਂ ਜੋ ਹੈਗਾ। ਸਾਨੂੰ ਆਪਣਾ ਆਪ ਪਛਾਣ ਕੇ ਆਪਣੇ ਰਾਸਤੇ ਦੇ ਪੰਥੀ ਖੁਦ ਬਣਨਾ ਪਊਗਾ। ਜਿਹੜਾ ਰਾਸਤਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲ ਨੂੰ ਜਾਂਦਾ ਹੋਵੇ, ਜਿਹੜਾ ਰਾਜ ਵੱਲ, ਜਿਹੜਾ ਗੁਰਮੁਖੋ ਸਾਡੇ ਹੱਕਾਂ ਦੀ ਗੱਲ ਕਰਨ ਵੱਲ ਰਾਸਤਾ ਜਾਂਦਾ ਹੋਵੇ, ਉਧਰ ਨੂੰ ਤੁਰਨਾ ਪਊਗਾ। ਸੋ ਆਓ ਇੱਕੋ ਕਵਿਤਾ ਬੋਲ ਕੇ ਖਿਮਾ ਦੇ ਜਾਜਕ ਹੋ ਜਾਣਾ। ਰਾਜ ਖਾਲਸਾ ਕਾਇਮ ਕਰੇ ਬਿਨ ਸਿੰਘੋ ਸਰਨਾ ਨਹੀਂ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੈ ਸ਼ਰਨ ਜੋ ਹੋਏ। ਜੇ ਜੀਵੈ
ਪਤ ਲੱਥੀ ਜੈ ਸਮਝਾਉਂਦੀ ਹੈ ਬਾਣੀ, ਸਭ ਹਰਾਮ ਜੇ ਤਾਂ ਕਿਛ ਖਾਏ ਇਹ ਫਰਮਾਉਂਦੀ ਹੈ ਬਾਣੀ, ਸਭ ਹਰਾਮ ਜੇ ਤਾਂ ਕਿਛ ਖਾਏ ਇਹ ਫਰਮਾਉਂਦੀ ਹੈ ਬਾਣੀ। ਹੋ ਬੇੜਾ ਪਵ ਜਲ ਪਾਰ ਬਿਨਾ ਸ਼ਸਤਰ ਦੇ ਤਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ। ਹੋ ਜੇ ਜੀਵੈ ਪਤ ਲੱਥੀ ਜੈ ਸਮਝਾਉਂਦੀ ਹੈ ਬਾਣੀ, ਸਭ ਹਰਾਮ ਜੇ ਤਾਂ ਕਿਛ ਖਾਏ ਇਹ ਫਰਮਾਉਂਦੀ ਹੈ ਬਾਣੀ, ਸਭ ਹਰਾਮ ਜੇ ਤਾਂ ਕਿਛ ਖਾਏ ਇਹ ਫਰਮਾਉਂਦੀ ਹੈ ਬਾਣੀ। ਹੋ ਬੇੜਾ ਪਵ ਜਲ ਪਾਰ ਬਿਨਾ ਸ਼ਸਤਰ ਦੇ ਤਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ। ਓ ਗੁਰੂ ਗ੍ਰੰਥ ਦੀ ਬੇਅਦਬੀ ਨਤ ਕਰਦੇ ਨੇ ਪਾਪੀ, ਇਨਸਾਫ ਸਾਡੇ ਤੇ ਇਨਸਾਫਾਂ ਦੀ ਗੋਲੀ ਸਾਨੂੰ ਦਿੰਦੀ ਹੈ ਖਾਕੀ, ਇਨਸਾਫ ਦੀ ਥਾਂ ਤੇ ਗੋਲੀ ਸਾਨੂੰ ਦਿੰਦੀ ਹੈ ਖਾਕੀ। ਹੋ ਬਹੁਤ ਹੋ ਗਿਆ ਜ਼ੁਲਮ ਸਾਡੇ ਤੇ ਹੁਣ ਇਹ ਜਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ। ਓ ਰੋਜ਼ ਰੋਲਦੇ ਚੁੰਨੀਆਂ ਜੋ ਨੇ ਵਿੱਚ ਬਾਜ਼ਾਰਾਂ ਦੇ, ਭੈ ਨਹੀਂ ਰੱਬ ਦਾ ਖਾਂਦੇ ਪਾਲਤੂ ਨੇ ਸਰਕਾਰਾਂ ਦੇ, ਭੈ ਨਹੀਂ ਰੱਬ ਦਾ ਖਾਂਦੇ ਪਾਲਤੂ ਨੇ ਸਰਕਾਰਾਂ ਦੇ। ਹੋ ਇੱਜ਼ਤਾਂ ਨੂੰ ਹੱਥ ਪਾਵੇ ਕੋਈ ਬਰਦਾਸ਼ਤ ਕਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ। ਓ ਦੇਸ਼ ਦਾ ਅਨਦਾਤਾ ਅੱਜ ਤਰਸਦਾ ਪਿਆ ਏ ਰੋਟੀ ਨੂੰ, ਨੋਚ ਲਿਆ ਬੇਈਮਾਨਾ ਉਸ ਦੀ ਬੋਟੀ ਬੋਟੀ ਨੂੰ, ਨੋਚ ਲਿਆ ਬੇਈਮਾਨਾ ਉਸ ਦੀ ਬੋਟੀ ਬੋਟੀ ਨੂੰ। ਹੋ ਬਹੁਤ ਹੋ ਗਿਆ ਜ਼ੁਲਮ ਸਾਡੇ ਤੇ ਹੁਣ ਇਹ ਜਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ। ਓ ਸਾਡੇ ਸਿੰਘ ਸ਼ਹੀਦਾਂ ਦੇ ਜੋ ਸੁਪਨੇ ਰਹਿੰਦੇ ਨੇ, ਰਲ ਮਿਲ ਪੂਰਾ ਕਰਿਓ ਖਾਬਾਂ ਵਿੱਚ ਆ ਕਹਿੰਦੇ ਨੇ, ਰਲ ਮਿਲ ਪੂਰਾ ਕਰਿਓ ਖਾਬਾਂ ਵਿੱਚ ਆ ਕਹਿੰਦੇ ਨੇ। ਹੋ ਗੱਲ ਨਹੀਂ ਬਣਦੀ ਜਿੰਨਾ ਚਿਰ ਸਿਰ ਬਣਦੇ ਪਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ। ਓ ਬਾਣੀ ਤੇ ਗੁਰੂਆਂ ਤੇ ਕਿੰਤੂ ਕਰਦੇ ਨੇ ਜਿਹੜੇ, ਪਿਰਤਪਾਲ ਸਿੰਘ ਰੋਜ਼ ਛੇੜਦੇ ਰਹਿੰਦੇ ਨੇ ਛੇੜੇ, ਪਿਰਤਪਾਲ ਸਿੰਘ ਰੋਜ਼ ਛੇੜਦੇ ਰਹਿੰਦੇ ਨੇ ਛੇੜੇ। ਬਰਗਾੜੀ ਵਾਲਿਆਂ ਪਾਣੀ ਬੂਬੜਿਆਂ ਦਾ ਭਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ, ਰਾਜ ਖਾਲਸਾ ਕੈਮ ਕਰੇ ਬਿਨ ਸਿੰਘੋ ਸਰਨਾ ਨਹੀਂ। ਸੋ ਇਤਨੀਆਂ ਕ ਬੇਨਤੀਆਂ ਪ੍ਰਵਾਨ ਕਰਿਓ, ਬੋਲਦੇ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ, ਹੁਣ ਅਣਜਾਣ ਬੱਚੇ ਸਮਝ ਕਰ ਮਾਫ ਕਰਨਾ ਗੁਰੂ ਤੇ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣਾ ਜੀ। ਬਲਾਓ ਫਤਿਹ ਤੇ ਪਾਓ ਫਤਿਹ, ਆਖੋ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਨੂੰ ਤੁਸੀਂ ਸਰਵਣ ਕਰ ਰਹੇ ਸੀਗੇ ਭਾਈ ਪਿਰਤਪਾਲ ਸਿੰਘ ਜੀ ਕਵਿਸ਼ਰੀ ਜਥਾ, ਹੁਣ ਮੈਂ ਬੇਨਤੀ ਕਰਾਂਗਾ ਭਾਈ ਮੱਖਣ ਸਿੰਘ ਜੀ ਮੁਸਾਫਰ, ਛੋਟੀਆਂ ਬੱਚੀਆਂ ਦਾ ਢਾਡੀ ਜਥਾ ਸਾਡੇ ਦਰਮਿਆਨ ਪਹੁੰਚਿਆ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਆਉਣ ਤੇ ਤੁਹਾਨੂੰ ਇਤਿਹਾਸ ਸਰਵਣ ਕਰਾਉਣ। ਮੱਖਣ ਸਿੰਘ ਜੀ ਮੁਸਾਫਰ ਤੇ ਛੋਟੀਆਂ ਬੇਟੀਆਂ ਦਾ ਢਾਡੀ ਜਥਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਾਂ ਫੇਰ ਇੱਕ ਵਾਰ, ਜਿਹੜੇ ਸਿੰਘ ਜਲ ਪਾਣੀ ਛਕ ਰਹੇ ਆ, ਕਿਰਪਾ ਕਰਕੇ ਕੁਰਸੀਆਂ ਤੇ ਆ ਕੇ ਬੈਠਣ ਦੀ ਕਿਰਪਾਲਤਾ ਕਰਨ, ਤਾਂ ਕਿ ਜਿਹੜਾ ਆਪਣਾ ਪ੍ਰੋਗਰਾਮ ਹੈ ਸੁਚਾਰੂ ਢੰਗ ਨਾਲ ਚੱਲ ਸਕੇ।
ਚੱਲਦੇ ਆ ਇੱਥੇ ਵੀ ਚਲਾਉਣਾ ਤੁਸੀਂ ਇੱਥੇ ਚੱਲ ਆ ਰੰਗੀ ਦੀ ਲੀਡ ਦੇ ਹਾਂ ਤੇ ਉਹ ਕਰ ਲਓ ਮੈਂ ਇੱਕ ਵਾਰ ਫੇਰ ਬੇਨਤੀ ਕਰਾਂ ਖਾਲਸਾ ਜੀ ਕੁਰਸੀਆਂ ਤੇ ਆ ਕੇ ਬਰਾਜੋ ਜਲ ਪਾਣੀ ਛਕਣ ਤੋਂ ਬਾਅਦ ਇੱਥੇ ਉਹ ਆਪਣੇ ਦਰਮਿਆਨ ਭਾਈ ਮੱਖਣ ਸਿੰਘ ਜੀ ਮੁਸਾਫਰ ਪਹੁੰਚੇ ਆ ਤੇ ਆਪਾਂ ਇਹਨਾਂ ਨੂੰ ਸਰਵਣ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਮੇਜ਼ ਦੀ ਲੋੜ ਆ ਉਹ ਟੇਬਲ ਕਿਹਾ ਸੀ ਤੁਸੀਂ ਆ ਜਾਓ ਟੇਬਲ ਲਗਾ ਦਿਓ ਪੇਟੀ ਲਿਆ ਜਾਗੇ ਫਰਸ਼ੇ ਵਾਲੀ ਵਾਹਿਗੁਰੂ ਵਾਹਿਗੁਰੂ।
ਕੱਢੇ ਨਾ, ਭੂਤਾਂ ਤੇ ਪ੍ਰੇਤਾਂ ਵਾਲੇ ਵਹਿਮ ਕੱਢੇ ਨਾ। ਮੁਕਤ ਹੈ ਰਾਹੂ ਕੇਤੂ ਦੀ ਵਿਚਾਰ ਚੋਂ, ਮੁਕਤ ਹੈ ਰਾਹੂ ਕੇਤੂ ਦੀ ਵਿਚਾਰ ਚੋਂ। ਸਿੱਖ ਕੌਮ ਵੱਖਰੀ ਹੈ ਸੰਸਾਰ ਚੋਂ, ਸਿੱਖ ਕੌਮ ਵੱਖਰੀ ਹੈ ਸੰਸਾਰ ਚੋਂ। ਕੀਤੀ ਫਿਰ ਪੂਰੀ ਰਚਨਾ, ਮੁਸਾਫਰਾਂ ਨੇ ਕੀਤੀ ਫਿਰ ਪੂਰੀ ਰਚਨਾ। ਕੁਝ ਮੋਤੀ ਪੇਸ਼ ਕੀਤੇ ਕੌਮੀ ਹਾਰ ਚੋਂ, ਕੁਝ ਮੋਤੀ ਪੇਸ਼ ਕੀਤੇ ਕੌਮੀ ਹਾਰ ਚੋਂ। ਸਿੱਖ ਕੌਮ ਵੱਖਰੀ ਹੈ ਸੰਸਾਰ ਚੋਂ, ਸਿੱਖ ਕੌਮ ਵੱਖਰੀ ਹੈ ਸੰਸਾਰ ਚੋਂ, ਸਿੱਖ ਕੌਮ ਵੱਖਰੀ ਹੈ ਸੰਸਾਰ ਚੋਂ। परम सम्मानयोग सत्कारयोग गुरु सवारे खालसा जी, आओ अज दे इस महान समागम दे विच पंथक कन्वेंशन दे विच गुरमत नूं गुरु नूं परणाए हुए विचारधारा वाले गुरमुख प्यारे पंथक आगू साहबान पहुंचे हैं। ये इकत्रता, ये सांझ, दो शरीर साडे कोलों चले गए, भाई कृष्ण भगवान वर्गे वो किवें वापस मुड़ सकते हैं? तू तो बरछा फड़ के ढिला मुंह करके ये सबूत दे रहे हैं कि मैनू पछतावा। ये सारे कासे दा भाई नारायण सिंह चौड़ा जेड़े सारा कुछ ना सहार सके, उन्होंने उहदे पर मारू हमला किया ते वड्डा हिस्सा साडा महसूस करदा है कि भाई नारायण सिंह चौड़ा ने गलत किया। प्यारिओ 9 साल जिहड़ा कौम ने संताप हंडाया उहदी भरपाई किवें होगी? कोई बंदा बांह खड़ी करके दस देवे कि सुखबीर सिंह बादल ने जिहड़ी तनख्वाह पूर लेनी है, सुखबीर सिंह बादल ने जिहड़ी सजा निभा लेनी है, उहदे नाल भरपाई किस तरीके नाल होएगी? ते मैं बेनती करना चाहुंदा भाई नारायण सिंह चौड़ा नूं भी 5-7 दिन लंगर की सेवा ला के, जोड़े कर दी सेवा ला के, बर्तने सेवा ला के, 2-4 दिन बरछे की सेवा ला के उन्होंने भी छड़ देना चाहिए। क्यों? क्योंकि भाई नारायण सिंह चौड़ा जेड़ा वो कर चुकिया अपने जज्बातां नूं। भाई नारायण सिंह जी चौड़ा उन्होंने सत्कार वास्ते मैं धन्यवाद है। भाई नारायण सिंह चौड़ा जिन्होंने ये सारा प्रोग्राम देखिया पर नहीं रह गया प्यारिओ, उन्होंने अपनी महाराज साहब दे उन्होंने हज नच जाते हुए ये सारा कुछ किया। पर मंदबुद्धि लोग भाई नारायण सिंह चौड़ा की इस कार्रवाई नूं गलत ठहरा रहे हैं। नहीं प्यारिओ, 70 साल का वो बुजुर्ग नौजवान जिन्हें अपनी सारी जवानी जेलों में कड्डी, संघर्ष में कड्डी, अज मंदबुद्धि नहीं हो गया। अज भी उन्होंने हिरदे विच, उहदे ज़हन विच बाजा वाला माही वसदा है, जिहदे करके वो ना सहार सके। आओ मैं बेनती करा प्यारिओ, जो साडे नाल इत्थे हो रहा है ये सारा कुछ तां हो रहा है, साडे मूँह वख-वख हो गए, साडे चेहरे वख-वख हो गए, साडी बोली वख-वख हो गई, असीं पट गए। इस करके वो नौजवान अमृतपाल अपने साथियों समेत जेलों में बैठा, ना जाना किन्ने गुरसिख नौजवान भाई हवारा समेत जेलों में बैठे ने। कारण है कि असीं गुलाम हैं। आओ सुनत वजन दे करके एक बेनती है, एक हाड़ा है रब्बा किते एहसास हो जावे इन्हां सिखां नूं कि असीं गुलाम है। ये रब दे मूहरे हाड़ा कड्ढिया जा सकदा है कि रब्बा गुलामी दा एहसास जेकर किते सिखां नूं हो जावे तां शुकराना तेरा होवेगा। ढाडी जिथे उन्हां सतरां नूं बेनती है इउं करदा भी।
ਕੇ ਸੁਣਿਓ ਕਰ ਗੌਰ ਜੀ, ਜ਼ਿੰਦਗੀ ਨੂੰ ਜਿਉਣਾ ਚਾਹੁੰਦੇ ਨਾਲ ਜੇ ਟਾਰ ਜੀ, ਜ਼ਿੰਦਗੀ ਨੂੰ ਜਿਉਣਾ ਚਾਹੁੰਦੇ ਨਾਲ ਜੇ ਟਾਰ ਜੀ, ਸਿੱਖਾਂ ਨਾ ਹੋ ਰਿਹਾ ਜੋ ਸੋਚੋ ਕਿਤੇ ਬੈਠ ਕੇ, ਦੁਸ਼ਮਣ ਗੁਰਧਾਮਾਂ ਅੰਦਰ ਕਰਕੇ ਕੁਛ ਬੈਠ ਕੇ, ਦੁਸ਼ਮਣ ਗੁਰਧਾਮਾਂ ਅੰਦਰ। ਮਰੀਆਂ ਜ਼ਮੀਰਾਂ ਵਾਲੇ ਇੱਥੇ ਬੁੱਤ ਫਿਰਦੇ ਆ, ਲੱਗੇ ਸਮਝਾਉਣ ਜਿਨ੍ਹਾਂ ਨੂੰ ਬਹੁਤ ਹੀ ਚਰਦੇ ਆ, ਲੱਗੇ ਸਮਝਾਉਣ ਜਿਨ੍ਹਾਂ ਨੂੰ ਬਹੁਤ ਹੀ ਚਰਦੇ ਆ, ਇੱਕੋ ਇੱਕ ਹੱਲ ਆਜ਼ਾਦੀ, ਇੱਕੋ ਇੱਕ ਹੱਲ ਆਜ਼ਾਦੀ, ਸਿੱਖ ਦੀ ਨਿਲਾਮੀ ਦਾ ਹੋ ਜੇ ਅਹਿਸਾਸ ਰੱਬਾ ਜੇ, ਸਿੱਖ ਨੂੰ ਗੁਲਾਮੀ ਦਾ ਹੋ ਜੇ ਅਹਿਸਾਸ ਰੱਬਾ ਜੇ। ਸਿੱਖਾਂ ਨਾਲ ਹੁਣ ਤੱਕ ਲੋਕੋ ਮਾੜਾ ਹੀ ਹੋਇਆ, ਖਾਲਸਾ ਰਾਜ ਅੰਗਰੇਜ਼ਾਂ ਧੋਖੇ ਨਾਲ ਖੋਇਆ, ਸਿੱਖਾਂ ਨਾਲ ਹੁਣ ਤੱਕ ਲੋਕੋ ਮਾੜਾ ਹੀ ਹੋਇਆ, ਖਾਲਸਾ ਰਾਜ ਅੰਗਰੇਜ਼ਾਂ ਧੋਖੇ ਨਾਲ ਖੋਇਆ, ਜੜਾਂ ਵਿੱਚ ਤੇਲ ਦੇ ਗਏ, ਜੜਾਂ ਵਿੱਚ ਤੇਲ ਦੇ ਗਏ, ਤੇ ਜਾਦੇ ਲਾਲਾ ਸੀ ਸ਼ਾਮ ਅਟਾਰੀ ਜੰਗ 'ਚ ਕੀਤੀ ਕਮਾਲ ਸੀ, ਸ਼ਾਮ ਅਟਾਰੀ ਜੰਗ 'ਚ ਕਰਕੇ ਕੁਛ ਬੈਠ ਅੰਗਰੇਜ਼ ਬਣ ਬੈਠੇ ਮਾਲਕ ਜੀ, ਜਿੰਦਾ ਤੋਂ ਪੁੱਤ ਵਿਛੜਿਆ ਕਹਿ ਕੇ ਨਾਬਾਲਗ ਸੀ, ਜਿੰਦਾ ਤੋਂ ਪੁੱਤ ਵਿਛੜਿਆ ਕਹਿ ਕੇ ਨਾਬਾਲਗ ਸੀ, ਪੈੜਾ ਮਨਸੂਬਾ ਬਹੁਤ ਸੀ, ਪੈੜਾ ਮਨਸੂਬਾ ਬਹੁਤ ਸੀ, ਗੋਰੇ ਹਰਾਮੀ ਦਾ ਹੋ ਜੇ ਅਹਿਸਾਸ ਰੱਬਾ ਜੇ, ਸਿੱਖ ਨੂੰ ਗੁਲਾਮੀ ਦਾ ਹੋ ਜੇ ਅਹਿਸਾਸ ਰੱਬਾ ਜੇ। ਹੋ ਗਏ ਸੀ ਕਾਲੀ ਤੋਂ, ਹੱਕਾਂ ਲਈ ਜੱਦੋ ਜਹਿਦ, ਹੱਕਾਂ ਲਈ ਜੱਦੋ ਜਹਿਦ ਕੀਤੀ ਕਈ ਵਾਰ ਜੀ, ਮਾਰ ਗਏ ਸਾਨੂੰ ਸਾਡੇ ਆਪਣੇ ਗਦਾਰ ਜੀ, ਮਾਰ ਗਏ ਸਾਨੂੰ ਸਾਡੇ। ਮਾਨਤਾ ਕੌਮੀ ਖਤਮ ਕਰਨੇ ਦਾ ਚਾਰਾ ਏ, ਸਿੱਖ ਨੂੰ ਹਿੰਦੂ ਦੱਸਦੀ 25ਵੀਂ ਤਾਰਾ ਏ, ਸਿੱਖਾਂ ਨੂੰ ਹਿੰਦੂ ਦੱਸਦੀ 25ਵੀਂ ਤਾਰਾ ਏ, ਕੀਤਾ ਨਹੀਂ ਹੱਲ ਜਾਣ ਕੇ, ਕੀਤਾ ਨਹੀਂ ਹੱਲ ਜਾਣ ਕੇ, ਰੱਖੀ ਸਿਖਾਮੀ ਦਾ ਹੋ ਜੇ ਅਹਿਸਾਸ ਰੱਬਾ ਜੇ, ਸਿੱਖ ਨੂੰ ਗੁਲਾਮੀ ਦਾ ਹੋ ਜੇ ਅਹਿਸਾਸ ਰੱਬਾ ਜੇ।
ਜਿੱਥੋਂ ਲੈਂਦੀ ਸੀ ਰੋਸ਼ਨੀ ਕੁੱਲ ਦੁਨੀਆ ਉਸ ਰੋਸ਼ਨ ਬਿਨਾਂ ਵਾਰ ਹੋਇਆ। ਜ਼ਕਰੀਆ ਖਾਨ ਕਵਾਇਦ ਇੰਤਰਾ ਚਲਾਈ ਸੀ ਤਖਤ ਅਕਾਲ ਸਾਹਿਬ ਤੇ ਫੌਜ ਚੜਾਈ ਸੀ ਸੰਤ ਜਰਨੈਲ ਸਿੰਘ ਦਾ ਸੰਤ ਜਰਨੈਲ ਸਿੰਘ ਦਾ ਕੜਿਆ ਬਹਾਨਾ ਸੀ ਸਿੱਖਾਂ ਨੂੰ ਸਬਕ ਸਿਖਾਉਣਾ ਅਸਲ ਨਿਸ਼ਾਨਾ ਸੀ ਸਿੱਖਾਂ ਨੂੰ ਸਬਕ ਸਿਖਾਉਣਾ। ਜੇਕਰ ਸਤ ਬਿਆੰਤ ਬਿਆੰਤ ਸਿੰਘ ਲੈਂਦੇ ਨਾ ਬਦਲਾ ਜੀ ਇਸ ਤੋਂ ਵੀ ਸਮਾਂ ਭਿਆਨਕ ਹੋਣਾ ਸੀ ਅਗਲਾ ਜੀ ਇਸ ਤੋਂ ਵੀ ਸਮਾਂ ਭਿਆਨਕ ਹੋਣਾ ਸੀ ਅਗਲਾ ਜੀ ਕਰ ਲਿਆ ਹਿਸਾਬ ਟੈਮ ਨਾ ਕਰ ਲਿਆ ਹਿਸਾਬ ਟੈਮ ਨਾ ਕੀਤੀ ਬਦਨਾਮੀ ਦਾ ਹੋ ਜੇ ਅਹਿਸਾਸ ਰੱਬਾ ਜੇ ਸਿੱਖ ਨੂੰ ਗੁਲਾਮੀ ਦਾ ਹੋ ਜੇ ਅਹਿਸਾਸ ਰੱਬਾ ਜੇ ਬਚਦੇ ਨੀ ਬਿਨਾ ਰਾਜ ਤੋਂ ਤਾਜ ਤੇ ਤਖਤ ਕਦੇ ਉਤਮ ਤੋਂ ਬਿਨਾ ਹੀ ਬਦਲੇ ਜਾਂਦੇ ਨਾ ਵਕਤ ਕਦੇ ਬਚਦੇ ਨੀ ਬਿਨਾ ਰਾਜ ਤੋਂ ਤਾਜ ਤੇ ਤਖਤ ਕਦੇ ਉਤਮ ਤੋਂ ਬਿਨਾ ਹੀ ਬਦਲੇ ਜਾਂਦੇ ਨਾ ਵਕਤ ਕਦੇ ਦੁਸ਼ਮਣ ਨੇ ਤਈਆ ਕਰਿਆ ਦੁਸ਼ਮਣ ਨੇ ਤਈਆ ਕਰਿਆ ਸਾਡੀ ਬਰਬਾਦੀ ਦਾ ਰਲ ਕੇ ਹੱਲ ਕਰੀਏ ਹੱਲ ਸਿੱਖੋ ਰਲ ਕੇ ਹੱਲ ਕਰੀਏ ਸਿੱਖੋ ਹੱਲ ਆਜ਼ਾਦੀ ਦਾ ਰਲ ਕੇ ਹੱਲ ਕਰੀਏ ਸਿੱਖੋ ਹੱਲ ਆਜ਼ਾਦੀ ਦਾ ਰਲ ਕੇ ਹੱਲ ਕਰੀਏ ਸਿੱਖੋ। ਜਿੰਨਾ ਅਣਗਿਣਤ ਦੇਸ ਲਈ ਸੀਸ ਲਗਾਇਆ ਉਹੀ ਅੱਜ ਭਾਰਤ ਅੰਦਰ ਸਿੱਖ ਪਰਾਇਆ ਉਹੀ ਅੱਜ ਭਾਰਤ ਅੰਦਰ ਸਿੱਖ ਪਰਾਇਆ ਹੱਲ ਮੁਸਾਫਰ ਕਰੀਏ ਹੱਲ ਮੁਸਾਫਰ ਕਰੀਏ ਮੁਸ਼ਕਲ ਗਮੀ ਦਾ ਹੋ ਜੇ ਅਹਿਸਾਸ ਰੱਬਾ ਦੇ ਸਿੱਖ ਨੂੰ ਗੁਲਾਮੀ ਦਾ ਹੋ ਜੇ ਅਹਿਸਾਸ ਰੱਬਾ ਦੇ ਸਿੱਖ ਨੂੰ ਗੁਲਾਮੀ ਦਾ ਰਲ ਕੇ ਹੱਲ ਕਰੀਏ ਸਿੱਖੋ ਹੱਲ ਆਜ਼ਾਦੀ ਦਾ ਹੋ ਜੇ ਅਹਿਸਾਸ ਰੱਬਾ ਦੇ ਸਿੱਖ ਨੂੰ ਗੁਲਾਮੀ ਦਾ ਹੋ ਜੇ ਅਹਿਸਾਸ ਰੱਬਾ ਦੇ। ਆਓ ਜੀ ਇਹਨਾਂ ਸ਼ਬਦਾਂ ਨਾਲ ਖਿਮਾ ਦੇ ਜਾਚਕ ਹਾਂ ਮੈਂ ਧੰਨਵਾਦੀ ਹਾਂ ਸਤਿਕਾਰਯੋਗ ਭਾਈ ਦਿਲਬਾਗ ਸਿੰਘ ਜੀ ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਦਲ ਖਾਲਸਾ ਭਾਈ ਜਗਦੀਪ ਸਿੰਘ ਜੀ ਦਲ ਖਾਲਸਾ ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਭਾਈ ਜਸਵੰਤ ਸਿੰਘ ਜੀ ਮਕੇਰੀਆਂ ਉਹਨਾਂ ਵੱਲੋਂ 100 ਰੁਪਇਆ ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਉਹਨਾਂ ਵੱਲੋਂ 100 ਰੁਪਇਆ ਭਾਈ ਅਮਰਤਪਾਲ ਸਿੰਘ ਜੀ ਉਹਨਾਂ ਦੇ ਨਾਮ ਦੇ ਉੱਪਰ ਗਹਿਰੋਵਾਲ ਦੇ ਸਮੁੱਚੇ ਜਥੇ ਵੱਲੋਂ ਸਤਿਕਾਰ ਮਾਇਆ ਭੇਜੀ ਗਈ ਹੈ ਧੰਨਵਾਦੀ ਹਾਂ। ਸਾਹਿਬ ਸਿੰਘ ਜੀ ਦਾਨੇਵਾਲ 100 ਰੁਪਇਆ ਬੋੜ ਸਿੰਘ ਦਾਨੇਵਾਲ 100 ਰੁਪਇਆ ਜਗਤਾਰ ਸਿੰਘ ਜੀ ਕੌਮ ਦੇ ਮਹਾਨ ਸੂਰਬੀਰ ਯੋਧੇ ਭਾਈ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਦੇ ਨਾਮ ਦੇ ਉੱਪਰ 200 ਰੁਪਇਆ ਸਰਦਾਰ ਹਰਜੀਤ ਸਿੰਘ ਜੀ ਜਲੰਧਰ ਉਹਨਾਂ ਵੱਲੋਂ 100 ਰੁਪਇਆ ਨਰਿੰਜਨ ਸਿੰਘ ਜੀ ਉਮਰੀਆਣਾ ਉਹਨਾਂ ਵੱਲੋਂ 50 ਰੁਪਏ ਸਤਿਕਾਰਯੋਗ ਸਰਦਾਰ ਉਪਲ ਸਿੰਘ ਜੀ ਉਹਨਾਂ ਵੱਲੋਂ 100 ਰੁਪਇਆ ਬਾਬਾ ਜੋਗਾਵਾਲ ਜੀ ਉਹਨਾਂ ਦੇ ਜਥੇ ਵੱਲੋਂ ਬਹੁਤ ਸਾਰਾ ਸਤਿਕਾਰ ਭੇਜਿਆ ਧੰਨਵਾਦ ਹੈ। ਭਾਰਤੀ ਕਿਸਾਨ ਯੂਨੀਅਨ ਵੱਲੋਂ 200 ਰੁਪਇਆ ਸਰਦਾਰ ਬਲਵਿੰਦਰ ਸਿੰਘ ਜੀ ਡਾਲਾ ਉਹਨਾਂ ਵੱਲੋਂ 200 ਰੁਪਇਆ ਸਰਦਾਰ ਭੁਪਿੰਦਰ ਸਿੰਘ ਜੀ ਉਹਨਾਂ ਵੱਲੋਂ 200 ਰੁਪਇਆ
ਔਰ ਸਰਦਾਰ ਦਲਾਵਰ ਸਿੰਘ ਜੀ ਉਹਨਾਂ ਦੇ ਨਾਮ ਦੇ ਉੱਪਰ 50 ਰੁਪਏ। ਕੌਮੀ ਸ਼ਹੀਦ ਭਾਈ ਕੋਮਲਜੀਤ ਸਿੰਘ ਜੀ ਚੂੜ ਚੱਕ ਉਹਨਾਂ ਦੇ ਨਾਮ ਦੇ ਉੱਪਰ ਬਹੁਤ ਸਾਰਾ ਸਤਿਕਾਰ। ਆਓ ਬੋਲਦਿਆਂ ਕਰਦੇ ਬੇਨਤ ਭੁੱਲਾਂ ਦੀ ਮਾਫੀ। ਅਦਬ ਫਤਿਹ ਬੁਲਾਓ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਜਿਹੜੇ ਸੱਜਣ ਜਲ ਪਾਣੀ ਛਕ ਚੁੱਕੇ ਆ, ਕਿਰਪਾ ਕਰਕੇ ਪੰਡਾਲ ਚ ਆ ਕੇ ਸਜੋ ਤਾਂ ਕਿ ਜਿਹੜੀ ਅਗਲੀ ਕਾਰਵਾਈ ਉਹ ਸ਼ੁਰੂ ਕੀਤੀ ਜਾ ਸਕੇ। ਅਸੀਂ ਦਲ ਖਾਲਸਾ ਵੱਲ ਦੀ ਸਮੁੱਚੀ ਟੀਮ ਵੱਲੋਂ ਜਿੰਨੇ ਵੀ ਤੁਸੀਂ ਆਏ ਹੋ ਚੱਲ ਕੇ ਕਦਮ ਸਾਡੇ ਸਿਰ ਮੱਥੇ ਤੇ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪ ਸਭ ਦਾ ਧੰਨਵਾਦ ਕਰਦਾ। ਸਾਡੇ ਦਰਮਿਆਨ ਜਿੰਨੇ ਵੀ ਸਿੰਘ ਜਥੇ ਲੈ ਕੇ ਪਹੁੰਚੇ ਆ, ਕਿਰਪਾ ਕਰਕੇ ਆਪੋ ਆਪਣੇ ਨਾਂ ਜਿਹੜੇ ਉਹ ਸਟੇਜ ਤੇ ਭੇਜ ਦਿੱਤੇ ਜਾਣ ਤਾਂ ਕਿ ਅਸੀਂ ਇੱਥੋਂ ਅਨਾਉਂਸ ਕਰ ਸਕੀਏ। ਹੁਣ ਮੈਂ ਬੇਨਤੀ ਕਰਾਂਗਾ ਪਰਮਜੀਤ ਸਿੰਘ ਜੀ ਟਾਂਡਾ ਜਨਰਲ ਸਕੱਤਰ ਦਲ ਖਾਲਸਾ, ਉਹ ਜਿਹੜੀ ਅਗਲੀ ਕਾਰਵਾਈ ਉਹ ਸੰਭਾਲਣਗੇ। ਪਰਮਜੀਤ ਸਿੰਘ ਜੀ ਟਾਂਡਾ ਸਕੱਤਰ ਦਲ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਲ ਖਾਲਸਾ ਵੱਲੋਂ ਅੱਜ ਮੋਗੇ ਦੀ ਧਰਤੀ ਤੇ ਪੰਜਾਬ ਅਤੇ ਪੰਥ ਦੇ ਮੁੱਦਿਆਂ ਨੂੰ ਲੈ ਕੇ ਰੱਖੀ ਗਈ ਇਸ ਕਨਵੈਨਸ਼ਨ ਵਿੱਚ ਪੰਜਾਬ ਭਰ ਤੋਂ ਪਹੁੰਚੀਆਂ ਸੰਗਤਾਂ ਨੂੰ ਮੈਂ ਇਸ ਮੰਚ ਤੋਂ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਦਲ ਖਾਲਸਾ ਦਾ ਅੱਜ ਦੀ ਇਸ ਕਨਵੈਨਸ਼ਨ ਦਾ ਜਿਹੜਾ ਮਕਸਦ ਆ ਉਹ ਪੰਥ ਅਤੇ ਪੰਜਾਬ ਦੇ ਜਿਹੜੇ ਮੁੱਦੇ ਆ, ਜਿਹੜਾ ਸੰਘਰਸ਼ ਹੈ, ਉਹਦੇ ਲਈ ਇੱਕ ਪਲੇਟਫਾਰਮ ਉਸਾਰਨਾ, ਸਾਂਝੇ ਰੂਪ ਦੇ ਵਿੱਚ ਇੱਕ ਰਾਏ ਬਣਾਉਣੀ ਤਾਂ ਕਿ ਜਿਹੜੇ ਸਾਡੇ ਮਸਲੇ ਆ, ਜਿਹੜੇ ਸਾਡੇ ਮੁੱਦੇ ਆ, ਉੱਤੇ ਸਾਂਝੇ ਰੂਪ ਦੇ ਵਿੱਚ ਲੜਾਈ ਲੜੀ ਜਾ ਸਕੇ। ਅੱਜ ਉਹਦਾ ਆਗਾਜ਼ ਹੈ ਔਰ ਅਸੀਂ ਇਸ ਆਸ ਦੇ ਨਾਲ ਇਹ ਕਨਵੈਨਸ਼ਨ ਰੱਖੀ ਹੈ ਕਿ ਪੰਥ ਅਤੇ ਪੰਜਾਬ ਦੇ ਸੁਹਿਰਦ ਲੀਡਰਸ਼ਿਪ ਅਤੇ ਲੋਕ ਸਾਡੇ ਇਸ ਫੈਸਲੇ ਨੂੰ, ਸਾਡੀ ਇਸ ਕਨਵੈਨਸ਼ਨ ਨੂੰ, ਸਾਡੇ ਇਸ ਭਾਵਨਾ ਨੂੰ ਸਮਝਦੇ ਹੋਏ ਸਾਥ ਵੀ ਦੇਣਗੇ, ਸਹਿਯੋਗ ਵੀ ਦੇਣਗੇ। ਤੁਸੀਂ ਸਾਰੇ ਅੱਜ ਚੱਲ ਕੇ ਆਏ ਹੋ, ਤੁਹਾਨੂੰ ਜੀ ਆਇਆਂ, ਧੰਨਵਾਦ ਕਰਦੇ ਆ। ਔਰ ਵੱਖ-ਵੱਖ ਸੰਸਥਾਵਾਂ ਤੋਂ ਲੀਡਰਸ਼ਿਪ ਵੀ ਪਹੁੰਚੀ ਹੈ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਮੁੱਖ ਰੂਪ ਦੇ ਵਿੱਚ ਜਿਹੜੇ ਅੱਜ ਸਾਡੇ ਕੋਲ ਲੀਡਰਸ਼ਿਪ ਪਹੁੰਚੀ ਹੈ, ਮੈਂ ਉਹਨਾਂ ਦੇ ਨਾਮ ਲੈ ਕੇ ਉਹਨਾਂ ਨੂੰ ਸਤਿਕਾਰ ਵਜੋਂ ਜੀ ਆਇਆਂ ਕਹਿੰਦਾ। ਸਾਡੇ ਵਿੱਚ ਭਾਈ ਕਰਨੈਲ ਸਿੰਘ ਪੰਜੋਲੀ ਮੈਂਬਰ SGPC ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਨੂੰ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਕਿ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹ ਵੀ ਸਾਡੇ ਕੋਲ ਪਹੁੰਚੇ ਨੇ, ਉਹਨਾਂ ਨੂੰ ਵੀ ਮੈਂ ਜੀ ਆਇਆਂ ਕਹਿੰਦਾ ਜੀ। ਭਾਈ ਗੁਰਦੀਪ ਸਿੰਘ ਬਠਿੰਡਾ ਪ੍ਰਧਾਨ ਸ਼ੇਰੇ ਪੰਜਾਬ ਅਕਾਲੀ ਦਲ, ਬਾਪੂ ਗੁਰਚਰਨ ਸਿੰਘ ਜੀ, ਧਰਮਪਿਤਾ ਭਾਈ ਜਗਤਾਰ ਸਿੰਘ ਹਵਾਰਾ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਭਾਈ ਇਮਾਨ ਸਿੰਘ ਮਾਨ ਪਹੁੰਚੇ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਭਾਈ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਕਿ ਸੀਨੀਅਰ ਆਗੂ ਨੇ, ਆਗੂ ਅਕਾਲੀ ਦਲ ਤੋਂ, ਉਹ ਵੀ ਸਾਡੇ ਕੋਲ ਪਹੁੰਚੇ ਨੇ। ਸੋ ਉਹਨਾਂ ਨੂੰ ਮੈਂ ਇੱਥੇ ਪਹੁੰਚਣ ਤੇ ਜੀ ਆਇਆਂ, ਧੰਨਵਾਦ ਕਰਦਾ। ਔਰ ਫਤਿਹ ਗਜਾਉਂਦਾ ਹੋਇਆ ਆਪ ਸਭ ਤੋਂ ਇਸ ਸਮਾਗਮ ਦੀ ਆਰੰਭਤਾ ਦੀ ਇਜਾਜ਼ਤ ਮੰਗਦਾ ਹੋਇਆ ਪਹਿਲੇ ਬੁਲਾਰੇ ਭਾਈ ਹਰਚਰਨਜੀਤ ਸਿੰਘ ਧਾਮੀ ਜਿਹੜੇ ਕਿ ਦਲ ਖਾਲਸਾ ਦੇ ਸੀਨੀਅਰ ਆਗੂ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕਿਹਾ ਗਿਆ ਮੈਂ ਆਏ ਸੱਜਣਾਂ ਦਾ ਧੰਨਵਾਦ ਕਰਾਂ। ਬਹੁਤ ਹੀ ਸਤਿਕਾਰਯੋਗ
ਲੀਡਰ ਸਾਹਿਬਾਨ ਆਏ ਆ, ਇੱਕ ਦੂ ਇੱਕ ਚੜ੍ਹੰਦੀਆਂ ਕੌਣ ਜਾਣੇ ਮੇਰਾ ਨਾਮ ਜੀ, ਉਹ ਸਾਰੇ ਹੀ ਬਹੁਤ ਸਤਿਕਾਰਯੋਗ ਹੈ ਔਰ ਸਾਰੀ ਸੰਗਤ। ਔਰ ਅਸੀਂ ਇਸ ਆਸ਼ੇ ਨਾਲ ਆਏ ਹਾਂ ਕਿਉਂਕਿ ਜਦੋਂ ਤੋਂ ਮੁਲਕ ਆਜ਼ਾਦ ਹੋਇਆ ਉੱਦਾਂ ਤਾਂ ਪੈਰੀਅਰ ਨੇ ਕਿਹਾ ਸੀ, ਤਾਮਿਲਸ ਦਾ ਲੀਡਰ ਹੋਇਆ, ਕਹਿੰਦਾ ਇਹ ਕੋਈ ਆਜ਼ਾਦੀ ਨਹੀਂ ਹੈ, ਇਹ ਟਰਾਂਸਫਰ ਆਫ ਪਾਵਰ ਹੈ, ਬਾਣੀਏ ਤੇ ਬਨੀਏ ਨੂੰ ਆਜ਼ਾਦੀ ਮਿਲੀ ਹੈ। ਸੋ ਇਹ ਬਿਲਕੁਲ ਸੱਚ ਹੈ। ਔਰ ਉਦੋਂ ਤੋਂ ਹੀ ਸਿੱਖ ਕੌਮ ਨੂੰ ਅਹਿਸਾਸ ਹੋ ਗਿਆ ਸੀ ਕਿ ਸਾਡੇ ਨਾਲ ਧੋਖਾ ਹੋ ਗਿਆ, ਔਰ ਉਸ ਧੋਖੇ ਚੋਂ ਨਿਕਲਣ ਲਈ ਅਸੀਂ ਹੱਥ ਪੈਰ ਮਾਰ ਰਹੇ ਹਾਂ। ਔਰ ਇਹ ਐਸੀ ਦਲਦਲ ਹੈ ਭਾਰਤੀ ਨਿਜ਼ਾਮ, ਜਿੰਨੇ ਹੱਥ ਪੈਰ ਮਾਰਦੇ ਆ ਉਹਨਾਂ ਹੀ ਹੋਰ ਧੱਸਦੇ ਗਏ ਆ। ਮਰਜ਼ बढ़ती गई यूं यूं दुआ की वाली गल है। कोई मसला हल नहीं होया। ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਆਹ ਸਟਰਗਲ ਕੀਤੀ ਸਿੱਖ ਕੌਮ ਨੇ ਮੋਰਚੇ ਲਾਏ, ਪੰਜਾਬੀ ਸੂਬੇ ਦਾ ਲਾਇਆ। ਜੇ ਪੰਜਾਬੀ ਸੂਬੇ ਦਾ ਲਾਇਆ ਤਾਂ ਜਿਹੜੀ ਸਰਕਾਰ ਬਣੀ ਉਹਦਾ ਪਹਿਲਾ ਹੀ ਮਤਾ ਇਹ ਸੀ ਕਿ ਹਿੰਦੀ ਨੂੰ ਮਾਣਯੋਗ ਸਥਾਨ ਦਿੱਤਾ ਜਾਊਗਾ। ਮੈਂ ਵੀ ਦੱਸ ਦਿਆਂ, ਤਾਮਿਲਨਾਡੂ 'ਚ ਜਦੋਂ ਕਰੁਣਾਨਿਧੀ ਦੀ ਸਰਕਾਰ ਬਣੀ ਆਜ਼ਾਦ ਹੋਣ ਤੋਂ ਬਾਅਦ, ਉਹਨੇ 2 ਲੈਂਗੁਏਜ ਫਾਰਮੂਲਾ ਕੀਤਾ ਸੀ, ਇੰਗਲਿਸ਼ ਤੇ ਤਾਮਿਲਨਾਡੂ। ਲੇਕਿਨ ਸਾਡਾ ਉਹ ਨਹੀਂ ਹੱਲ ਹੋਇਆ। ਚੰਡੀਗੜ੍ਹ ਦਾ ਮਸਲਾ, ਫਿਰ ਪਾਣੀਆਂ ਲਈ ਅਸੀਂ ਲੜੇ, ਪਾਣੀ ਹੋਰ ਲੁੱਟ ਹੋਈ ਗਏ। ਸੋ ਅਸੀਂ ਜੋ ਵੀ ਅਸੀਂ ਕਰਦੇ ਹਾਂ ਉਹ ਅਸੀਂ ਹੋਰ ਇੱਕ ਮੁਸੀਬਤ 'ਚ ਫਸਦੇ ਜਾਂਦੇ ਹਾਂ। ਔਰ ਇਹਦਾ ਹੱਲ ਜਿਹੜਾ ਅਸੀਂ ਲੱਭਦੇ ਹਾਂ, ਮੈਨੂੰ ਆ ਹੁਣ ਜੋ ਵੀ ਚਲੋ ਫੈਸਲਾ ਹੋਇਆ ਇਹਦੇ ਤੇ ਮੈਂ ਕਮੈਂਟ ਨਹੀਂ ਕਰਨਾ, ਬਹੁਤੀ ਕੌਮ ਤਾਂ ਇਹਦੇ ਤੋਂ ਨਿਰਾਸ਼ ਹੀ ਹੈ ਜੋ ਜਥੇਦਾਰ ਸਾਹਿਬਾਨ ਨੇ ਕੀਤਾ। ਪਰ ਇੱਕੋ ਦਾੜੀ ਜਿਹੀ ਮਨ ਦਾ ਫੂਲਕਾ ਸਾਹਿਬ ਹੈ, ਬੜੇ ਉਹ ਵਿਦਵਾਨ ਹੈ। ਫੈਸਲਾ ਪੰਥ ਦਾ ਹੋਣਾ ਹੁੰਦਾ ਹੈ, ਉਹ ਪਹਿਲਾਂ ਹੀ ਕਹਿਣ ਲੱਗ ਪੈਂਦੇ ਆ ਭਾਰਤੀ ਸੰਵਿਧਾਨ ਦੇ ਘੇਰੇ 'ਚ ਹੋਣਾ ਚਾਹੀਦਾ ਹੈ। ਇਲੈਕਸ਼ਨ ਕਮਿਸ਼ਨ ਦਾ ਖਿਆਲ ਰੱਖਿਓ, ਪਾਰਟੀ ਦੀ ਮੈਂਬਰਸ਼ਿਪ ਨਾ ਕੈਂਸਲ ਹੋ ਜਾਏ। ਉਹ ਦੁਰ ਫਿਟੇ ਮੂੰਹ, ਤੁਹਾਡੀ ਫੈਸਲਾ ਸਿੱਖ ਕੌਮ ਨੇ ਅਕਾਲ ਤਖਤ ਤੋਂ ਕਰਨਾ ਹੈ, ਡਰਾਵੇ ਤੁਸੀਂ ਭਾਰਤੀ ਸੰਵਿਧਾਨ ਦੇ ਦੇਣ ਦਿਓ। ਸੋ ਇਸ ਲੈਵਲ ਤਾਂ ਹੀ ਸਾਡੇ ਜਿਹੜੇ ਬੁੱਧੀਜੀਵੀ ਆ ਉਹਨਾਂ ਦੀ ਮਾਨਸਿਕਤਾ ਗੁਲਾਮ ਹੋ ਚੁੱਕੀ ਹੈ। ਔਰ ਇਹਦਾ ਹੱਲ ਉਹਨਾਂ ਬੁੱਧੀਜੀਵੀਆਂ ਚੋਂ ਨਾ ਲੱਭ ਕੇ ਜਿਹੜੇ ਅੱਜ ਸਾਡੀ ਸੁਹਿਰਦ ਲੀਡਰਸ਼ਿਪ ਆਈ ਹੈ, ਸਿੰਘ ਸਾਹਿਬਾਨ ਆਏ ਹੈ। ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੋਈ ਜਦੋਂ ਮੈਂ ਸੁਣਿਆ ਗੁਰਪ੍ਰਤਾਪ ਸਿੰਘ ਬਾਜਵਾ ਦਾ, ਇਹਨਾਂ ਦੇ ਪਿਤਾ ਜੀ ਸਾਡੇ ਪ੍ਰੋਗਰਾਮਾਂ 'ਚ ਆਉਂਦੇ ਰਹੇ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦੇ ਲੀਡਰ ਆਏ, ਮਾਨ ਸਾਹਿਬ ਨੇ ਵੀ ਆਉਣਾ ਹੈ। ਹੋਰ ਮੈਂ ਜਿਸ ਤਰ੍ਹਾਂ ਕਿਹਾ ਸਾਰੇ ਇੱਕ ਦੂ ਇੱਕ ਚੜ੍ਹੰਦੀਆਂ। ਲੇਕਿਨ ਮੈਂ ਜਿਹੜਾ ਸੋਚਦਾ ਇਹਦਾ ਜਿਹੜਾ ਹੱਲ ਹੈ, ਇਹ ਸਾਨੂੰ ਗੁਰਬਾਣੀ ਦੇ ਵਿੱਚੋਂ ਗੁਰੂ ਆਸ਼ੇ ਅਨੁਸਾਰ ਔਰ ਇੱਕ ਸਿੱਖ ਇਤਿਹਾਸ 'ਚੋਂ ਲੱਭਣਾ ਚਾਹੀਦਾ ਹੈ, ਨਾ ਕਿ ਉਹ ਫੂਲ ਕੇ ਆਗੂ ਜਾਂ ਹੋਰ ਜਿੰਨੇ ਬੁੱਧੀਜੀਵੀ ਆ ਵੀ ਭਾਰਤੀ ਸੰਵਿਧਾਨ ਦਾ ਖਿਆਲ ਰੱਖਿਓ, ਇਲੈਕਸ਼ਨ ਕਮਿਸ਼ਨ ਦਾ ਖਿਆਲ ਰੱਖਿਓ। ਇਹਨਾਂ 'ਚੋਂ ਭਰਾਵੋ ਹੱਲ ਨਹੀਂ ਲੱਗਣਾ, ਕਿਉਂਕਿ ਗੁਰਬਾਣੀ ਕਹਿੰਦੀ ਹੈ ਪਿੰਜਰ ਪੰਖੀ ਬੰਧਿਆ ਕੋਏ, ਛੇਰੀ ਭਰਮੇ ਮੁਕਤ ਨਾ ਹੋਏ। ਜੇ ਕੋਈ ਪਿੰਜਰੇ 'ਚ ਫਸ ਜਾਵੇ ਨਾ, ਫਿਰ ਉਹ ਪਿੰਜਰੇ ਦੇ ਵਿੱਚ ਛੇਰੀ ਵੀ ਪਿੰਜਰੇ ਉਹਦੇ ਵਿੱਚ ਜਾਲੀ ਦੇ ਘੁੰਮੀ ਜਾਵੇ ਤਾਂ ਉਹ ਨਿਕਲ ਨਹੀਂ ਸਕਦਾ। ਸੋ ਇਹ ਅੱਜ ਅਸੀਂ ਸੋਚਣਾ ਹੈ ਕਿ ਜਿਹੜੀ ਪਿੰਜਰਾ ਹੈ, ਜਾਲੀ ਹੈ, ਇਹਨੂੰ ਤੋੜ ਕੇ ਅਸੀਂ ਆਪਣੀ ਕਿਸਮਤ ਦੇ ਕਿੱਦਾਂ ਮਾਲਕ ਬਣਨਾ ਹੈ ਇਹਦੇ ਉੱਤੇ। ਔਰ ਇਹ ਜਿਹੜਾ ਜਾਲਾ ਹੀ ਤੋੜੇ ਤੋਂ ਬਿਨਾ ਨਹੀਂ ਤਾਂ ਫਿਰ ਫਾਸੇ ਕਹੂਗਾ, ਫਿਰ ਆਪ ਪਛਤਾਨਾ ਆਪ ਕਿਆ ਹੁਆ ਵਾਲੀ ਗੱਲ ਹੈ। ਗੁਰਬਾਣੀ 'ਚ ਥੋੜੀ ਮੈਂ ਗਲਤ ਬੋਲ ਗਿਆ ਹਾਂ ਵੀ ਜਿਹੜਾ ਕਾਂ ਸਿਆਣਾ ਬਹੁਤ ਹੁੰਦਾ ਲੇਕਿਨ ਬਾਰ-ਬਾਰ ਫਸ ਜਾਂਦਾ ਹੈ। ਔਰ ਦੂਸਰੀ ਇੱਕ ਗੱਲ ਮੈਨੂੰ ਹੋਰ ਯਾਦ, ਇੱਕ ਵਾਰੀ ਮੈਂ ਕਹਿ ਦਿੱਤਾ, ਮੈਂ ਕਿਹਾ ਕਬੂਤਰਾਂ ਨੇ ਇਕੱਠੇ ਹੋ ਕੇ ਜ਼ੋਰ ਲਾਇਆ ਤੇ ਉਹ ਜਾਲ ਲੈ ਕੇ ਉੱਡ ਗਏ। ਤਾਂ ਮੈਨੂੰ ਇੱਕ ਭਾਈ ਨੇ ਥੱਲਿਓ ਦੱਸਿਆ, ਕਹਿੰਦਾ ਕੁਝ ਕਬੂਤਰ ਹੁਣ ਸਰਕਾਰ ਨੇ ਇਦਾਂ ਦੇ ਪਾਲੇ ਆ ਜਿਨ੍ਹਾਂ ਨੂੰ ਕੁਝ ਰਾਸ਼ਨ ਐਕਸਟਰਾ ਦਿੱਤਾ ਜਾਂਦਾ। ਉਹ ਜਿਹੜੇ ਕਬੂਤਰ ਹੈ, ਜਿਹੜੇ ਸਰਕਾਰੀ ਕਬੂਤਰ ਹੈ ਜਾਲ ਦੇ ਥੱਲੇ, ਉਹਨਾਂ ਨੂੰ ਰਾਸ਼ਨ ਜ਼ਿਆਦਾ ਮਿਲਦਾ, ਵਜ਼ੀਰੀਆਂ ਮਿਲਦੀਆਂ, ਉਹ ਸਾਨੂੰ ਜਾਲ ਲੈ ਕੇ ਉੱਡਣ ਨਹੀਂ ਦਿੰਦੇ। ਸੋ ਅਜਿਹੇ ਕਬੂਤਰਾਂ ਤੋਂ ਸਾਵਧਾਨ ਹੋ ਕੇ ਐਸੇ ਪਾਲੇ ਹੋਏ ਜਿਹੜੇ ਉਹਨਾਂ ਦੇ ਬੰਦੇ ਹੈ
ਉਹਨਾਂ ਤੋਂ ਸਾਵਧਾਨ ਹੋ ਕੇ ਇਹ ਜਿਹੜੀ ਜਾਲੀ ਹੈ ਇਹਦੇ ਤੋਂ ਕਿੱਦਾਂ ਅਸੀਂ ਮੁਕਤ ਹੋਣਾ, ਇਹਦੇ ਉੱਤੇ ਵਿਚਾਰਾਂ ਕਰਨ ਲਈ ਆਪਾਂ ਇਕੱਠੇ ਹੋਏ ਹਾਂ। ਸਾਰਿਆਂ ਨੂੰ ਜੀ ਆਇਆਂ। ਤੁਹਾਡਾ ਸਭ ਦਾ, ਸਾਰੀ ਸੰਗਤ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਮੈਂ ਆਪ ਸਮਾਂ ਜ਼ਿਆਦਾ ਨਹੀਂ ਲੈਣਾ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਡੇ ਕੋਲੋਂ ਵੱਖ-ਵੱਖ ਸੰਸਥਾਵਾਂ ਤੋਂ ਮੁਖੀ ਜਥੇ ਆਏ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਾਂਗਾ। ਇੱਧਰ ਭਾਈ ਇਮਾਨ ਸਿੰਘ ਸਾਡੇ ਮਾਨ ਸਿੰਘ ਖੜੇ ਨੇ, ਤੁਸੀਂ ਉਹਨਾਂ ਨੂੰ ਆਪਣੀ ਸਲਿੱਪ ਦੇ ਦਿਓ। ਇੱਧਰ ਭਾਜੀ ਗੁਰਨਾਮ ਸਿੰਘ ਖੜੇ ਨੇ, ਤੁਸੀਂ ਉਹਨਾਂ ਨੂੰ ਆਪਣਾ ਜਥੇ ਦਾ ਉਹ ਦੇ ਦਿਓ ਸਟੇਜ ਤੋਂ, ਤਾਂ ਕਿ ਬੋਲਿਆ ਜਾ ਸਕੇ। ਸਟੇਜ ਤੇ ਕੋਈ ਵੀਰ ਨਾ ਆਵੇ, ਸਟੇਜ ਦੀ ਜਿਹੜੀ ਉਹ ਚੱਲਦੀ ਰਹੇ ਕਾਰਵਾਈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇੱਧਰ ਭਾਈ ਗੁਰਨਾਮ ਸਿੰਘ ਤੇ ਇੱਧਰ ਭਾਈ ਮਾਨ ਸਿੰਘ ਖੜੇ ਨੇ, ਤੁਸੀਂ ਉਹਨਾਂ ਨੂੰ ਆਪਣੀ ਸਲਿੱਪ ਦੇ ਸਕਦੇ ਹੋ। ਜਿਹੜੇ ਵੀਰ ਹੁਣ ਆਏ ਨੇ ਉਹਨਾਂ ਨੂੰ ਬੇਨਤੀ ਆ ਹੱਥ ਜੋੜ ਕੇ ਚਾਹ ਪਾਣੀ ਪੀ ਕੇ ਜਲਦੀ ਤੋਂ ਜਲਦੀ ਪੰਡਾਲ ਵਿੱਚ ਸਜੋ, ਤਾਂ ਕਿ ਤੁਸੀਂ ਬੁਲਾਰਿਆਂ ਪਾਸੋਂ ਉਹਨਾਂ ਦੇ ਜਿਹੜੇ ਕੀਮਤੀ ਵਿਚਾਰ ਆ ਉਹ ਸੁਣ ਸਕੋ। ਸੋ ਮੈਂ ਹੁਣ ਬੇਨਤੀ ਕਰੂੰਗਾ ਭਾਈ ਗੁਰਦੀਪ ਸਿੰਘ ਬਠਿੰਡਾ, ਪ੍ਰਧਾਨ ਸ਼ੇਰੇ ਪੰਜਾਬ ਅਕਾਲੀ ਦਲ, ਉਹਨਾਂ ਤੋਂ ਬਾਅਦ ਜਥੇਦਾਰ ਭਾਈ ਕਰਨੈਲ ਸਿੰਘ ਪੰਜੋਲੀ ਤਿਆਰ ਰਹਿਣ। ਹੁਣ ਮੈਂ ਬੇਨਤੀ ਕਰੂੰਗਾ ਭਾਈ ਗੁਰਦੀਪ ਸਿੰਘ ਬਠਿੰਡਾ ਜੀ। ਸੋ ਸਾਡੇ ਕੋਲ ਇਸ ਮੌਕੇ ਪੰਥ ਦੀ ਸਤਿਕਾਰਤ ਹਸਤੀ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜੋ ਪ੍ਰਧਾਨ ਨੇ, ਉਹ ਵੀ ਜਥੇ ਸਮੇਤ ਪਹੁੰਚੇ ਨੇ। ਭਾਈ ਮਹਿੰਦਰਪਾਲ ਸਿੰਘ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਨੇ, ਉਹ ਵੀ ਸਾਡੇ 'ਚ ਪਹੁੰਚੇ ਨੇ। ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਨੇ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਜੀ ਆਇਆਂ ਧੰਨਵਾਦ ਕਰਦਾ। ਮੈਂ ਬੇਨਤੀ ਕਰਦਾ ਭਾਈ ਗੁਰਦੀਪ ਸਿੰਘ ਬਠਿੰਡਾ ਜੀ ਨੂੰ। ਬਹੁਤ ਸਤਿਕਾਰਯੋਗ ਅੱਜ ਦੇ ਦਲ ਖਾਲਸਾ ਵੱਲੋਂ ਸੱਦੇ ਹੋਏ ਸਮਾਗਮ ਦੇ ਵਿੱਚ ਪੰਥ ਪੰਜਾਬ ਦੇ ਭਵਿੱਖ ਲਈ ਫਿਕਰਮੰਦ ਤੇ ਕੁਝ ਕਰਨ ਵਾਲੀਆਂ ਸਾਰੀਆਂ ਸ਼ਖਸੀਅਤਾਂ, ਸਭ ਦਾ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਦਲ ਖਾਲਸਾ ਜਥੇਬੰਦੀ ਜਿਹੜੀ ਲਗਭਗ ਅੱਧੀ ਸਦੀ ਪਹਿਲਾਂ ਬਣੀ, ਆਪਣੇ ਸਿਧਾਂਤਾਂ ਦੇ ਉੱਤੇ ਦ੍ਰਿੜਤਾ ਨਾਲ ਕੰਮ ਕਰ ਰਹੀ ਹੈ। ਉਹਨਾਂ ਦੀਆਂ ਕੁਰਬਾਨੀਆਂ ਦਾ ਕੋਈ ਲੇਖਾ ਜੋਖਾ ਨਹੀਂ। ਸਾਡੇ ਜਲਾਵਤਨ ਆਗੂ ਇਸ ਜਥੇਬੰਦੀ ਦੇ ਭਾਈ ਗਜਿੰਦਰ ਸਿੰਘ ਜੀ ਚਲਾਣਾ ਕਰਕੇ ਬਾਹਰ ਬੈਠੇ ਹੀ, ਤੇ ਅੱਜ ਵੀ ਮੇਰੇ ਮਨ 'ਚ ਕਈ ਵਾਰੀ ਆਉਂਦਾ ਹੈ। ਇੱਥੇ ਖਡੂਰ ਸਾਹਿਬ ਵੀ ਬੈਠੇ ਆ, ਪ੍ਰਧਾਨ ਸਰਦਾਰ ਹਰਪਾਲ ਸਿੰਘ ਚੀਮਾ, ਇਹ ਵੀ ਅਮਰੀਕਨ ਸ਼ਹਿਰੀ ਸੀ, ਇਹ ਵੀ ਇੱਕ ਤਰ੍ਹਾਂ ਦੇ ਜਲਾਵਤਨ ਪਰਿਵਾਰਾਂ ਤੋਂ ਵੱਖ ਕਰ ਦਿੱਤੇ ਗਏ। ਸਰਦਾਰ ਜਸਵੀਰ ਸਿੰਘ ਦੀ ਲੜਕੀ ਚੜ੍ਹਾਈ ਕਰ ਗਈ, ਉਹਦਾ ਸੰਸਕਾਰ ਕਰਨ ਵੀ ਇਹ ਜਾ ਨਹੀਂ ਸਕੇ। ਮੈਂ ਇਸ ਪਾਸੇ ਨਾ ਜਾਵਾਂ ਕਿਉਂਕਿ ਸਾਡੀ ਕੌਮ ਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਤੱਕ ਪਹੁੰਚ ਗਏ ਜਿਹੜੇ ਇਸ ਤਰ੍ਹਾਂ ਕੋਈ ਬਾਹਰੋਂ ਆਪਦੀ ਧਰਤੀ ਤੇ ਆ ਕੇ ਆਪਦੇ ਮਾਂ ਪਿਓ ਦਾ ਪਤਾ ਨਹੀਂ ਕਰ ਸਕਦਾ, ਤੇ ਹਜ਼ਾਰਾਂ ਉਹ ਮਾਵਾਂ ਜਿਨ੍ਹਾਂ ਦੇ ਅੱਖਾਂ ਦੇ ਉੱਤੇ ਅਥਰੂ ਹਨ ਤੇ ਆਪਦੇ ਅੱਜ ਵੀ ਉਹ ਪੁੱਤਰਾਂ ਨੂੰ, ਆਪਦੇ ਧੀਆਂ ਭੈਣਾਂ ਨੂੰ ਭਾਲ ਰਹੇ ਹਨ ਕਿ ਜਿਉਂਦੇ ਆ ਕਿ ਮਰਦੇ। ਮੈਂ ਇੱਕ ਉਦਾਹਰਨ ਤੁਹਾਡੇ ਨਾਲ ਸਾਂਝੀ ਕਰਾਂ, ਉਹ ਗੱਲ ਇੱਕ ਨਹੀਂ, ਉਸ ਤਰ੍ਹਾਂ ਦੀਆਂ ਸੈਂਕੜੇ ਨਹੀਂ ਹਜ਼ਾਰਾਂ ਉਦਾਹਰਨਾਂ ਹੈ। ਪਿਛਲੇ ਦਿਨੀ ਬਾਬਾ ਜੋਗਿੰਦਰ ਸਿੰਘ ਜੀ ਦੀ ਬਰਸੀ ਦੇ ਉੱਥੇ ਗਏ ਸੀ ਆਪਣੇ ਬਹੁਤ ਸਾਰੇ ਸੱਜਣ। ਇੱਥੇ ਜਦੋਂ ਮੇਰਾ ਨਾਂ ਬੋਲਿਆ, ਉੱਥੇ ਇੱਕ ਬੀਬੀ 60-70 ਸਾਲ ਦੀ ਮੈਨੂੰ ਮਿਲਣ ਆਈ। ਉਹ ਆਦੀ ਮੈਂ ਬਠਿੰਡੇ ਤੋਂ ਆ, ਪੁੱਤ ਮੇਰਾ ਪਤਾ ਕਰਕੇ ਦੱਸ ਵੀ ਮੇਰਾ ਪੁੱਤ ਜਿਉਂਦਾ ਕਿ ਨਹੀਂ। ਉਹ ਅੱਜ ਤੋਂ 30 ਸਾਲ ਜੀ ਦਾ ਮੁਕਾਬਲਾ ਕਰ ਦਿੱਤਾ ਗਿਆ ਸੀ। ਅੱਜ ਵੀ ਉਹ ਮਾਵਾਂ ਅੱਖਾਂ ਦੇ ਉੱਤੇ ਹੰਝੂਆਂ ਲੈ ਕੇ, ਚਿੱਟੀਆਂ ਦਾੜੀਆਂ ਦੇ ਉੱਤੇ ਹੰਝੂ ਲੈ ਕੇ ਤੁਰ ਰਹੀਆਂ ਹਨ। ਮੈਂ ਬੇਨਤੀ ਕਰਾਂ, ਇੱਕ ਵਾਰੀ ਇੱਕ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਦਾ ਬਿਆਨ ਸੀ ਚੰਦਰ ਸ਼ੇਖਰ ਜੀ ਦਾ, ਜਦੋਂ ਅਸੀਂ ਕਾਰ ਸੇਵਾ ਕਰ ਰਹੇ ਸੀ ਦਰਬਾਰ ਸਾਹਿਬ 'ਚ, ਅਸੀਂ ਸਾਰੇ ਜੇਲ੍ਹਾਂ ਦੇ ਵਿੱਚ ਸੀ। ਉਸ ਸਮੇਂ ਉਹਨਾਂ ਨੇ ਕਿਹਾ ਕਿ ਜਿਹੜੀ ਕੌਮ ਦੇ ਆਗੂ, ਜਿਹੜੇ ਦੇਸ਼ ਦੇ ਹੁਕਮਰਾਨ ਚਿੱਟੀਆਂ ਦਾੜੀਆਂ ਦੇ ਉੱਤੇ ਅਥਰੂ ਆ, ਜਿਹੜੇ ਉਹਨਾਂ ਦੀ ਭਾਸ਼ਾ ਨਹੀਂ ਸਮਝ ਸਕਦੇ, ਉਹ ਦੇਸ਼ ਦੀ ਕਿਸਮਤ ਵੀ ਮਾੜੀ ਹੈ ਤੇ ਉਹ ਦੇਸ਼ ਦੇ ਹੁਕਮਰਾਨ ਇਸ ਦੇਸ਼ ਨੂੰ ਚਲਾਉਣ ਦੇ ਸਮਰੱਥ ਨਹੀਂ। ਅੱਜ ਉਸ ਕੌਮ ਦੀਆਂ ਅੱਖਾਂ ਦੇ ਉੱਤੇ ਜਿਹੜੇ ਸੁਹਿਰਦ ਲੋਕ ਆ, ਜਿਹੜੇ ਸੰਜੀਦਾ ਲੋਕ ਆ, ਉਹਨਾਂ ਦੀਆਂ ਚਿੱਟੀਆਂ ਦਾੜੀਆਂ ਦੇ ਉੱਤੇ ਅਥਰੂ ਹਨ, ਉਹਨਾਂ ਦੇ ਨੌਜਵਾਨਾਂ ਦੇ ਉੱਤੇ ਅਥਰੂ ਹਨ, ਉਹਨਾਂ ਦੀਆਂ ਮਾਵਾਂ ਦੇ ਵਿੱਚ ਜਿਹੜੇ ਹੰਝੂ ਹਨ ਤੇ ਜਿਹੜੇ ਹੌਕੇ ਹਨ, ਉਹਨਾਂ ਨੂੰ ਦੇਸ਼ ਦੀ ਹਕੂਮਤ ਚਲਾਉਣ ਵਾਲੇ ਲੋਕ ਨਹੀਂ ਸਮਝ ਸਕੇ।
मैं अपना समा 5 मिनट ਦੇ ਵਿੱਚ ਆਪਣੀਆਂ ਬੇਨਤੀਆਂ ਕਰਦਾ ਹੋਇਆ ਇੱਕ ਬੇਨਤੀ ਕਰਕੇ ਆਪਣੀ ਖਿਮਾ ਚਾਹੁੰਦਾ। ਮੈਂ ਨਹੀਂ ਸਮਝਦਾ ਕਿ ਕੋਈ ਮੇਰੇ ਨਾਲ ਸਹਿਮਤ ਹੋਵੇ ਜਾਂ ਨਹੀਂ ਹੋਵੇ। ਮੈਨੂੰ ਇਸ ਗੱਲ ਦੀ ਪੂਰੀ ਜਾਣਕਾਰੀ ਹੈ ਕਿ ਦਲ ਖਾਲਸਾ ਦੇ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਲਗਾਤਾਰ ਉਹ ਇਸ ਗੱਲ ਨੂੰ ਮਹਿਸੂਸ ਕਰ ਰਹੀ ਹੈ ਕਿ ਇਸ ਦੇਸ਼ ਦੇ ਵਿੱਚ ਸਾਡਾ ਕੋਈ ਟਿਕਾਣਾ ਨਹੀਂ, ਸਾਨੂੰ ਇੱਕੋ ਲੜਾਈ ਲੜਨੀ ਚਾਹੀਦੀ ਹੈ। ਮੈਂ ਇਹ ਗੱਲ ਕਹਿਣ ਦੇ ਵਿੱਚ ਵੀ ਮੈਨੂੰ ਕੋਈ ਝਿਜਕ ਨਹੀਂ ਕਿ ਸਾਡੀ ਜਥੇਬੰਦੀ ਜੇ ਕੋਈ ਸਾਰੀ ਕੌਮ ਰਸਤਾ ਕੱਢ ਕੇ ਕੋਈ ਇੱਕ ਗੰਭੀਰ ਲੜਾਈ ਬਣਦੀ ਹੈ, ਅਸੀਂ ਕੌਮ ਦੀ ਲੜਾਈ ਤੋਂ ਪਾਸੇ ਨਹੀਂ ਜਾਵਾਂਗੇ। ਉਹਦਾ ਮੁੱਦਾ ਭਾਵੇਂ ਕੋਈ ਵੀ ਹੋਵੇ। ਮੇਰਾ ਆਪਣਾ ਸੁਝਾਅ ਹੈ ਕਿ ਅਸੀਂ ਕਈ ਵਾਰੀ ਛੋਟੀਆਂ ਜਿੱਤਾਂ ਜੋ ਵੱਡੀਆਂ ਜਿੱਤਾਂ ਪ੍ਰਾਪਤ ਕਰ ਸਕਦੇ ਹਾਂ, ਕਿਉਂਕਿ ਜੇ ਸਾਡੇ ਆਗੂਆਂ ਨੇ ਕੋਈ ਵਾਅਦਿਆਂ ਦੇ ਉੱਤੇ ਯਕੀਨ ਕੀਤਾ, ਉਹ ਸਾਡੀ ਬੇਈਮਾਨੀ ਨਹੀਂ ਸੀ, ਸਾਡੇ ਆਗੂਆਂ ਦੀ ਗਲਤੀ ਨਹੀਂ ਸੀ, ਕਿਉਂਕਿ ਸਾਡੀ ਕੌਮ ਨੂੰ ਭਰੋਸਾ ਦਾ ਜਿਹੜਾ ਅਸੀਂ ਅਰਦਾਸ ਕਰਦੇ ਹਾਂ, ਭਰੋਸਾਦਾਨ ਵਸਾਦਾਨ, ਸਾਡੀ ਕੌਮ ਦੇ ਜਿਹੜੇ ਆਗੂ ਦੁਸ਼ਮਣ ਸੀ ਉਸ ਦੇਸ਼ ਦੇ, ਸਾਡੀ ਕੌਮ ਦੇ ਦੁਸ਼ਮਣ, ਉਹ ਇਸ ਗੱਲ ਲਈ ਜ਼ਿੰਮੇਵਾਰ ਹਨ ਕਿ ਉਹਨਾਂ ਨੇ ਅਕਿਰਤ ਘਣਤਾ ਵੀ ਕੀਤੀ, ਸਾਡੀਆਂ ਜਿਹੜੀਆਂ ਕੁਰਬਾਨੀਆਂ ਸੀ ਉਹਨਾਂ ਦਾ ਮੁੱਲ ਨਹੀਂ ਪਾਇਆ, ਸਾਨੂੰ ਖਤਮ ਕਰਨ ਦੇ ਉੱਤੇ ਤੁਲ ਪਏ। ਦਲ ਖਾਲਸਾ ਦੇ ਸੱਦੇ ਦੇ ਵਿੱਚ ਜਿਹੜੀ ਭੂਖ ਦੇਖਿਆ ਗਿਆ ਉਹਦੇ 'ਚ ਸਾਡੇ ਸਾਰੇ ਦਰਦਾਂ ਦਾ ਬੜੀ ਵਿਸਥਾਰ ਸਹਿਤ ਵਰਣਨ ਕੀਤਾ ਗਿਆ ਹੈ। ਕੱਲ੍ਹ ਦੀਆਂ ਘਟਨਾਵਾਂ ਵੀ ਜਿਹੜੀਆਂ ਹੋਈਆਂ ਉਹਦਾ ਵੀ ਇੱਥੇ ਵਰਣਨ ਹੋਇਆ ਕਿ ਜੋ ਕੁਝ ਹੋਣਾ ਚਾਹੀਦਾ ਸੀ, ਠੀਕ ਹੈ ਜਿੰਨਾ ਕੁਝ ਉਹਨਾਂ ਨੇ ਕੀਤਾ ਸਿੰਘ ਸਾਹਿਬਾਨ ਨੇ, ਪਰ ਜੋ ਕੁਝ ਹੋਣਾ ਚਾਹੀਦਾ ਸੀ ਇੱਕ ਪਾਸੇ ਸਾਰੇ ਦੋਸ਼ਾਂ ਨੂੰ ਮੰਨ ਲਿਆ ਜਾਵੇ ਤੇ ਦੂਜੇ ਪਾਸੇ ਉਹਨਾਂ ਹੀ ਦੋਸ਼ੀਆਂ ਨੂੰ ਭਾਵੇਂ ਕੋਈ ਬਾਗੀ ਕਹਿ ਦੇ ਤੇ ਭਾਵੇਂ ਦਾਗੀ ਕਹਿ ਦੇ ਵੀ ਇਹ ਬਾਗੀ ਤੇ ਦਾਗੀ ਅਗਵਾਈ ਕਰਨਗੇ, ਕੌਮ ਮਨਜ਼ੂਰ ਨਹੀਂ ਕਰੇਗੀ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਇੱਕ ਤਾਂ ਜਿਹੜਾ ਮੋਰਚਾ ਲੱਗਿਆ 2 ਸਾਲ ਤੋਂ ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਨਾਂ ਦੀ ਅਗਵਾਈ ਦੇ ਵਿੱਚ ਉਹਦਾ 7 ਜਨਵਰੀ ਨੂੰ ਉਸ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹਿੱਸੇਦਾਰ ਹੈ, ਦਲ ਖਾਲਸਾ ਵੀ ਉਹਦੇ ਵਿੱਚ ਹਿੱਸੇਦਾਰ ਹੈ, ਕਿਸਾਨ ਜਥੇਬੰਦੀਆਂ ਵੀ ਹਿੱਸੇਦਾਰ ਹਨ। ਉਹਨਾਂ ਨੇ ਇੱਕ ਮੁੱਖ ਮੰਤਰੀ ਦੇ ਘਰ ਵੱਲ ਘਰਾਓ ਦਾ ਸੱਦਾ ਦਿੱਤਾ ਹੈ। ਉਸ ਦਿਨ ਵੀ ਜਿੱਥੇ ਮੈਂ ਤੁਹਾਡੇ ਚਰਨਾਂ 'ਚ ਬੜੀ ਨਿਮਰਤਾ ਨਾਲ ਬੇਨਤੀ ਕਰਨਾ ਚਾਹੁੰਦਾ, ਉੱਥੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਾਨੂੰ ਘੱਟ ਤੋਂ ਘੱਟ ਪ੍ਰੋਗਰਾਮ ਬਣਾ ਕੇ ਸਾਰੀ ਕੌਮ ਨੂੰ ਤੇ ਕੌਮ ਤੋਂ ਪਾਸੇ ਜੇ ਕੋਈ ਹੋਰ ਭਾਈਚਾਰਿਆਂ ਦੇ ਲੋਕ ਵੀ ਸਾਡੀਆਂ ਇਸ ਬੇਈਮਾਨੀਆਂ ਜੋ ਸਾਡੇ ਨਾਲ ਕੀਤੀਆਂ ਗਈਆਂ ਹਨ, ਸਾਡੇ ਨਾਲ ਹਾਂ ਦਾ ਨਾਰਾ ਮਾਰਨਾ ਚਾਹੁੰਦੇ ਹਨ। ਦੇਸ਼ ਦੇ ਵਿੱਚ ਵੀ ਬਹੁਤ ਲੋਕ ਅਜਿਹੇ ਹਨ, ਜਿਵੇਂ ਤਾਮਲਾਂ ਦੀ ਗੱਲ ਹੋਈ, ਇਸ ਤਰ੍ਹਾਂ ਮਿਜ਼ੋਰਮ 'ਚ ਬੈਠੇ ਆ, ਅਸਾਮ 'ਚ ਬੈਠੇ ਆ, ਕਸ਼ਮੀਰ ਦੇ ਲੋਕ ਆ, ਉਹਨਾਂ ਨਾਲ ਸਾਰਿਆਂ ਨਾਲ ਸਾਂਝ ਬਣਾ ਕੇ ਘੱਟ ਤੋਂ ਘੱਟ ਪ੍ਰੋਗਰਾਮ ਮੇਰੀ ਰਾਏ ਦੇ ਮੁਤਾਬਕ ਜਿਵੇਂ ਸਾਡੇ ਨਾਲ ਵਾਅਦੇ ਕੀਤੇ ਗਏ ਸੀ ਕਿ ਇਸ ਦੇਸ਼ ਦੇ ਵਿੱਚ ਤੁਹਾਨੂੰ ਆਜ਼ਾਦ ਖਿੱਤਾ ਦਿੱਤਾ ਜਾਵੇਗਾ, ਜਿੱਥੇ ਸਾਡਾ ਆਪਣਾ ਇੱਕ ਸੰਵਿਧਾਨ ਹੋਵੇ, ਸਾਡਾ ਆਪਣਾ ਹੀ ਝੰਡਾ ਹੋਵੇ ਤੇ ਆਪਣੀ ਕਰੰਸੀ ਦੇ ਵਿੱਚ ਵੀ ਹਿੱਸਾ ਹੋਵੇ, ਉਸ ਪ੍ਰੋਗਰਾਮ ਦੇ ਵਿੱਚ ਸਾਨੂੰ ਸਾਰਿਆਂ ਨੂੰ ਸਾਂਝਾ ਕਰਨ ਲਈ ਯਤਨ ਕਰਨਾ ਚਾਹੀਦਾ ਹੈ। ਮੈਂ ਫਿਰ ਬੇਨਤੀ ਕਰਾਂ ਕਿ ਦਲ ਖਾਲਸਾ ਦੇ ਜੋ ਨਿਸ਼ਾਨੇ ਹਨ ਉਹ ਬਹੁਤ ਸਪਸ਼ਟ ਹਨ। ਜੇ ਉਹ ਇਸ ਲਾਈਨ ਦੇ ਉੱਤੇ ਆਪਣੇ ਵਿਚਾਰਾਂ 'ਤੇ ਤੁਰਨਾ ਚਾਹੁੰਦੇ ਹਨ ਤਾਂ ਵੀ ਅਸੀਂ ਉਹਨਾਂ ਦਾ ਸਾਥ ਪਹਿਲਾਂ ਵੀ ਦਿੰਦੇ ਹਾਂ, ਬਾਅਦ 'ਚ ਵੀ ਦਿੰਦੇ ਹਾਂ। ਇੱਕ ਗੱਲ ਮੈਂ ਬੇਨਤੀ ਕਰਕੇ, ਸਾਡੀ ਮਾਨ ਸਾਹਿਬ ਨਾਲ ਬਹੁਤ ਪਿਛਲੇ ਸਾਲ ਡਲਹੌਜੀ ਸਾਲ ਪਹਿਲਾਂ ਗੱਲ ਹੋਈ, ਉਹਨਾਂ ਨੇ ਕਿਹਾ ਕਿ ਸਾਡੇ ਮੁੱਦਿਆਂ ਦਾ ਵਿਰੋਧ ਨਾ ਕਰਿਓ। ਅਸੀਂ ਬੜੀ ਸਪਸ਼ਟ ਹਾਂ, ਉਹ ਮੁੱਦਿਆਂ ਦਾ ਵਿਰੋਧ ਕਰਨ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਜੇ ਕੋਈ ਉਸ ਦੇ ਉੱਤੇ ਲੜਦਾ ਹੈ ਉਹਦੇ ਸ਼ਾਬਾਸ਼ੇ, ਜਿੰਨਾ ਅਸੀਂ ਲੜ ਸਕਦੇ ਹਾਂ ਉਹਦੇ ਉੱਤੇ ਇਹਨਾਂ ਨੇ ਕਿਹਾ ਅਸੀਂ ਤੁਹਾਡਾ ਸਾਥ ਦੇਵਾਂਗੇ। ਮੈਂ ਫਿਰ ਆਪਣੀ ਰਾਏ ਤੁਹਾਡੇ ਚਰਨਾਂ 'ਚ ਰੱਖਦਾ ਹੋਇਆ, ਸਾਰੇ ਕੋਈ ਗਲਤ ਲਫ਼ਜ਼ ਕਿਸੇ ਨੂੰ ਲੱਗਿਆ ਹੋਵੇ, ਕੋਈ ਵਿਚਾਰਾਂ ਦਾ ਨਾ ਠੀਕ ਲੱਗਿਆ ਹੋਵੇ, ਉਹਦੇ ਲਈ ਮੈਂ ਖਿਮਾ ਚਾਹੁੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਜਥੇਦਾਰ ਭਾਈ ਕਰਨੈਲ ਸਿੰਘ ਪੰਜੋਲੀ, ਮੈਂਬਰ SGPC, ਉਹ ਸਟੇਜ ਤੇ ਆਉਣ ਤੇ ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕਰਨ। ਜਿੰਨਾ ਚਿਰ ਸਟੇਜ ਤੇ ਆਉਂਦੇ ਨੇ ਮੈਂ ਬੇਨਤੀ ਕਰੂੰਗਾ ਭਾਈ ਸੁਰਜੀਤ ਸਿੰਘ ਖਾਲਿਸਤਾਨੀ ਹੁਣਾਂ ਨੂੰ ਕਿ ਉਹ ਆਏ ਹੋਏ ਜਥਿਆਂ ਦਾ ਨਾਮ ਲੈ ਕੇ ਧੰਨਵਾਦ ਕਰਦੇ। ਪਰਮ ਸਨਮਾਨਯੋਗ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਭਾਈ ਗੁਰਪ੍ਰਤਾਪ ਸਿੰਘ ਜੀ ਬਡਾਲਾ ਸਮੇਤ ਭਾਈ ਗੁਰਚਰਨ ਸਿੰਘ ਜੀ, ਪਿਤਾ ਭਾਈ ਧਰਮ ਪਿਤਾ ਭਾਈ ਜਗਤਾਰ ਸਿੰਘ ਜੀ ਹਵਾਰਾ ਸਮੇਤ ਇਹ ਸਮਾਗਮ ਵਿੱਚ ਸ਼ਮੂਲੀਅਤ ਕਰਨ ਆਈ ਸਮੂਹ ਸਾਧ ਸੰਗਤ,
ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਹਿਸੂਸ ਕਰਦਾ ਕਿ ਜਿੰਨੀ ਵੱਡੀ ਗਿਣਤੀ ਵਿੱਚ ਇੱਥੇ ਸਿੱਖ ਲੀਡਰਸ਼ਿਪ ਸਭਾਇਮਾਨ ਹੈ, ਬਹੁਤ ਲੰਬਾ ਭਾਸ਼ਣ ਨਹੀਂ ਕੀਤਾ ਜਾ ਸਕਦਾ। ਮੈਂ 2-3 ਸੁਝਾਅ ਦੇ ਕੇ ਆਪਣੀ ਗੱਲ ਜਿਹੜੀ ਆ ਉਹਨੂੰ ਸਮਾਪਤ ਕਰਨ ਦਾ ਯਤਨ ਕਰਾਂਗਾ। ਪਹਿਲੀ ਗੱਲ ਤਾਂ ਇਹ ਹੈ ਕਿ ਮੇਰੇ ਤੋਂ ਪਹਿਲਾਂ ਭਾਈ ਗੁਰਦੀਪ ਸਿੰਘ ਜੀ ਨੇ ਵੀ ਇਹ ਗੱਲ ਆਖੀ ਤੇ ਮੈਂ ਉਹਨਾਂ ਦੀ ਉਸ ਗੱਲ ਦੀ ਪ੍ਰੋੜਤਾ ਕਰਦਾ ਕਿ 2 ਜਥੇਬੰਦੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਦੀ ਜਥੇਬੰਦੀ ਵੱਲੋਂ ਆਪਣਾ ਨਿਸ਼ਾਨਾ ਕੌਮ ਦੇ ਸਾਹਮਣੇ ਬੜਾ ਸਪਸ਼ਟ ਕਰਕੇ ਰੱਖਿਆ ਹੋਇਆ ਔਰ ਉਹਦੀ ਲਗਾਤਾਰ ਪਹਿਰੇਦਾਰੀ ਕਰਨ ਦਾ ਵੀ ਯਤਨ ਕਰ ਰਹੇ ਨੇ। ਇਹਨਾਂ ਨੇ ਚੇਤਨਤਾ ਪੈਦਾ ਕੀਤੀ ਹੈ ਖਾਲਸਾ ਪੰਥ ਦੀ, ਖਾਸ ਕਰਕੇ ਨਵੀਂ ਪੀੜ੍ਹੀ ਦੇ ਹਿਰਦਿਆਂ ਵਿੱਚ। ਮੈਂ ਇੱਕ ਗੁਜ਼ਾਰਿਸ਼ ਕਰਾਂਗਾ ਸੁਝਾਅ ਦੇ ਰੂਪ ਦੇ ਵਿੱਚ ਕਿ ਸੀਮਤ ਸ਼ਬਦਾਂ ਵਿੱਚ ਇੱਕ ਛੋਟਾ ਕਿਤਾਬਚਾ ਜਿਹੜਾ ਹੈ ਉਹ ਛਾਪਣ ਦਾ ਯਤਨ ਕੀਤਾ ਜਾਣਾ ਚਾਹੀਦਾ ਹੈ, ਜਿਹਦੇ ਵਿੱਚ 1947 ਤੋਂ ਲੈ ਕੇ ਅੱਜ ਤੱਕ ਲਗਾਤਾਰ ਜੋ ਸਾਡੇ ਨਾਲ ਇਸ ਦੇਸ਼ ਦੀ ਲੀਡਰਸ਼ਿਪ ਨੇ ਧੱਕਾ ਕੀਤਾ, ਬੇਇਨਸਾਫੀ ਕੀਤੀ, ਜ਼ਬਰ ਕੀਤਾ, ਜ਼ੁਲਮ ਕੀਤਾ, ਉਹ ਕਿਤਾਬਚੇ ਦੇ ਅੰਦਰ ਉਹਦਾ ਜ਼ਿਕਰ ਕੀਤਾ ਜਾਣਾ ਚਾਹੀਦਾ ਤੇ ਉਹਨੂੰ ਵੱਡੀ ਪੱਧਰ ਤੇ ਵੰਡਣ ਦੇ ਉਪਰਾਲੇ ਵੀ ਕੀਤੇ ਜਾਣੇ ਚਾਹੀਦੇ ਨੇ। ਮੈਨੂੰ ਲੱਗਦਾ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਜਦੋਂ ਕੋਈ ਵਿਅਕਤੀ ਖਾਲਿਸਤਾਨ ਦੀ ਗੱਲ ਕਰਦਾ, ਕੌਮ ਦੀ ਆਜ਼ਾਦੀ ਦੀ ਗੱਲ ਕਰਦਾ, ਕਈ ਵਾਰ ਪੜ੍ਹੇ ਲਿਖੇ ਨੌਜਵਾਨ ਵੀ ਬਹੁਤ ਕਿਸਮ ਦੇ ਸਵਾਲ ਕਰਦੇ ਨੇ। ਉਹਨਾਂ ਨੂੰ ਇਸ ਕਿਸਮ ਦੀ ਗੱਲ ਦੱਸਣ ਦੀ ਜ਼ਰੂਰਤ ਹੈ ਕਿ ਸਿੱਖਾਂ ਨੇ ਤਾਂ ਆਪਣੀ ਕਿਸਮਤ ਭਾਰਤ ਨਾਲ ਜੋੜ ਦਿੱਤੀ ਸੀ, ਲੇਕਿਨ ਜੇ ਭਾਰਤ ਨੇ ਸਾਡੇ ਨਾਲ ਬੇਇਨਸਾਫੀ ਕੀਤੀ ਹੈ, ਉਹਦਾ ਆ ਜ਼ਿਕਰ ਆ ਤਫਸੀਲ ਵਿੱਚ ਅਸੀਂ ਚਿੱਠਾ ਲਿਖ ਦਿੱਤਾ। ਇਹਦੇ ਨਤੀਜੇ ਵਜੋਂ ਸਾਡੇ ਕੋਲ ਹੋਰ ਕੋਈ ਰਸਤਾ ਨਹੀਂ ਬਚਿਆ ਕਿ ਅਸੀਂ ਜਿਹੜਾ ਹੋਰ ਰਸਤਾ ਅਖਤਿਆਰ ਕਰ ਸਕੀਏ। ਜੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੋ ਵਾਅਦੇ ਸਾਡੇ ਨਾਲ ਕੀਤੇ ਗਏ, ਉਹਨਾਂ ਵਾਅਦਿਆਂ ਤੋਂ ਅਸੀਂ ਨਹੀਂ ਮੁੱਕਰੇ, ਸਾਡੀ ਲੀਡਰਸ਼ਿਪ ਨਹੀਂ ਮੁੱਕਰੀ, ਬਲਕਿ ਦੇਸ਼ ਦੀ ਲੀਡਰਸ਼ਿਪ ਜਿਹੜੀ ਆ ਉਹ ਮੁੱਕਰੀ ਨਹੀਂ, ਬਲਕਿ ਉਹਨਾਂ ਨੇ ਜ਼ਬਰ, ਜ਼ੁਲਮ, ਅਤਿਆਚਾਰ ਉਹ ਬੜਾ ਕੀਤਾ। ਅਸੀਂ ਤਾਂ ਇੱਥੇ ਆ ਕੇ ਖੜ ਗਏ ਸੀ ਇੰਨੇ ਜ਼ਬਰ ਤੋਂ ਬਾਅਦ ਵੀ। ਜਦੋਂ ਪੰਜਾਬੀ ਸੂਬਾ ਬਣਨ ਤੋਂ ਬਾਅਦ ਸਾਡੇ ਨਾਲ ਬੇਇਨਸਾਫੀ ਹੋਈ, ਕੌਮ ਨੇ ਇੱਥੇ ਆ ਕੇ ਵੀ ਫੈਸਲਾ ਕਰ ਲਿਆ ਸੀ ਕਿ ਚਲੋ ਆਨੰਦਪੁਰ ਸਾਹਿਬ ਦੇ ਰੈਜੂਲੇਸ਼ਨ ਦੇ ਰਾਹੀਂ ਸਾਨੂੰ ਫੈਡਰਲ ਢਾਂਚੇ ਵੀ ਸ਼ਾਮਲ ਕਰ ਲਓ ਤੇ ਸਾਨੂੰ ਅੰਦਰੂਨੀ ਖੁਦਮੁਖਤਿਆਰੀ ਦੇ ਦਿਓ। ਸਾਡੀ ਇਸ ਗੱਲ ਤੇ ਤਸੱਲੀ ਹੈ, ਲੇਕਿਨ ਇਹ ਗੱਲ ਮੰਨਣ ਦੀ ਬਜਾਏ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ। ਫਿਰ ਦੂਜਾ ਐਲਾਨਨਾਮਾ ਅੰਮ੍ਰਿਤਸਰ ਐਲਾਨਨਾਮਾ ਕੀਤਾ ਗਿਆ। ਉਸ ਐਲਾਨਨਾਮੇ ਨੂੰ ਵੀ ਹਿੰਦੁਸਤਾਨ ਦੀ ਹਕੂਮਤ ਨੇ ਪ੍ਰਵਾਨ ਕਰਨ ਦੀ ਬਜਾਏ ਸਮੇਂ-ਸਮੇਂ ਸਿੱਖ ਲੀਡਰਸ਼ਿਪ ਨੂੰ ਗ੍ਰਿਫਤਾਰ ਕਰਨ ਦਾ ਯਤਨ ਕੀਤਾ। ਤੇ ਜੇ ਹਿੰਦੁਸਤਾਨ ਦੀ ਹਕੂਮਤ ਨੇ ਸਾਡੇ ਉੱਤੇ ਜ਼ਬਰ ਵੀ ਕਰਨਾ, ਜ਼ੁਲਮ ਵੀ ਕਰਨਾ, ਇਨਸਾਫ ਵੀ ਸਾਡੇ ਨਾਲ ਕੁਝ ਨਹੀਂ ਕਰਨਾ, ਸਾਡੀ ਹੋਂਦ ਨੂੰ ਖਤਮ ਕਰਨ ਤੱਕ ਦੇ ਯਤਨ ਕਰਦੇ ਰਹਿਣਾ, ਤਾਂ ਇਹ ਕੁਦਰਤੀ ਹੈ ਕਿ ਕੌਮ ਦੇ ਅੰਦਰ ਇਹ ਭਾਵਨਾ ਦਾ ਪ੍ਰਗਟਾਵਾ ਹੋਣਾ ਹੀ ਸੀ ਕਿ ਕੌਮ ਨੂੰ ਆਜ਼ਾਦੀ ਚਾਹੀਦੀ ਹੈ, ਇੱਕ ਵੱਖਰਾ ਮੁਲਕ ਚਾਹੀਦਾ, ਵੱਖਰਾ ਸੰਵਿਧਾਨ ਚਾਹੀਦਾ, ਵੱਖਰਾ ਨਿਸ਼ਾਨ ਚਾਹੀਦਾ। ਤੇ ਇਹ ਗੱਲ ਕੁਦਰਤੀ ਸੀ ਤੇ ਇਹ ਹੋਣੀ ਓ ਸੀ। ਮਾਨ ਸਾਹਿਬ ਨਾ ਕਰਦੇ, ਦਲ ਖਾਲਸਾ ਨਾ ਕਰਦਾ, ਆਉਣ ਵਾਲੀ ਕੱਲ ਕਿਸੇ ਹੋਰ ਨੇ ਕਰ ਹੀ ਦੇਣੀ ਸੀ। ਸੋ ਇਹਦੇ ਲਈ ਮੇਰਾ ਇੱਕ ਸੁਝਾਅ ਹੈ
ਇਸ ਮੰਚ ਦੇ ਰਾਹੀਂ ਕਿ ਪਿਛਲੇ ਸਮੇਂ ਵੀ ਅਸੀਂ ਕੁਤਾਹੀ ਕੀਤੀ ਥੋੜੀ ਜੀ, ਜਦੋਂ ਆਨੰਦਪੁਰ ਸਾਹਿਬ ਦਾ ਰੈਜੂਲੇਸ਼ਨ ਸਾਡੇ ਹੱਥਾਂ ਵਿੱਚ ਸੀ, ਅਸੀਂ ਉਹ ਦੋ ਭਾਸ਼ਾਵਾਂ ਵਿੱਚ ਛਾਪ ਤਾਂ ਦਿੱਤਾ, ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ, ਲੇਕਿਨ ਅਸੀਂ ਹਿੰਦੁਸਤਾਨ ਭਰ ਵਿੱਚ ਉਹਨੂੰ ਵੰਡਣ ਵਿੱਚ ਕੋਈ ਯਤਨ ਨਹੀਂ ਕੀਤਾ। ਬਿਲਕੁਲ ਜੇ ਉਦੋਂ ਯਤਨ ਕਰਦੇ ਸ਼ਾਇਦ 4 ਕਦਮ ਅਸੀਂ ਹੋਰ ਅੱਗੇ ਵੱਧ ਸਕਦੇ ਸੀ। ਮੈਂ ਅੱਜ ਵੀ ਇਸ ਸਟੇਜ ਤੋਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਯਤਨ ਕਰੋ ਇੱਕ ਇਹੋ ਜਿਹਾ ਦਸਤਾਵੇਜ਼ ਤਿਆਰ ਕਰਕੇ ਵੱਖ-ਵੱਖ ਭਾਸ਼ਾਵਾਂ ਵਿੱਚ, ਤਾਮਿਲਨਾਡੂ ਵਿੱਚ ਵੀ ਤਾਮਿਲ ਭਾਸ਼ਾ ਵਿੱਚ, ਮਰਾਠੀ ਭਾਸ਼ਾ ਵਿੱਚ, ਬਿਹਾਰੀ ਭਾਸ਼ਾ ਵਿੱਚ, ਇਹ ਦਸਤਾਵੇਜ਼ ਜੋ ਸਾਡੇ ਨਾਲ 47 ਤੋਂ ਲੈ ਕੇ ਅੱਜ ਤੱਕ ਹੋਇਆ ਤੇ ਉਸ ਜ਼ਬਰ, ਜ਼ੁਲਮ, ਅਤਿਆਚਾਰ, ਬੇਇਨਸਾਫੀ, ਧੱਕਿਆਂ ਦਾ ਜ਼ਿਕਰ ਕਰਕੇ ਹੁਣ ਅਸੀਂ ਇਹ ਚਾਹੁੰਦੇ ਹਾਂ ਇਹ ਹਿੰਦੁਸਤਾਨ ਦੀ ਹਰ ਰਾਜਨੀਤਿਕ ਪਾਰਟੀ ਦੇ ਲੀਡਰਸ਼ਿਪ ਦੇ ਆਗੂਆਂ ਕੋਲੇ ਗੱਲ ਜਾਣੀ ਚਾਹੀਦੀ ਹੈ, ਪਾਰਲੀਮੈਂਟ ਦੇ ਸਾਰੇ ਮੈਂਬਰਾਂ ਕੋਲ ਜਾਣੀ ਚਾਹੀਦੀ ਹੈ, ਰਾਜ ਸਭਾ ਦੇ ਮੈਂਬਰਾਂ ਕੋਲ ਜਾਣੀ ਚਾਹੀਦੀ ਹੈ, ਦੇਸ਼ ਦੇ ਸਟੇਟਾਂ ਦੇ ਹਰ ਮੁੱਖ ਮੰਤਰੀ ਤੱਕ ਜਾਣੀ ਚਾਹੀਦੀ ਹੈ, ਔਰ ਜਿੰਨੇ ਵੀ ਵਿਦੇਸ਼ਾਂ ਦੀਆਂ ਅੰਬੈਸੀਆਂ ਨੇ ਉਹਨਾਂ ਅੰਬੈਸੀਆਂ ਤੱਕ ਇਹ ਪਹੁੰਚ ਕਰਨ ਦੇ ਯਤਨ ਕੀਤੇ ਜਾਣੇ ਚਾਹੀਦੇ ਨੇ। ਤੋਂ ਮੈਂ ਸਮਝਦਾ ਇਹ ਦੋ ਜਥੇਬੰਦੀਆਂ ਨੇ ਇੱਕ ਗੱਲ ਜ਼ਰੂਰ ਕੀਤੀ ਜਿਹੜੀ ਮਾਣ ਤੇ ਗੌਰਵ ਵਾਲੀ ਗੱਲ ਹੈ। ਅੱਗੇ ਸਾਡੀ ਗੱਲ ਕਦੇ ਸ਼ੰਭੂ ਦੇ ਬੈਰੀਅਰ ਤੋਂ ਅੱਗੇ ਨਹੀਂ ਸੀ ਜਾਂਦੀ, ਲੇਕਿਨ ਮਾਨ ਸਾਹਿਬ ਦੇ ਤੇ ਦਲ ਖਾਲਸਾ ਦੇ ਯਤਨਾਂ ਸਦਕਾ ਇੰਟਰਨੈਸ਼ਨਲ ਪੱਧਰ ਤੱਕ ਸਾਡੇ ਨਾਲ ਹੋ ਰਹੇ ਧੱਕੇ, ਬੇਇਨਸਾਫੀ, ਸਾਡੀਆਂ ਮੰਗਾਂ, ਉਹ ਸਾਰਾ ਕੁਝ ਯੂਐਨਓ ਤੱਕ ਪਹੁੰਚਿਆ, ਅੰਤਰਰਾਸ਼ਟਰੀ ਭਾਈਚਾਰੇ ਤੱਕ ਪਹੁੰਚਿਆ, ਵੱਖ-ਵੱਖ ਦੇਸ਼ਾਂ ਤੱਕ ਪਹੁੰਚਿਆ। ਇਸੇ ਕਰਕੇ ਵੱਖ-ਵੱਖ ਦੇਸ਼ਾਂ ਦੇ ਲੀਡਰਾਂ ਨੇ ਆਪਣੀ ਆਵਾਜ਼ ਸਾਡੇ ਹੱਕ ਵਿੱਚ ਬੁਲੰਦ ਕੀਤੀ ਹੈ। ਇਹਨੂੰ ਹੋਰ ਅੱਗੇ ਵਧਾਉਣ ਦੇ ਯਤਨ ਕਰਨੇ ਚਾਹੀਦੇ ਨੇ। ਮੈਂ ਅੱਜ ਦੇ ਸਮਾਗਮ ਲਈ ਦਲ ਖਾਲਸਾ ਨੂੰ ਵਧਾਈ ਦਿੰਦਾ ਹੋਇਆ, ਉਹਨਾਂ ਨੇ ਸਾਰੇ ਵਿਚਾਰਧਾਰਕ ਵੱਖ-ਵੱਖ ਵਿਚਾਰਾਂ ਦੇ ਵਿਅਕਤੀਆਂ ਨੂੰ ਜਿਵੇਂ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਕੁਝ ਚੰਗਾ ਸਿੰਘਾਂ ਦੀ ਹਾਜ਼ਰੀ ਸਟੇਜ ਤੋਂ ਲਵਾਉਣੇ ਆ। ਦਲਜੀਤ ਸਿੰਘ ਜੀ ਘੋਲੀਆ, ਯੂਥ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਮੋਗਾ। ਦਰਸ਼ਨ ਸਿੰਘ ਘੋਲੀਆ, ਪ੍ਰਧਾਨ ਅਕਾਲ ਸਾਹਿਬ ਜਥੇਬੰਦੀ। ਭਾਈ ਨਰਵੈਰ ਸਿੰਘ ਖਾਲਸਾ ਫਤਿਹਗੜ੍ਹ ਪੰਜਤੂਰ ਜਥੇ ਸਮੇਤ ਪਹੁੰਚੇ, ਧੰਨਵਾਦ। ਭਾਈ ਹਰਜਿੰਦਰ ਸਿੰਘ ਫੌਜੀ ਅਕਾਲੀਆਂ ਵਾਲਾ ਜਥੇ ਸਮੇਤ ਪਹੁੰਚਿਆ, ਧੰਨਵਾਦ। ਡਾਕਟਰ ਅਰਪਾਲ ਸਿੰਘ ਜੀ ਅੰਮ੍ਰਿਤਸਰ ਤੋਂ। ਬਾਪੂ ਚਰਨ ਸਿੰਘ ਜੀ ਪਿਤਾ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਗੁਰਦੀਪ ਸਿੰਘ ਜੀ ਕਾਲਕਟ ਸੀਨੀਅਰ ਆਗੂ ਦਲ ਖਾਲਸਾ, ਉਹਨਾਂ ਦਾ ਵੀ ਧੰਨਵਾਦ। ਸੁਖਦੀਪ ਸਿੰਘ ਖਾਲਸਾ ਪਠਾਨਕੋਟ ਤੋਂ। ਸੁਰਜੀਤ ਸਿੰਘ ਵਿਰਕ, ਸ਼ਵਿੰਦਰ ਸਿੰਘ ਗਿੱਲ, ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਗੁਰਵੀਰ ਸਿੰਘ ਸਲਾਣੀ ਫਿਰੋਜ਼ਪੁਰ ਤੋਂ ਜਥਾ ਲੈ ਕੇ ਪਹੁੰਚੇ। ਭਾਈ ਪਿੱਪਲ ਸਿੰਘ ਉਮਰੀਆਣਾ ਜਥਾ ਲੈ ਕੇ ਪਹੁੰਚਿਆ, ਧੰਨਵਾਦ। ਗੁਰਦੀਪ ਸਿੰਘ ਜੀ ਬਠਿੰਡਾ। ਭਾਈ ਸੁਖਮੰਦਰ ਸਿੰਘ ਜੀ, ਭਾਈ ਮੇਜਰ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਖੋਸਾ ਰਣਧੀਰ ਤੇ ਖੋਸਾ ਕੋਟਲਾ ਤੋਂ ਜਥਾ ਲੈ ਕੇ ਪਹੁੰਚੇ, ਉਹਨਾਂ ਦਾ ਧੰਨਵਾਦ। ਬਾਬਾ ਹਰਦੀਪ ਸਿੰਘ ਜੀ ਮਹਿਰਾਜ, ਸੀਨੀਅਰ ਮੀਤ ਪ੍ਰਧਾਨ ਦਲ ਖਾਲਸਾ, ਉਹਨਾਂ ਦਾ ਵੀ ਧੰਨਵਾਦ। ਭਾਈ ਜੁਗਰਾਜ ਸਿੰਘ ਜਿਸ ਨੇ ਲਾਲ ਕਿਲੇ ਤੇ ਕੇਸਰੀ ਨਿਸ਼ਾਨ ਚਲਾਇਆ ਸੀ, ਉਹ ਵੀ ਸਾਡੇ ਦਰਮਿਆਨ ਪਹੁੰਚਿਆ, ਧੰਨਵਾਦ। ਸਤਿੰਦਰ ਸਿੰਘ ਜੀ, ਬਲਵੰਤ ਸਿੰਘ ਜੀ ਲੋਹਗੜ੍ਹ ਜਥਾ ਲੈ ਕੇ ਪਹੁੰਚਿਆ, ਧੰਨਵਾਦ। ਭਾਈ ਗੁਰਵਿੰਦਰ ਸਿੰਘ ਜੀ ਪ੍ਰਧਾਨ ਤਹਿਸੀਲ ਪ੍ਰਧਾਨ ਨੰਬਰਦਾਰ ਐਸੋਸੀਏਸ਼ਨ ਜਥਾ ਲੈ ਕੇ ਪਹੁੰਚਿਆ, ਉਹਨਾਂ ਦਾ ਵੀ ਧੰਨਵਾਦ। ਡਾਕਟਰ ਕੁਲਜੀਤ ਸਿੰਘ ਧਰਮਕੋਟ ਤੋਂ ਜਥਾ ਲੈ ਕੇ ਪਹੁੰਚਿਆ, ਧੰਨਵਾਦ। ਰਾਮ ਸਿੰਘ ਜੀ ਜਾਨੀਆਂ ਕੋਟੀ ਸੇਖਾਂ ਤੋਂ। ਸਰਪੰਚ ਅਮਨਦੀਪ ਸਿੰਘ ਬਰਾਮ ਕੇ, ਰਜਿੰਦਰ ਸਿੰਘ ਕੋਟਲਾ ਤੇ ਇਕਬਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਪੰਡਾਲ ਤੋਂ ਬਾਹਰ ਸੰਗਤ ਖੜੀ ਹੈ, ਜਲ ਪਾਣੀ ਛਕਦੀ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਡਾਲ ਵਿੱਚ ਸਜੋ। ਜਿਹੜੇ ਬੁਲਾਰੇ ਬੋਲ ਰਹੇ ਨੇ, ਲੀਡਰਸ਼ਿਪ ਆਈ ਆ, ਉਹਨਾਂ ਦੇ ਕੀਮਤੀ ਵਿਚਾਰ ਸੁਣੋ। ਹੁਣ ਮੈਂ ਬੇਨਤੀ ਕਰੂੰਗਾ ਬਾਪੂ ਗੁਰਚਰਨ ਸਿੰਘ ਜੀ, ਧਰਮ ਪਿਤਾ ਭਾਈ ਜਗਤਾਰ ਸਿੰਘ ਹਵਾਰਾ ਜੀ, ਉਹ ਮੰਚ ਤੇ ਆਉਣ।
ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕਰਨ। ਤੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਜਲ ਪਾਣੀ ਛਕ ਲਿਆ ਉਹ ਕਿਰਪਾ ਕਰਕੇ ਆ ਕੇ ਪੰਡਾਲ ਵਿੱਚ ਸਜਣ। ਬੇਨਤੀ ਕਰੂੰਗਾ ਬਾਪੂ ਗੁਰਚਰਨ ਸਿੰਘ ਜੀ, ਧਰਮ ਪਿਤਾ ਭਾਈ ਜਗਤਾਰ ਸਿੰਘ ਹਵਾਰਾ, ਜਿਹੜੇ ਕਿ ਲੰਬੇ ਸਮੇਂ ਤੋਂ ਜੇਲ੍ਹ ਦੇ ਅੰਦਰ ਨੇ, ਸੋ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਭਾਈ ਕੰਵਰਪਾਲ ਸਿੰਘ ਜੀ, ਸੀਨੀਅਰ ਆਗੂ ਦਲ ਖਾਲਸਾ ਤੇ ਸਿਆਸੀ ਮਾਮਲੇ ਸਕੱਤਰ, ਉਹ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਖਾਲਸਾ ਵੱਲੋਂ ਅੱਜ ਦੀ ਕਨਵੈਨਸ਼ਨ ਸੱਦੀ ਗਈ, ਉਸ 'ਚ ਪਹੁੰਚੇ ਹੋਏ ਗੁਰੂ ਰੂਪ ਖਾਲਸਾ ਜੀ, ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਤੇ ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਹੱਕ ਲੈਣ ਲਈ ਭਾਵੇਂ ਪੰਜਾਬ ਦਾ ਕਿਸਾਨ ਹੈ, ਉਹ ਵੀ ਸੜਕਾਂ ਤੇ ਰੁਲ ਰਿਹਾ, ਤੇ ਸਿੱਖਾਂ ਦੇ ਹੱਕ ਲੈਣ ਲਈ ਕੌਮੀ ਇਨਸਾਫ ਮੋਰਚਾ 2 ਸਾਲ ਤੋਂ ਲੱਗਿਆ ਚੰਡੀਗੜ੍ਹ ਵਿਖੇ। ਸੋ ਸਰਕਾਰਾਂ ਇਨਸਾਫ ਦੇਣ ਲਈ ਤਿਆਰ ਨਹੀਂ। ਇਹ ਬਹੁਤ ਵਧੀਆ ਉਪਰਾਲਾ ਜਥੇਬੰਦੀ ਦਾ ਕਿ ਆਉਣ ਵਾਲੇ ਸਾਰੀ ਪੰਥਕ ਧਿਰਾਂ ਦੇ ਨੁਮਾਇੰਦਿਆਂ ਨੂੰ ਲੈ ਕੇ ਅਸੀਂ ਇੱਕ ਲਹਿਰ ਬਣਾਈਏ। ਸਮੇਂ ਦੀ ਲੋੜ ਹੈ। ਜਿੱਥੇ ਅਸੀਂ ਸਰੀਰਕ ਤੌਰ ਤੇ ਅੱਜ ਦੇ ਪ੍ਰੋਗਰਾਮ 'ਚ ਹਾਜ਼ਰੀ ਭਰ ਰਹੇ ਹਾਂ, ਉੱਥੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਅੱਜ ਦੇ ਪ੍ਰੋਗਰਾਮ ਵਿੱਚ 2 ਸ਼ਬਦ ਲਿਖ ਕੇ ਭੇਜੇ ਹੈ। ਸੋ ਦਾਸ ਸੰਗਤਾਂ ਦੇ ਰੂਬਰੂ ਕਰਦਾ। ਏਕ ਓਂਕਾਰ ਅਕਾਲ ਸਹਾਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਜੀਵੇ ਪਤ ਲੱਥੀ ਜਾਵੇ, ਸਭ ਹਰਾਮ ਜੇਤਾ ਕਿਛ ਖਾਏ। ਅੱਜ ਦੇ ਦਲ ਖਾਲਸਾ ਵੱਲੋਂ ਪੰਜਾਬ ਅਤੇ ਸਿੱਖਾਂ ਦੇ ਗੰਭੀਰ ਮਸਲਿਆਂ ਬਾਰੇ ਕਨਵੈਨਸ਼ਨ ਰੱਖੀ ਗਈ ਹੈ। ਸਮੇਂ ਦੀ ਮੁੱਖ ਲੋੜ ਹੈ, ਕਿਉਂਕਿ ਅੱਜ ਕੌਮ ਬੇਸ ਬਦਫਾਸੀ ਅਤੇ ਆਪੋ ਧਾਪੀ ਦੇ ਆਲਮ ਵਿੱਚੋਂ ਲੰਘ ਰਹੀ ਹੈ। ਪੰਥ ਅਤੇ ਗੁਰੂ ਦੋਖੀ ਇਸ ਦਾ ਫਾਇਦਾ ਉਠਾ ਰਹੇ ਹਨ। ਅੱਜ ਸਾਰੇ ਪੰਥਕ ਲੀਡਰਾਂ ਨੂੰ ਆਪਣੀ ਨਿੱਜੀ ਹਉਮੈ ਤਿਆਗ ਕੇ ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਆਪਣੀ ਸਿਆਸੀ ਪਾਵਰ ਵਧਾਉਣ ਦੀ ਲੋੜ ਹੈ। ਅੱਜ ਕੌਮ ਦੇ ਜੋ ਵੱਡੇ ਮਸਲੇ ਹਨ, ਉਹਨਾਂ ਦੇ ਹੱਲ ਲਈ ਵੱਡੇ ਧਰਮ ਯੁੱਧ ਦੀ ਤਰਜ਼ ਤੇ ਸੰਘਰਸ਼ ਕਰਨ ਦੀ ਜ਼ਰੂਰਤ ਹੈ, ਜਿਸ ਦੀ ਭਾਵਨਾ ਕਿਸੇ ਵੀ ਪੰਥਕ ਧਿਰ ਦੇ ਅੰਦਰ ਦਿਖਾਈ ਨਹੀਂ ਦੇ ਰਹੀ। ਹਰ ਦੂਜੇ ਤੀਜੇ ਦਿਨ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਬਦੀਆਂ ਹੋ ਰਹੀਆਂ ਹਨ। ਬੇਅਬਦੀ ਮਸਲਾ ਜਾਂ ਬੰਦੀ ਸਿੰਘਾਂ ਦੀ ਰਿਹਾਈਆਂ ਦਾ ਮਸਲਾ ਜਾਂ ਹੋਰ ਗੰਭੀਰ ਮੁੱਦੇ ਹੁਣ ਪਰ ਅਜੋਕੇ ਜਥੇਦਾਰਾਂ ਜਾਂ ਪੰਥਕ ਲੀਡਰਾਂ ਦਾ ਹਰ ਵਾਰੀ ਇਹੀ ਬਿਆਨ ਆਉਂਦਾ ਹੈ ਕਿ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਤੇ ਇਸ ਦੇ ਗੰਭੀਰ ਸਿੱਟੇ ਨਿਕਲਣਗੇ। ਆਪਣੇ ਆਪ ਨੂੰ ਸੁਰਖਰੂ ਸਮਝਦੇ ਹਨ, ਪਰੰਤੂ ਦਾਸ ਦਾ ਸੁਝਾਅ ਹੈ ਕਿ ਕੌਮੀ ਮੁੱਦਿਆਂ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ। ਇਸ ਮੋਰਚੇ ਦੀ ਜਗ੍ਹਾ ਪਰਫੈਕਟ ਹੈ। ਸੋ ਮੇਰੀ ਸਾਰੇ ਪੰਥਕ ਧਾਰਨੀ ਸੋਚ ਦੇ ਵੀਰਾਂ ਨੂੰ ਸਨਿਮਰ ਬੇਨਤੀ ਹੈ ਕਿ ਆਪਸੀ ਮਤਭੇਦ ਭੁਲਾ ਕੇ ਗ੍ਰੰਥ ਤੇ ਪੰਥ ਦੇ ਭਲੇ ਲਈ ਇਕੱਤਰ ਹੋ ਕੇ ਹਮਲਾ ਮਾਰੀਏ। ਭਵਿੱਖ ਵਿੱਚ ਸਿੱਖਾਂ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਹਨ। ਸਿੱਖਾਂ ਦੀ ਆਵਾਜ਼ ਨੂੰ ਦਬਾਉਣ ਲਈ ਸਰਕਾਰਾਂ ਵੱਲੋਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਹਨ, ਜਿਨ੍ਹਾਂ ਦਾ ਮੁਕਾਬਲਾ ਕਰਨ ਲਈ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਗੁਰੂ ਸਾਹਿਬ ਦੇ ਬਚਨਾਂ ਤੇ ਪਹਿਰਾ ਦੇਣ ਦੀ ਲੋੜ ਹੈ। ਗੁਰੂ ਦਾ ਹੁਕਮ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਲਿਵਲਾਏ, ਹਰਨਾਮੇ ਕੀ ਹੋਵੋ ਜੋਰੀ, ਗੁਰਮੁਖ ਬੈਸੋ ਸਭਾ ਵਿਛਾਏ। ਦਾਸ ਜਥੇਦਾਰ ਜਗਤਾਰ ਸਿੰਘ ਹਵਾਰਾ, ਮੰਡੌਲੀ ਜੇਲ੍ਹ ਦਿੱਲੀ। ਇਹ ਉਹਨਾਂ ਦੀ ਭਾਵਨਾ ਜਿਹੜੀ ਉਹਨਾਂ ਨੇ ਪ੍ਰਗਟ ਕੀਤੀ ਆਪਣੇ ਸ਼ਬਦਾਂ ਰਾਹੀਂ। ਸੋ ਜਿੱਥੇ
ਇਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਦਾ ਇਹ ਪ੍ਰੋਗਰਾਮ ਕੀਤਾ ਗਿਆ। ਉੱਥੇ ਅਸੀਂ ਦੇਖ ਰਹੇ ਹਾਂ ਕਿ ਕੰਧ ਤੇ ਬਹੁਤ ਵੱਡੀਆਂ ਫੋਟੋਆਂ ਲੱਗੀਆਂ ਸਾਡੇ ਯੋਧਿਆਂ ਦੀ। ਬਹੁਤ ਸਾਰਿਆਂ ਨੇ ਆਪਣੀਆਂ ਸ਼ਹੀਦੀਆਂ ਪਾ ਕੇ ਕੌਮ ਦੀ ਚੜ੍ਹਦੀ ਕਲਾ ਲਈ, ਕੌਮ ਦੀ ਆਜ਼ਾਦੀ ਲਈ ਸੰਘਰਸ਼ ਲੜਿਆ। ਬਹੁਤ ਸਾਰਿਆਂ ਨੇ ਜਲਾਵਤਨੀਆਂ ਕੱਟੀਆਂ, ਅੱਜ ਵੀ ਜਲਾਵਤਨੀ ਕੱਟ ਰਹੇ ਆ ਵਿਦੇਸ਼ਾਂ 'ਚ। ਸੋ ਉਹ ਸਾਡੇ ਬੰਦੀ ਸਿੰਘ ਜਿਨ੍ਹਾਂ ਨੇ ਕੌਮੀ ਕਾਰਜ ਕੀਤੇ ਅੱਜ ਜੇਲ੍ਹਾਂ ਵਿੱਚ ਬੰਦ ਹਨ। ਸੋ ਉਹਨਾਂ ਨੇ ਆਪਣਾ ਕੌਮੀ ਫਰਜ਼ ਨਿਭਾਇਆ। ਕੌਮ ਦਾ ਵੀ ਫਰਜ਼ ਬਣਦਾ ਕਿ ਉਹਨਾਂ ਨਾਲ ਡਟ ਕੇ ਖੜੀਏ। ਇਹ ਅੱਜ ਸਮੇਂ ਦੀ ਲੋੜ ਹੈ। ਸੋ ਬੰਦੀ ਸਿੰਘਾਂ ਦੀ ਰਿਹਾਈ ਲਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਲਈ 7 ਜਨਵਰੀ 2023 ਤੋਂ ਮੋਰਚਾ ਲੱਗਿਆ। 7 ਜਨਵਰੀ 2025 ਨੂੰ 2 ਸਾਲ ਹੋਣ ਜਾ ਰਹੇ ਆ ਮੋਰਚੇ ਨੂੰ, ਪਰੰਤੂ ਸਰਕਾਰਾਂ ਭਾਵੇਂ ਪੰਜਾਬ ਦੀ ਸਰਕਾਰ ਹੈ ਜਾਂ ਸੈਂਟਰ ਸਰਕਾਰ ਹੈ, ਉਹਨਾਂ ਤੇ ਇਨਸਾਫ ਦੇਣ ਲਈ ਤਿਆਰ ਨਹੀਂ। ਸੋ ਮੇਰੀ ਬੇਨਤੀ ਹੈ, ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਵੀ ਬੇਨਤੀ ਹੈ ਕਿ 7 ਜਨਵਰੀ 2025 ਨੂੰ ਆਪਣੇ ਹੱਕ ਲੈਣ ਲਈ ਇੱਕ ਬਹੁਤ ਵੱਡਾ ਇਕੱਠ ਰੱਖਿਆ ਗਿਆ ਕੌਮੀ ਇਨਸਾਫ ਮੋਰਚੇ ਵਿੱਚ। ਸੋ ਮੇਰੀ ਆਇਜ਼ ਜਿੰਨੇ ਵੀ ਆਗੂ ਸਹਿਬਾਨ ਹੈ ਜਾਂ ਜਿੰਨੇ ਵੀ ਅੱਜ ਇੱਥੇ ਆਏ ਹੈ ਪੰਥਕ ਸੋਚ ਦੇ ਧਾਰਨੀ, ਉਹ ਅੱਜ ਇਹ ਸੁਨੇਹਾ ਜ਼ਰੂਰ ਲੈ ਕੇ ਜਾਇਓ ਕਿ ਅਸੀਂ 7 ਜਨਵਰੀ 2025 ਨੂੰ ਵਹੀਰਾਂ ਘੱਤ ਕੇ ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੀਏ ਤਾਂ ਕਿ ਅਸੀਂ ਸਰਕਾਰਾਂ ਨੂੰ ਮਜਬੂਰ ਕਰ ਸਕੀਏ ਆਪਣੇ ਹੱਕ ਲੈਣ ਲਈ। ਸੋ ਇੰਨੀ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਭਾਈ ਕੰਵਰਪਾਲ ਸਿੰਘ, ਦਲ ਖਾਲਸਾ ਮੁੱਖ ਸਿਆਸੀ ਬੁਲਾਰੇ ਤੇ ਸੀਨੀਅਰ ਆਗੂ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਭਾਈ ਜਸਵੀਰ ਸਿੰਘ ਰੋਡੇ ਸਿੰਘ ਸਾਹਿਬ, ਜਿਹੜੇ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਹ ਤਿਆਰ ਰਹਿਣ। ਮੈਂ ਬੇਨਤੀ ਕਰੂੰਗਾ ਭਾਈ ਕੰਵਰਪਾਲ ਸਿੰਘ ਹੁਣਾਂ ਨੂੰ ਕਿ ਉਹ ਮੰਚ ਤੇ ਆਉਣ ਤੇ ਆਪਣੇ ਵਿਚਾਰ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। परम सत्कारयोग गुरु रूप गुरु खालसा जी, दल खालसा दे सद्दे ते पंथ अते पंजाब दी होनी अते उहदे भविख लई चिंतत वीरो ते भैनों, वाहिगुरू जी का खालसा, वाहिगुरू जी की फतेह। अज ਜਿਹੜੇ ਵੀਰ ਭੈਣ, ਜਿਹੜਾ ਇਹ ਇਕੱਠ ਮੋਗੇ ਦੀ ਧਰਤੀ ਤੇ ਸੱਦਿਆ ਗਿਆ ਹੈ, ਇਹਦਾ ਮਨੋਰਥ ਪੰਜਾਬ ਦੇ ਤੇ ਜਿਹੜੇ ਅੰਤਰਰਾਸ਼ਟਰੀ ਹਾਲਾਤ ਸਾਡੇ ਸਾਹਮਣੇ ਬਣੇ ਨੇ ਕੌਮ ਦੇ ਸਾਹਮਣੇ, ਉਸ ਨੂੰ ਮੁਖਾਤਬ ਹੋਣਾ ਸੀ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਜਿਹੜੇ ਪੋਲੀਟੀਕਲ ਪਾਰਟੀਆਂ, ਰਾਜਨੀਤਿਕ ਪਾਰਟੀਆਂ, ਪੰਥਕ ਜਥੇਬੰਦੀਆਂ ਦੇ ਮੁਖੀ ਅੱਜ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਜਿਹੜੀ ਲੋਕਲ ਯੂਨਿਟ ਹੈ, ਜਗਜੀਤ ਸਿੰਘ ਖੋਸਾ, ਸੁਰਜੀਤ ਸਿੰਘ ਖਾਲਿਸਤਾਨੀ, ਸਾਰਸ ਸਿੰਘ ਬ੍ਰਹਮਕੇ ਅਤੇ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਲੋਕਲ ਜਥੇਦਾਰ ਨੇ, ਭਾਈ ਬਲਰਾਜ ਸਿੰਘ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਜਿਨ੍ਹਾਂ ਨੇ ਅੱਜ ਦਾ ਇਹ ਸਮਾਗਮ ਕਰਾਉਣ ਦੇ ਵਿੱਚ ਭਰਪੂਰ ਯੋਗਦਾਨ ਪਾਇਆ। ਜਿਹੜੇ ਹਾਲਾਤ ਸਾਡੇ ਸਾਹਮਣੇ ਬਣੇ ਨੇ ਪਿਛਲੇ ਕੁਝ ਸਮੇਂ, ਵੈਸੇ ਤਾਂ ਕੌਮ ਇੱਕ ਜਦੋਜਹਿਦ ਦੇ ਵਿੱਚ ਪਿਛਲੇ 40 ਸਾਲ ਤੋਂ ਲੰਘ ਰਹੀ ਹੈ ਔਰ ਇਹਨਾਂ 40 ਸਾਲਾਂ ਦੇ ਵਿੱਚ ਬਹੁਤ ਖੂਨ ਡੁੱਲਿਆ, ਬਹੁਤ ਸ਼ਹਾਦਤਾਂ ਹੋਈਆਂ, ਨਜ਼ਰਬੰਦੀਆਂ ਹੋਈਆਂ। ਜਿਹੜੇ ਹੱਕ ਹਕੂਕ ਦੇ ਲਈ ਧਰਮ ਯੁੱਧ ਮੋਰਚਾ ਲਾਇਆ ਗਿਆ,
ਉਸ ਮੋਰਚੇ ਦਾ ਨਤੀਜਾ ਇਹ ਨਿਕਲਿਆ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ, ਹੱਕ ਹਕੂਕ ਮਿਲੇ ਨਹੀਂ, ਜੋ ਸੀ ਉਹ ਵੀ ਖੋਲੇ ਗਏ। ਜਿਸ ਤਰੀਕੇ ਦੇ ਨਾਲ ਸਾਡੇ ਨਾਲ ਇੱਕ ਵਰਤਾਰਾ ਵਾਪਰ ਰਿਹਾ ਉਹ ਪਿਛਲੇ ਕੁਝ ਸਾਲਾਂ ਤੋਂ, ਖਾਸ ਤੌਰ ਤੇ ਜਦੋਂ ਤੋਂ ਨਰਿੰਦਰ ਮੋਦੀ ਕਿਸਾਨ ਅੰਦੋਲਨ ਦੇ ਅੱਗੇ ਹਾਰ ਗਿਆ, ਗੋਡੇ ਟੇਕ ਗਿਆ ਔਰ ਉਹਨਾਂ ਨੇ 3 ਕਾਲੇ ਖੇਤੀ ਕਾਨੂੰਨ ਵਾਪਸ ਲੈ ਲਏ, ਉਸ ਤੋਂ ਬਾਅਦ ਜਿਹੜਾ ਇੱਕ ਰਿਵੈਂਜ ਦੀ ਭਾਵਨਾ ਦੇ ਨਾਲ ਉਹ ਪੰਜਾਬ ਤੇ ਸਿੱਖਾਂ ਦੇ ਨਾਲ ਇੱਕ ਬਦਲਾਖੋਰੀ ਦੀ ਨੀਤੀ ਦੇ ਨਾਲ ਕੰਮ ਕਰ ਰਹੇ ਨੇ, ਉਸ ਨੂੰ ਵਿਸ਼ੇਸ਼ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਕਨਵੈਨਸ਼ਨ ਨੂੰ ਸੱਦਣ ਦਾ ਪ੍ਰੋਗਰਾਮ ਬਣਿਆ। ਵਿਦੇਸ਼ਾਂ ਦੇ ਵਿੱਚ ਜਿਹਨੂੰ ਟਾਰਗੇਟ ਕਿਲਿੰਗ ਕਹਿੰਦੇ ਨੇ, ਮਿੱਥ ਕੇ ਸਿੱਖਾਂ ਨੂੰ ਜਿਵੇਂ ਨਿਸ਼ਾਨਾ ਬਣਾਇਆ ਜਾ ਰਿਹਾ, ਉਸਨੇ ਵੀ ਸਾਡੀ ਚਿੰਤਾ ਵਧਾਈ। ਔਰ ਦੇਖੋ ਕਿ ਹਿੰਦੁਸਤਾਨ ਦੀ ਸਰਕਾਰ ਉਸ ਸਾਰੀ ਚੀਜ਼ ਨੂੰ ਕਿਵੇਂ ਆਪਣਾ ਇੱਕ ਝੂਠਾ ਬਿਰਤਾਂਤ ਸਿਰਜ ਕੇ, ਨੈਰੇਟਿਵ ਸਿਰਜ ਕੇ ਇਹ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਿਰਫ ਬਾਹਰੋਂ ਵਿਦੇਸ਼ਾਂ ਤੋਂ ਜਿਹੜੇ ਸਿੱਖ ਬੈਠੇ ਨੇ ਇਹੀ ਪੰਜਾਬ ਦੇ ਵਿੱਚ ਇੱਕ ਸਮੱਸਿਆ ਕ੍ਰੀਏਟ ਕਰ ਰਹੇ ਨੇ, ਬਣਾ ਰਹੇ ਨੇ। ਪੰਜਾਬ ਦਾ ਜਿਹੜਾ ਸਿੱਖ ਹੈ ਉਹ ਸ਼ਾਂਤ ਹੈ, ਉਹ ਸਾਡੇ ਨਾਲ ਹੈ। ਇਸ ਹਿੰਦੁਸਤਾਨ ਦੇ ਇਸ ਬਿਰਤਾਂਤ ਨੂੰ ਤੋੜਨ ਲਈ ਵੀ ਜ਼ਰੂਰੀ ਸੀ ਕਿ ਅੱਜ ਦੀ ਇਸ ਕਨਵੈਨਸ਼ਨ ਨੂੰ ਸੱਦਿਆ ਜਾਂਦਾ, ਸਾਰੀਆਂ ਪੰਥਕ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਸੱਦ ਕੇ ਇਸ ਦਾ ਜਵਾਬ ਦੇਣ ਲਈ ਇੱਕ ਸਾਂਝੀ ਰਾਏ ਤੇ ਸਾਂਝੀ ਰਣਨੀਤੀ ਬਣਾਈ ਜਾਂਦੀ। ਘਟਨਾਵਾਂ ਇੰਨੀ ਤੇਜ਼ੀ ਨਾਲ ਚੱਲ ਰਹੀਆਂ ਨੇ, ਇੰਨੀ ਤੇਜ਼ੀ ਨਾਲ ਘਟਨਾਵਾਂ ਵਾਪਰ ਰਹੀਆਂ ਨੇ ਕਿ ਕਈ ਵਾਰ ਇਸ ਤਰ੍ਹਾਂ ਲੱਗਦਾ ਕਿ ਸਿੱਖ ਜਿਹੜੇ ਨੇ ਉਹ ਪਛੜ ਰਹੇ ਨੇ, ਅਸੀਂ ਪਿੱਛੇ ਰਹਿ ਰਹੇ ਹਾਂ। ਜਦੋਂ ਸਮਾਗਮ ਨੂੰ ਕਰਨ ਦਾ ਮਨ ਬਣਾਇਆ ਸੀ ਉਦੋਂ ਹਾਲਾਤ ਹੋਰ ਸੀ, ਬਟ ਜਿਹੜੀ ਕੱਲ ਦਰਬਾਰ ਸਾਹਿਬ ਦੇ ਵਿੱਚ ਘਟਨਾ ਵਾਪਰ ਗਈ ਉਹਦੇ ਨਾਲ ਹੋਰ ਹਾਲਾਤ ਇੱਕ ਨਵੀਂ ਕਰਵਟ ਲੈ ਗਏ। ਸਾਨੂੰ ਉਹ ਜਿਹੜੀ ਘਟਨਾ ਕੱਲ ਵਾਪਰੀ ਹੈ ਇਹ ਕੋਈ ਛੋਟੀ ਘਟਨਾ ਨਹੀਂ ਹੈ, ਇਹਦੇ ਅੱਗੇ ਇੱਕ ਨਤੀਜੇ ਨਿਕਲਣਗੇ, ਇਹਦੇ ਸਿੱਟੇ ਨਿਕਲਣਗੇ। ਔਰ ਜਿਹੜੀ ਲੜਾਈ ਅਸੀਂ ਹਿੰਦੁਸਤਾਨ ਦੇ ਨਾਲ ਲੜਨੀ ਸੀ ਟਾਰਗੇਟ ਕਿਲਿੰਗ ਦੇ ਖਿਲਾਫ, ਜਿਹੜੇ ਸਾਡੇ ਹੱਕ ਹਕੂਕ ਖੋਏ ਜਾ ਰਹੇ ਨੇ, ਉਹ ਹਿੰਦੁਸਤਾਨ ਸਾਡੇ ਅੰਦਰੂਨੀ ਮਾਮਲਿਆਂ ਦੇ ਵਿੱਚ ਉਸ ਨੂੰ ਵਰਤੇਗਾ ਔਰ ਸਾਡੀ ਜਿਹੜੀ ਜਿਹਨੂੰ ਆਪਾਂ ਮੋਡਰੇਟ ਸਿੱਖ ਤੇ ਹਾਰਡਲਾਈਨਰ ਸਿੱਖ ਕਹਿੰਦੇ ਆ, ਜਿਹਨੂੰ ਜਰਨਲਿਸਟ ਕਹਿੰਦੇ ਨੇ, ਉਹਨਾਂ ਦੇ ਵਿੱਚ ਲੜਾਉਣ ਦੀ ਵੀ ਹੁਣ ਕੋਸ਼ਿਸ਼ ਹੋਏਗੀ, ਉਹਨਾਂ ਦੇ ਵਿੱਚ ਵੀ ਪਾੜਾ ਵਧਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਾਡੇ ਬੜੇ ਹੀ ਪਿਆਰੇ ਮਿੱਤਰ ਸਾਂਝ ਵਾਲੇ ਭਾਈ ਨਰੈਣ ਸਿੰਘ, ਮੈਂ 40 ਸਾਲ ਤੋਂ ਉਹਨਾਂ ਦੇ ਨਾਲ ਮੇਰੀ ਸਾਂਝ ਹੈ, ਮਿੱਤਰਤਾ ਹੈ। ਮੈਂ ਬਹੁਤ ਚੰਗੇ ਤਰੀਕੇ ਦੇ ਨਾਲ ਉਹਨਾਂ ਨੂੰ ਪੜ੍ਹਿਆ, ਉਹਨਾਂ ਦੇ ਨਾਲ ਆਪਣੇ ਲੰਮਾ ਸਮਾਂ ਬਿਤਾਇਆ। ਕੱਲ ਉਹਨਾਂ ਨੇ ਇੰਨਾ ਵੱਡਾ ਕਦਮ ਕਿਉਂ ਲਿਆ ਇਹ ਤਾਂ ਉਹੀ ਦੱਸ ਸਕਦੇ ਨੇ, ਉਹਨਾਂ ਦੇ ਅੰਦਰ ਕੀ ਚੱਲ ਰਿਹਾ ਸੀ ਇਹ ਵੀ ਉਹੀ ਦੱਸਣਗੇ। ਬਟ ਸਾਨੂੰ ਸਮਝਣ ਦੀ ਲੋੜ ਹੈ ਕਿ 70 ਸਾਲ ਤੋਂ ਵੱਧ ਉਮਰ ਦਾ ਜਿਹੜਾ ਨੌਜਵਾਨ ਹੈ, ਬਜ਼ੁਰਗ ਨੌਜਵਾਨ, ਉਹਨੇ ਇੰਨਾ ਵੱਡਾ ਕਦਮ ਲੈ ਕਿਉਂ ਲਿਆ। 2 ਉਹਨਾਂ ਦੇ ਬੇਟੇ ਨੇ, ਦੋਨੇ ਲਾਇਰ ਨੇ, ਉਹ ਖੁਦ ਡਬਲ MA ਨੇ ਔਰ 1980 ਤੋਂ ਉਹ ਸੰਘਰਸ਼ ਦੇ ਨਾਲ ਨੇ। ਦਰਬਾਰ ਸਾਹਿਬ ਦੇ ਵਿੱਚ ਵੀ ਉਹਨਾਂ ਨੇ ਜਦੋਂ ਧਰਮਯੁੱਧ ਮੋਰਚਾ ਸੀ ਉਹਦੇ ਵਿੱਚ ਹਿੱਸਾ ਪਾਇਆ ਸੀ। ਇਹ ਜਿਹੜੇ ਪੋਲੀਟੀਸ਼ੀਅਨਸ ਵੱਖ-ਵੱਖ ਸੁਰਾਂ ਦੇ ਨਾਲ ਵੱਖ-ਵੱਖ ਬੰਸਰੀਆਂ ਵਜਾ ਰਹੇ ਨੇ, ਕੋਈ ਉਹਨਾਂ ਨੂੰ ISI ਦਾ ਏਜੰਟ ਕਹਿ ਰਿਹਾ, ਕੋਈ ਉਹਨਾਂ ਦੇ ਭਰਾ ਕਰਕੇ ਕਾਂਗਰਸ ਨਾਲ ਜੋੜ ਰਿਹਾ, ਕੋਈ ਸਾਜ਼ਿਸ਼ ਕਹਿ ਰਿਹਾ, ਇਹ ਸਭ ਮਨਘੜ ਝੂਠੀਆਂ ਗੱਲਾਂ ਨੇ। ਪੂਰਨ ਰੂਪ ਦੇ ਵਿੱਚ ਖਰਾ ਇਨਸਾਨ ਹੈ, ਉਹ ਖਰਾ ਇਨਸਾਨ, ਪਿਓਰ ਪੰਥਕ ਜਿਹਨੂੰ ਕਹਿੰਦੇ ਨੇ। ਕੋਈ ਸਾਜ਼ਿਸ਼ ਨਹੀਂ ਹੈ। ਔਰ ਮੈਂ ਤੇ ਇਹ ਕਹਾਂਗਾ ਪੁਲਿਸ ਡਿਪਾਰਟਮੈਂਟ ਦੇ ਮੁਖੀ ਨੂੰ ਕਿ ਜਿਹੜੇ ਲੋਕਾਂ ਨੂੰ ਉਹਨਾਂ ਤੇ ਸ਼ੱਕ ਹੈ ਨਾ, ਉਹਨਾਂ ਦੇ ਸਾਹਮਣੇ ਭਾਈ ਨਰੈਣ ਸਿੰਘ ਨੂੰ ਕਰਦੇ, ਉਹ ਖੁਦ ਹੀ ਦੱਸ ਦੇਗਾ ਕਿ ਉਹਨੇ ਸਟੈਪ ਕਿਉਂ ਲਿਆ। ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਬਿਆਨ ਦਿੱਤਾ ਔਰ ਉਹਨਾਂ ਨੇ ਦੁਨਿਆਵੀ ਅਦਾਲਤ ਨੂੰ ਕਿਹਾ ਕਿ ਇਹਦੀ ਜਾਂਚ ਹੋਵੇ। ਇਹ ਜਥੇਦਾਰ ਸਾਹਿਬ ਦਾ ਬਿਆਨ ਹੈ, ਠੀਕ ਬਿਆਨ ਨਹੀਂ ਹੈ।
ਅਕਾਲ ਤਖਤ ਨੂੰ, ਕਿਸੇ ਦੁਨਿਆਵੀ ਤਖਤ ਨੂੰ ਅਪੀਲ ਨਹੀਂ ਕਰਨੀ ਚਾਹੀਦੀ, ਨਾ ਹੀ ਉਹਦੇ ਤੋਂ ਕੋਈ ਆਸ ਰੱਖਣੀ ਚਾਹੀਦੀ, ਔਰ ਕਹਿਣਾ ਵੀ ਨਹੀਂ ਚਾਹੀਦਾ। ਜੇਕਰ ਅਕਾਲ ਤਖਤ ਸਾਹਿਬ ਨੂੰ ਲੱਗਦਾ ਕਿ ਕਿਸੇ ਜਾਂਚ ਦੀ ਲੋੜ ਹੈ ਤੇ ਫਿਰ ਅਕਾਲ ਤਖਤ ਸਾਹਿਬ ਆਪ ਜਾਂਚ ਕਰੇ, ਆਪ ਪੁੱਛੇ ਨਾਰਾਇਣ ਸਿੰਘ ਨੂੰ ਕਿ ਉਹਨੇ ਇੰਨਾ ਵੱਡਾ ਸਟੈਪ ਕਿਉਂ ਲਿਆ। ਕਿਸੇ ਦੁਨਿਆਵੀ ਅਦਾਲਤ ਨੂੰ ਕਹਿਣਾ, ਇਹ ਅਕਾਲ ਤਖਤ ਦੇ ਜਥੇਦਾਰ ਲਈ ਮੈਨੂੰ ਲੱਗਦਾ ਕਿ ਉਹਨਾਂ ਦੀ ਇਹ ਸਹੀ ਉਹਨਾਂ ਦਾ ਕੱਲ ਬਿਆਨ ਨਹੀਂ ਸੀ। ਖੈਰ, ਭਾਈ ਨਾਰਾਇਣ ਸਿੰਘ ਨੇ ਕਿਉਂ, ਕਿਵੇਂ, ਕਿੰਨਾ ਹਾਲਾਤਾਂ ਦੇ ਵਿੱਚ ਇਹ ਸਟੈਪ ਲਿਆ, ਇਹ ਤਾਂ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਇਹਦੇ ਬਾਰੇ ਤੇ ਸਹੀ ਬਿਆਨਬਾਜ਼ੀ ਉਹੀ ਕਰਨਗੇ ਜਾਂ ਸਮਾਂ ਆਉਣ ਤੇ ਪਤਾ ਲੱਗੇਗਾ। ਬਟ ਅਸੀਂ ਇੰਨਾ ਕਹਾਂਗੇ ਕਿ ਉਹਨਾਂ ਦੀ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ। ਜਿਸ ਤਰੀਕੇ ਦੇ ਨਾਲ ਉਹਨਾਂ ਦੀ ਦਸਤਾਰ ਲਾਈ ਗਈ ਹੈ, ਖਾਸ ਤੌਰ ਤੇ ਨਿਸ਼ਾਨਾ ਬਣਾ ਕੇ ਅਕਾਲੀ ਦਲ ਦੇ ਕਿਸੇ ਆਗੂ ਵੱਲੋਂ ਦਸਤਾਰ ਲਾਈ ਗਈ ਹੈ, ਉਹ ਬਹੁਤ ਨਿੰਦਣਯੋਗ ਹੈ। ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਹ ਵੀ ਦੇਖਣਾ ਚਾਹੀਦਾ ਹੈ ਕਿ ਜਿਸ ਤਰੀਕੇ ਦੇ ਨਾਲ ਦਸਤਾਰ ਦੀ ਬੇਦਬੀ ਹੋਈ। ਸੋ ਮੈਂ ਕੁਝ ਜੋ ਸਾਡੀਆਂ ਭਾਵਨਾਵਾਂ ਨੇ, ਅਸੀਂ ਇਸ ਕਨਵੈਨਸ਼ਨ ਰਾਹੀਂ ਜਿਹੜਾ ਸਾਡਾ ਉਪਰਾਲਾ ਸੀ, ਇੱਕ ਤਾਂ ਸੀ ਕਿ ਅਸੀਂ ਕੋਈ ਸਾਂਝੀ ਰਣਨੀਤੀ ਬਣਾਈਏ, ਦੂਜਾ ਸੀ ਕਿ ਅਸੀਂ ਜੇ ਪੋਸੀਬਲ ਹੋ ਸਕਦਾ ਜਿੰਨਾ ਵੀ ਨੇੜੇ ਆ ਸਕੀਏ ਨੇੜੇ ਆਈਏ। ਜਿਸ ਤਰੀਕੇ ਦੇ ਨਾਲ ਸਾਡੇ ਵਿੱਚ ਏਕਾ ਹੋ ਸਕਦਾ ਏਕਾ ਕਰਨਾ ਚਾਹੀਦਾ, ਕਿਉਂਕਿ ਮਸਲੇ ਬਹੁਤ ਨੇ, ਲੜਾਈ ਬਹੁਤ ਲੰਬੀ ਹੈ। ਪਹਿਲਾਂ ਹੀ 40 ਸਾਲ ਹੋ ਗਏ ਨੇ, ਪਤਾ ਨਹੀਂ ਅੱਗੇ ਕਿੰਨੇ ਸਾਲ ਹੋਰ ਚੱਲਣੀ ਹੈ। ਬਟ ਜੇ ਇਸ ਸਫ਼ਰ ਨੂੰ, ਲੜਾਈ ਦੇ ਸਫ਼ਰ ਨੂੰ ਸੁਖਾਲਾ ਕਰਨਾ, ਆਪਣਾ ਰਾਹ ਹੋਰ ਮਜ਼ਬੂਤ ਕਰਨਾ, ਤਾਂ ਫਿਰ ਸਾਨੂੰ ਏਕਤਾ ਕਰ ਲੈਣੀ ਚਾਹੀਦੀ ਹੈ। ਔਰ ਏਕਤਾ ਦੇ ਕਈ ਤਰੀਕੇ ਦੇ ਦੁਨੀਆ ਦੇ ਵਿੱਚ ਵੀ ਮਾਡਲ ਪਏ ਨੇ ਤੇ ਸਿੱਖਾਂ ਦੇ ਇਤਿਹਾਸ ਦੇ ਵਿੱਚ ਵੀ ਮਾਡਲ ਪਏ ਨੇ। ਆਪਣੀ ਆਪਣੀ ਹੋਂਦ ਰੱਖਦੇ ਹੋਏ ਵੀ ਅਸੀਂ ਏਕਤਾ ਕਰ ਸਕਦੇ ਹਾਂ। ਸਾਡੇ ਕੋਲ ਗੁਆਂਢ ਵਿੱਚ ਕਸ਼ਮੀਰੀਆਂ ਨੇ ਹੁਰੀਅਤ ਕਾਨਫਰੰਸ ਦੇ ਤਰਜ਼ ਤੇ 32 ਜਥੇਬੰਦੀਆਂ ਨੇ ਏਕਤਾ ਕੀਤੀ ਸੀ। ਲੀਡਰਸ਼ਿਪ ਸਾਂਝੀ ਸੀ, ਜਥੇਬੰਦੀਆਂ ਅਲੱਗ ਸੀ। ਪੈਲਸਟਾਈਨ ਦੀ PLO ਪਈ ਹੈ। ਬਹੁਤ ਸਾਰੀਆਂ ਐਸੀਆਂ ਸੰਘਰਸ਼ੀਲ ਕੌਮਾਂ ਨੇ ਜਿਨ੍ਹਾਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਏਕਤਾ ਕੀਤੀ, ਇੱਕ ਬ੍ਰੌਡਰ ਪਲੇਟਫਾਰਮ ਬਣਾ ਕੇ। ਤਾਂ ਸਾਨੂੰ ਵੀ ਇਸ ਪਾਸੇ ਸੋਚਣਾ ਤੇ ਤੁਰਨਾ ਚਾਹੀਦਾ। ਹਾਂ, ਇਹਦੀ ਬੁਨਿਆਦੀ ਜਿਹੜੀ ਜ਼ਰੂਰਤ ਹੈ ਉਹ ਇਹ ਹੈ ਕਿ ਇਹ ਏਕਤਾ ਕਿਸੇ ਸਿਧਾਂਤ ਤੇ ਟਿਕਣੀ ਚਾਹੀਦੀ ਹੈ, ਕਿਸੇ ਨਿਸ਼ਾਨੇ ਤੇ ਟਿਕਣੀ ਚਾਹੀਦੀ ਹੈ। ਜਿਹੜੀ ਆਈਡੀਓਲੋਜੀਕਲ ਸਿਮਿਲੈਰਿਟੀਜ਼ ਹੋਣੀਆਂ ਚਾਹੀਦੀਆਂ ਨੇ। ਜੇ ਆਈਡੀਓਲੋਜੀਕਲੀ ਅਸੀਂ ਇੱਕ ਦੂਜੇ ਦਾ, ਸਾਡੇ ਦਾ ਮੂੰਹ ਦੂਜੇ ਪਾਸੇ ਹੈ ਤੇ ਦੂਜੇ ਦਾ ਦੂਜੇ ਪਾਸੇ ਹੈ, ਫਿਰ ਏਕਤਾ ਮੀਨਿੰਗਲੈਸ ਹੁੰਦੀ ਹੈ। ਕਿਸੇ ਸਿਧਾਂਤ ਤੇ ਟਿਕੀ ਹੋਈ ਏਕਤਾ ਜਿਹੜੀ ਹੈ ਉਹ ਰਿਜ਼ਲਟਸ ਦੇ ਦਿੰਦੀ ਹੈ। ਸੋ ਮੈਂ ਚੰਦ ਸ਼ਬਦ ਜੋ ਲਿਖੇ ਨੇ ਮਤੇ ਦੇ ਰੂਪ ਦੇ ਵਿੱਚ ਤੁਹਾਡੇ ਅੱਗੇ ਪੇਸ਼ ਕਰਦਾ, ਤੇ ਤੁਸੀਂ ਸਾਰਿਆਂ ਨੇ ਇੱਕਦਮ ਪ੍ਰਵਾਨਗੀ ਨਹੀਂ ਦੇਣੀ। ਲੀਡਰਸ਼ਿਪ ਨੇ ਬੋਲਣਾ। ਅਗਰ ਲੀਡਰਸ਼ਿਪ ਕੋਈ ਉਹਦੇ 'ਚ ਸੁਝਾਅ ਵੀ ਰੱਖੇਗੀ ਤੇ ਅਸੀਂ ਉਹਨੂੰ ਸੁਝਾਅ ਉਹਦਾ ਇਨਕਲੂਡ ਕਰਕੇ ਬਾਅਦ ਵਿੱਚ ਸੰਗਤ ਕੋਲੋਂ ਫਾਈਨਲ ਪ੍ਰਵਾਨਗੀ ਲਵਾਂਗੇ। ਮੈਂ ਸਿਰਫ ਪੇਸ਼ ਕਰਕੇ ਤੁਹਾਡੇ ਕੋਲ ਇਜਾਜ਼ਤ ਲਵਾਂਗਾ। ਅੱਜ ਦੀ ਸੱਦੀ ਗਈ ਇਸ ਕਨਵੈਨਸ਼ਨ ਵਿੱਚ ਮਤੇ ਪੇਸ਼ ਕਰਦਾ ਹਾਂ। ਸਿੱਖ ਕਈ ਫਰੰਟਾਂ ਉੱਤੇ ਭਾਰਤੀ ਸ਼ਾਸਕਾਂ ਦੇ ਹਮਲਿਆਂ ਦਾ ਸਾਹਮਣਾ ਕਰ ਰਹੇ ਹਨ। ਪੰਥ ਦੀ ਜੁਝਾਰੂ ਸੋਚ ਅਤੇ ਸੁਹਿਰਦ ਆਵਾਜ਼ਾਂ ਨੂੰ ਸ਼ਾਂਤ ਕਰਨ ਲਈ ਹੁਕਮਰਾਨਾਂ ਨੇ ਨਾ ਸਿਰਫ ਆਪਣੀਆਂ ਹੱਦਾਂ ਅੰਦਰ, ਸਗੋਂ ਇਸ ਤੋਂ ਬਾਹਰ ਜਾ ਕੇ ਗੈਰ ਨਿਆਇਕ ਤਰੀਕਿਆਂ ਨਾਲ ਸਿੱਖਾਂ ਨੂੰ ਨਿਸ਼ਾਨਾ ਬਣਾਉਣ ਦੀ ਨੀਤੀ ਅਪਣਾ ਰੱਖੀ ਹੈ। ਬੇਅਦਬੀ ਦੀਆਂ ਘਟਨਾਵਾਂ ਦਾ ਕੋਈ ਅੰਤ ਨਹੀਂ ਦਿਸ ਰਿਹਾ। ਕਿਸਾਨ ਹੱਕ ਲੈਣ ਲਈ ਸੜਕਾਂ ਤੇ ਖੱਜਲ ਖੁਆਰ ਹੋਣ ਲਈ ਮਜਬੂਰ ਹਨ। ਜ਼ਮੀਰ ਦੇ ਕੈਦੀ ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਨੇ ਤੇ ਹੋਰ ਬਹੁਤ ਸਾਰੇ ਜ਼ਮੀਰ ਦੇ ਕੈਦੀ ਸਜ਼ਾ ਦੀ ਮਿਆਦ ਤੋਂ ਵੱਧ ਜੇਲ੍ਹਾਂ ਵਿੱਚ ਜਬਰੀ ਡੱਕ ਕੇ ਰੱਖੇ ਹੋਏ ਹਨ। ਪ੍ਰਵਾਸੀਆਂ ਦੀ ਧੜਾਧੜ ਆਮਦ ਜਨਸੰਖਿਆ ਨੂੰ ਵਿਗਾੜਨ ਦੀ ਸਾਜ਼ਿਸ਼ ਦਾ ਸਿੱਟਾ ਹੈ ਅਤੇ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਵਿੱਚ ਸਟੇਟ ਦੀ ਦਖਲਅੰਦਾਜ਼ੀ ਕਈ ਗੁਣਾ ਵੱਧ ਗਈ ਹੈ। ਇਤਿਹਾਸ ਦੇ ਮੌਜੂਦਾ ਦੌਰ ਵਿੱਚ ਧਰਮਯੁੱਧ ਮੋਰਚੇ ਤੋਂ ਲੈ ਕੇ ਅੱਜ ਤੱਕ ਸਿੱਖ ਆਪਣੇ ਸ਼ਬਦ ਗੁਰੂ ਦੇ ਸਿਧਾਂਤ, ਨਿਆਰੀ ਹੋਂਦ ਹਸਤੀ ਅਤੇ ਪੰਜਾਬ ਦੇ ਹੱਕਾਂ ਲਈ ਲੜਦੇ ਆ ਰਹੇ ਹਨ। ਹੱਕ ਮਿਲਣੇ ਤਾਂ ਕੀ ਸੀ, ਜੋ ਥੋੜੇ ਬਹੁਤੇ ਸਨ ਉਹ ਵੀ ਖੋਲੇ ਗਏ। ਭਾਰਤ ਦੇ ਰਾਜਸੀ ਸਿਸਟਮ ਦਾ ਮੁਕੰਮਲ ਹਿੰਦੂਕਰਨ ਅਤੇ ਕੇਂਦਰੀਕਰਨ ਹੋ ਚੁੱਕਾ ਹੈ।
ਇੱਕ ਸੱਚੇ ਸੰਤ ਸਿਪਾਹੀ ਵਜੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਤੇ ਬਹੁਤ ਸਾਰੇ ਸਿੱਖ ਆਜ਼ਾਦੀ ਪਸੰਦ ਨਾਇਕਾਂ ਨੇ ਆਪਣੇ ਧਾਰਮਿਕ ਫਰਜ਼ਾਂ ਦੀ ਪੂਰਤੀ ਦੌਰਾਨ ਸ਼ਹਾਦਤ ਨੂੰ ਗਲ ਲਾਇਆ। ਜੂਨ 1984 ਚ ਦਰਬਾਰ ਸਾਹਿਬ ਤੇ ਹੋਏ ਭਾਰਤੀ ਹਮਲੇ ਦੌਰਾਨ ਸੰਤ ਭਿੰਡਰਾਂਵਾਲਿਆਂ ਤੇ ਸਾਥੀਆਂ ਦੀ ਸ਼ਹਾਦਤ ਤੋਂ ਲੈ ਕੇ ਪਾਕਿਸਤਾਨ ਵਿੱਚ ਪਰਮਜੀਤ ਸਿੰਘ ਪੰਜਵੜ ਅਤੇ ਕੈਨੇਡਾ ਦੀ ਧਰਤੀ ਤੇ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਤੱਕ ਬੇਅੰਤ ਸ਼ਹਾਦਤਾਂ ਸਿੱਖ ਪੰਥ ਦੀ ਝੋਲੀ ਵਿੱਚ ਪੈ ਚੁੱਕੀਆਂ ਹਨ। ਅੱਜ ਦੀ ਇਕੱਤਰਤਾ ਨੇ ਸਿੱਖ ਕੌਮ ਨੂੰ ਸਿੱਖ ਗੁਰੂ ਸਾਹਿਬਾਨ ਦੇ ਫਲਸਫੇ ਅਤੇ ਸਿਧਾਂਤਾਂ ਦੀ ਰੋਸ਼ਨੀ ਵਿੱਚ ਆਪਣੀ ਭਵਿੱਖ ਦੀਆਂ ਤਰਜੀਹਾਂ ਨਿਰਧਾਰਿਤ ਕਰਨ ਦੀ ਲੋੜ ਤੇ ਜ਼ੋਰ ਦਿੱਤਾ ਹੈ। ਪੰਥਕ ਏਕਤਾ ਅਤੇ ਮਕਸਦ ਪ੍ਰਤੀ ਸਪਸ਼ਟਤਾ ਅਤੇ ਦ੍ਰਿੜਤਾ ਦੀ ਲੋੜ ਸਾਰੇ ਮਹਿਸੂਸ ਕਰਦੇ ਹਨ, ਕਿਉਂਕਿ ਕੌਮ ਨੂੰ ਦਰਪੇਸ਼ ਚੁਣੌਤੀਆਂ ਦਾ ਹੱਲ ਇਸੇ ਵਿੱਚ ਪਿਆ ਹੈ। ਇਹ ਵੀ ਸੱਚਾਈ ਹੈ ਕਿ ਸਿਧਾਂਤਾਂ ਤੇ ਉਦੇਸ਼ਾਂ ਤੋਂ ਰਹਿਤ ਏਕਤਾ ਅਰਥਹੀਨ ਅਤੇ ਬੇਵਜ੍ਹਾ ਹੁੰਦੀ ਹੈ। ਗੁਰੂ ਗ੍ਰੰਥ ਅਤੇ ਗੁਰੂ ਪੰਥ ਨੂੰ ਸਮਰਪਿਤ ਜਥੇਬੰਦੀਆਂ ਅਤੇ ਪਾਰਟੀਆਂ ਜਿਨ੍ਹਾਂ ਦਾ ਟੀਚਾ ਅਤੇ ਮਿਸ਼ਨ ਇੱਕ ਹੈ, ਉਹਨਾਂ ਨੂੰ ਮਿਸਾਲ ਕਾਇਮ ਕਰਨ ਲਈ ਅੱਗੇ ਆਉਣਾ ਚਾਹੀਦਾ ਹੈ। ਅਸੀਂ ਸਾਰੇ ਸੰਘਰਸ਼ੀਲ ਜਥੇਬੰਦੀਆਂ ਅਤੇ ਪਾਰਟੀਆਂ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਲਈ ਹੁਰੀਅਤ ਕਾਨਫਰੰਸ ਦੀ ਤਰਜ਼ ਤੇ ਪੰਥਕ ਏਕੇ ਦਾ ਮਾਡਲ ਦਾ ਪ੍ਰਸਤਾਵ ਰੱਖਦੇ ਹਾਂ। ਪੰਜਾਬ ਦਾ ਦਿੱਲੀ ਨਾਲ ਟਕਰਾਅ ਦੀ ਬੁਨਿਆਦ ਵਿੱਚ ਪਏ ਵਿਵਾਦਪੂਰਨ ਮੁੱਦਿਆਂ ਨੂੰ ਸੁਲਝਾਉਣ, ਚੁਣੌਤੀਆਂ ਦਾ ਸਾਹਮਣਾ ਕਰਨ ਅਤੇ ਸਟੇਟ ਦੇ ਜ਼ਬਰ ਦਾ ਟਾਕਰਾ ਕਰਨ ਲਈ ਦ੍ਰਿੜ ਅਤੇ ਦੂਰ ਦ੍ਰਿਸ਼ਟੀ ਵਾਲੀ ਲੀਡਰਸ਼ਿਪ ਦੀ ਅਗਵਾਈ ਵਿੱਚ ਇੱਕ ਮਜ਼ਬੂਤ ਸਾਂਝਾ ਪਲੇਟਫਾਰਮ ਬਣਾਉਣ ਦੀ ਲੋੜ ਹੈ। ਅੱਜ ਦਾ ਇਕੱਠ ਸਾਰੀਆਂ ਪੰਥਕ ਧਿਰਾਂ ਨੂੰ ਬੇਨਤੀ ਦੇ ਰੂਪ ਵਿੱਚ ਸੁਝਾਅ ਵੀ ਦਿੰਦਾ ਹੈ ਕਿ ਬੀਤੇ ਦੇ ਫੈਸਲਿਆਂ ਅਤੇ ਮੁੱਦਿਆਂ ਜਿਸ ਨਾਲ ਵਖਰੇਵਿਆਂ ਤੇ ਆਪਸੀ ਝਗੜੇ ਪੈਦਾ ਹੋਏ ਸਨ ਤੇ ਅੱਜ ਵੀ ਚੱਲੇ ਆ ਰਹੇ ਹਨ ਨੂੰ ਪਬਲਿਕ ਅਤੇ ਮੀਡੀਆ ਵਿੱਚ ਨਾ ਉਛਾਲਿਆ ਜਾਵੇ। ਪਿਛੋਕੜ ਦੀ ਹਰ ਗੱਲ ਜਿਸ ਨਾਲ ਸੰਘਰਸ਼ ਦਾ ਵਰਤਮਾਨ ਅਤੇ ਭਵਿੱਖ ਧੁੰਦਲਾ ਹੁੰਦਾ ਹੋਵੇ, ਉਸ ਨੂੰ ਨਜ਼ਰ ਅੰਦਾਜ਼ ਕਰਨਾ ਹੀ ਸਮੇਂ ਦੀ ਲੋੜ ਹੈ। ਅੱਜ ਦਾ ਇਕੱਠ ਦਾ ਮੰਨਣਾ ਹੈ ਕਿ ਅਨੰਦਪੁਰ ਮਤੇ ਤੋਂ ਲੈ ਕੇ ਖਾਲਿਸਤਾਨ ਵਿਚਾਰਧਾਰਾ ਤੱਕ, ਜੁਝਾਰੂ ਤਰੀਕਿਆਂ ਤੋਂ ਲੈ ਕੇ ਬਾਈਕਾਟ ਕਰਨ ਤੱਕ ਪੰਜਾਬ ਅੰਦਰ ਬਹੁਤ ਸਾਰੇ ਵਿਚਾਰਧਾਰਕ ਰੰਗ ਮੌਜੂਦ ਹਨ ਜੋ ਆਪਣੇ ਆਪਣੇ ਤਰੀਕਿਆਂ ਨਾਲ ਕੌਮੀ ਨਿਸ਼ਾਨੇ ਦੀ ਪੂਰਤੀ ਵਿੱਚ ਡਟੇ ਹੋਏ ਹਨ। ਇਹਨਾਂ ਵਖਰੇਵਿਆਂ ਵਿੱਚ ਵੀ ਸਾਡੀ ਨੇੜਤਾ ਪਈ ਹੈ। ਇਹ ਇਕੱਠ ਭਾਰਤ ਸਰਕਾਰ ਦੇ ਖਾਲਿਸਤਾਨ ਸੰਘਰਸ਼ ਵਿੱਚ ਜੁੜੇ ਸਿੱਖਾਂ ਨੂੰ ਅੱਤਵਾਦੀ ਦਰਸਾਉਣ ਦੀ ਸਖਤ ਨਿਖੇਧੀ ਕਰਦਾ ਹੈ। ਇਹ ਇਕੱਠ ਜ਼ੋਰਦਾਰ ਢੰਗ ਨਾਲ ਐਲਾਨ ਕਰਦਾ ਹੈ ਕਿ ਖਾਲਿਸਤਾਨੀ ਸਿੱਖ ਅੱਤਵਾਦੀ ਨਹੀਂ ਹਨ। ਪੰਜਾਬ ਵਿੱਚ ਕੋਈ ਅੱਤਵਾਦ ਨਹੀਂ ਹੈ। ਇੱਥੋਂ ਦੇ ਲੋਕ ਹੱਕਾਂ ਅਤੇ ਨਿਆਂ ਲਈ ਲੜ ਰਹੇ ਹਨ ਅਤੇ ਇਹ ਅੰਦੋਲਨ ਪੰਜਾਬ ਦੇ ਲੋਕਾਂ ਦਾ, ਪੰਜਾਬ ਦੀ ਪ੍ਰਭੂਸੱਤਾ ਦਾ ਅਤੇ ਆਜ਼ਾਦੀ ਲਈ ਪੰਜਾਬੀਆਂ ਵੱਲੋਂ ਲੜਿਆ ਜਾ ਰਿਹਾ ਹੈ। ਭਾਰਤ ਦਾ ਬਿਰਤਾਂਤ ਕਿ ਖਾਲਿਸਤਾਨ ਸੰਘਰਸ਼ ਨੂੰ ਵਿਦੇਸ਼ ਬੈਠੇ ਲੋਕ ਸਪਾਂਸਰ ਕਰ ਰਹੇ ਹਨ, ਗੁੰਮਰਾਹਕੁਰਨ ਪ੍ਰਚਾਰ ਹੈ ਜੋ ਕਿ ਪੰਜਾਬ ਦੇ ਸਿੱਖਾਂ ਅਤੇ ਵਿਦੇਸ਼ ਵਸਦੇ ਸਿੱਖਾਂ ਵਿਚਕਾਰ ਪਾੜਾ ਪੈਦਾ ਕਰਨ ਅਤੇ ਖਾਲਿਸਤਾਨੀਆਂ ਨੂੰ ਹਿੰਦੂਆਂ ਲਈ ਖਤਰੇ ਵਜੋਂ ਪੇਸ਼ ਕਰਕੇ ਸਿੱਖਾਂ ਅਤੇ ਹਿੰਦੂਆਂ ਨੂੰ ਇੱਕ ਦੂਜੇ ਦੇ ਵਿਰੁੱਧ ਪਾੜਨ ਅਤੇ ਲੜਾਉਣ ਦੀ ਨੀਤੀ ਤਹਿਤ ਕੀਤਾ ਜਾ ਰਿਹਾ ਹੈ। ਅਸੀਂ ਇਸ ਗੱਲ ਦੀ ਪੁਸ਼ਟੀ ਕਰਦੇ ਹਾਂ ਕਿ ਪੰਜਾਬ ਦੇ ਸਿੱਖ ਅਤੇ ਵਿਦੇਸ਼ਾਂ ਵਿੱਚ ਵਸਦੇ ਸਿੱਖ ਇੱਕ ਹਨ। ਵਿਚਾਰਧਾਰਕ ਅਤੇ ਰਾਜਸੀ ਵਖਰੇਵਿਆਂ ਦੇ ਬਾਵਜੂਦ ਪੰਥ ਦੇ ਪਰਿਵਾਰ ਦਾ ਹਿੱਸਾ ਹਨ। ਉਹ ਆਪਣੇ ਕੌਮੀ ਮਕਸਦ ਵਿੱਚ ਇਕਮੁੱਠ ਹਨ ਅਤੇ ਇੱਕ ਦੂਜੇ ਦੇ ਦਰਦ ਨੂੰ ਮਹਿਸੂਸ ਵੀ ਕਰਦੇ ਹਨ ਅਤੇ ਸਟੇਟ ਦੇ ਜ਼ੁਲਮ ਦੇ ਸਾਹਮਣੇ ਇੱਕ ਦੂਜੇ ਦੇ ਨਾਲ ਵੀ ਖੜੇ ਹਨ। ਕੈਨੇਡਾ, ਅਮਰੀਕਾ, ਯੂਕੇ, ਆਸਟ੍ਰੇਲੀਆ, ਯੂਰਪ ਅਤੇ ਹੋਰ ਦੇਸ਼ਾਂ ਵਿੱਚ ਸਿੱਖ ਡਾਇਸਪੋਰਾ ਦੁਆਰਾ ਪੰਜਾਬ ਦੀ ਆਜ਼ਾਦੀ ਲਈ ਮੁਹਿੰਮ ਪੰਜਾਬ ਵਿੱਚ ਜੋ ਕੁਝ 1980 ਦੇ ਦਹਾਕਿਆਂ ਤੋਂ ਵਾਪਰ ਰਿਹਾ ਹੈ ਉਸ ਦਾ ਨਤੀਜਾ ਹੈ। ਇਹ ਇਕੱਠ ਸੰਯੁਕਤ ਰਾਸ਼ਟਰ ਦੇ ਮਨੁੱਖੀ ਅਧਿਕਾਰਾਂ ਲਈ ਹਾਈ ਕਮਿਸ਼ਨਰ ਨੂੰ ਪਿਛਲੇ ਦਹਾਕਿਆਂ ਤੋਂ ਭਾਰਤ ਦੇ ਅਤਿਆਚਾਰਾਂ ਤੇ ਮਨੁੱਖੀ ਅਧਿਕਾਰਾਂ ਦੇ ਕਾਨੂੰਨ ਦੀ ਅੰਤਰਰਾਸ਼ਟਰੀ ਜਾਂਚ ਦੀ ਵੀ ਅਪੀਲ ਕਰਦਾ ਹੈ। ਅਸੀਂ ਭਾਰਤ ਦੀ ਖੁਫੀਆ ਏਜੰਸੀ ਅਤੇ ਸੁਰੱਖਿਆ ਬਲਾਂ ਦੁਆਰਾ ਵਿਦੇਸ਼ਾਂ ਵਿੱਚ ਕੀਤੇ ਗਏ ਗੈਰ ਨਿਆਇਕ ਕਤਲਾਂ ਦੀ ਵੀ ਜਾਂਚ ਚਾਹੁੰਦੇ ਹਾਂ। ਕੈਨੇਡਾ ਸਰਕਾਰ ਦਾ ਭਾਰਤ ਸਰਕਾਰ ਉੱਤੇ ਅਪਰਾਧਿਕ ਗਤੀਵਿਧੀਆਂ ਲਈ ਬਦਨਾਮ ਗੈਂਗਸਟਰਾਂ ਦੀ ਵਰਤੋਂ ਕਰਨ ਅਤੇ ਖਾਲਿਸਤਾਨੀ ਸਿੱਖਾਂ ਨੂੰ ਟਾਰਗੇਟ ਕਰਨ ਦੇ ਲਾਏ ਦੋਸ਼ ਗੰਭੀਰ ਚਿੰਤਾ ਹਨ, ਜਿਸ ਦੀ ਅੰਤਰਰਾਸ਼ਟਰੀ ਜਾਂਚ ਹੋਣੀ ਚਾਹੀਦੀ ਹੈ। ਅੰਤਰਰਾਸ਼ਟਰੀ ਭਾਈਚਾਰਾ ਅਤੇ ਸੰਯੁਕਤ ਰਾਸ਼ਟਰ ਦੇ ਮੈਂਬਰ ਦਾ ਇਹ ਫਰਜ਼ ਬਣਦਾ ਹੈ ਕਿ ਉਹ ਜਿੱਥੇ ਸਵੈ ਨਿਰਣੇ ਦੇ ਅਧਿਕਾਰ ਸਮੇਤ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਹੋ ਰਹੀ ਹੋਵੇ ਉੱਥੇ ਦਖਲਅੰਦਾਜ਼ੀ ਕਰਨ। ਅੱਜ ਦਾ ਇਕੱਠ
ਭਾਰਤ ਨੂੰ ਕਾਗਜ਼ਾਂ ਵਿੱਚ ਲੋਕਤੰਤਰੀ ਪਰ ਅਮਲਾਂ ਵਿੱਚ ਤਾਨਾਸ਼ਾਹੀ ਮੁਲਕ ਕਰਾਰ ਦਿੰਦਾ ਹੈ। ਆਪਣੀ ਵੱਖਰੀ ਪਹਿਚਾਣ, ਇਤਿਹਾਸ, ਸੱਭਿਆਚਾਰ ਰੱਖਣ ਵਾਲੇ ਸਿੱਖਾਂ ਨੂੰ ਯੂਐਨਓ ਤਹਿਤ ਸਵੈ ਨਿਰਣੇ ਦਾ ਕਾਨੂੰਨੀ ਹੱਕ ਹਾਸਲ ਹੈ। ਸੰਯੁਕਤ ਰਾਸ਼ਟਰ ਦੀ ਅਗਵਾਈ ਹੇਠ ਰੈਫਰੈਂਡਮ ਸ਼ਾਂਤੀਪੂਰਨ ਢੰਗ ਨਾਲ ਸਵੈ ਨਿਰਣੇ ਦੇ ਅਧਿਕਾਰ ਨੂੰ ਲਾਗੂ ਕਰਨ ਦੀ ਢੁਕਵੀਂ ਵਿਧੀ ਹੈ। ਪੰਜਾਬ ਦੇ ਲੋਕਾਂ ਨੂੰ ਸਵੈ ਨਿਰਣੇ ਦਾ ਹੱਕ ਮਿਲਣਾ ਚਾਹੀਦਾ ਹੈ, ਉਹ ਇਸ ਦੇ ਹੱਕਦਾਰ ਹਨ। ਇਹ ਜੋ ਮਤੇ ਮੈਂ ਪੜ੍ਹੇ ਨੇ, ਇਹ ਮੈਂ ਲੀਡਰਸ਼ਿਪ ਲਈ ਸੰਗਤਾਂ ਦੇ ਸਾਹਮਣੇ ਪੇਸ਼ ਕੀਤੇ ਨੇ। ਮੇਰੇ ਤੋਂ ਬਾਅਦ ਜਿਹੜੀ ਲੀਡਰਸ਼ਿਪ ਬੋਲੇਗੀ, ਜਿਨ੍ਹਾਂ ਨੇ ਅਗਰ ਉਹਨਾਂ ਨੇ ਕੋਈ ਇਹਦੇ ਤੇ ਸੁਝਾਅ ਦੇਣੇ ਹੋਣ, ਅਸੀਂ ਉਹਦੇ 'ਚ ਐਡ ਮਾਈਨਸ ਜੋ ਵੀ ਉਹ ਸੁਝਾਅ ਦੇਣਗੇ ਉਹਦੇ ਬਾਰੇ ਵਿਚਾਰ ਕਰ ਲਾਂਗੇ। ਇੰਨਾ ਹੀ ਕਹਿੰਦੇ ਹੋਏ ਫਤਿਹ ਗੁਜ਼ਾਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਮਿਆਨ ਪਹੁੰਚੇ ਭਾਈ ਬਲਰਾਜ ਸਿੰਘ ਜੀ ਖਾਲਸਾ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਬਲੌਰ ਸਿੰਘ, ਹਰਜੀਤ ਸਿੰਘ, ਗੁਰਨਾਮ ਸਿੰਘ ਚੂੜਚੱਕ, ਬਲਜੀਤ ਸਿੰਘ, ਭੋਲਾ ਸਿੰਘ ਡਰੋਲੀ, ਬਲਰਾਜ ਸਿੰਘ ਜੈਮਲਾਲਾ, ਦਰਸ਼ਨ ਸਿੰਘ ਲੋਹਗੜ੍ਹ, ਜਗਸੀਰ ਸਿੰਘ ਇੰਦਗੜ੍ਹ, ਹਰਪ੍ਰੀਤ ਸਿੰਘ ਲੰਡੇ ਕੇ, ਲੱਕੀ ਫਤਿਹ ਮੋਗਾ, ਸਾਰੀ ਜਥੇਬੰਦੀ ਇੱਥੇ ਹਾਜ਼ਰ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ। ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦ ਹੈ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਸਾਡਾ। ਹਰਜੀਤ ਸਿੰਘ ਜੀ ਫਿਰੋਜ਼ਵਾਲਾ ਬਾਡਾ, ਸਤਨਾਮ ਸਿੰਘ ਸਰਕਲ ਪ੍ਰਧਾਨ ਮੁਕੇਰੀਆਂ, ਦਲ ਖਾਲਸਾ, ਸੁਖਜਿੰਦਰ ਸਿੰਘ ਟੇਰਕਿਆਣਾ ਜਥੇ ਸਮੇਤ ਪਹੁੰਚਿਆ, ਧੰਨਵਾਦ। ਹਰਦਿਆਲ ਸਿੰਘ, ਕੁਲਦੀਪ ਸਿੰਘ, ਚਰਨਜੀਤ ਸਿੰਘ, ਕਪੂਰ ਸਿੰਘ, ਗੁਰਮੁਖ ਸਿੰਘ, ਸੇਵਕ ਸਿੰਘ, ਅਮਰ ਸਿੰਘ, ਸੁਰਜੀਤ ਸਿੰਘ ਤੇ ਪ੍ਰਗਟ ਸਿੰਘ ਵੀ ਜਥਾ ਲੈ ਕੇ ਜਥੇ ਸਮੇਤ ਪਹੁੰਚੇ, ਇਹਨਾਂ ਦਾ ਵੀ ਧੰਨਵਾਦ। ਅਗਲਾ ਪ੍ਰੋਗਰਾਮ ਹੈ ਜਿਹੜਾ ਪਰਮਜੀਤ ਸਿੰਘ ਜੀ ਟਾਂਡਾ ਆਪ ਨਾਲ ਸਾਂਝਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਮੈਂ ਹੁਣ ਬੇਨਤੀ ਕਰੂੰਗਾ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹਨਾਂ ਤੋਂ ਬਾਅਦ ਭਾਈ ਗੁਰਪ੍ਰਤਾਪ ਸਿੰਘ ਬਡਾਲਾ ਜੀ, ਉਹ ਤਿਆਰ ਰਹਿਣ। ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਪਹੁੰਚੇ ਹੋਏ ਹਨ, ਉਹਨਾਂ ਨੇ ਵੀ ਹਾਲੇ ਬੋਲਣਾ ਹੈ। ਭਾਈ ਪਰਮਜੀਤ ਸਿੰਘ ਮੰਡ ਜਿਹੜੇ ਕਿ ਦਲ ਖਾਲਸਾ ਦੇ ਕਾਰਜਕਾਰੀ ਪ੍ਰਧਾਨ, ਉਹਨਾਂ ਨੇ ਵੀ ਬੋਲਣਾ ਹੈ। ਸੋ ਸੰਗਤ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਉਹ ਪੰਡਾਲ ਵਿੱਚ ਸਜਣ ਤਾਂ ਕਿ ਜਿਹੜੇ ਅਗਲੇ ਬੁਲਾਰੇ ਉਹਨਾਂ ਨੂੰ ਸੁਣਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸਾਰੀ ਸੰਗਤ ਵੱਡੀ ਗਿਣਤੀ ਵਿੱਚ ਪੰਡਾਲ 'ਚ ਸਜੀ ਹੋਈ ਹੈ। ਫਤਿਹ ਆਪਾਂ ਢਿੱਲੀ ਜੀ ਬੁਲਾਉਣੇ ਆ, ਸਾਰੇ ਗੱਜ ਕੇ ਫਤਿਹ ਬੁਲਾਓ। ਦਾਸ ਦੀ ਹਾਜ਼ਰੀ ਵੀ ਲਵਾਓ, ਆਪਣੀਆਂ ਵੀ ਹਾਜ਼ਰੀਆਂ ਲਵਾਓ, ਚੜ੍ਹਦੀ ਕਲਾ ਦੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਕਨਵੈਨਸ਼ਨ, ਅੱਜ ਦਾ ਇਕੱਠ ਦਲ ਖਾਲਸਾ ਵੱਲੋਂ ਬੜੇ ਢੁਕਵੇਂ ਸਮੇਂ ਤੇ ਸੱਦਿਆ ਗਿਆ ਹੈ। ਹਾਲਾਂਕਿ ਬਹੁਤ ਸਾਰੀਆਂ ਵਿਚਾਰਾਂ ਵੈਸੇ ਵੀ ਹੁੰਦੀਆਂ ਰਹਿੰਦੀਆਂ, ਪਰ ਜਿੰਨੀਆਂ ਸੁਹਿਰਦ ਜਥੇਬੰਦੀਆਂ ਸਿੱਖਾਂ ਦੇ ਉੱਪਰ ਹੋ ਰਹੇ ਜ਼ੁਲਮ ਜਾਂ ਆਜ਼ਾਦੀ ਦਾ ਲੜ ਰਹੇ ਸੰਘਰਸ਼ ਆਪੋ ਆਪਣੇ ਢੰਗ ਦੇ ਨਾਲ ਯਤਨਸ਼ੀਲ ਹਨ, ਉਹਨਾਂ ਨੂੰ ਇੱਕ ਸਾਂਝਾ ਏਜੰਡਾ, ਸਾਂਝਾ ਇੱਕ ਪਲੇਟਫਾਰਮ ਮੁਹੱਈਆ ਕਰਨ ਲਈ ਇੱਕ ਬਹੁਤ ਢੁਕਵਾਂ ਪ੍ਰਬੰਧ ਹੈ। ਪਿਛਲੇ ਦਿਨੀ ਅਸੀਂ ਇੱਕ ਮੀਟਿੰਗ ਚੰਡੀਗੜ੍ਹ ਵਿਖੇ ਸੱਦੀ ਸੀ। ਮੁੱਦੇ ਆਈ ਸਨ ਜਿਹਦੇ ਵਿੱਚ ਵੀ ਇਹੀ ਵਿਚਾਰਾਂ ਲਗਭਗ ਹੋਈਆਂ ਸਨ ਕਿ ਸਾਨੂੰ ਜਿੰਨੀਆਂ ਮਰਜ਼ੀ 2, 4, 5, 10 ਮੀਟਿੰਗਾਂ ਕਰਨੀਆਂ ਪੈਣ, ਪਰ ਬਹੁਤ ਜਲਦੀ ਸਾਨੂੰ ਇੱਕ ਏਜੰਡੇ ਤੇ ਇਕੱਠੇ ਹੋਣਾ ਚਾਹੀਦਾ। ਬਹੁਤ ਪੇਚੀਦਾ ਮਸਲੇ ਨੇ ਜਿਹੜੇ ਵੇਖਣ ਨੂੰ ਐਂ ਲੱਗਦਾ ਵੀ ਕੋਈ ਗੱਲ ਨਹੀਂ, ਅਸੀਂ ਅੱਜ ਕਨਵੈਨਸ਼ਨ ਵਿੱਚ ਜਿਹੜਾ ਕੁਝ ਸੁਣ ਕੇ ਚੱਲੇ ਆ ਇਹਦੇ ਤੋਂ ਸਾਡਾ ਕੋਈ ਹੱਲ ਨਿਕਲ ਆਊਗਾ।
ਆਸ ਜ਼ਰੂਰ ਰੱਖਣੀ ਚਾਹੀਦੀ ਹੈ, ਪਰ ਕਈ ਕਦਮ ਉਠਾਉਣੇ ਪੈਣਗੇ। ਜਦੋਂ ਤੋਂ ਇਹ ਸੰਘਰਸ਼ ਚੱਲਿਆ ਹੈ, ਜਿਵੇਂ ਮੇਰੇ ਤੋਂ ਪਹਿਲਾਂ ਬੁਲਾਰੇ ਨੇ ਕਿਹਾ ਕਿ ਸੰਘਰਸ਼ ਤਾਂ 1947 ਤੋਂ ਹੀ ਚੱਲਿਆ ਹੋਇਆ ਹੈ, ਕਿਉਂਕਿ ਸਾਡੇ ਨਾਲ ਆਜ਼ਾਦੀ ਦੇ ਕੀਤੇ ਵਾਅਦੇ ਹੋਏ ਹਿੰਦੂ ਹੁਕਮਰਾਨਾਂ ਨੇ ਪੂਰੇ ਨਹੀਂ ਕੀਤੇ। ਸੰਘਰਸ਼ ਤਾਂ ਉਦੋਂ ਹੀ ਚੱਲ ਪਿਆ, ਪਰ ਇਹ ਸੰਘਰਸ਼ ਸਧਾਰਨ ਨਹੀਂ ਰਿਹਾ। ਬਹੁਤ ਸ਼ਹਾਦਤਾਂ ਹੋਈਆਂ, ਸ੍ਰੀ ਅਕਾਲ ਤਖਤ ਸਾਹਿਬ ਤੇ ਤੋਪਾਂ ਤੇ ਟੈਂਕਾਂ ਨਾਲ ਹਮਲੇ ਹੋਏ, ਅਕਾਲ ਤਖਤ ਸਾਹਿਬ ਢਾਇਆ ਗਿਆ। ਪਰ ਜੇ ਇਹਦਾ ਦੂਸਰਾ ਪੱਖ ਵੀ ਲਓ, ਜਿਵੇਂ ਹਰਚੰਦਜੀਤ ਸਿੰਘ ਧਾਮੀ ਨੇ ਪਹਿਲਾਂ ਆਰੰਭ ਦੇ ਵਿੱਚ ਇਹ ਗੱਲ ਕਹੀ ਸੀ ਕਿ ਅਸੀਂ ਜਿੰਨਾ ਕੁ ਯਤਨ ਕਰਦੇ ਹਾਂ ਹੋਰ ਧੱਸਦੇ ਜਾ ਰਹੇ ਹਾਂ, ਮਸਲਾ ਹੱਲ ਹੋਣ ਦੀ ਬਜਾਏ ਪਜੀਦਾ ਹੋ ਰਿਹਾ ਹੈ। ਇਹ ਇੱਕ ਪੱਖ ਹੈ। ਜੇ ਇਹਦਾ ਦੂਸਰਾ ਪੱਖ ਵੇਖਾਂਗੇ ਤਾਂ ਅਸੀਂ ਹੱਲ ਵੱਲ ਵੀ ਵੱਧ ਰਹੇ ਹਾਂ ਤੇ ਅਸੀਂ ਇਹ ਜਿਲਣ ਵਿੱਚੋਂ ਨਿਕਲਦੇ ਵੀ ਨਜ਼ਰ ਆਉਣੇ ਆ। ਇਹ ਵੀ ਗੱਲ ਸਾਨੂੰ ਖਿਆਲ 'ਚ ਰੱਖਣੀ ਚਾਹੀਦੀ ਆ। ਪਿਛਲੇ ਸਮੇਂ ਵਿੱਚ ਪੰਜਾਬ ਦੀ ਧਰਤੀ ਤੇ ਜਾਂ ਕਹਿ ਲਈਏ ਹਿੰਦੁਸਤਾਨ ਦੀ ਧਰਤੀ ਤੇ ਜਿੰਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ, ਜਿੰਨੇ ਖੜਕੂ ਕਹਿ ਕੇ ਸਿੰਘ ਸ਼ਹੀਦ ਕਰ ਦਿੱਤੇ ਗਏ ਤੇ ਬਹੁਤਿਆਂ ਨੂੰ ਅਣਪਛਾਤੇ ਕਹਿ ਕੇ ਸ਼ਹੀਦ ਕਰ ਦਿੱਤਾ ਗਿਆ। ਹੋਰ ਤੇ ਹੋਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ ਸਿੰਘ ਸਾਹਿਬ ਨੂੰ ਅੱਜ ਤੱਕ ਭਗੌੜਾ ਕਰਾਰ ਦਿੱਤਾ ਹੋਇਆ। ਮੈਂ ਇੱਕ ਛੋਟੀ ਜਿਹੀ ਵੀ ਗੱਲ ਕਰਾਂ ਕਿ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦਾ ਡੈਥ ਸਰਟੀਫਿਕੇਟ ਚਾਹੀਦਾ ਹੈ, ਕਿਤੇ ਵੀ ਲੋੜ ਪੈਂਦੀ ਹੈ ਕਿੱਥੋਂ ਲੈਣ। ਬਹੁਤ ਪਰਿਵਾਰਾਂ ਨੂੰ ਲੋੜ ਹੈ ਇਸ ਗੱਲ ਦੀ, ਜਿਨ੍ਹਾਂ ਨੂੰ ਅਣਪਛਾਤੇ ਕਹਿ ਕੇ ਸ਼ਹੀਦ ਕਰ ਦਿੱਤਾ ਗਿਆ। ਪਰ ਇੱਥੇ ਆਪਣੀਆਂ ਹੀ ਸਰਕਾਰਾਂ ਰਹੀਆਂ, ਪੰਥ ਦੀਆਂ ਸਰਕਾਰਾਂ ਬਣੀਆਂ, ਉਹਨਾਂ ਸਾਹਮਣੇ ਰੋਸ ਮੁਜ਼ਾਹਰੇ ਵੀ ਕੀਤੇ, ਮੈਮੋਰੈਂਡਮ ਵੀ ਦਿੱਤੇ, ਪਰ ਮਸਲਾ ਹੱਲ ਨਾ ਹੋਇਆ। ਮੈਂ ਸੰਖੇਪ ਵਿੱਚ ਬੇਨਤੀ ਕਰਾਂ, ਕਿਉਂਕਿ ਬਹੁਤ ਸਾਰੇ ਬੁਲਾਰੇ ਨੇ ਬੋਲਣਾ ਹੈ। ਇਹ ਵਰਤਾਂਤ ਸਾਡੇ ਨਾਲ ਵਾਪਰਿਆ ਇਸੇ ਹੀ ਤਰਜ਼ ਤੇ ਭਾਰਤ ਦੇ ਮੌਜੂਦਾ ਪ੍ਰਧਾਨ ਮੰਤਰੀ ਨੇ ਇੱਕ ਬਿਆਨ ਦਿੱਤਾ ਕਿ ਹੁਣ ਅਸੀਂ ਸ਼ਕਤੀਸ਼ਾਲੀ ਹਾਂ, ਹੁਣ ਸਾਡੇ ਕੋਲ ਤਾਕਤ ਹੈ। ਪਹਿਲਾਂ ਜਦੋਂ ਕੋਈ ਨਾਮ ਨਿਹਾਦ ਖਾੜਕੂ ਹਿੰਦੁਸਤਾਨ ਦੀ ਬਾਰਡਰੀ ਤੋਂ ਬਾਹਰ ਚਲਿਆ ਜਾਂਦਾ ਸੀ, ਅਸੀਂ ਉਹਦੇ ਕਾਗਜ਼ਾਤ, ਉਹਦੀਆਂ ਫਾਈਲਾਂ, ਉਹਦੇ FIR ਸੰਬੰਧਿਤ ਦੇਸ਼ ਨੂੰ ਭੇਜਦੇ ਸੀ ਤੇ ਉਹਨੂੰ ਵਾਪਸ ਭਾਰਤ ਮੰਗਵਾਉਣ ਵਾਸਤੇ ਉਪਰਾਲਾ ਕਰਦੇ ਸੀ। ਪਰ ਹੁਣ ਅਜਿਹਾ ਨਹੀਂ ਹੋਵੇਗਾ। ਇਹ ਮੈਂ ਨਹੀਂ ਕਹਿ ਰਿਹਾ, ਤੁਸੀਂ ਨਰਿੰਦਰ ਮੋਦੀ ਦਾ ਬਿਆਨ ਪੜ੍ਹਿਆ ਹੋਵੇਗਾ। ਉਹਨੇ ਕਿਹਾ ਉੱਥੇ ਜਿੱਥੇ ਜਿਹੜੇ ਵੀ ਦੇਸ਼ ਵਿੱਚ ਜਾਏਗਾ ਉਹਨੂੰ ਉੱਥੇ ਹੀ ਖਤਮ ਕਰਾਂਗੇ, ਔਰ ਉਹਨਾਂ ਨੇ ਇਹ ਕੀਤਾ। ਪਾਕਿਸਤਾਨ ਦੇ ਵਿੱਚ ਵੀ ਕੀਤਾ, ਕੈਨੇਡਾ 'ਚ ਵੀ ਕੀਤਾ, ਇੰਗਲੈਂਡ 'ਚ ਵੀ ਕੀਤਾ, ਅਮਰੀਕਾ 'ਚ ਵੀ ਕੋਸ਼ਿਸ਼ ਕੀਤੀ। ਪਰ ਮੈਂ ਸੰਬੰਧਿਤ ਸਰਕਾਰਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਮਸਲੇ ਨੂੰ, ਇਸ ਮੁੱਦੇ ਨੂੰ ਔਰ ਮੌਕੇ ਦੇ ਕਾਤਲਾਂ ਨੂੰ ਨਿਧੜਕ ਹੋ ਕੇ ਵੰਗਾਰਿਆ ਕਿ ਸਾਡੀ ਪ੍ਰਭੂ ਸੱਤਾ ਨੂੰ ਤੁਸੀਂ ਚੈਲੰਜ ਕਰਦੇ ਹੋ, ਸਾਡੇ ਦੇਸ਼ ਦੇ ਨਾਗਰਿਕਾਂ ਨੂੰ ਆ ਕੇ ਸਾਜ਼ਿਸ਼ਾਂ ਦੇ ਰਾਹੀਂ ਸ਼ਹੀਦ ਕਰਦੇ ਹੋ, ਸਿੱਧਾ ਤੁਹਾਡੇ ਤੇ ਕੇਸ ਚੱਲੂਗਾ। ਉਹਨਾਂ ਨੇ ਕੁਝ ਬੰਦੇ ਨਾਮਜ਼ਦ ਕਰ ਦਿੱਤੇ, ਭਾਰਤ ਦੇ ਕਹਿੰਦੇ ਕਹਾਉਂਦੇ ਏਜੰਸੀਆਂ ਦੇ ਮੁਖੀ, ਰਾਜਨੀਤਿਕ ਤੌਰ ਤੇ ਮੁਖੀ, ਉਹਨਾਂ ਨੇ ਨਾਮਜ਼ਦ ਕਰਦੇ ਫਲਾਣਾ ਫਲਾਣਾ ਬੰਦਾ ਤੁਹਾਡਾ ਦੋਸ਼ੀ ਹੈ। ਬੜਾ ਚੀਕਿਆ ਮੋਦੀ, ਪਹਿਲਾਂ ਕੈਨੇਡਾ ਦੇ ਖਿਲਾਫ ਬੋਲਿਆ, ਜਦੋਂ ਉਹਦੇ ਮਗਰ 5 ਕੰਟਰੀ ਖੜੋ ਗਏ ਤੇ ਜਦੋਂ ਅਮਰੀਕਾ ਨੇ ਕਿਹਾ ਕਿ ਤੁਸੀਂ ਪਤਵੰਤ ਸਿੰਘ ਪੰਨੂ ਦਾ ਕਤਲ ਕਰਨ ਦੀ ਸਾਜ਼ਿਸ਼ ਰਚੀ ਹੈ, ਸਾਧ ਸੰਗਤ ਇਹ ਗੱਲਾਂ ਛੋਟੀਆਂ ਕਿਤੇ, ਜਵਾਬ ਦੇਣਾ ਪਿਆ ਇਹਨਾਂ ਨੂੰ। ਦੁਨੀਆ ਦੇ ਸਾਹਮਣੇ ਭਾਰਤ ਦੀ ਡੈਮੋਕ੍ਰੇਸੀ ਦਾ ਨਕਾਬ ਲੈ ਗਿਆ।
ਇਹ ਗੱਲਾਂ ਕਦੇ ਇਕੱਲਾ ਸਿਮਰਜੀਤ ਸਿੰਘ ਮਾਨ ਕਰਦਾ ਸੀ, ਕਦੇ ਦਲ ਖਾਲਸਾ ਕਰਦਾ ਸੀ, ਕਦੇ ਅਸੀਂ ਕਰਦੇ ਸੀ, ਤਾਂ ਸਾਨੂੰ ਤਾਂ ਉੱਥੇ ਹੀ ਫੜ ਕੇ ਅੰਦਰ ਕਰ ਦਿੱਤਾ ਜਾਂਦੇ, ਚਲੋ 2 ਸਾਲ ਲਈ ਜੇਲ੍ਹ 'ਚ, ਜ਼ਮਾਨਤ ਹੀ ਨਹੀਂ ਹੋਣ ਦੇਣੀ। ਹੁਣ ਫੜ ਲਓ ਟਰੂਡੋ ਨੂੰ। ਇਹ ਗੱਲਾਂ ਜੇ ਤੁਹਾਡੀਆਂ ਅੰਤਰਰਾਸ਼ਟਰੀ ਸਤ੍ਹਾ ਤੇ ਪਹੁੰਚੀਆਂ ਤੇ ਇਹ ਤੁਹਾਡੇ ਸੰਘਰਸ਼ ਦੀ ਸ਼ਕਤੀ ਆ। ਇਸ ਨੂੰ ਇੱਥੇ ਤਾਕਤਵਰ ਬਣਾਉਣ ਵਾਸਤੇ ਤੁਹਾਨੂੰ ਬਹੁਤ ਸੋਹਣਾ ਇਹਨਾਂ ਨੇ ਭਾਈ ਕਵਰਪਾਲ ਸਿੰਘ ਜੀ ਨੇ ਜੋ ਮਤਾ ਪੜਿਆ, ਬੜਾ ਸੋਚ ਕੇ ਸੋਧ ਕੇ ਲਿਖਿਆ। ਮੈਂ ਇਹਦੇ ਵਿੱਚ 1-2 ਬੇਨਤੀਆਂ ਕਰਨੀਆਂ ਚਾਹਣਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਸੰਘਰਸ਼ ਚੱਲਦਾ ਸੀ, ਗੱਲਾਂ ਭਾਵੇਂ ਅੱਜ ਕੌੜੀਆਂ ਨੇ ਪਰ ਸੱਚੀਆਂ। ਜਦੋਂ ਤੱਕ ਇਸ ਸੱਚ ਨੂੰ ਆਪਾਂ ਖੰਗਾਲਦੇ ਨਹੀਂ, ਆਪਾਂ ਅੱਗੇ ਵਧਣ ਵਾਸਤੇ ਕਦਮ ਨਹੀਂ ਰੱਖ ਸਕਦੇ। ਜਦੋਂ ਇੱਥੇ ਸੰਘਰਸ਼ ਚੱਲਦਾ ਸੀ, ਵੱਖ-ਵੱਖ ਜਥੇਬੰਦੀਆਂ, ਉਦੋਂ ਖਾੜਕੂ ਜਥੇਬੰਦੀਆਂ ਸੀ ਜਿਨ੍ਹਾਂ ਦੇ ਮੋਢਿਆਂ ਤੇ AK-47 ਸੀ। ਕੋਈ ਇੱਕ ਨਾਲ ਸਹਿਮਤ ਸੀ, ਦੂਸਰੇ ਨਾਲ ਨਹੀਂ ਸਹਿਮਤ ਸੀ, ਤੇ ਸਾਰੇ ਹੀ ਇੱਕ ਮੁੱਦੇ ਤੇ ਲੜ ਰਹੇ ਸੀ। ਖਾਲਿਸਤਾਨ ਦੀ ਜਿਹੜੀ ਜਦੋਜਹਿਦ ਆ ਉਹਦੇ ਲਈ ਲੜ ਰਹੇ ਸੀ, ਪਰ ਇਹਦੇ ਬਾਵਜੂਦ ਇੱਕ ਦੂਜੇ ਦੇ ਹਮੇਤੀਆਂ ਨੂੰ ਚੈਲੰਜ ਕੀਤਾ ਗਿਆ, ਕਿਉਂ ਨਾ ਇਹਨਾਂ ਦਾ ਜਿਉਣ ਦਾ ਹੱਕ ਖੋਲਿਆ ਜਾਵੇ। ਇਹ ਕਹਿ ਕੇ ਸਾਡੇ ਨਾਮ ਨਿਹਾਦ ਚੰਗੀ ਸੋਚ ਰੱਖਣ ਵਾਲੇ ਬੰਦਿਆਂ ਦੇ ਕਤਲ ਕਰ ਦਿੱਤੇ ਗਏ, ਜਿਹਦੇ ਵਿੱਚ ਪਾਟਕ ਵੱਧ ਗਿਆ, ਸਾਡੇ 'ਚ ਪਾੜਾ ਵੱਧ ਗਿਆ। ਭਾਰਤ ਸਟੇਟ ਚਾਹੁੰਦੀ ਹੈ ਕਿ ਇਹਨਾਂ 'ਚ ਇੱਕ ਨਾ ਇੱਕ ਪਾੜਾ ਪਿਆ ਰਵੇ ਤੇ ਅਸੀਂ ਉਹਨੂੰ ਵਰਤੀਏ। ਅੱਜ ਜ਼ਰੂਰਤ ਹੈ ਇਸ ਪਾੜੇ ਨੂੰ ਮੇਟਣ ਦੀ। ਅੱਜ ਨਹੀਂ ਮੇਟਾਂ, ਕਦੋਂ ਮੇਟਾਂਗੇ? ਫਿਰ ਥੋੜੀ ਜੀ ਗੱਲ ਉੱਠਦੀ ਹੈ, ਜੋ ਹੱਦ ਤੱਕ ਸੱਚੀ ਵੀ ਹੁੰਦੀ ਹੈ, ਪਰ ਸਾਡੇ ਆਉਣ ਵਾਲੇ ਭਵਿੱਖ ਲਈ ਇੱਕ ਖਤਰਾ ਖੜਾ ਕਰਦੀ ਹੈ। ਉਹਨੂੰ ਮੇਟਣਾ ਜ਼ਰੂਰੀ ਆ। ਇਸ ਵਾਸਤੇ ਅੱਜ ਦੇ ਮਤੇ ਵਿੱਚ ਸੋਧ ਕਰਕੇ ਇਹਦੇ ਵਿੱਚ ਵੀ ਆਪਾਂ ਇੱਕ ਸੁਹਿਰਦ ਕਮੇਟੀ ਬਣਾਈਏ, ਜਿਹੜੀਆਂ ਇਹ ਸੰਬੰਧਿਤ ਧਿਰਾਂ ਹੈ ਉਹਨਾਂ ਨੂੰ ਨੇੜ ਲਿਆਈਏ, ਬਿਠਾਈਏ, ਉਹਨਾਂ ਦੀਆਂ ਪਿਛਲੀਆਂ ਭੁੱਲਾਂ ਨੂੰ ਸੁਧਾਰ ਕੇ ਛੱਡ ਦਈਏ, ਅੱਗੇ ਵਾਸਤੇ ਇਕੱਠੇ ਹੋ ਕੇ ਚੱਲੀਏ, ਸਾਡੀ ਸ਼ਕਤੀ ਵਧੇਗੀ। ਦੂਸਰੀ ਮੈਂ ਬੇਨਤੀ ਕਰਦਾ, ਖਾਲਿਸਤਾਨ ਦੇ ਨਾਂ ਤੇ ਕੁਝ ਬੰਦੇ ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਜੇਲ੍ਹਾਂ 'ਚ ਬੈਠੇ ਨੇ, 10-10 ਸਾਲ ਤੋਂ ਬੈਠੇ ਨੇ, ਆਪਾਂ ਨੂੰ ਪਤਾ ਨਹੀਂ। ਜੇ ਪਤਾ ਹੈ ਤੇ ਉਹਨਾਂ ਦੀ ਪੈਰਵਾਈ ਨਹੀਂ ਹੋ ਰਹੀ। ਕੋਈ ਉਹਨਾਂ ਤੇ ਗੰਭੀਰ ਦੋਸ਼ ਨਹੀਂ। ਕਿਸੇ ਨੇ ਕੰਧ ਤੇ ਖਾਲਿਸਤਾਨ ਲਿਖ ਦਿੱਤਾ, ਕਿਸੇ ਨੇ ਮਤਾ ਪਾ ਦਿੱਤਾ, ਕਿਸੇ ਦੇ ਟੈਲੀਫੋਨ ਦੇ ਵਿੱਚੋਂ ਕੋਈ ਉਹੋ ਜੀ ਪੋਸਟ ਨਿਕਲ ਆਈ, ਉਹਨੂੰ ਫੜ ਕੇ ਅੰਦਰ ਕਰ ਦਿੱਤੇ। ਮੈਨੂੰ ਵੀ ਤਾਂ ਪਤਾ ਲੱਗਾ, 10 ਦਾ ਬੇਟਾ ਜੇਲ੍ਹ 'ਚ ਹੈ, ਉਹਦੇ ਤੋਂ ਮੈਨੂੰ ਪਤਾ ਲੱਗਾ ਕਿ 8-9 ਬੰਦੇ ਤਾਂ ਬਠਿੰਡੇ ਦੀ ਜੇਲ੍ਹ 'ਚ ਹੈ, 10 ਕੁ ਬੰਦੇ ਤਰਨਤਾਰਨ ਅੰਮ੍ਰਿਤਸਰ ਦੀ ਜੇਲ੍ਹ 'ਚ ਹੈ, ਜਿਨ੍ਹਾਂ ਤੇ ਕੋਈ ਦੋਸ਼ ਹੀ ਹੈ ਨਹੀਂ। ਫਿਰ 8-8 9-9 ਸਾਲ ਤੋਂ ਅੱਜ ਸਾਨੂੰ ਇੱਥੇ ਕਮੇਟੀ ਬਣਾ ਕੇ ਉਹਨਾਂ ਦੀ, ਮੈਂ ਵੀ ਤੁਹਾਡੇ ਨਾਲ ਹਾਂ, ਉਹਨਾਂ ਦੀ ਪੈਰਵਾਈ ਕਰਨੀ ਚਾਹੀਦੀ, ਉਹਨਾਂ ਦਾ ਪਤਾ ਕਰਨਾ ਚਾਹੀਦਾ ਵੀ ਉਹਨਾਂ ਤੇ ਕਿਉਂ ਇਹ ਭਗਵੰਤ ਮਾਨ ਜਿਹੜਾ CM ਹੈ ਪੰਜਾਬ ਦਾ, ਉਹਦੀ ਬੇਈਮਾਨੀ ਹੈ। ਜਿਹੜਾ ਕਦੇ ਤੁਹਾਡੇ ਧਰਨਿਆਂ 'ਚ ਆ ਕੇ ਬਹਿੰਦਾ ਸੀ, ਜਦੋਂ ਭਾਈ ਅਮਰਤਪਾਲ ਨੂੰ ਫੜਿਆ, ਅਮਰਤਪਾਲ ਸਿੰਘ ਨੂੰ ਫੜ ਕੇ ਡਬਰੂਗੜ੍ਹ ਭੇਜ ਦਿੱਤਾ ਤੇ 26 ਬੰਦੇ ਅੰਮ੍ਰਿਤਸਰ ਦੀ ਜੇਲ੍ਹ 'ਚ ਭੇਜ ਦਿੱਤੇ। ਉਹਨਾਂ ਦਾ ਕੀ ਦੋਸ਼ ਸੀ ਵੀ ਅੱਜ ਵੀ ਨਹੀਂ ਛੱਡੇ, ਜ਼ਮਾਨਤ ਵੀ ਨਹੀਂ ਹੋਣ ਦਿੰਦੇ। ਇਹ ਆਪਾਂ ਨੂੰ ਸਾਰੀ ਲੜਾਈ ਜਿਹੜਾ ਕੌਮੀ ਇਨਸਾਫ ਮੋਰਚਾ ਲੜ ਰਿਹਾ ਹੈ, ਉਹਦੇ 'ਚ ਇਕੱਠੀ ਕਰਕੇ ਇੱਕ ਥਾਂ ਤੇ ਆਪਾਂ ਨੂੰ ਜ਼ੋਰ ਲਾਉਣਾ ਚਾਹੀਦਾ। ਭਾਵੇਂ ਉਹ ਕਿਸਾਨਾਂ ਦਾ ਮਸਲਾ ਹੈ, ਭਾਵੇਂ ਉਹ ਬੰਦੀ ਸਿੰਘਾਂ ਦਾ ਮਸਲਾ ਹੈ, ਤੇ ਭਾਵੇਂ ਆਪਣੀਆਂ ਜਥੇਬੰਦੀਆਂ ਦਾ ਏਕਤਾ ਦਾ ਮਸਲਾ ਹੈ। ਇਹਦੇ ਲਈ ਇੱਕ ਸਾਥ ਕਮੇਟੀ ਬਣ ਜਾਏ ਤਾਂ ਆਪਾਂ ਬਹੁਤ ਜਲਦੀ ਅੱਗੇ ਵਧ ਸਕਦੇ ਹਾਂ। ਮੈਂ ਧੰਨਵਾਦ ਕਰਦਾ ਹਾਂ। ਅਖੀਰ ਵਿੱਚ ਮੈਂ ਦਲ ਖਾਲਸਾ ਦੀ ਸਮੁੱਚੀ ਜਥੇਬੰਦੀ ਦਾ, ਜਿਹੜੇ ਬੜੇ ਸਿਆਣੇ, ਪੜ੍ਹੇ ਲਿਖੇ ਔਰ ਸਮਰਪਿਤ ਭਾਵਨਾ ਦੇ ਨਾਲ ਵਿਚਰਨ ਵਾਲੇ ਸਾਰੇ ਹੀ ਗੁਰਮੁਖ ਪਿਆਰੇ ਨੇ, ਤੇ ਬਹੁਤ ਸਾਰੇ ਜਲਾਵਤਨੀ ਦੀ ਜ਼ਿੰਦਗੀ ਬਤੀਤ ਕੇ ਆਪਦੀ ਜ਼ਿੰਦਗੀ ਭੋਗ ਕੇ ਚਲੇ ਗਏ। ਇਸ ਸੰਘਰਸ਼ ਨੂੰ ਸਮਰਪਿਤ ਹੁੰਦਿਆਂ ਸਾਨੂੰ ਸੁਝਾਅ ਦਿੰਦਿਆਂ
ਲੜਦਿਆਂ ਸਹਿਯੋਗ ਕਰਦਿਆਂ ਚਲੇ ਗਏ। ਕੁਝ ਬੈਠੇ ਨੇ, ਪਰ ਸਾਧ ਸੰਗਤ ਅੱਜ ਦੀਆਂ ਜਿਹੜੀਆਂ ਸਾਡੀਆਂ ਕਨਵੈਨਸ਼ਨਾਂ ਸਾਡੇ ਮਤੇ ਨੇ, ਵਿਦੇਸ਼ਾਂ ਦੇ ਵਿੱਚ ਇੱਕ ਸੁਪਰੀਮ ਸਿੱਖ ਕੌਂਸਲ ਬਣੀ ਆ, ਉਹਨਾਂ ਤੱਕ ਆਪਾਂ ਨੂੰ ਇਹ ਪਹੁੰਚ ਕਰਕੇ ਮਤੇ ਪਹੁੰਚਦੇ ਕਰਨੇ ਚਾਹੀਦੇ ਆ। ਆਪਣੀ ਆਵਾਜ਼ ਇੰਟਰਨੈਸ਼ਨਲ ਪੱਧਰ ਤੇ ਤਾਂ ਜਾਏਗੀ, ਕੇਵਲ ਮੀਡੀਆ ਨਹੀਂ, ਉਹ ਉੱਥੋਂ ਦੀਆਂ ਬੈਂਸੀਆਂ ਨੂੰ ਆਪਣੀ ਆਵਾਜ਼ ਪਹੁੰਚਦੀ ਕਰਨ। ਉਹ ਜਦੋਂ ਨਗਰ ਕੀਰਤਨ ਕਰਦੇ ਨੇ, ਮੁਜ਼ਾਹਰੇ ਕਰਦੇ ਨੇ, ਉਹਦੇ ਵਿੱਚ ਆਪਣੇ ਹਾਲਾਤ ਰੱਖਣ, ਕਿਉਂਕਿ ਪਹਿਲਾਂ ਤਾਂ ਕਹਿੰਦੇ ਸੀ ਵੀ ਇਹ ਚੰਦ ਬੰਦੇ ਨੇ ਜਿਹੜੇ ਇੱਥੇ ਮੁਜ਼ਾਹਰੇ ਕਰਦੇ ਨੇ, ਪਰ ਹੁਣ ਉਸੇ ਹੀ ਸੋਚਦੇ ਤੁਸੀਂ ਐਮਪੀ ਵੀ ਚੁਣ ਲਏ, ਪਹਿਲਾਂ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਚੁਣਦੇ ਰਹੇ, ਪਰ ਹੁਣ ਐਂ ਤਾਂ ਨਹੀਂ ਕਹਿ ਸਕਦੇ ਵੀ ਇਕੱਲੇ ਵਿਦੇਸ਼ਾਂ ਦੇ ਵਿੱਚ ਹੀ ਕੁਝ ਬੈਠੇ ਨੇ। ਨਹੀਂ, ਆਪਾਂ ਨੂੰ ਰਾਜਨੀਤਿਕ ਸ਼ਕਤੀ ਵੀ ਵਧਾਉਣੀ ਚਾਹੀਦੀ ਹੈ ਤੇ ਪੰਥਕ ਸ਼ਕਤੀ ਨੂੰ ਇਕੱਤਰ ਕਰਕੇ ਸਿੱਖਾਂ ਦੀ ਜਿਹੜਾ ਆਜ਼ਾਦੀ ਦਾ ਸੰਘਰਸ਼ ਹੈ, ਸਿੱਖਾਂ ਦੇ ਗਲੋਂ ਗੁਲਾਮੀ ਲਾਉਣ ਦਾ ਜਿਹੜਾ ਸੰਕਲਪ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਨੇ ਲਿਆ ਹੈ, ਉਹਨੂੰ ਅੱਗੇ ਵਧਾਉਣ ਵਾਸਤੇ ਸਾਨੂੰ ਇੱਕ ਸਾਂਝਾ ਪ੍ਰੋਗਰਾਮ ਲਿਖਣਾ ਪੈਣਾ। ਉਹਦੇ ਤੇ ਆਪਾਂ ਇਕੱਠੇ ਹੋਈਏ, ਉਹਦੇ ਤੇ ਇਕੱਠੇ ਹੋ ਕੇ ਅੱਗੇ ਵਧਾਂਗੇ ਤਾਂ ਸਤਿਗੁਰੂ ਜ਼ਰੂਰ ਸਾਨੂੰ ਕਾਮਯਾਬੀ ਬਖਸ਼ਣਗੇ। ਸਾਡੀ ਕੱਲ ਨੂੰ ਇੱਕ ਕਨਵੈਨਸ਼ਨ ਹੈ, ਉਹਦੇ ਵਿੱਚ ਰਹਿੰਦੀਆਂ ਮੈਂ, ਕਿਉਂਕਿ ਮੈਂ ਸਾਂਝੀ ਕਨਵੈਨਸ਼ਨ ਦੇ ਵਿੱਚ ਕੁਝ ਐਸੀਆਂ ਬੇਨਤੀਆਂ ਨਹੀਂ ਕਰਨੀਆਂ ਚਾਹੁੰਦਾ ਜਿਹੜੀਆਂ ਇੱਕ ਸਾਂਝੀ ਕਨਵੈਨਸ਼ਨ ਦੇ ਰੂਪ ਵਿੱਚ ਆਪਾਂ ਵਿਚਰ ਰਹੇ ਹਾਂ, ਉਹਦੇ ਵਿੱਚ ਮੈਂ ਆਪਣੀ ਇੱਕ ਵੱਖਰੀ ਗੱਲ ਰੱਖਾਂ, ਉਹ ਠੀਕ ਨਹੀਂ ਲੱਗੇਗੀ। ਸੋ ਇਸ ਵਾਸਤੇ ਮੈਂ ਸਾਂਝੀ ਜ਼ਰੂਰ ਕਰਾਂਗਾ ਲੀਡਰਸ਼ਿਪ ਦੇ ਨਾਲ, ਕੱਲੇ ਦੇ ਨਾਲ, ਤਾਂ ਕਿ ਆਪਾਂ ਜਿਹੜੀ ਅਗਲੀ ਕਨਵੈਨਸ਼ਨ ਰੱਖੀਏ ਉਹਦੇ ਵਿੱਚ ਵੀ ਇੱਕ ਹੋਰ ਸਾਂਝਾ ਮਤਾ ਬਣ ਸਕੇ। ਇਹਨਾਂ ਸ਼ਬਦਾਂ ਦੇ ਨਾਲ ਸਾਰੇ ਪ੍ਰਬੰਧਕਾਂ ਦਾ ਦਾਸ ਤਹਿ ਦਿਲੋਂ ਧੰਨਵਾਦੀ ਹਾਂ। ਦਾਸ ਦੇ ਨਾਲ ਸਰਦਾਰ ਦਲੀਪ ਸਿੰਘ ਜੀ ਜੋ ਇੰਟਰਨੈਸ਼ਨਲ ਪੰਥਕ ਦਲ ਦੇ ਕਨਵੀਨਰ ਹਨ, ਉਹ ਜਥੇਬੰਦੀ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਸੰਤ ਬਾਬਾ ਰਣਜੀਤ ਸਿੰਘ ਜੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਸਾਰੀ ਸੰਗਤ ਦਾ ਜੀ ਆਇਆਂ ਨੂੰ ਔਰ ਸਾਰੀ ਜਥੇਬੰਦੀ ਦਾ ਫੇਰ ਧੰਨਵਾਦ ਕਰਦਾ ਹੋਇਆ, ਦਾਸ ਤੋਂ ਬੋਲਦਿਆਂ ਤੋਂ ਕੋਈ ਵੱਧ ਘੱਟ ਲਫ਼ਜ਼ ਕਿਹਾ ਗਿਆ ਹੋਵੇ, ਦਾਸ ਖਿਮਾਂ ਦਾ ਜਾਚ ਕੇ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਮੈਂ ਅਗਲੇ ਬੁਲਾਰੇ ਸਹਿਬਾਨ ਨੂੰ ਸਟੇਜ ਦੇਣ ਤੋਂ ਪਹਿਲਾਂ ਰੋਸ ਤੇ ਰੰਜ ਕਰਦਾ ਹੋਇਆ ਉਹਨਾਂ ਸਾਰੇ ਸੱਜਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ 5-7 ਵਾਰੀ ਸਟੇਜ ਤੋਂ ਕਹਿ ਹੋ ਗਿਆ ਭਈ ਸਾਰੇ ਸੱਜਣ ਪੰਡਾਲ ਵਿੱਚ ਆ ਕੇ ਸਜੋ। ਮੈਂ ਵੇਖ ਰਿਹਾ ਕੁਛ ਚਿਹਰੇ ਇਦਾਂ ਦੇ ਜਿਹੜੇ ਸਵੇਰ ਦੇ ਆਏ ਆ, ਬਸ ਉੱਥੇ ਹੀ ਗੇੜੀਆਂ ਦੇਈ ਜਾਂਦੇ ਆ, 4 ਉਹਨਾਂ ਨੇ ਹੋਰ ਨਾਲ ਇਕੱਠੇ ਕੀਤੇ ਆ। ਜੇ ਭਰਾਵੋ ਆਪਾਂ ਸਮਾਂ ਕੱਢ ਕੇ ਆਏ ਆ ਤੇ ਫਿਰ ਆਪਾਂ ਇੱਥੇ ਇਦਾਂ ਨਾ ਬੈਠੀਏ, ਪੰਡਾਲ ਚ ਆਓ। ਜਿਹੜੇ ਲੀਡਰਸ਼ਿਪ ਆਈ ਆ, ਬੁਲਾਰੇ ਆ, ਉਹਨਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ। ਔਰ ਮੈਂ ਵੇਖ ਰਿਹਾ ਜਿੰਨੀਆਂ ਕੁ ਕੁਰਸੀਆਂ ਖਾਲੀਆਂ, ਉਸ ਤੋਂ ਵੱਧ ਤੁਸੀਂ ਬਾਹਰ ਖੜੇ ਹੋ। ਸੋ ਇਹ ਜਿਹੜਾ ਗੈਰ ਜ਼ਿੰਮੇਵਾਰੀ ਤੇ ਗੈਰ ਸੰਜੀਦਗੀ ਵਾਲਾ ਕੰਮ ਆ, ਆਪਾਂ ਬੰਦ ਕਰੀਏ। ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਬੁਲਾਰਿਆਂ ਨੇ ਬੋਲਣਾ, ਅੱਧਾ ਘੰਟਾ ਲਗਭਗ ਮੈਨੂੰ ਲੱਗਦਾ ਹੋਰ ਬੁਲਾਰਿਆਂ ਨੇ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਪਲੀਜ਼ ਕੁਰਸੀਆਂ ਤੇ ਆ ਕੇ ਬੈਠੋ, ਚਾਹ ਜਿਹੜੀ ਆ ਉੱਥੇ ਨਾਲ ਹੀ ਲੈ ਕੇ ਬਹਿ ਜਾਓ, ਬੁਲਾਰਿਆਂ ਦੀ ਗੱਲ ਸੁਣੀਏ ਤਾਂ ਕਿ ਅੱਗੇ ਕੋਈ ਕੌਮ ਦਾ ਭਵਿੱਖ ਅਸੀਂ ਚੰਗਾ ਘੜ ਸਕੀਏ। ਸੋ ਮੈਂ ਬੇਨਤੀ ਕਰਦਾ ਭਾਈ ਗੁਰਪ੍ਰਤਾਪ ਸਿੰਘ ਵੰਡਾਲਾ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ ਤੇ ਉਹਨਾਂ ਤੋਂ ਬਾਅਦ ਭਾਈ ਸੁਰਜੀਤ ਸਿੰਘ ਖਾਲਿਸਤਾਨੀ ਆਏ ਹੋਏ ਜਥੇ ਦਾ ਧੰਨਵਾਦ ਕਰਨਗੇ ਤੇ ਉਹਨਾਂ ਤੋਂ ਬਾਅਦ ਭਾਈ ਸਤਨਾਮ ਸਿੰਘ ਜਿਹੜੇ ਕਿ 5 ਪਿਆਰੇ ਸਿੰਘ ਸਾਹਿਬਾਨਾਂ ਦੇ ਵਿੱਚ ਡਿਊਟੀ ਦਿੰਦੇ ਸੀ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਜ਼ਬਰਦਸਤੀ ਫਾਰਗ ਕੀਤਾ ਗਿਆ ਜਥੇ ਨੂੰ, ਉਹ ਵੀ ਸਾਡੇ ਕੋਲ ਪਹੁੰਚੇ ਨੇ, ਉਹ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ, ਉਹ ਤਿਆਰ ਰਹਿਣ। ਮੈਂ ਬੇਨਤੀ ਕਰਾਂਗਾ ਭਾਈ ਗੁਰਪ੍ਰਤਾਪ ਸਿੰਘ ਵਡਾਲਾ ਜੀ। ਦਲ ਖਾਲਸਾ ਵੱਲੋਂ ਅੱਜ ਦੀ ਇਹ ਸੱਦੀ ਗਈ ਕਨਵੈਨਸ਼ਨ ਵਿੱਚ ਹਾਜ਼ਰ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਰੋਡੇ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਸਰਦਾਰ ਕਮਰਪਾਲ ਸਿੰਘ ਜੀ, ਖਾਲਸਾ ਭਾਈ ਪੰਜੋਲੀ ਜੀ, ਭਾਈ ਮੋਹਕਮ ਸਿੰਘ ਜੀ, ਬਾਪੂ ਗੁਰਬਚਨ ਸਿੰਘ ਜੀ, ਜਿਹੜੇ ਬਜ਼ੁਰਗ ਨੇ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ, ਤੇ ਹੋਰ ਸਾਰੀਆਂ ਬਹੁਤ ਹੀ
ਮੁਆਜ਼ਜ਼ ਸ਼ਖਸੀਅਤਾਂ, ਪਤਵੰਤੇ ਸੱਜਣ, ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਨਵੈਨਸ਼ਨ ਦਾ ਬਹੁਤ ਵੱਡਾ ਮਹੱਤਵ ਹੈ ਕਰਕੇ ਇਸ ਦੇ ਉਪਰਾਲੇ ਪਿੱਛੇ ਇੱਕ ਬੜੀ ਡੂੰਘੀ ਸੋਚ ਹੈ। ਸਮਾਂ ਇੰਨਾ ਨਹੀਂ ਕਿ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੀਏ। ਸਿੱਖ ਪੰਥ ਦਾ ਇਤਿਹਾਸ, ਆਪਣੀ ਕੌਮ ਦੀ ਦਾਸਤਾਨ ਬਹੁਤ ਲੰਬੇ ਪਿਛੋਕੜ ਤੋਂ ਸ਼ੁਰੂ ਹੁੰਦੀ ਹੈ। ਜਿੰਨੀ ਕੁ ਆਪਾਂ ਨੂੰ ਸਮਝ ਹੈ, ਜਿੰਨਾ ਆਪਾਂ ਪੜ੍ਹਿਆ ਦੇਖਿਆ, 47 ਤੋਂ ਪਹਿਲਾਂ ਦਾ ਸਮਾਂ ਉਹ ਦੇਖ ਲਈਏ, 47 ਤੋਂ ਬਾਅਦ ਦਾ ਦੇਖ ਲਈਏ, ਤੇ ਬੜਾ ਵੱਡਾ ਸਬਕ ਸਿੱਖਣ ਨੂੰ ਮਿਲਦਾ ਹੈ ਸਿੱਖ ਪੰਥ ਨੂੰ। 47 ਤੋਂ ਪਹਿਲਾਂ ਦੀ ਗੱਲ ਅਗਰ ਕਰੀਏ, ਉਦੋਂ ਜਿਹੜੇ ਉਸ ਸਮੇਂ ਕਾਂਗਰਸ ਪਾਰਟੀ ਦੇ ਲੀਡਰ ਸਨ, ਚਾਹੇ ਬਾਬਾ ਖੜਕ ਸਿੰਘ ਦੀ ਗੱਲ ਕਰ ਲਓ ਜਾਂ ਗਦਰ ਪਾਰਟੀ ਦੀ ਗੱਲ ਕਰ ਲਈਏ, ਬੱਬਰ ਅਕਾਲੀ ਲਹਿਰ ਦੀ ਗੱਲ ਕਰ ਲਈਏ, ਇਹ ਸਾਰੀਆਂ ਲਹਿਰਾਂ, ਇਹ ਸਾਰੇ ਜਿਹੜੀਆਂ ਸ਼ਖਸੀਅਤਾਂ ਸਨ, ਇਹਨਾਂ ਨੇ ਆਜ਼ਾਦੀ ਦਿਵਾਉਣ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਉਦੋਂ ਮਹਾਤਮਾ ਗਾਂਧੀ, ਪੰਡਿਤ ਨਹਿਰੂ ਜਦੋਂ ਚਾਬੀਆਂ ਦਾ ਮੋਰਚਾ ਜਿੱਤਿਆ, ਜੈਤੋਂ ਦਾ ਮੋਰਚਾ ਫਤਿਹ ਹੋਇਆ, ਉਦੋਂ ਕਹਿੰਦੇ ਸੀ ਕਿ ਅੱਧੀ ਆਜ਼ਾਦੀ ਦੀ ਲੜਾਈ ਸਿੰਘਾਂ ਨੇ ਜਿੱਤੀ ਹੈ। ਹਾਫ ਬਾਟਲ ਆਫ ਫਰੀडम ਵਾਸ ਵਨ ਐਟ ਜੈਤੋਂ। ਉਦੋਂ ਬੜਾ ਆਪਾਂ ਨੂੰ ਮਾਣ ਦਿੱਤਾ, ਬੜਾ ਸਤਿਕਾਰ ਦਿੱਤਾ। ਉਦੋਂ ਆਪਣੀ ਲੀਡਰਸ਼ਿਪ ਨਾਲ ਇਹ ਵੀ ਉਹਨਾਂ ਨੇ ਵਚਨ ਕੀਤਾ ਕਿ ਜੋ ਤੁਸੀਂ ਚਾਹੁੰਦੇ ਹੋ ਤੁਹਾਨੂੰ ਆਜ਼ਾਦੀ ਤੋਂ ਬਾਅਦ ਮਿਲੂਗਾ। ਚਲੋ ਇਹ ਬੜੀ ਲੰਬੀ ਸਟੋਰੀ ਹੈ। ਆਜ਼ਾਦੀ ਮਿਲ ਗਈ, ਆਪਾਂ ਸਾਰੇ ਦੇਸ਼ ਭਗਤ ਬਣ ਗਏ, ਅੱਜ ਵੀ ਦੇਸ਼ ਭਗਤ ਹਾਂ। ਦੇਖੋ, ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਸਿੱਖ ਕੌਮ ਦਾ ਬਹੁਤ ਵੱਡਾ ਹਿੱਸਾ ਹੈ। ਠੀਕ ਆ, ਜੋ ਆਪਾਂ ਸੋਚਦੇ ਸੀ ਆਪਾਂ ਨੂੰ ਉਹ ਮਿਲਿਆ ਨਹੀਂ, ਜੋ ਆਪਾਂ ਪ੍ਰਾਪਤ ਕਰਨਾ ਚਾਹੁੰਦੇ ਸੀ ਆਪਾਂ ਨਹੀਂ ਪ੍ਰਾਪਤ ਕਰ ਸਕੇ। ਲੇਕਿਨ ਆਪਣੇ ਵੱਖਰੇ ਵੱਖਰੇ ਧੜਿਆਂ ਨੂੰ ਲੈ ਕੇ ਆਪਾਂ ਦੇਸ਼ ਲਈ, ਇਸ ਖੇਤਰ ਲਈ ਸੰਘਰਸ਼ ਕਰਦੇ ਰਹੇ ਤੇ ਮੋਰਚੇ ਵੀ ਲਾਏ, ਜਿਨ੍ਹਾਂ ਮੋਰਚਿਆਂ ਦਾ ਜ਼ਿਕਰ ਹੋਇਆ। ਹੁਣ ਤੁਸੀਂ ਸਿਆਣੇ ਹੋ, ਅੱਜ ਵੀ ਕੌਮੀ ਇਨਸਾਫ ਮੋਰਚਾ ਲੱਗਾ ਹੈ। ਬਾਪੂ ਜੀ ਜ਼ਿਕਰ ਕਰਕੇ ਗਏ ਨੇ, ਭਾਈ ਜਗਤਾਰ ਸਿੰਘ ਹਵਾਰਾ, ਜਿਹੜੇ ਕਿ ਬਹੁਤ ਕੌਮ ਦੇ ਸਿਰਕੱਢ ਯੋਧੇ ਨੇ, ਉਹਨਾਂ ਦੇ ਨਾਲ ਸਾਰੇ ਜਿੰਨੇ ਬੰਦੀ ਸਿੰਘ ਅੱਜ ਜੇਲ੍ਹਾਂ 'ਚ ਬੈਠੇ ਆ। ਭਾਈ ਕੰਵਰਪਾਲ ਸਿੰਘ ਬੜੇ ਸਿਆਣੇ ਨੇ, ਇਹਨਾਂ ਨਾਲ ਡਿਸਕਸ ਕਰਦੇ ਸੀ। ਨੈਲਸਨ ਮੰਡੇਲੇ ਦੀ ਗੱਲ ਹੁੰਦੀ ਹੈ। ਇਹ ਆਪਣੇ, ਚਲੋ ਮਾਨ ਸਾਹਿਬ ਨੇ ਬੜੀ ਜੇਲ੍ਹ ਕੱਟੀ, ਹੋਰ ਬਜ਼ੁਰਗਾਂ ਨੇ ਜੇਲ੍ਹ ਕੱਟੀ, ਲੇਕਿਨ ਨੈਲਸਨ ਮੰਡੇਲਾ ਇੱਕ ਸਟੇਟਸਮੈਨ ਹੋਇਆ ਦੁਨੀਆ ਦਾ। ਕਹਿੰਦੇ ਨੇ ਜਿਹੜੀ ਬਰਤਾਨੀਆ ਦੀ ਰਾਣੀ ਸੀ ਕੁਈਨ ਐਲਿਜ਼ਬeth, ਉਹ ਕਦੀ ਕਿਸੇ ਨੂੰ ਖੜ ਕੇ ਨਹੀਂ ਸੀ ਮਿਲਦੀ, ਕਦੀ ਉਹਨੇ ਕਿਸੇ ਨੂੰ ਉਡੀਕਿਆ ਨਹੀਂ ਸੀ, ਲੇਕਿਨ ਇੱਕ ਸ਼ਖਸ ਸੀ ਜਿਹਨੂੰ ਉਹ ਉਡੀਕਦੀ ਸੀ, ਖੜੀ ਹੋ ਕੇ ਮਿਲੀ ਨੈਲਸਨ ਮੰਡੇਲੇ ਨੂੰ। ਉਹਦੀ ਜੇਲ੍ਹ ਸੀ 27 ਸਾਲ, ਇਹਨਾਂ ਦੀ ਜੇਲ੍ਹ ਕਿਸੇ ਦੀ 25 ਸਾਲ, ਕਿਸੇ ਦੀ 30 ਸਾਲ, ਕੋਈ ਵੱਧ ਘੱਟ ਹੋਊਗੀ। ਕਿੰਨੇ ਨੈਲਸਨ ਮੰਡੇਲੇ ਨੇ ਅੱਜ ਸਿੱਖ ਕੌਮ ਕੋ, ਲੇਕਿਨ ਆਪਾਂ ਨੂੰ ਪ੍ਰਾਪਤ ਨਹੀਂ ਕੁਝ ਹੋਇਆ। ਨੈਲਸਨ ਮੰਡੇਲੇ ਨੇ ਆਪਣੀ ਕੌਮ ਨੂੰ, ਉੱਥੇ ਜ਼ਬਰ ਹੋ ਰਿਹਾ ਸੀ, ਉੱਥੇ ਸਾਊਥ ਅਫਰੀਕਾ 'ਚ ਜਿਨ੍ਹਾਂ ਦਾ ਰੰਗ ਕਾਲਾ ਸੀ, ਅੰਗਰੇਜ਼ ਉਹਨਾਂ ਤੇ ਬਹੁਤ ਜ਼ੁਲਮ ਢਾਉਂਦੇ ਸੀ, ਲੇਕਿਨ ਆਪਣੀ ਦੂਰ ਅੰਦੇਸ਼ੀ ਨਾਲ ਨੈਲਸਨ ਮੰਡੇਲੇ ਨੇ ਆਪਣੀ ਕੌਮ ਨੂੰ ਐਸੀ ਲੀਡਰਸ਼ਿਪ ਦਿੱਤੀ ਕਿ ਉਹ ਰਾਜ ਭਾਗ ਵੀ ਪ੍ਰਾਪਤ ਕੀਤਾ। ਉਹ ਪ੍ਰੈਜ਼ੀਡੈਂਟ ਬਣਿਆ ਸਾਊਥ ਅਫਰੀਕਾ ਦਾ, ਤੇ ਆਪਸ ਵਿੱਚ ਮੁੜ ਕੇ ਉੱਥੇ ਸ਼ਾਂਤੀ ਵੀ ਹੋਈ, ਰਲ ਕੇ ਵੀ
ਗੋਰੇ ਤੇ ਆਪਣੇ ਜਿਹੜੇ ਕਾਲੇ ਰੰਗ ਦੇ ਲੋਕ ਸਨ ਉਹ ਉੱਥੇ ਰਹਿੰਦੇ ਰਹੇ, ਅੱਜ ਤੱਕ ਵੀ ਰਹਿੰਦੇ ਆ। ਸੋ ਸਾਡੇ ਨੈਲਸਨ ਮੰਡੇਲਿਆਂ ਨੂੰ ਕਦੋਂ ਜੇਲ੍ਹਾਂ ਚੋਂ ਆਪਾਂ ਰਿਹਾ ਕਰਾਵਾਂਗੇ? ਅੱਜ ਆਪਣੀ ਸ਼ਕਤੀ ਕਿੱਥੇ ਗਈ? ਅੱਜ ਆ ਮੋਰਚੇ, ਫੇਰ ਮੈਂ ਕਹਿੰਦਾ ਮੋਰਚਾ ਲੱਗਾ ਧਰਮ ਯੁੱਧ ਮੋਰਚਾ, ਕੋਈ ਪ੍ਰਾਪਤ ਨਹੀਂ ਹੋਇਆ। ਪਾਣੀਆਂ ਦਾ ਮੋਰਚਾ ਕੋਈ ਪ੍ਰਾਪਤ ਨਹੀਂ ਹੋਇਆ। ਪੰਜਾਬੀ ਸੂਬਾ ਮੋਰਚਾ ਲੱਗਾ, ਠੀਕ ਆ, ਪੰਜਾਬ ਮਿਲ ਗਿਆ। ਲੇਕਿਨ ਜੇ ਸਾਨੂੰ ਪੁੱਛੋ ਪੰਜਾਬ ਜਾਣਾ ਚਾਹੀਦਾ ਸੀ, ਉਹ ਕਰਨਾਲ ਤੱਕ, ਪਾਣੀਪਤ ਤੱਕ ਪੰਜਾਬ ਹੋਣਾ ਚਾਹੀਦਾ ਸੀਗਾ। ਅੱਛਾ ਅਬੋਹਰ ਫਾਜ਼ਿਲਕਾ ਦੇ ਇਲਾਕੇ ਹਰਿਆਣੇ ਨੂੰ ਦੇ ਦਿੰਦੇ, ਉਹ ਵੀ ਨਹੀਂ। ਸਾਨੂੰ ਸਹੀ ਜਿਹੜਾ ਪੰਜਾਬੀ ਸੂਬਾ ਮਿਲਿਆ। ਹੁਣ ਆਈਏ ਕਿਸਾਨ ਮੋਰਚੇ 'ਚ। ਕਿਸਾਨ ਮੋਰਚਾ ਵੀ ਉਹ ਯਾਦ ਆਉਂਦੀ ਹੈ, ਸ਼ਾਹ ਮੁਹੰਮਦ ਦੀ ਵਾਰ। ਅੱਜ ਹੁੰਦੀ ਸਰਕਾਰ ਤਾਂ ਮੁੱਲ ਪਾਉਂਦੀ ਜਿਹੜੀਆਂ ਖਾਲਸੇ ਨੇ ਤੇਗਾ ਮਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਆਪਣੇ ਨਾ ਹੋਇਆ। ਚਲੋ ਫੇਰ ਹੁਣ ਸਮਾਂ ਮੈਂ ਜ਼ਿਆਦਾ ਲੈ ਗਿਆ, ਲੇਕਿਨ ਮੈਂ ਤਾਂ ਬੇਨਤੀ ਕਰੂੰਗਾ ਭਾਈ ਕਮਰਪਾਲ ਸਿੰਘ ਜੀ, ਠੀਕ ਆ, ਬੜੀਆਂ ਆਪਣੇ ਵਿਚਾਰਧਾਰਾਵਾਂ ਨੇ, ਬੜੇ ਆਪਣੇ ਤੇ ਚੈਲੰਜਸ ਨੇ, ਬੜੇ ਵੱਡੇ ਸੰਕਟ ਨੇ ਆਪਣੇ ਸਾਹਮਣੇ। ਚਾਹੇ ਧਰਮ ਦੀ ਗੱਲ ਕਰ ਲਓ ਜਾਂ ਕਿਸਾਨੀ ਦੀ ਗੱਲ ਕਰ ਲਓ ਜਾਂ ਪੰਜਾਬ ਦੇ ਹੱਕਾਂ ਦੀ ਗੱਲ ਕਰ ਲਓ, ਲੇਕਿਨ ਇਹਨਾਂ ਨੂੰ ਕਿਵੇਂ ਆਪਾਂ ਪਾਰ ਲੰਘਾਂਗੇ? ਇਹਨਾਂ ਤੋਂ ਕਿਵੇਂ ਆਪਾਂ ਇੱਥੋਂ ਸੁਰਖਰੂ ਹੋਵਾਂਗੇ? ਆਪਾਂ ਨੂੰ ਲੋੜ ਆ ਇਕੱਠੇ ਹੋਣ ਦੀ। ਤੁਸੀਂ ਬਹੁਤ ਵਧੀਆ ਮਤਾ ਲੈ ਕੇ ਆਏ ਹੋ। ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਹੈ। ਚਾਹੇ ਆਪਣੀ ਸੋਚ ਹੋਵੇ ਜਿਹੜੀ ਸਖਤ ਕਹਿ ਲਓ, ਗਰਮ ਕਹਿ ਲਓ, ਚਾਹੇ ਨਰਮ ਹੋਵੇ, ਚਾਹੇ ਆਪਾਂ ਲਿਬਰਲ ਹੋਈਏ, ਚਾਹੇ ਆਪਾਂ ਕੰਜ਼ਰਵੇਟਿਵ ਹੋਈਏ, ਲੇਕਿਨ ਆਪਾਂ ਸਭ ਨੂੰ ਇੱਕ ਪਲੇਟਫਾਰਮ ਤੇ ਬੈਠਣਾ ਚਾਹੀਦਾ ਹੈ। ਤੇ ਫੇਰ ਹੀ ਆਪਾਂ ਜਿਹੜਾ ਨਿਸ਼ਾਨਾ ਉਹਦੀ ਪ੍ਰਾਪਤੀ ਕਰ ਸਕਾਂਗੇ। ਠੀਕ ਆ, ਖਾਲਿਸਤਾਨ ਦੀ ਗੱਲ ਕਰਦੇ ਆ, ਆਪਣੇ ਨੌਜਵਾਨ ਬਾਹਰ ਵੀ ਗੱਲ ਕਰਦੇ ਆ। ਇਹ ਤਾਂ ਸੁਪਰੀਮ ਕੋਰਟ ਨੇ ਕਹਿਤਾ ਕਿ ਖਾਲਿਸਤਾਨ ਮੰਗਣਾ ਕੋਈ ਗੁਨਾਹ ਨਹੀਂ, ਲੇਕਿਨ ਆਪਾਂ ਆਪਣਾ ਨੁਕਸਾਨ ਨਹੀਂ ਕਰਾਉਣਾ। ਅੱਗੇ ਇੰਨੀਆਂ ਸ਼ਹਾਦਤਾਂ ਹੋਈਆਂ, ਇੰਨਾ ਖੂਨ ਡੁੱਲਿਆ ਤੇ ਆਪਾਂ ਨੂੰ ਲੱਭਾ ਕੁਛ ਨਹੀਂ। ਤੇ ਫੇਰ ਏਜੰਸੀਆਂ ਤਿਆਰ ਬੈਠੀਆਂ ਨੇ, ਜਿਹੜੀਆਂ ਸੰਸਥਾਵਾਂ ਨੇ, ਚਾਹੇ ਉਹਨੂੰ ਸਟੇਟ ਕਹਿ ਲਓ, ਕੇਂਦਰ ਕਹਿ ਲਓ, ਆ ਕੋਈ ਕਸੂਰ ਨਹੀਂ ਸੀ ਭਾਈ ਹਰਦੀਪ ਸਿੰਘ ਨਿੱਜਰ ਦਾ, ਇੱਕ ਗੁਰੂ ਘਰ ਦਾ ਜਿਹੜਾ ਨਿਸ਼ਕਾਮ ਸੇਵਾਦਾਰ ਸੀਗਾ। ਕਹਿੰਦੇ ਅੱਤਵਾਦੀ ਹੈ। ਇਹ ਸਾਰਾ ਜਿਹੜਾ ਨੈਸ਼ਨਲ ਮੀਡੀਆ ਭਾਈ ਨਿੱਜਰ ਨੂੰ ਕਹਿੰਦਾ ਅੱਤਵਾਦੀ। ਅਸੀਂ ਪੁੱਛਣਾ ਚਾਹੁੰਦੇ ਆ ਇਹਨਾਂ ਆਪਣੇ ਕੇਂਦਰ ਸਰਕਾਰ ਨੂੰ ਕਿ ਦੱਸੋ ਭਾਈ ਨਿੱਜਰ ਤੇ ਕਿਹੜਾ ਪਰਚਾ ਸੀ? ਕੋਈ ਪਰਚਾ ਨਹੀਂ ਸੀ, ਲੇਕਿਨ ਇੱਕ ਸੱਚਾ ਸੁੱਚਾ ਸਿੱਖ ਸੀ। ਕੈਨੇਡਾ 'ਚ ਆਜ਼ਾਦੀ ਹੈ, ਜੋ ਮਰਜ਼ੀ ਬੋਲੋ, ਜੋ ਮਰਜ਼ੀ ਮੰਗੋ, ਉਥੇ ਕੋਈ ਨਹੀਂ ਰੋਕਦਾ। ਟਰੂਡੋ ਨਾਲ ਵੀ ਔਖੇ ਹੋਏ, ਲੇਕਿਨ ਬਾਈਡਨ ਨਾਲ ਤਾਂ ਔਖੇ ਹੋ ਨਹੀਂ ਸੀ ਸਕਦੇ। ਫਿਰ ਮੈਂ ਕਹੂੰਗਾ ਕਿ ਜਿਹੜੀ ਸ਼ਕਤੀ ਬਾਹਰ ਬੈਠੀ ਸਿੰਘਾਂ ਦੀ, ਸਿੱਖਾਂ ਦੀ ਆਪਣੀ ਸ਼ਕਤੀ, ਇਹਨੂੰ ਆਪਾਂ ਨੂੰ ਕੇਂਦਰਿਤ ਕਰਨਾ ਚਾਹੀਦਾ ਹੈ, ਇਕੱਠਾ ਕਰਨ ਦੀ ਲੋੜ ਆ। ਤੇ ਆਪਣਾ ਆਬਜੈਕਟਿਵ ਕੀ ਹੈ, ਏਮ ਕੀ ਹੈ? ਜੇ ਮੈਨੂੰ ਪੁੱਛੋ, ਮੈਂ ਕਹੂੰਗਾ ਖਾਲਸਾ ਰਾਜ ਆਪਣਾ ਆਬਜੈਕਟਿਵ ਆ। ਖਾਲਸਾ ਰਾਜ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਉੱਪਰ ਚੱਲੇ, ਜਿਹੜਾ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਉਦੋਂ ਬਣਾਇਆ ਸੀਗਾ। ਬਾਕੀ ਤਾਂ ਠੀਕ ਆ, ਨਾਰੇ ਜਿੰਨੇ ਮਰਜ਼ੀ ਲਾਓ, ਇਹ ਤਾਂ ਆਪਣਾ ਹੱਕ ਬਣਦਾ ਹੈ। ਅੱਜ ਖਾਲਿਸਤਾਨ ਇੱਕ ਨਾਰਾ ਬਣ ਗਿਆ, ਰੋਸ ਦਾ ਨਾਰਾ, ਵਿਦਰੋਹ ਦਾ ਨਾਰਾ, ਸਲੋਗਨ ਆ ਸਿੱਖਾਂ ਦਾ। ਜੇ ਹਿੰਦੂ ਰਾਸ਼ਟਰ ਦੀ ਗੱਲ ਕਰ ਸਕਦੇ ਨੇ, ਹਿੰਦੂ ਦੇ ਧਰਮ ਦੇ ਜਿਹੜੇ ਲੋਕ ਨੇ, ਤੇ ਸਿੱਖ ਵੀ ਕਹਿ ਸਕਦੇ ਆ ਕਿ ਖਾਲਿਸਤਾਨ ਸਾਨੂੰ ਚਾਹੀਦਾ। ਲੇਕਿਨ ਆਪਾਂ ਨੂੰ ਸਾਰੀ ਕੌਮ ਨੂੰ ਇਕੱਠੇ ਕਰਕੇ, ਸਾਰੇ ਸੁਹਿਰਦ ਲੀਡਰਾਂ ਨੂੰ ਜਿਹੜੇ ਨੇਕ ਨੇ, ਜਿਨ੍ਹਾਂ ਦਾ ਆਪਣਾ ਕੋਈ ਨਿੱਜੀ ਸਵਾਰਥ ਨਹੀਂ, ਜਿਨ੍ਹਾਂ ਦਾ ਕੋਈ ਆਪਣਾ ਪਰਸਨਲ ਇੰਟਰਸਟ ਨਹੀਂ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਤੇ ਫਿਰ ਇੱਕ ਆਪਣਾ ਟੀਚਾ ਕੌਮ ਨੂੰ ਬਣਾਉਣਾ ਚਾਹੀਦਾ। ਉਹਦੀ ਪ੍ਰਾਪਤੀ ਵਾਸਤੇ ਆਪਾਂ ਸਭ ਨੂੰ ਅੱਗੇ ਵਧਣਾ ਚਾਹੀਦਾ। ਸੋ ਮੈਂ ਸਮੁੱਚੀ ਦਲ ਖਾਲਸਾ ਦੀ ਟੀਮ ਦਾ ਤੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਆਸ ਕਰਦੇ ਹਾਂ, ਚਾਹੇ ਆਪਣੇ ਵਖਰੇਵੇਂ ਹੋਣਗੇ, ਮਤਭੇਦ ਹੋਣਗੇ, ਲੇਕਿਨ ਜਿੰਨੀ ਸੂਝ-ਬੂਝ ਸਾਨੂੰ ਆ, ਅਸੀਂ ਦੇਖਿਆ, ਇਤਿਹਾਸ ਤੋਂ ਸਬਕ ਸਿੱਖਿਆ ਕਿ ਜੇ ਆਪਾਂ ਕੋਈ ਐਸੀ ਗੱਲ ਕੀਤੀ ਜਿਹਨਾਂ ਨੁਕਸਾਨ ਹੋਵੇ ਆਪਣਾ, ਤੇ ਉਹ ਆਪਾਂ ਨੂੰ ਕੋਈ ਸਿਆਣੇ ਨਹੀਂ ਕਹਿਣਗੇ। ਆਪਾਂ ਨੂੰ ਚਾਹੀਦਾ
ਸੋਚ ਸਮਝ ਕੇ ਅਗਲਾ ਜਿਹੜਾ ਆਪਣੇ ਪੜਾਅ ਉਹਦੀ ਪ੍ਰਾਪਤੀ ਵੱਲ ਵਧੀਏ। ਅਗਲਾ ਜਿਹੜਾ ਆਪਣਾ ਏਮ ਆ ਜਾਂ ਆਪਣਾ ਜਿਹੜਾ ਮਨੋਰਥ ਆ ਉਹਨੂੰ ਪੂਰਾ ਕਰਨ ਵਾਸਤੇ, ਪ੍ਰਾਪਤ ਕਰਨ ਵਾਸਤੇ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਇੰਨਾ ਕੁਝ ਕਹਿੰਦਾ ਹੋਇਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਮਿਆਨ ਵਾਰਸ ਪੰਜਾਬ ਦੀ ਜਥੇਬੰਦੀ ਤੋਂ ਪਹੁੰਚੇ ਹਰਨੇਕ ਸਿੰਘ ਫੌਜੀ, ਮਾਸਟਰ ਕੁਲਦੀਪ ਸਿੰਘ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਟਾਂਡਾ, ਹਲਕਾ ਇੰਚਾਰਜ ਗੁਰਲਾਬ ਸਿੰਘ ਕੋਟੀ ਸੇਗਾ, ਜਸਵੰਤ ਸਿੰਘ ਫੌਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਮਹਿੰਦਰ ਸਿੰਘ ਬਾਜਵਾ ਸ਼੍ਰੋਮਣੀ ਅਕਾਲੀ ਦਲ ਫਤਿਹ, ਬਾਬਾ ਸਤਨਾਮ ਸਿੰਘ ਸ਼੍ਰੋਮਣੀ ਅਕਾਲੀ ਦਲ ਫਤਿਹ, ਡਾਕਟਰ ਜਸਵੀਰ ਸਿੰਘ ਡਾਂਗੂ ਜ਼ਿਲ੍ਹਾ ਜਥੇਦਾਰ ਬਰਨਾਲਾ, ਬਾਬਾ ਮੰਗਾ ਸਿੰਘ ਜੀ ਹਜੂਰ ਸਾਹਿਬ ਤੋਂ ਜਥੇ ਸਮੇਤ ਪਹੁੰਚੇ ਆ, ਧੰਨਵਾਦ। ਪ੍ਰਧਾਨ ਮੰਤਰੀ ਬਾਜੇ ਕੇ ਪਿਤਾ ਜੀ ਇੱਥੇ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਗੁਰਦੀਪ ਸਿੰਘ ਜੀ ਖੁੱਡਾ ਜਥੇ ਸਮੇਤ ਪਹੁੰਚੇ, ਧੰਨਵਾਦ। ਹਰਦੀਪ ਸਿੰਘ ਜੀ ਮਹਿਰਾਜ, ਭਾਈ ਸਤਨਾਮ ਸਿੰਘ ਜੀ ਖੰਡਾ, 5 ਪਿਆਰੇ ਸਹਿਬਾਨ ਉਹ ਵੀ ਸਾਡੇ ਦਰਮਿਆਨ ਪਹੁੰਚੇ, ਧੰਨਵਾਦ। ਬਾਬਾ ਹਰਵਿੰਦਰ ਸਿੰਘ ਜੀ ਦਮਦਮੀ ਟਕਸਾਲ, ਬਲਜਿੰਦਰ ਸਿੰਘ ਹੁਸ਼ਿਆਰਪੁਰ ਜਥੇ ਸਮੇਤ ਪਹੁੰਚੇ, ਰਿਸ਼ਪਾਲ ਸਿੰਘ ਗੜ੍ਹ ਸ਼ੰਕਰ, ਭਾਈ ਗੁਰਦੀਪ ਸਿੰਘ ਕਾਲਕਟ, ਭਾਈ ਸੁਖਰਾਜ ਸਿੰਘ ਨਿਆਮੀਵਾਲਾ ਜਥੇ ਸਮੇਤ ਪਹੁੰਚੇ, ਧੰਨਵਾਦ। ਡਾਕਟਰ ਰਾਜਵੀਰ ਸਿੰਘ ਜੀ, ਦਵਿੰਦਰ ਸਿੰਘ ਜੀ, ਗੁਰਮੇਲ ਸਿੰਘ ਜੀ ਖਾਲਸਾ ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅਜੀਤਵਾਲ, ਹਰਮਨਦੀਪ ਸਿੰਘ BKU ਕ੍ਰਾਂਤੀਕਾਰੀ ਤੋਂ, ਬਲਕਾਰ ਸਿੰਘ ਜੋਗੇਵਾਲਾ ਕਿਸਾਨ ਵਿੰਗ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ, ਭਾਈ ਜਗਸੀਰ ਸਿੰਘ ਇੰਦਗੜ੍ਹ ਲੋਗੜ ਸਮੇਤ ਜਥੇ ਪਹੁੰਚੇ, ਧੰਨਵਾਦ। ਬਲਰਾਜ ਸਿੰਘ ਜੀ ਬਾਦਲ ਸੀਨੀਅਰ ਆਗੂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੋਗਾ, ਜਗਜੀਤ ਸਿੰਘ ਧਰਮਕੋਟ, ਪ੍ਰੀਤਮ ਸਿੰਘ ਧਰਮੀ ਫੌਜੀ, ਜਗਤਾਰ ਸਿੰਘ ਇੰਦਗੜ੍ਹ, ਸੁਖਚੈਨ ਸਿੰਘ, ਜਗਜੀਵਨ ਸਿੰਘ ਗੱਜਣਵਾਲਾ, ਧੰਨਵਾਦ। ਬਲਵਿੰਦਰ ਸਿੰਘ ਸਰਦੂਲਗੜ੍ਹ ਏਕਨੂਰ ਖਾਲਸਾ ਫੌਜ, ਜਗਜੀਤ ਸਿੰਘ ਖਾਈ ਸੀਨੀਅਰ ਆਗੂ ਨੰਬਰਦਾਰ ਐਸੋਸੀਏਸ਼ਨ ਗਾਲਬ, ਕੁਲਵੀਰ ਕੌਰ ਡਾਇਰੈਕਟਰ ਸ਼ਬਦ ਸੁਰਤ ਸਮੇਲ ਪ੍ਰਚਾਰ ਵਹੀਰ ਭੋਗਪੁਰ ਜ਼ਿਲ੍ਹਾ ਜਲੰਧਰ ਤੋਂ, ਬਾਬਾ ਸਤਨਾਮ ਸਿੰਘ ਜੀ ਸੂਬਾ ਪ੍ਰਧਾਨ ਧਾਰਮਿਕ ਵਿੰਗ ਸ਼੍ਰੋਮਣੀ ਅਕਾਲੀ ਦਲ ਫਤਿਹ, ਧੰਨਵਾਦ। ਪਰਮਜੀਤ ਸਿੰਘ ਜੀ ਚਮਕੌਰ ਸਿੰਘ ਸਮਾਲਸਰ, ਇਹਨਾਂ ਸਾਰੇ ਆਏ ਹੋਏ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਹੈ। ਇੱਕ ਵਾਰ ਫਿਰ ਮੈਂ ਬੇਨਤੀ ਕਰਦਾ ਵੀ ਤੁਹਾਡੇ ਵਾਸਤੇ ਲੰਗਰ ਪ੍ਰਸ਼ਾਦੇ ਦਾ ਵੀ ਪ੍ਰਬੰਧ ਕੀਤਾ ਹੋਇਆ, ਤੇ ਕਿਰਪਾ ਕਰਕੇ ਜਿਹੜੇ ਸਿੰਘ ਚਾਹ ਦੇ ਦੁਆਲੇ ਦੁਆਲੇ ਘੁੰਮੀ ਜਾਂਦੇ ਆ ਕੁਰਸੀਆਂ ਤੇ ਆ ਕੇ ਬਿਰਾਜਮਾਨ ਹੋਣ, ਤਾਂ ਕਿ ਅਸੀਂ ਬਾਕੀ ਬੁਲਾਰਿਆਂ ਦਾ ਜਿਹੜੇ ਵਿਚਾਰ ਆ ਸਰਵਣ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਮੈਂ ਹੁਣ ਬੇਨਤੀ ਕਰੂੰਗਾ ਭਾਈ ਸਤਨਾਮ ਸਿੰਘ ਜੀ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹ ਤਿਆਰ ਰਹਿਣ। ਤੇ ਮੈਂ ਅਗਲੇ ਬੁਲਾਰੇ ਨੂੰ ਨਿਮਰਤਾ ਸਹਿਤ ਬੇਨਤੀ ਕਰਾਂਗਾ ਕਿ ਸਮਾਂ ਬਹੁਤ ਸੀਮਤ ਹੋ ਗਿਆ, ਸੋ ਸਮਾਂ ਥੋੜਾ ਖਿਆਲ ਵਿੱਚ ਰੱਖ ਕੇ ਆਪਣੇ ਵਿਚਾਰ ਜਿਹੜੇ ਸੰਗਤਾਂ ਨਾਲ ਸਾਂਝੇ ਕਰਨ, ਤਾਂ ਕਿ ਸਾਰਾ ਪ੍ਰੋਗਰਾਮ ਨੇਪਰੇ ਵੀ ਚੜ੍ਹ ਸਕੇ, ਸਾਰਿਆਂ ਦੇ ਵਿਚਾਰ ਵੀ ਆ ਜਾਣ, ਤੇ ਸੰਗਤਾਂ ਜਿਹੜੀਆਂ ਉਹ ਹੁਣ ਥੋੜਾ ਕਾਹਲੀਆਂ ਵੀ ਪਈ ਜਾ ਰਹੀਆਂ। ਸੋ ਅਗਲੀ ਲੀਡਰਸ਼ਿਪ ਨੂੰ, ਅਗਲੇ ਬੁਲਾਰੇ ਨੂੰ ਮੈਂ ਬੇਨਤੀ ਕਰਦਾ ਸਮੇਂ ਦਾ ਥੋੜਾ ਖਿਆਲ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਜੀ ਜਾਗੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਤਾ ਦੇ ਯੋਗ ਨੇ ਦਲ ਖਾਲਸਾ ਵਾਲੇ ਵੀਰ, ਜਿਨ੍ਹਾਂ ਨੇ ਆਪਾਂ ਸਾਰਿਆਂ ਨੂੰ ਇਕੱਤਰ ਕੀਤਾ। ਸਿੰਘ ਸਾਹਿਬ ਜੀ ਤੇ ਉਹਨਾਂ ਤੋਂ ਪਹਿਲਾਂ ਵੀ ਬਹੁਤ ਸਾਰੇ ਬੁਲਾਰੇ ਬੋਲ ਕੇ ਗਏ ਨੇ, ਆਪਣੇ ਵਿਚਾਰ ਸਾਂਝੇ ਕੀਤੇ ਨੇ। ਮੈਂ ਕੇਵਲ 1 ਜਾਂ 1.5 ਮਿੰਟ ਹੀ ਤੁਹਾਡੇ ਨਾਲ ਸਾਹਮਣੇ ਰੂਬਰੂ ਹੋਣਾ ਹੈ। ਗੁਰੂ ਪਿਆਰਿਓ, 2 ਤਰੀਕ ਨੂੰ ਜਿਹੜਾ ਇੱਕ ਡਰਾਮਾ ਜਿਹਾ ਹੋਇਆ ਹੈ, ਤੇ ਉੱਥੇ ਇਹ ਗੱਲ ਕਹੀ ਗਈ ਅਖੀਰ ਵਿੱਚ 7 ਮੈਂਬਰ ਇਕੱਠੇ ਕਰਕੇ ਵੀ ਤੁਸੀਂ ਹੁਣ ਅਕਾਲੀ ਦਲ ਨਵਾਂ ਜਿਹੜਾ ਉਹਨੂੰ ਸੁਰਜੀਤ ਕਰੋ। ਕੀ ਕੇਵਲ ਬਾਦਲ ਦਲ ਦਾ ਜਿਹੜਾ ਅਕਾਲੀ ਦਲ ਉਹੋ ਹੀ ਅਕਾਲ ਤਖਤ ਸਾਹਿਬ ਦਾ ਅਕਾਲੀ ਦਲ ਹੈ ਕਿ ਹੋਰ ਵੀ ਕੋਈ ਹੈਗਾ? ਨਾ ਸਿਮਰਨਜੀਤ ਸਿੰਘ ਮਾਨ ਹੋਣਾ ਨੂੰ ਸੱਦਿਆ, ਨਾ ਦੂਸਰੇ ਅਕਾਲੀ ਦਲ ਸਿੰਘ ਸਾਹਿਬ ਜੀ ਨੂੰ ਸੱਦਿਆ, ਨਾ ਕਿਸੇ ਹੋਰ ਨੂੰ ਬੁਲਾਇਆ ਗਿਆ।
ਜਿਹੜੀ ਸੁਰਜੀਤ ਕਰਨ ਦੀ ਗੱਲ ਕਰਦਾ, ਜਿਹੜਾ ਉਹਨਾਂ ਨੂੰ ਸੱਦਿਆ ਗਿਆ ਸੀ, ਉਹ ਭਾਵੇਂ ਉਹਨਾਂ ਦੇ ਗੁਨਾਹ ਸੀ ਉਹ ਕਰਕੇ ਸੱਦਿਆ ਸੀ, ਪਰ ਕਿਉਂ ਨਹੀਂ ਦੂਸਰੀਆਂ ਜਥੇਬੰਦੀਆਂ ਨੂੰ ਸੱਦਿਆ ਗਿਆ ਵੀ ਆਓ ਆਪਾਂ ਰਲ ਕੇ ਸ਼੍ਰੋਮਣੀ ਅਕਾਲੀ ਦਲ ਪਤਾ ਕਰੀਏ, ਸ਼੍ਰੋਮਣੀ ਅਕਾਲੀ ਦਲ ਕਰਕੇ ਆਪਾਂ ਕੋਈ ਪੰਥ ਦੀ ਗੱਲ ਕਰੀਏ। ਪਰ ਗੱਲ ਉੱਥੇ ਇੱਕੋ ਹੀ ਹੋਈ ਹੈ ਕਿ 7 ਮੈਂਬਰੀ ਕਮੇਟੀ ਬਣਾ ਕੇ ਵੀ ਤੁਸੀਂ ਹੁਣ ਨਵਾਂ ਅਕਾਲੀ ਦਲ ਸੁਰਜੀਤ ਕਰੋ, ਪਰ ਬੰਦੇ ਤੇ ਉਹੀ ਨੇ, ਗਾਂ ਉਹਨਾਂ ਦੇ ਮੈਂਬਰ ਵੀ ਉਹੀ ਹੋਣਗੇ, ਪਰ ਬਦਲਾਅ ਤੇ ਕੁਝ ਵੀ ਨਹੀਂ ਹੋਇਆ। ਤੇ ਬੇਨਤੀ ਕਰਦੇ ਆਂ ਵੀ ਆਓ ਆਪਾਂ ਜੋ ਵੀਰ ਬਿੱਟੂ ਨੇ ਹੁਣੇ ਕਿਹਾ ਸੀ ਨਾ ਪਹਿਲਾਂ ਕਿ ਜੰਮੂ ਕਸ਼ਮੀਰ ਵਾਲੀਆਂ 28 29 ਜਿਹੜੀਆਂ ਜਥੇਬੰਦੀਆਂ ਸੀ ਉਹਨਾਂ ਨੇ ਇੱਕ ਜਥੇਬੰਦੀ ਬਣਾ ਲਈ, ਭਾਵੇਂ ਉਹ ਆਪਣੇ ਆਪਣੇ ਕੰਮ ਕਰਦੇ। ਜਿੱਦੇ ਆਪਾਂ ਬੈਠੇ ਆ ਆਪਾਂ ਵੀ ਤਾਂ ਸਾਰੇ ਇਸ ਤਰ੍ਹਾਂ ਹੀ ਇੱਕ ਇੱਕ ਜਿਹੜਾ ਮੈਂਬਰ ਲੈ ਕੇ ਆਪਾਂ ਵੀ ਕੋਈ ਜਥੇਬੰਦੀ ਬਣਾ ਲਈਏ ਜਿਹੜੀ ਆਪਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਿਆ ਕਰ ਸਕੇ। ਬਸ ਇੰਨੀ ਕਿ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਂ ਸਤਿਕਾਰ ਸਹਿਤ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਮੰਚ ਤੇ ਆਉਣ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਪੰਡਾਲ ਤੋਂ ਬਾਹਰ ਜਿਹੜੀ ਸੰਗਤ ਇਕਾਗਰਤਾ ਨਾਲ ਬੈਠਣ ਦੀ ਖੇਚਲ ਕਰੇ, ਕਿਉਂਕਿ ਵੱਧ ਤੋਂ ਵੱਧ ਮੈਨੂੰ ਲੱਗਦਾ 15 ਮਿੰਟ ਹੋਰ ਸਾਡਾ ਸਮਾਗਮ ਚੱਲੇਗਾ। ਸੋ ਸਾਰੇ ਪੰਡਾਲ ਵਿੱਚ ਸੱਜਣ ਦੀ ਖੇਚਲ ਕਰਨ। ਸਾਡੇ ਵਿੱਚ ਭਾਈ ਮੋਹਕਮ ਸਿੰਘ ਦਮਦਮੀ ਟਕਸਾਲ ਵੀ ਪਹੁੰਚੇ ਨੇ, ਭਾਈ ਪਰਮਜੀਤ ਸਿੰਘ ਗਾਜੀ ਵੀ ਪਹੁੰਚੇ ਨੇ, ਫਤਿਹਗੜ੍ਹ ਸਾਹਿਬ ਤੋਂ ਭਾਈ ਜਗਮੋਹਨ ਸਿੰਘ, ਭਾਈ ਸੁਖਰਾਜ ਸਿੰਘ ਵੀ ਜਥੇ ਸਮੇਤ ਪਹੁੰਚੇ ਨੇ। ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਹੁਸ਼ਿਆਰਪੁਰ ਤੋਂ ਦਲ ਖਾਲਸਾ ਦੇ ਜ਼ਿਲ੍ਹਾ ਪ੍ਰਧਾਨ ਭਾਈ ਬਲਜਿੰਦਰ ਸਿੰਘ ਜਥੇ ਸਮੇਤ ਪਹੁੰਚੇ ਨੇ, ਮੈਂ ਉਹਨਾਂ ਨੂੰ ਵੀ ਧੰਨਵਾਦ ਕਰਦਾ। ਬੇਨਤੀ ਕਰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣਾਂ ਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸਾਡੀ ਪਾਰਟੀ ਦਲ ਖਾਲਸਾ ਨੂੰ ਮੁਬਾਰਕ ਦਿੰਦੀ ਹੈ ਜਿਹੜਾ ਇਹ ਮੌਕੇ ਸਿਰ ਉਹਨਾਂ ਨੇ ਇਹ ਇਕੱਠ ਸੱਦਿਆ। ਇਸ ਦੀ ਲੋੜ ਸੀ ਕਿਉਂ ਕਰਕੇ ਜਿਵੇਂ ਭਾਈ ਜਸਪੀਰ ਸਿੰਘ ਰੋਡੇ ਨੇ ਪਹਿਲਾਂ ਤੁਹਾਨੂੰ ਦੱਸ ਦਿੱਤਾ ਕਿ ਬੜੀ ਸ਼ੇਖੀ ਦੇ ਨਾਲ ਨਰਿੰਦਰ ਮੋਦੀ ਨੇ ਐਲਾਨ ਕੀਤਾ ਸੀ कि अब हम बहुत शक्तिशाल बन गए हैं। पहले हम जो सिख खालिस्तान की बात करता था बाहर चला जाता था, उस देश में हम दस्तावेज भेजते थे कि ये बहुत खतरनाक है, पर ऐसा काम अब नहीं होगा। हम खुद उनका खात्मा कर देंगे। ये जिहड़ी पॉलिसी मोदी जी सरकार ने बनाई है ते कतल कीते है, ये ते कतल के मुकदमे बनते हैं। और तुसी यकीन रखियो कि असी होइए ना होइए, पर ये मुकदमे ये जिहड़ी जुंडड़ी है
जिसने पॉलिसी बनाई है कि ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਨਗੇ ਉਹਨਾਂ ਨੂੰ ਅਸੀਂ ਜਾਨੋਂ ਮਾਰ ਦਾਂਗੇ, ਗੋਲੀ ਵੀ ਮਾਰ ਸਕਦੇ ਹਾਂ, ਜ਼ਹਿਰ ਵੀ ਦੇ ਸਕਦੇ ਹਾਂ। ਤੇ ਅਮਰੀਕਾ ਤੇ ਕੈਨੇਡਾ ਨੇ ਸਿੱਧੇ ਨਾਂ ਲੈਣੇ ਸ਼ੁਰੂ ਕਰ ਦਿੱਤੇ ਹੈ। ਨਰਿੰਦਰ ਮੋਦੀ ਦਾ ਵੀ ਜ਼ਿਕਰ ਕੈਨੇਡਾ ਤੇ ਅਮਰੀਕਾ ਦੇ ਖਬਰਨਾਮਿਆਂ 'ਚ ਆਉਣਾ ਸ਼ੁਰੂ ਹੋ ਗਿਆ। ਇਹ ਜਿਹੜੀ ਜੁੰਡੜੀ ਹੈ ਅਮਿਤ ਸ਼ਾਹ, ਅਜੀਤ ਡੋਇਲ, ਜੈ ਸ਼ੰਕਰ, ਰਵੀ ਸਿਨਹਾ, ਰੌਦਾ ਮੁਖੀ, ਸੁਮੰਤ ਗੋਇਲ, ਸਾਬਕਾ ਰੌਦਾ ਮੁਖੀ, ਰਾਜਨਾਥ ਸਿੰਘ, ਇੰਡੀਆ ਦਾ ਰੱਖਿਆ ਵਜ਼ੀਰ, ਇਹ ਸਾਰਿਆਂ ਨੇ ਮਿਲ ਕੇ ਸਿੱਖਾਂ ਦੀ ਕਤਲ ਦੀ ਪਾਲਿਸੀ ਬਣਾਈ ਹੈ। ਤੇ ਤੁਹਾਨੂੰ ਪਤਾ ਹੈ ਕਿ ਕੈਨੇਡਾ ਇੱਕ ਦਲੇਰ ਮੁਲਕ ਹੈ ਜਿਸ ਨੇ ਰੋਸ਼ਨ ਕਰਤਾ ਕਿ ਹਿੰਦੂਤਵਾ ਦੇ ਮੁਲਕ ਇੰਡੀਆ ਨੇ ਸਾਡੇ ਹਰਦੀਪ ਸਿੰਘ ਨਿੱਜਰ ਨੂੰ, ਪਰਮਜੀਤ ਸਿੰਘ, ਰਿਪੁਦਮਨ ਸਿੰਘ ਮਲਕ ਨੂੰ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਕਰ ਦਿੱਤਾ। ਪਾਕਿਸਤਾਨ ਦੇ ਵਿੱਚ ਰੋਡੇ ਨੂੰ ਕਰ ਦਿੱਤਾ, ਜਿਹਦੀ ਫੋਟੋ ਲੱਗੀ ਹੋਈ ਹੈ। ਇਹ ਸਾਰੇ ਕਤਲ ਕੀਤੇ ਹੋਏ ਇਸ ਪਾਲਿਸੀ ਦੇ ਅਧੀਨ ਹੈ। ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ, ਮੂਸੇਵਾਲ ਨੂੰ ਪੰਜਾਬ ਦੇ ਵਿੱਚ, ਹੁਣ ਨਵਾਂ ਹਰੀਨੌਰ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਕਤਲ ਕਰ ਦਿੱਤਾ। ਪਰ ਨਰਿੰਦਰ ਮੋਦੀ, ਤੈਨੂੰ ਮੈਂ ਦੱਸਣਾ ਚਾਹੁੰਦਾ ਕਿ 2 ਵਾਰੀ ਸਿੱਖ ਦੋਹਰਾ ਪੜ੍ਹਦੇ ਹੈ, ਰਾਜ ਕਰੇਗਾ ਖਾਲਸਾ। ਇਹਦਾ ਮਤਲਬ ਹੈ ਤੇਰਾ ਨਿਸ਼ਾਨਾ ਸਾਰੀ ਸਿੱਖ ਕੌਮ ਦੇ ਉੱਤੇ ਹੋ ਗਿਆ। ਜਿਵੇਂ ਹਿਟਲਰ ਤੇ ਨਾਜ਼ੀ ਪਾਰਟੀ ਦਾ ਨਿਸ਼ਾਨਾ ਯਹੂਦੀਆਂ ਦੇ ਉੱਤੇ ਆ ਗਿਆ ਸੀ। 60 ਲੱਖ ਯਹੂਦੀ ਹਿਟਲਰ ਨੇ ਮਾਰ ਦਿੱਤੇ ਸੀਗੇ, ਪਰ ਅੰਤ ਨੂੰ ਹਿਟਲਰ ਦੇ ਮੁਲਾਜ਼ਮਾਂ ਨੂੰ ਕਚਹਿਰੀ ਦੇ ਵਿੱਚ ਲਿਆਂਦਾ ਗਿਆ ਸੀ। ਨਰਿੰਦਰ ਮੋਦੀ, ਠੀਕ ਹੈ, ਤੇਰਾ ਰਾਜ ਹੈ। ਜਿਹਦਾ ਰਾਜ ਦਿੱਲੀ 'ਚ ਹੁੰਦਾ ਉਹ ਆਪਣੇ ਆਪ ਨੂੰ ਸਮਰਾਟ ਸਮਝਦਾ, ਪਰ ਇਹ ਰਾਜ ਚੱਲ ਨਹੀਂ ਸਕਦਾ। ਕਿਉਂ ਕਰਕੇ ਤੇਰੇ ਵਿੱਚ, ਤੇਰੇ ਰਾਜ ਦੇ ਵਿੱਚ ਹੁਣ ਹੰਕਾਰ ਆ ਗਿਆ। ਸਿੱਖਾਂ ਵਿਰੁੱਧ ਨਫ਼ਰਤ ਭਰੀ ਗਈ ਹੈ। ਪਰਸੋਂ ਨਰਿੰਦਰ ਮੋਦੀ, ਤੂੰ ਚੰਡੀਗੜ੍ਹ ਆਇਆ ਸੀ, ਮੈਂ ਬਿਆਨ ਦਿੱਤਾ ਸੀ ਕਿ ਮੋਦੀ ਦੀ ਹਿਫਾਜ਼ਤ ਕੀਤੀ ਜਾਵੇ। ਕੋਈ ਪਤਾ ਨਹੀਂ ਹੁਣ ਸਿੱਖ ਅੰਤਮ ਸਾਹ ਦੇ ਉੱਤੇ ਆ ਗਏ ਹੈ। ਵੱਡੀਆਂ ਜਿਹੜੀਆਂ ਚੰਡੀਗੜ੍ਹ ਦੀਆਂ ਇਮਾਰਤਾਂ ਉਹਨਾਂ ਦੇ ਉੱਤੇ ਵੀ ਫੌਜ ਲਾਈ ਜਾਵੇ। ਸਾਰੇ ਪਾਸੇ
ਚਲੋ ਪਰਸੋਂ ਤਾਂ ਸਾਰਾ ਠੀਕ ਠਾਕ ਰਿਹਾ, ਪਰ ਕੱਲ ਦੇਖੋ ਭਾਈ ਚੌੜੇ ਨੇ ਆਪਣਾ ਰੋਹ ਦਿਖਾਇਆ। ਉਹਦੀ ਹੁਣ ਉਮਰ ਨਹੀਂ ਹੈ ਕਿ ਉਹ ਐਸਾ ਕੰਮ ਕਰੇ, ਪਰ ਜੇ ਇਸ ਉਮਰ ਦੇ ਵਿੱਚ ਸਿੱਖ ਬਾਹਰ ਨਿਕਲ ਗਏ ਹੈ ਮੱਸਾ ਰੰਗੜ ਨੂੰ ਵੱਢਣ ਦੇ ਲਈ, ਫਿਰ ਸਤਿਕਾਰਯੋਗ ਸਾਧ ਸੰਗਤ ਜੀ, ਸਿੱਖਾਂ ਦੇ ਵਿੱਚ ਬੇਚੈਨੀ ਹੈ। ਇਸ ਨੂੰ ਦਰੁਸਤ ਕਰਨਾ ਹਕੂਮਤ ਦਾ ਫਰਜ਼ ਹੁੰਦਾ ਹੈ। ਪਰ 2-3 ਦਿਨ ਹੋਏ ਹੈ ਮੈਂ SCPC ਦੇ ਪ੍ਰਧਾਨ ਸਾਹਿਬ ਨੂੰ ਮਿਲਿਆ, ਧਾਮੀ ਸਾਹਿਬ ਕਹਿੰਦੇ ਕਿ ਅਸੀਂ ਚਿੱਠੀ ਵੀ ਲਿਖੀ ਹੈ ਮੋਦੀ ਨੂੰ ਕਿ ਅਸੀਂ ਮਿਲਣਾ ਚਾਹੁੰਦੇ ਹਾਂ। ਜਵਾਬ ਆਇਆ ਕਿ ਤੁਸੀਂ ਹੋਮ ਮਿਨਿਸਟਰ ਅਮਿਤ ਸ਼ਾਹ ਨੂੰ ਮਿਲ ਲਓ। ਅਮਿਤ ਸ਼ਾਹ ਨੇ ਕਿਹਾ ਤੁਸੀਂ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡਾਇਲ ਨੂੰ ਮਿਲ ਲਓ। ਮੇਰਾ ਮਤਲਬ ਹੈ ਇੱਥੋਂ ਤੱਕ ਸਿੱਖਾਂ ਨੂੰ ਨੀਵਾਂ ਦਿਖਾਇਆ ਜਾ ਰਿਹਾ ਹੈ ਕਿ SGPC ਦਾ ਪ੍ਰਧਾਨ ਪ੍ਰਾਈਮ ਮਿਨਿਸਟਰ ਨੂੰ ਮਿਲ ਨਹੀਂ ਸਕਦਾ, ਨਾ ਗ੍ਰਹਿ ਵਜ਼ੀਰ ਨੂੰ ਮਿਲ ਸਕਦਾ। ਇੱਕ ਛੋਟੇ ਜਿਹੇ ਅਫਸਰ ਡੋਇਲ ਜਿਸ ਨੇ ਸਾਜ਼ਿਸ਼ ਕੀਤੀ ਹੈ, ਜਿਸ ਦੇ ਵਾਰੰਟ, ਜਿਸ ਦੇ ਵਾਰੰਟ ਅਮਰੀਕਾ ਦੀ ਜਸਟਿਸ ਡਿਪਾਰਟਮੈਂਟ ਨੇ ਕੱਢਤੇ ਹੈ। ਕੱਲ ਮੈਂ ਬਟਾਲੇ ਤੇ ਗੁਰਦਾਸਪੁਰ ਗਿਆ ਸੀ, ਉੱਥੇ ਪਤਾ ਲੈਣ ਦੇ ਲਈ ਕਿ ਜਿਹੜਾ ਸਮੰਤ ਗੋਇਲ ਹੈ ਇਸ ਨੇ ਕੀ ਕੀਤਾ। ਇਸ ਨੂੰ ਹਕੂਮਤ ਨੇ ਰॉ ਦਾ ਡਾਇਰੈਕਟਰ ਬਣਾਇਆ ਸੀ ਔਰ ਇਸ ਨੂੰ ਬਹਾਦਰੀ ਦਾ ਤਕਮਾ ਵੀ ਦਿੱਤਾ ਗਿਆ। ਮੈਂ ਕੱਲ ਅੱਖੀਂ ਦੇਖਿਆ ਬੀਬੀਆਂ, ਭੈਣਾਂ, ਮਾਮਾ ਆਪਣੇ ਪੁੱਤਾਂ ਨੂੰ, ਆਪਣੇ ਭਤੀਜਿਆਂ ਨੂੰ, ਆਪਣੇ ਪੋਤਿਆਂ ਨੂੰ, ਦੋਤਿਆਂ ਨੂੰ ਯਾਦ ਕਰੀ ਜਾਂਦੀਆਂ ਸੀ ਕਿ ਇਹ ਗੋਇਲ ਨੇ ਸਾਡੇ ਬੱਚੇ ਮਾਰ ਦਿੱਤੇ ਹੈ। ਤੇ ਜਦੋਂ ਅੰਮ੍ਰਿਤਸਰ ਦਾ SSP ਲੱਗਿਆ ਉਦੋਂ ਖਾਲੜੇ ਨੂੰ ਵੀ ਇਸ ਨੇ ਕਤਲ ਕਰਾਇਆ। ਹੁਣ ਦੁਨੀਆ ਭਰ ਦਾ ਮੁਜਰਮ ਰॉ ਦਾ ਮੁਖੀ ਲਗਾ ਦੇਣਾ। ਤੇ ਨਰਿੰਦਰ ਮੋਦੀ ਨੇ ਆਪ ਕਹਿ ਦਿੱਤਾ ਕਿ ਸਾਡੀ ਪਾਲਿਸੀ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਤਾਂ ਗੱਲ ਕਰਨਗੇ ਉਹਨਾਂ ਨੂੰ ਗੋਲੀ ਜਾਂ ਜ਼ਹਿਰ ਦੇ ਦਾਂਗੇ। ਸੋ ਇਹ ਸਾਰੀਆਂ ਚੀਜ਼ਾਂ ਬਹੁਤ ਗੰਭੀਰ ਨੇ। ਜਿਹੜਾ ਦਲ ਖਾਲਸਾ ਨੇ ਅੱਜ ਏਡਾ ਵੱਡਾ ਇਜਲਾਸ ਇੱਥੇ ਸੱਦਿਆ, ਮੈਂ ਇਹਨਾਂ ਨੂੰ ਮੁਬਾਰਕ ਦਿੰਦਾ ਕਿ ਇਹਨਾਂ ਨੇ ਦਿਲ ਖੋਲ ਕੇ ਅੱਜ ਗੱਲ ਪਬਲਿਕ ਦੇ ਵਿੱਚ ਲੈ ਆਂਦੀ ਹੈ। ਸਾਡੇ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖ ਕੌਮ ਯਤਨ ਕਰ ਰਹੀ ਹੈ ਕਿ ਇਹ ਜਿਹੜਾ ਕੁਝ ਨਰਿੰਦਰ ਮੋਦੀ ਤੇ ਇਸ ਦੀ ਸਰਕਾਰ ਨੇ ਇੱਕ ਨਵਾਂ ਫਰੰਟ ਸਿੱਖਾਂ ਦੇ ਖਿਲਾਫ ਖੋਲ ਲਿਆ। ਨਾ ਸਾਡੇ ਕੋਲੇ ਨੌਕਰੀ ਹੈ, ਨਾ ਸਾਡੇ ਪਾਣੀ ਗੰਦੇ ਕਰ ਦਿੱਤੇ ਹੈ। ਲੁਧਿਆਣੇ ਦੀ ਇੰਡਸਟਰੀ ਨੇ ਉੱਥੇ ਕੱਲ ਮੁਜ਼ਾਹਰੇ ਹੋਏ ਹੈ, ਲਾਠੀ ਚਾਰਜ ਹੋਏ ਹੈ। ਯੂਰੇਨੀਅਮ ਹੁੰਦਾ ਹੈ, ਕੈਂਸਰ ਹੋ ਰਿਹਾ ਮਾਲਵੇ ਦੇ ਵਿੱਚ। ਇਹੀ ਪਾਣੀ ਪਾਕਿਸਤਾਨ ਦੇ ਵਿੱਚ ਜਾ ਰਹੇ ਹੈ। ਮਨੁੱਖਤਾ ਦੇ ਖਿਲਾਫ ਇਹ ਪਾਲਿਸੀ ਹੈ ਕਿ ਗੰਦਗੀ ਤੇ ਜ਼ਹਿਰ ਤੇ ਯੂਰੇਨੀਅਮ
ਤੁਸੀਂ ਪਾਣੀ ਦਰਿਆਵਾਂ ਦੇ ਵਿੱਚ ਪਾ ਰਹੇ ਹੋ। ਕਿਉਂ ਪਾ ਰਹੇ ਹੋ? ਕਿ ਇੱਥੇ ਸਿੱਖ ਰਹਿੰਦੇ ਹੈ, ਸਿੱਖਾਂ ਤੋਂ ਥੱਲੇ ਪਾਕਿਸਤਾਨ ਹੈ, ਜਿੱਥੇ ਮੁਸਲਮਾਨ ਰਹਿੰਦੇ ਹੈ, ਜਿੱਥੇ ਪਾਣੀ ਪੰਜਾਬ ਤੋਂ ਬਾਅਦ ਉੱਥੇ ਜਾਂਦੇ ਹੈ। ਅੱਜ ਜਿਹੜੀਆਂ ਡੈਮਾਂ ਸਤਲੁਜ ਦੇ ਉੱਤੇ, ਬਿਆਸ ਦੇ ਉੱਤੇ, ਰਾਵੀ ਦੇ ਉੱਤੇ, ਉੱਪਰ ਕਸ਼ਮੀਰ ਦੇ ਵਿੱਚ ਹਿੰਦੁਸਤਾਨ ਦੇ ਕਬਜ਼ੇ ਦੇ ਵਿੱਚ ਹੈ। ਇੱਕ ਵਾਰੀ ਇਹਨਾਂ ਨੇ ਜਦੋਂ ਖਾਲਿਸਤਾਨ ਦੀ ਸੋਚ ਵੱਧ ਰਹੀ ਸੀ, ਹਿੰਦੁਸਤਾਨ ਦੀ ਸਰਕਾਰ ਨੇ ਇਹਨਾਂ ਦੇ ਗੇਟ ਖੋਲ੍ਹਤੇ ਸੀਗੇ, ਬਹੁਤ ਨੁਕਸਾਨ ਹੋਇਆ। ਪਰ ਜੇ UN ਦੇ ਥੱਲੇ ਇਹ ਡੈਮਾਂ ਦੀ ਰਾਜ ਭਾਗ ਨਹੀਂ ਜਾਂਦਾ, ਇਹ ਇੱਕ ਮਿਲਟਰੀ ਦਾ ਹਥਿਆਰ ਹੈ ਜਿਹੜਾ ਹਿੰਦੂਤਵਾ ਸਾਡੇ ਉੱਤੇ ਵਰਤੂਗਾ। ਸਾਡੇ ਉੱਤੇ ਸਿਰਫ ਨਹੀਂ, ਥੱਲੇ ਸਾਰਾ ਪਾਕਿਸਤਾਨ ਰੁੜ ਜੂਗਾ। ਕਿਸੇ ਨੇ ਨਹੀਂ ਬਚਣਾ, ਨਾ ਮੁਸਲਮਾਨ, ਨਾ ਈਸਾਈ ਨੇ, ਨਾ ਹਿੰਦੂ ਨੇ, ਸਾਰਿਆਂ ਨੇ ਖਤਮ ਹੋ ਜਾਣਾ। ਪਰਮਾਣੂ ਹਥਿਆਰ ਇਹਨਾਂ ਦੇ ਕੋਲ ਹੈ। ਕਿਉਂ ਖਾਲਿਸਤਾਨ ਮੰਗਦੇ ਹਾਂ? ਅਸੀਂ ਅਮਨ ਚਾਹੁੰਦੇ ਹਾਂ ਕਿ ਇੱਕ ਦੇਸ਼ ਪਾਕਿਸਤਾਨ, ਕਮਿਊਨਿਸਟ ਚੀਨ, ਹਿੰਦੂ ਇੰਡੀਆ ਦੇ ਵਿਚਾਲੇ ਬਣ ਜੇ, ਜਿਹੜਾ ਕਿ ਇੱਕ ਬਫਰ ਸਟੇਟ ਹੋਵੇ, ਜਿਹਦੇ ਨਾਲ ਜਿਹੜੀ ਪਰਮਾਣੂ ਸ਼ਕਤੀ ਹੈ ਪਾਕਿਸਤਾਨ, ਚੀਨ ਤੇ ਹਿੰਦੂਤਵਾ ਦੀ, ਇਹ ਸਾਡਾ ਨੁਕਸਾਨ ਨਾ ਕਰ ਸਕੇ। ਦੱਖਣ ਏਸ਼ੀਆ ਦੇ ਵਿੱਚ ਹਮੇਸ਼ਾ ਦੇ ਲਈ ਅਮਨ ਪੈਦਾ ਹੋਵੇ। ਇਸ ਕਰਕੇ ਅਸੀਂ ਮਨੁੱਖਤਾ ਦੇ ਲਈ, ਆਪਣੀ ਕੌਮੀਅਤ ਦੇ ਲਈ ਆਪਣਾ ਦੇਸ਼ ਮੰਗਦੇ ਹਾਂ। ਸਾਥੋਂ ਗਲਤੀਆਂ ਹੋਈਆਂ, ਅਸੀਂ ਅਜੇ ਵੀ ਨਹੀਂ ਮੰਨਦੇ ਕਿ ਗਲਤੀਆਂ ਹੋਈਆਂ। ਕਿਉਂ ਕਰਕੇ ਅਸੀਂ ਆਪਣਾ ਦਿਮਾਗ ਵੇਲੇ ਸਿਰ ਇਸਤੇਮਾਲ ਨਹੀਂ ਕਰਦੇ। ਮੈਨੂੰ ਅਜੇ ਤੱਕ ਸਮਝ ਨਹੀਂ ਹੈ ਕਿ ਅਸੀਂ, ਸਾਡੇ ਬਜ਼ੁਰਗਾਂ ਨੇ, ਮੇਰੇ ਬਜ਼ੁਰਗ ਨੇ ਤਾਂ ਨਹੀਂ, ਜਿਹੜਾ ਇੱਥੇ ਮੰਚ ਦੇ ਵਿੱਚ ਗੱਲ ਹੋਈ ਹੈ ਕਿ ਆਜ਼ਾਦੀ ਦੇ ਲਈ ਸਿੱਖਾਂ ਨੇ ਬਹੁਤ ਖੂਨ ਦਿੱਤਾ। ਕਿਉਂ ਦਿੱਤਾ? ਸਿੱਖਾਂ ਨੂੰ ਕੋਈ ਵਾਅਦਾ ਹੋ ਗਿਆ ਸੀ, ਗਾਂਧੀ, ਨਹਿਰੂ, ਜਿਨ੍ਹਾਂ ਤੇ ਅੰਗਰੇਜ਼ਾਂ ਦਾ, ਕਿ ਤੁਹਾਡਾ ਵੀ ਭਵਿੱਖ ਦੇਖਿਆ ਜਾਊਗਾ। ਬਗੈਰ ਵਾਅਦੇ ਤੋਂ ਗਾਂਧੀ ਤੇ ਨਹਿਰੂ ਦੇ ਵਾਅਦਿਆਂ ਦੇ ਉੱਤੇ ਆ ਕੇ ਇਹਨਾਂ ਦਾ ਸਾਥ ਦੇਤਾ। ਅੱਜ ਸਾਧ ਸੰਗਤ ਜੀ, ਕੋਈ ਫਖਰ ਦੀ ਗੱਲ ਨਹੀਂ ਹੈ ਕਿ ਅਸੀਂ ਆਜ਼ਾਦੀ ਦੇ ਲਈ ਬਹੁਤ ਕੁਰਬਾਨੀ ਕੀਤੀ ਹੈ। ਅਸੀਂ ਗੁਲਾਮੀ ਦੇ ਲਈ ਆਪਣੇ ਬਜ਼ੁਰਗਾਂ ਨੂੰ ਸ਼ਹੀਦ ਕਰਵਾਇਆ ਤੇ ਅੱਜ ਅਸੀਂ ਸ਼ੇਖੀਆਂ ਮਾਰਦੇ ਹਾਂ। ਅੰਗਰੇਜ਼ ਨੇ, ਜਿਨ੍ਹਾਂ ਨੇ, ਗਾਂਧੀ ਤੇ ਨਹਿਰੂ ਨੇ ਆਪਣੇ ਆਪਣੇ ਦੇਸ਼ ਮੰਗੇ। ਜਿਹੜਾ ਸਿੱਖ ਅੱਜ ਪਾਕਿਸਤਾਨ 'ਚ ਹੈ ਉਹ ਮੁਸਲਮਾਨ ਦੇ ਗੁਲਾਮ ਹੈ। ਜਿਹੜਾ ਸਿੱਖ ਅੱਜ ਇੰਡੀਆ ਦੇ ਵਿੱਚ ਹੈ ਉਹ ਹਿੰਦੂ ਦੇ ਗੁਲਾਮ ਹੈ। ਕੋਈ ਸ਼ੱਕ ਹੋਵੇ ਤੇ ਹੱਥ ਖੜਾ ਕਰ ਦੋ। ਸਾਰੇ ਸਾਡੇ ਬੱਚੇ ਜਿਹੜੇ ਅੰਗਰੇਜ਼ਾਂ ਨੂੰ ਆਪਾਂ ਨੇ ਕੱਢਿਆ, ਜਿੱਥੇ ਆਪਾਂ ਫਖਰ ਨਾਲ ਗੱਲ ਕਰਦੇ ਹਾਂ ਕਿ ਅਸੀਂ ਜੰਗ ਆਜ਼ਾਦੀ ਦਾ ਜਿੱਤਿਆ, ਫਿਰ ਸਾਰੇ ਸਾਡੇ ਬੱਚੇ
ਅਮਰੀਕਾ, ਕੈਨੇਡਾ, ਬਰਤਾਨੀਆ, ਨਿਊਜ਼ੀਲੈਂਡ, ਆਸਟ੍ਰੇਲੀਆ ਅੰਗਰੇਜ਼ਾਂ ਦੇ ਮੁਲਕਾਂ ਦੇ ਵਿੱਚ ਕਿਉਂ ਜਾ ਰਹੇ ਹੈ? ਜੇ ਉਹਨਾਂ ਨੂੰ ਕੱਢਣਾ ਸੀ ਤੇ ਜੇ ਉਹਨਾਂ ਦੇ ਨਾਲ ਨਫ਼ਰਤ ਸੀ ਫਿਰ ਕਿਉਂ ਜਾ ਰਹੇ ਹੈ? ਕਿਉਂ ਕਰਕੇ ਅੰਗਰੇਜ਼ ਰਾਜ ਦੇ ਵਿੱਚ ਬਰਾਬਰਤਾ ਸੀ। ਮੁਸਲਮਾਨ, ਹਿੰਦੂ ਤੇ ਸਿੱਖ ਬਰਾਬਰ ਸੀ ਜਿੰਨਾ ਚਿਰ ਅੰਗਰੇਜ਼ ਇੱਥੇ ਰਿਹਾ। ਪਰ ਅੰਗਰੇਜ਼ ਦੇ ਜਾਣ ਤੋਂ ਬਾਅਦ ਅਸੀਂ ਗੁਲਾਮ ਹੈ। ਜਿਹੜੀ ਧਰਤੀ ਅੰਗਰੇਜ਼ ਛੱਡ ਕੇ ਗਿਆ ਇਸ ਨੂੰ ਸਵੀਕਾਰ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਜੇ ਅਸੀਂ ਅਗਲੀ ਮੰਜ਼ਿਲ ਆਜ਼ਾਦੀ ਦੇ ਵੱਲ ਵਧਣਾ ਹੈਗਾ, ਜੇ ਪੁਰਾਣੀ ਰੱਟ ਲਾਉਣੀ ਹੈ ਕਿ ਅਸੀਂ ਆਜ਼ਾਦੀ ਦੇ ਲਈ ਬਹੁਤ ਕੁਰਬਾਨੀਆਂ ਕੀਤੀਆਂ, ਮੈਂ ਤਾਂ ਨਹੀਂ ਸਮਝਦਾ ਇਹ ਕੁਰਬਾਨੀ ਆਜ਼ਾਦੀ ਲਈ ਹੋਈ ਹੈ ਕਿ ਗੁਲਾਮੀ ਦੇ ਲਈ ਹੋਈ ਹੈ। ਤੇ ਜਿਹੜੇ ਰਾਜ ਨੂੰ ਬਾਹਰ ਕੱਢਤਾ ਉੱਥੇ ਫੇਰ ਆਪਾਂ ਮੰਗਤੇ ਬਣ ਕੇ ਵੀਜ਼ੇ ਲੈ ਰਹੇ ਹੈ, ਉੱਥੇ ਹੀ ਵਸ ਰਹੇ ਹੈ। ਕਿਉਂ ਕਰਕੇ ਹੁਣ ਅਕਲ ਆਈ ਹੈ ਕਿ ਇਹਨਾਂ ਦੇਸ਼ਾਂ ਦੇ ਵਿੱਚ ਆਜ਼ਾਦੀ ਹੈ, ਬਰਾਬਰਤਾ ਹੈ ਔਰ ਅਸੀਂ ਆਪਣੇ ਮਜ਼ਹਬ ਨੂੰ, ਆਪਣੀ ਕੌਮ ਨੂੰ ਸਫਲਤਾ ਦੇ ਨਾਲ ਅਸੀਂ ਦਿਨ ਗੁਜ਼ਾਰ ਸਕਦੇ ਹਾਂ। ਸੋ ਸਾਧ ਸੰਗਤ ਜੀ, ਮੈਂ ਬੇਨਤੀ ਕਰਦਾ ਕਿ ਹੁਣ ਆਪਾਂ ਪੁਰਾਣੀ ਆਜ਼ਾਦੀ ਦੇ ਲਈ ਲੜਾਈ ਬੰਦ ਕਰੀਏ। ਕਿਉਂ ਕਰਕੇ ਬੜੀ ਮਖੌਲ ਦੀ ਗੱਲ ਹੈ ਕਿ ਕੁਰਬਾਨੀਆਂ ਕਰਕੇ ਅਸੀਂ ਅੱਜ ਪਾਕਿਸਤਾਨ ਦੇ ਵਿੱਚ ਮੁਸਲਮਾਨ ਦੇ ਗੁਲਾਮ ਹੈ, ਇੰਡੀਆ ਦੇ ਵਿੱਚ ਹਿੰਦੂ ਦੇ ਗੁਲਾਮ ਚ ਹੈ, ਤਾਂ ਫਿਰ ਕਾਹਦੀ ਆਜ਼ਾਦੀ ਹੈ? ਜਰਾ ਦਿਲ ਫੋੜ ਲਓ। ਰਾਤ ਨੂੰ ਜਦੋਂ ਸੌਂਗੇ ਸਰਾਣੇ ਤੇ ਸਿਰ ਰੱਖਿਓ ਔਰ ਸੋਚਿਓ ਕਿ ਮੈਂ ਗੱਲ ਠੀਕ ਕੀਤੀ ਹੈ ਕਿ ਗਲਤ ਕੀਤੀ ਹੈ। ਮੈਨੂੰ ਛਟੀਆਂ ਵੀ ਮਾਰ ਸਕਦੇ ਹੋ ਜੇ ਅਜੇ ਵੀ ਸੋਚਦੇ ਹੋ ਕਿ ਅਸੀਂ ਬਹੁਤ ਕੁਰਬਾਨੀਆਂ ਕੀਤੀਆਂ। ਤੁਹਾਨੂੰ ਪਤਾ ਗਾਂਧੀ ਤੇ ਨਹਿਰੂ ਨੇ ਉਹ ਮੁਲਕਾਂ ਦੇ ਨਾਲ ਦੋਸਤੀ ਪਾ ਲਈ ਸੀ, ਜਾਪਾਨ, ਜਰਮਨ, ਇਟਲੀ। ਉੱਥੇ ਹੀ ਸੁਭਾਸ਼ ਚੰਦਰ ਬੋਸ ਨੂੰ ਭੇਜਿਆ, ਉਸ ਨੇ ਨੈਸ਼ਨਲ ਫੌਜ ਬਣਾ ਲਈ ਇੰਡੀਆ ਦੀ ਜਾਪਾਨ ਦੇ ਨਾਲ। ਜਾਪਾਨ ਨੇ 1942 ਦੇ ਵਿੱਚ ਅੰਡੇਮਾਨ ਕਾਲਾ ਪਾਣੀ ਫਤਿਹ ਕਰ ਲਿਆ। ਮੈਂ ਇਸ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਨੂੰ ਚਿੱਠੀ ਲਿਖੀ ਹੈ ਕਿ ਤੇਰਾ ਬਿਆਨ ਹੈ ਕਿ ਸਾਰਿਆਂ ਦਾ ਨਾਂ ਆਜ਼ਾਦੀ ਦੇ ਵਿੱਚ ਨਹੀਂ ਆਇਆ, ਪਰ ਮੈਨੂੰ ਇਹ ਦੱਸ ਕਿ ਜਿਹੜਾ ਸੁਭਾਸ਼ ਚੰਦਰ ਬੋਸ ਨੂੰ ਤੁਸੀਂ ਸਾਰਿਆਂ ਨੇ ਬਾਹਰ ਭੇਜਿਆ ਸੀ ਸਾਡੀ ਆਜ਼ਾਦੀ ਦੇ ਲਈ, ਜਦੋਂ ਜਾਪਾਨ ਨੇ ਕਾਲਾ ਪਾਣੀ ਫਤਿਹ ਕਰ ਲਿਆ, ਫਿਰ ਸੁਭਾਸ਼ ਚੰਦਰ ਬੋਸ ਨੇ ਕਾਲਾ ਪਾਣੀ ਦੇ ਵਿੱਚ ਜਿਹੜੇ ਕੈਦੀ ਸੀ ਬਰਤਾਨੀਆ ਦੇ ਖਿਲਾਫ ਲੜ ਰਹੇ ਸੀਗੇ, ਜਾਪਾਨ, ਜਰਮਨ, ਇਟਲੀ, ਇਹ ਸਾਰੇ ਬਰਤਾਨੀਆ ਦੇ ਖਿਲਾਫ ਲੜ ਰਹੇ ਸੀਗੇ। ਫਿਰ ਸੁਭਾਸ਼ ਚੰਦਰ ਬੋਸ ਨੇ ਇਹਨਾਂ ਨੂੰ ਰਿਹਾ ਕਿਉਂ ਨਹੀਂ ਕਰਾਇਆ? ਹੁਣ ਇਹਦਾ ਕੀ ਜਵਾਬ ਹੈ? ਬੋਲਣ ਨਹੀਂ ਦਿੰਦੇ ਪਾਰਲੀਮੈਂਟ ਦੇ ਵਿੱਚ। ਜੇ ਅਸੀਂ ਚਲੇ ਵੀ ਜਾਂਦੇ ਹਾਂ, ਬਹੁਤ ਕੋਸ਼ਿਸ਼ ਕਰੀਦੀ ਹੈ, ਪਰ ਤਾਂ ਵੀ ਥੋੜਾ ਬਹੁਤਾ ਜੋ ਬੋਲਤਾ, ਪਰ ਇਹ ਗੱਲਾਂ ਪਾਰਲੀਮੈਂਟ 'ਚ ਹੋਣੀਆਂ ਚਾਹੀਦੀਆਂ ਕਿ ਸੁਭਾਸ਼ ਚੰਦਰ ਬੋਸ ਨੇ ਅੰਡੇਮਾਨ ਆਈਲੈਂਡਸ ਨੂੰ ਫਤਿਹ ਕਰਕੇ ਕਾਲਾ ਪਾਣੀ, ਤੇ ਫਿਰ ਸਾਰੇ ਜਿਹੜੇ ਸਾਡੇ ਆਜ਼ਾਦੀ ਦੇ ਘਲਾਟੀਏ ਸੀਗੇ, ਜਾਪਾਨ ਤੇ ਜਰਮਨ ਤੇ ਇਟਲੀ, ਅੰਗਰੇਜ਼ ਦੇ ਖਿਲਾਫ ਲੜ ਰਿਹਾ ਸੀ। ਇਹ ਕੈਦੀ ਵੀ ਅੰਗਰੇਜ਼ ਦੇ ਖਿਲਾਫ ਲੜ ਕੇ ਕੈਦ ਹੋਏ ਸੀ।
ਸੁਭਾਸ਼ ਚੰਦਰ ਬੋਸ ਨੇ ਕਿਉਂ ਨਹੀਂ ਰਿਹਾ ਕੀਤੇ। ਸੋ ਸਾਧ ਸੰਗਤ ਜੀ, ਇਹ ਸਾਰੀਆਂ ਗੱਲਾਂ ਸੋਚਣ ਵਾਲੀਆਂ ਤੇ ਬਹੁਤ ਅੱਛਾ ਕਰ ਰਹੇ ਹੋ ਦਲ ਖਾਲਸਾ ਵਾਲਿਆਂ ਨੇ ਜਿਹੜਾ ਮੌਕੇ ਸਿਰ ਇਹ ਕਨਵੈਨਸ਼ਨ ਕੀਤੀ ਹੈ। ਤੇ ਚੌੜਾ ਸਾਹਿਬ ਨੇ ਜੋ ਕੰਮ ਕੱਲ ਕੀਤਾ, ਇਹਦਾ ਫਾਇਦਾ ਇਹ ਹੋਇਆ ਕਿ ਉਹਨਾਂ ਨੇ ਕਰ ਵੀ ਲਿਆ ਪਰ ਨੁਕਸਾਨ ਨਹੀਂ ਹੋਇਆ। ਪਰ ਸੈਂਟਰ ਤੇ ਦੁਨੀਆ ਨੂੰ ਪਤਾ ਲੱਗ ਗਿਆ ਕਿ ਇੱਕ ਬੁੱਢੇ ਆਦਮੀ ਦੀ ਪੀੜ ਹੈ ਜਿਹੜੀ ਕਿ ਬਾਹਰ ਦਿਖਾਉਣ ਨੂੰ ਇਜਾਜ਼ਤ ਨਹੀਂ ਹੈ। ਕਾਂਗਰਸ ਵਾਲੇ ਕੋਈ ਗੱਲ ਨਹੀਂ ਕਰ ਰਹੇ। ਆ ਜਿਹੜੇ ਸਿੱਖ ਬਾਹਰ ਦੇ ਮੁਲਕਾਂ 'ਚ ਇੱਥੇ ਮਾਰੇ ਆ ਮੋਦੀ ਨੇ, ਨਾ ਬੀਜੇਪੀ ਨੇ, ਇਹ ਕਹਿੰਦੇ ਕਾਨੂੰਨ ਦੀ ਅਵਸਥਾ ਖਰਾਬ ਹੈ। ਜੋ ਚੌੜਾ ਸਾਹਿਬ ਨੇ ਗੱਲ ਕੀਤਾ, ਇਹੋ ਜਿਹੀ ਗੱਲ ਨਹੀਂ ਹੈ। ਕਾਨੂੰਨ ਦੀ ਅਵਸਥਾ ਖਰਾਬ ਨਹੀਂ ਹੈ। ਗੱਲ ਇਹ ਹੈ ਕਿ ਸਿੱਖ ਦੀ ਗੱਲ ਅੱਜ ਸੁਣੀ ਨਹੀਂ ਜਾਂਦੀ। ਇਹਨਾਂ ਸ਼ਬਦਾਂ ਦੇ ਨਾਲ ਮੁਬਾਰਕ ਦਿੰਦਾ ਹੋਇਆ ਦਲ ਖਾਲਸਾ ਨੂੰ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਸਮੁੱਚੀ ਲੀਡਰਸ਼ਿਪ ਅਤੇ ਸੰਗਤਾਂ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਜਾਣ ਦੀ ਖੇਚਲ ਨਾ ਕਰਿਓ। ਪੱਤਰਕਾਰ ਵੀਰ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਹੋਰ 10 ਮਿੰਟ ਬਾਅਦ ਸਮੁੱਚੀ ਲੀਡਰਸ਼ਿਪ ਨੇ ਅੱਜ ਦੀ ਇਸ ਕਨਵੈਨਸ਼ਨ ਦਾ ਨਿਚੋੜ ਤੁਹਾਡੇ ਨਾਲ ਸਾਂਝਾ ਕਰਨਾ ਹੈ। ਤੇ ਸਮੁੱਚੀ ਲੀਡਰਸ਼ਿਪ ਨੂੰ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਅੱਜ ਦੀ ਕਨਵੈਨਸ਼ਨ ਦੇ ਵਿੱਚ ਜੋ ਵੀ ਫੈਸਲਾ ਲੈਣਾ ਉਹ ਪੱਤਰਕਾਰਾਂ ਨਾਲ ਸਾਂਝਾ ਕਰਕੇ ਫਿਰ ਜਾਣਾ ਹੈ। ਸੋ ਪਹਿਲਾਂ ਜਾਣ ਦੀ ਖੇਚਲ ਨਾ ਕਰਨ। ਹੁਣ ਮੈਂ ਬੇਨਤੀ ਕਰੂੰਗਾ ਭਾਈ ਪਰਮਜੀਤ ਸਿੰਘ ਮੰਡ ਹੋਣਾ ਨੂੰ, ਕਾਰਜਕਾਰੀ ਪ੍ਰਧਾਨ ਦਲ ਖਾਲਸਾ। ਉਹਨਾਂ ਤੋਂ ਬਾਅਦ ਭਾਈ ਮੋਹਕਮ ਸਿੰਘ ਤਿਆਰ ਰਹਿਣ। ਉਹਨਾਂ ਤੋਂ ਬਾਅਦ ਭਾਈ ਪਰਮਜੀਤ ਸਿੰਘ ਗਾਜੀ ਤੇ ਭਾਈ ਹਰਪਾਲ ਸਿੰਘ ਚੀਮਾ ਜੀ ਸਾਰਿਆਂ ਦਾ ਧੰਨਵਾਦ ਕਰਨਗੇ। ਸੋ ਮੈਂ ਬੇਨਤੀ ਕਰਦਾ ਭਾਈ ਪਰਮਜੀਤ ਸਿੰਘ ਮੰਡ ਹੋਣਾ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਪੰਥਕ ਕਨਵੈਨਸ਼ਨ ਵਿੱਚ ਪਹੁੰਚੇ ਸਾਰੇ ਲੀਡਰਸ਼ਿਪ ਨੂੰ, ਸੰਗਤਾਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਗੱਲ ਕਹਿਣ ਤੋਂ ਪਹਿਲਾਂ ਮੈਂ ਸਿਰਫ ਇੱਕ ਲਾਈਨ ਦੇ ਵਿੱਚ ਇੱਕ ਜ਼ਿਕਰ ਕਰਨਾ ਚਾਹੁੰਦਾ ਜਿਹੜੀ ਕੱਲ ਘਟਨਾ ਵਾਪਰੀ ਆ। ਬਹੁਤਾ ਲੰਮਾ ਚੌੜਾ ਨਹੀਂ, ਸਹੀ ਹੋਇਆ, ਗਲਤ ਹੋਇਆ, ਕਦੋਂ ਹੋਇਆ, ਕਿੰਨੇ ਕੀਤਾ, ਕਿਉਂ ਕੀਤਾ, ਉਹ ਨਹੀਂ। ਇੱਕ ਗੱਲ ਸਿਰਫ ਮੈਂ ਉਹਦੇ 'ਚ ਕਹਿਣੀ ਚਾਹੁੰਦਾ ਕਿ ਜੇ ਭਾਈ ਨਰੈਣ ਸਿੰਘ ਚੌੜਾ ਨੇ ਭਾਰਤੀ ਕਾਨੂੰਨ ਦੇ ਮੁਤਾਬਕ ਕੁਝ ਗਲਤ ਕੀਤਾ ਤੇ ਸਜ਼ਾ ਕਾਨੂੰਨ ਨੇ ਉਹਨਾਂ ਨੂੰ ਦੇਣੀ ਆ। ਮੈਂ ਨਹੀਂ ਕਹਿੰਦਾ ਨਾ ਦਿਓ ਜਾਂ ਕੀ ਕਰੋ ਜਾਂ ਕੀ ਨਹੀਂ, ਇਹ ਉਹਨਾਂ ਦਾ ਵਿਸ਼ਾ ਆ। ਪਰ ਇੱਕ ਗੱਲ ਇੱਥੋਂ ਜ਼ਰੂਰ ਤੁਹਾਡੇ ਸਹਿਯੋਗ ਦੇ ਨਾਲ ਕਹਿਣੀ ਚਾਹੁੰਦਾ ਕਿ ਜਦੋਂ ਉਹਨਾਂ ਨੂੰ ਫੜ ਕੇ ਲਿਜਾ ਰਹੇ ਸੀ ਤੇ ਮਗਰੋਂ ਜਿਸ ਤਰੀਕੇ ਦੇ ਨਾਲ ਇੱਕ ਸ਼ਖਸ ਨੇ ਜਾਣ ਬੁੱਝ ਕੇ ਉਹਨਾਂ ਦੀ ਪੱਗ ਲਾਈ ਆ, ਔਰ ਇਹ ਵੀ ਖਬਰਾਂ ਬਾਹਰ ਆ ਰਹੀਆਂ ਕਿ ਉਹ ਜਿਹੜਾ ਇਨਸਾਨ ਆ ਉਹਦੀ ਪੁਸ਼ਟੀ ਤਾਂ ਅਜੇ ਹੋਵੇਗੀ, ਪਰ ਜਿੱਥੋਂ ਤੱਕ ਅਜੇ ਤੱਕ ਖਬਰਾਂ ਆਈਆਂ ਕਿ ਉਹ ਅਕਾਲੀ ਦਲ ਦਾ ਪਠਾਨਕੋਟ ਦਾ ਯੂਥ ਆਗੂ ਆ। ਤੇ ਅਕਾਲ ਤਖਤ ਸਾਹਿਬ ਨੂੰ ਸਾਡੀ ਇਹ ਅਪੀਲ ਆ ਵੀ ਭਾਰਤੀ ਕਾਨੂੰਨ ਨੇ ਜਿਹੜੀ ਸਜ਼ਾ ਭਾਈ ਨਰੈਣ ਸਿੰਘ ਚੌੜੇ ਨੂੰ ਦੇਣੀ ਉਹਦੇ ਬਾਰੇ ਕੋਈ ਨਹੀਂ ਸਾਨੂੰ ਗਿਲਾ ਸ਼ਿਕਵਾ, ਪਰ ਜੇ ਸਿੱਖ ਦੀ ਪੱਗ ਦਾ ਆਦਰ ਮਾਣ ਸਤਿਕਾਰ ਕਰਦੇ ਹੋ ਤੇ ਕੱਲ ਸ਼ਾਮੀ 6 ਵਜੇ ਤੱਕ, ਇਹ ਅਕਾਲ ਤਖਤ ਨੂੰ ਹਦਾਇਤ ਨਹੀਂ ਗੀ, ਇਹ ਉਸ ਬੰਦੇ ਨੂੰ ਹਦਾਇਤ ਆ, ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ ਸ਼ਾਮੀ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ। ਜੇ ਨਹੀਂ ਤੇ ਅਕਾਲ ਤਖਤ ਸਾਹਿਬ ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਫਿਰ ਇਹ ਆਦੇਸ਼ ਦੇਵੇ ਕਿ ਇਹੋ ਜਿਹੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ। ਜੇ ਉਹ ਵੀ ਨਹੀਂ ਹੁੰਦਾ ਤੇ ਕੱਲ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲੇਗਾ। ਮੈਂ ਨਹੀਂ ਕਹਿੰਦਾ ਕਿ ਪਰਸੋਂ ਜਾ ਕੇ ਅਸੀਂ ਬੰਦਾ ਢਾ ਲੈਣਾ, ਪਰ ਪਰਸੋਂ ਤੋਂ ਬਾਅਦ ਸੂਰਜ ਪੰਥ ਦਾ ਆਪੇ ਚੜ੍ਹੇਗਾ। ਫਿਰ ਪੰਥ ਆਪੇ ਫੈਸਲਾ ਕਰੇਗਾ ਕਿ ਇਹੋ ਜਿਹੇ ਅਨਸਰਾਂ ਦੇ ਨਾਲ ਕਿਵੇਂ ਨਜਿੱਠਣਾ।
ਤੇ ਸੋਚਣ ਲਈ ਮਜਬੂਰ ਅਸੀਂ ਇਹ ਹੁੰਨੇ ਆ ਕਿ ਇਹੋ ਜਿਹੇ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਲਈ ਅਸੀਂ ਤਰਲੋ ਮੱਛੀ ਹੋਣ ਡੇ, ਜਿਨ੍ਹਾਂ ਨੂੰ ਅਜੇ ਤੱਕ ਸਿੱਖ ਦੀ ਪੱਗ ਦੀ ਇੱਜ਼ਤ ਦਾ ਕੋਈ ਖਿਆਲ ਹੀ ਨਹੀਂ। ਲੜਾਈ 'ਚ ਪੱਗ ਲੱਥ ਜਾਂਦੀ ਆ, ਹੱਥੋਂ ਪਾਈ ਹੁੰਦਿਆਂ ਲੱਥਦੀ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਪਿੱਠ ਤੇ ਵਾਰ ਕਰਕੇ ਲਾਉਣ ਦੇ ਵਿੱਚ ਫਰਕ ਆ। ਸੋ ਇਹ ਬਰਦਾਸ਼ਤ ਨਹੀਂ ਹੋਏਗਾ। ਅੱਜ ਦੀ ਇਸ ਕਨਵੈਨਸ਼ਨ ਦੇ ਵਿੱਚ ਅਲੱਗ-ਅਲੱਗ ਲੀਡਰਸ਼ਿਪ ਇੱਥੇ ਪਹੁੰਚੀ ਹੈ, ਉਹਨਾਂ ਨੇ ਆਪੋ ਆਪਣੇ ਵਿਚਾਰ ਤੁਹਾਡੇ ਨਾਲ ਰੱਖੇ ਨੇ। ਸਾਂਝ ਦਾ ਏਕੇ ਦਾ ਇੱਕ ਪ੍ਰਸਤਾਵ ਆਇਆ ਕਿ ਸਾਨੂੰ ਜੰਮੂ ਕਸ਼ਮੀਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੂਰੀਅਤ ਦੀ ਏਕਾ ਸੀ, ਉਸ ਤਰੀਕੇ ਦੇ ਨਾਲ ਆਪਣਾ ਕੋਈ ਸਾਂਝਾ ਫਰੰਟ ਬਣਾਉਣਾ ਚਾਹੀਦਾ, ਬਣਨਾ ਚਾਹੀਦਾ। ਹਰ ਇੱਕ ਏਕੇ ਦਾ ਹਾਮੀ ਹੈ, ਪਰ ਉਹਦੇ ਵਿੱਚ ਇੱਕ ਗੱਲ ਸੋਚਣ ਵਾਲੀ ਹੈ ਸਾਡੀ ਸਮੂਹ ਲੀਡਰਸ਼ਿਪ ਦੇ ਲਈ ਕਿ ਏਕਾ ਜਿਹੜਾ ਆ ਉਹ ਸਟੇਜ ਦੇ ਉੱਤੇ ਇਕੱਠੇ ਹੋਣ ਦੇ ਨਾਲ ਨਹੀਂ ਹੁੰਦਾ। ਏਕਾ ਕਿਸੇ ਖਾਸ ਸਾਂਝੇ ਪ੍ਰੋਗਰਾਮ ਤੇ ਹੁੰਦਾ, ਮੰਜ਼ਿਲ ਤੇ ਹੁੰਦਾ। ਮੇਰੇ ਤੋਂ ਪਹਿਲਾਂ ਭਾਈ ਵਡਾਲਾ ਜੀ ਬੋਲ ਕੇ ਗਏ ਆ, ਉਹਨਾਂ ਨੇ ਏਮ ਦੀ ਗੱਲ ਕੀਤੀ ਵੀ ਸਾਡਾ ਨਿਸ਼ਾਨਾ ਕੀ ਆ, ਔਰ ਸਾਡਾ ਏਕਾ ਸਾਡੇ ਨਿਸ਼ਾਨੇ ਤੇ ਹੋਏਗਾ, ਔਰ ਸਾਡਾ ਨਿਸ਼ਾਨਾ ਖਾਲਿਸਤਾਨ ਦੀ ਪ੍ਰਾਪਤੀ ਹੈ। ਅਸੀਂ ਦਲ ਖਾਲਸਾ ਵੱਲੋਂ ਇੱਥੇ ਇਸ ਗੱਲ ਦਾ ਐਲਾਨ ਸਾਡੇ ਬਜ਼ੁਰਗਾਂ ਵੀ ਕੀਤਾ ਔਰ ਅਗਲੀ ਪੀੜ੍ਹੀ ਵੀ ਕਰਦੀ ਹੈ ਕਿ ਬਿਨਾਂ ਖਾਲਿਸਤਾਨ ਦੀ ਪ੍ਰਾਪਤੀ ਤੋਂ ਸਾਡਾ ਥੱਲੇ ਕੋਈ ਸੰਘਰਸ਼ ਨਹੀਂ। ਪਰ ਜਿਹੜੀਆਂ ਧਿਰਾਂ ਇੱਥੇ ਬਾਕੀ ਪਹੁੰਚੀਆਂ ਨੇ, ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ ਅਸੀਂ ਖਾਲਿਸਤਾਨ ਲਈ ਸੰਘਰਸ਼ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ ਉਹ ਆਨੰਦਪੁਰ ਸਾਹਿਬ ਦੇ ਮਤੇ ਤੇ ਰਹਿਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਕੋਈ ਜਲੀਲ ਨਹੀਂ ਕਰਦੇ। ਉਹਨਾਂ ਦਾ ਆਪਣੀ ਜਗ੍ਹਾ ਸਟੈਂਡ ਠੀਕ ਆ, ਪਰ ਉਹਨਾਂ ਅੱਗੇ ਸਾਡੀ ਇੱਕ ਬੇਨਤੀ ਆ ਕਿ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖਾਲਿਸਤਾਨ ਦੇ ਝੰਡੇ ਨੂੰ ਚੁੱਕ ਕੇ ਅੱਗੇ ਵਧ ਰਿਹਾ ਆ, ਤੇ ਅਸੀਂ ਤੁਹਾਡੇ ਤੋਂ ਇਹ ਆਸ ਰੱਖਦੇ ਹਾਂ ਕਿ ਤੁਸੀਂ ਸਾਡੀ ਪਿੱਠ ਨੰਗੀ ਨਾ ਹੁੰਦੇ। ਜੇ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਤੁਰ ਸਕਦੇ ਤੇ ਘੱਟੋ ਘੱਟ ਘਰਾਂ ਦੇ ਵਿੱਚ ਅਰਦਾਸ ਕਰਿਆ ਜੇ ਕਿ ਇੱਕ ਨਾ ਇੱਕ ਦਿਨ ਅਸੀਂ ਖਾਲਿਸਤਾਨ ਦੀ ਮੰਜ਼ਿਲ ਤੇ ਜ਼ਰੂਰ ਪਹੁੰਚੀਏ। ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਖਾਲਿਸਤਾਨ ਦੇ ਲਈ ਬਹੁਤ ਕੁਝ ਕਰਨਾ ਬਾਕੀ ਆ, ਸਿਰ ਜੋੜ ਕੇ ਬਹਿਣਾ ਉਹਦੀ ਸ਼ੁਰੂਆਤ ਆ, ਔਰ ਉਹਦਾ ਇੱਕ ਮੁੱਢ ਅੱਜ ਇੱਥੋਂ ਅਸੀਂ ਬੰਨਣ ਜਾ ਰਹੇ ਹਾਂ। ਇਹਦੇ ਬਾਰੇ ਅੱਗੇ ਵਿਚਾਰਾਂ ਹੋਣਗੀਆਂ, ਪਰ ਇੱਕ ਜ਼ਿੰਮੇਵਾਰੀ ਜਿਹੜੀ ਇਸ ਲਹਿਰ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣ ਦੀ ਬਣਦੀ ਆ, ਉਹ ਸਾਨੂੰ ਨਿਭਾਉਣੀ ਪਏਗੀ। ਇਹ ਸ਼ਬਦ ਅੱਜ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਆ ਕਿ ਜਿੰਨੇ ਖਾਲਿਸਤਾਨ ਦਾ ਨਾਰਾ ਲਾਇਆ ਉਹਦੇ ਪਰਸੋਂ ਸਾਰੇ ਦਾ ਸਾਰਾ ਪਰਿਵਾਰ ਜਿੱਦਾਂ ਮਾਰ ਦੇਣਾ ਹੁੰਦਾ। ਇਹ ਲੋਕਾਂ 'ਚ ਪੇਸ਼ ਕੀਤਾ ਜਾਂਦਾ ਵੀ ਜਿੰਨੇ ਖਾਲਿਸਤਾਨ ਕਿਹਾ, ਜਿਵੇਂ ਉਹ ਮੋਢਿਆਂ ਤੇ 47 ਟੰਗੀ ਫਿਰਦਾ ਤੇ ਤੁਰੇ ਫਿਰਦੇ ਹਰ ਇੱਕ ਬੰਦੇ ਨੂੰ ਮਾਰੇਗਾ। ਇਹ ਡਰ ਸਰਕਾਰਾਂ ਨੇ ਸਾਡੇ ਮਨਾਂ ਦੇ ਵਿੱਚ ਪਾਇਆ, ਸਾਡੇ ਲੋਕਾਂ ਦੇ ਮਨਾਂ 'ਚ ਪਾਇਆ, ਪਰ ਅਸਲ ਦੇ ਵਿੱਚ ਤੇ ਖਾਲਿਸਤਾਨ ਇਹ ਨਹੀਂ ਨਾ। ਤੇ ਜਿਹੜੀ ਖਾਲਿਸਤਾਨ ਦੀ ਅਸਲੀ ਪਰਿਭਾਸ਼ਾ ਆ ਉਹ ਸਾਨੂੰ ਲੋਕਾਂ ਦੇ ਵਿੱਚ ਲੈ ਕੇ ਜਾਣੀ ਪਏਗੀ, ਔਰ ਅਸੀਂ ਇਹ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈਨੇ ਆ। ਬੇਸ਼ੱਕ ਉਹਦੇ ਲਈ ਸਾਲਾਂ ਲੱਗਣ, ਪਰ ਬਹੁਤ ਜਲਦ ਇਹਦੇ ਬਾਰੇ ਪ੍ਰੋਗਰਾਮ ਲਿਖਿਆ ਜਾਏਗਾ, ਪਿੰਡੋਂ ਪਿੰਡ ਪਹੁੰਚ ਕੀਤੀ ਜਾਏਗੀ, ਔਰ ਇਹ ਪਹੁੰਚ ਖਾਲਿਸਤਾਨ ਦੀ ਵਿਚਾਰਧਾਰਾ ਨੂੰ ਲੈ ਕੇ ਕੀਤੀ ਜਾਏਗੀ, ਨਾ ਕਿ ਕਿਸੇ ਹੋਰ ਮੁੱਦੇ ਦੇ ਉੱਤੇ। ਸੋ ਇਹ ਜ਼ਿੰਮੇਵਾਰੀ ਅਸੀਂ ਆਪਣੇ ਮੋਢਿਆਂ ਤੇ ਲੈਨੇ ਆ, ਪਰ ਇਹ ਮੋਢੇ ਤਾਂ ਖਲੋਤੇ ਰਹਿਣਗੇ ਜੇ ਬਾਕੀ ਧਿਰਾਂ ਦੀ ਸਾਨੂੰ ਸਹਿਯੋਗ ਹੋਏਗਾ। ਸੋ ਉਸ ਸਹਿਯੋਗ ਦੀ ਅਸੀਂ ਤੁਹਾਡੇ ਕੋਲੋਂ ਮੰਗ ਜ਼ਰੂਰ ਕਰਦੇ ਕਿ ਅਸੀਂ ਖੜੀਏ, ਔਰ ਉਹਦੇ ਨਾਲ ਹੀ 4 ਚੀਜ਼ਾਂ ਨੇ ਜਿਹੜੀਆਂ ਖਾਲਿਸਤਾਨ ਦੀ ਪ੍ਰਾਪਤੀ ਤੇ ਉਹ ਪਹਿਲਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ। ਉਹ ਕਿਹੜੀਆਂ ਕਿਹੜੀਆਂ ਨੇ? ਲੋਕਾਂ ਦੇ ਵਿੱਚ ਜੋ ਜਾਣਿਆ ਤੇ ਲੋਕ ਅੱਗੋਂ ਪੁੱਛਦੇ ਨੇ ਵੀ ਕੀ ਹੋਊਗਾ, ਕਿੱਦਾਂ ਦਾ ਹੋਊਗਾ, ਕਿਵੇਂ ਦਾ ਹੋਏਗਾ, ਸਾਡਾ ਕੀ ਉੱਥੇ ਰੋਲ ਹੋਏਗਾ। ਉਹ 4 ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਪਹਿਲਾ, ਖਾਲਿਸਤਾਨ ਦਾ ਰਾਜਨੀਤਿਕ ਢਾਂਚਾ ਕਿਹੋ ਜਿਹਾ ਹੋਏਗਾ। ਦੂਸਰਾ, ਖਾਲਿਸਤਾਨ ਦਾ ਸਮਾਜਿਕ ਢਾਂਚਾ ਕਿਹੋ ਜਿਹਾ ਹੋਏਗਾ। ਤੀਸਰਾ, ਖਾਲਿਸਤਾਨ ਦਾ ਕਾਨੂੰਨੀ ਢਾਂਚਾ ਕਿਹੋ ਜਿਹਾ ਹੋਏਗਾ। ਤੇ ਚੌਥਾ, ਖਾਲਿਸਤਾਨ ਦਾ ਧਾਰਮਿਕ ਢਾਂਚਾ ਕਿਹੋ ਜਿਹਾ ਹੋਏਗਾ। ਇਹ 4 ਅਹਿਮ ਸਵਾਲ ਨੇ ਸਾਡੇ ਸਾਹਮਣੇ। ਇਹਨਾਂ ਚੌਵਾਂ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਆ, ਔਰ ਇਹ ਸਵਾਲ ਬੜੇ ਡੂੰਘੇ ਨੇ। ਇਹ ਕੋਈ 10 ਦਿਨਾਂ ਜਾਂ 15 ਜਾਂ 20 ਦਿਨਾਂ ਦੀ ਖੇਡ ਨਹੀਂ ਆ ਕਿ ਇਹਦੇ ਬਾਰੇ ਜਵਾਬ ਲਿਆਂਦੇ ਜਾਣ। ਪਰ ਮੈਂ ਆਪਣੇ ਪੜ੍ਹੇ ਲਿਖੇ ਵਰਗ ਨੂੰ, ਜਿਹੜਾ ਯੂਨੀਵਰਸਿਟੀਆਂ 'ਚ ਬੈਠਾ ਨੌਜਵਾਨ ਆ, ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠਾ ਇਨਸਾਨ ਆ, ਜਿਹਦੀ ਰੁਚੀ ਹੈ ਇਸ ਚੀਜ਼ ਦੇ ਵਿੱਚ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਜਿਹਦਾ ਜਿਸ ਵਿਸ਼ੇ ਦੇ ਉੱਤੇ ਮਹਾਰਤ ਆ, ਜੇ ਕੋਈ ਇਕਨੋਮੀ ਨੂੰ ਸਮਝਦਾ ਆ ਤੇ ਉਹ ਇਕਨੋਮੀ ਦੀ ਪੜ੍ਹਾਈ ਕਰਕੇ ਖਾਲਿਸਤਾਨ ਦਾ ਇਕਨੋਮਿਕਲ ਸਟਰਕਚਰ ਕਿਹੋ ਜਿਹਾ ਹੋਵੇਗਾ ਉਹਦੇ ਤੇ ਕੰਮ ਕਰੇ। ਜਿਹਦੀ ਮਹਾਰਤ ਲਾਅ ਦੇ ਵਿੱਚ ਆ,
ਜਿਹੜੇ ਵਕੀਲ ਨੇ ਉਹ ਸਾਡੇ ਇਤਿਹਾਸ ਨੂੰ ਫੋਲਣ ਔਰ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਖਾਲਿਸਤਾਨ ਦਾ ਕਾਨੂੰਨ ਕਿਹੋ ਜਿਹਾ ਹੋਵੇਗਾ ਇਹਦਾ ਇੱਕ ਖਾਕਾ ਤਿਆਰ ਕਰੀਏ। ਸਾਡੇ ਇਸ ਖਾਲਿਸਤਾਨ ਦੇ ਵਿੱਚ ਧਾਰਮਿਕ ਕਿਸ ਤਰੀਕੇ ਦੀ ਦੁਨੀਆ ਵਸੇਗੀ, ਅਸੀਂ ਕਿਵੇਂ ਲੋਕਾਂ ਨੂੰ ਖੁੱਲ੍ਹ ਦੇਵਾਂਗੇ, ਔਰ ਇੱਥੋਂ ਤੱਕ ਵੀ ਖੁੱਲ੍ਹ ਕਿ ਜੇ ਕੋਈ ਧਰਮ ਨੂੰ ਨਹੀਂ ਵੀ ਮੰਨਦਾ ਤਾਂ ਵੀ ਉਹਨੂੰ ਅਸੀਂ ਕਿਵੇਂ ਬਰਾਬਰਤਾ ਦੇਵਾਂਗੇ, ਇਹਦਾ ਖਾਕਾ ਵੀ ਸਾਨੂੰ ਤਿਆਰ ਕਰਨਾ ਪਏਗਾ। ਔਰ ਇਹ ਸਾਰੀਆਂ ਚੀਜ਼ਾਂ ਕਰਨੀਆਂ ਬਹੁਤ ਜ਼ਰੂਰੀ ਨੇ। ਔਰ ਸਭ ਤੋਂ ਅਖੀਰਲੀ ਤੇ ਸਭ ਤੋਂ ਮੇਨ ਤੇ ਸਭ ਤੋਂ ਪਹਿਲੀ ਵੀ ਮੈਂ ਕਹਾਂ, ਅਖੀਰਲੀ ਵੀ ਤੇ ਪਹਿਲੀ ਵੀ, ਉਹ ਇਹ ਆ ਕਿ ਲੋਕ ਅੱਜ ਜਿਹਦੇ ਕੋਲ ਵੀ ਜਾਓ ਉਹ ਸਭ ਤੋਂ ਪਹਿਲਾਂ ਉਹ ਸੋਚਦਾ ਵੀ ਮੇਰੇ ਸ਼ਾਮ ਨੂੰ ਚੁੱਲ੍ਹੇ ਤੇ ਰੋਟੀ ਕਿਵੇਂ ਪੱਕੇਗੀ। ਖਾਲਿਸਤਾਨ ਦੀ ਇਕਨੋਮੀ ਸਾਨੂੰ ਡਿਫਾਈਨ ਕਰਨੀ ਪਏਗੀ। ਔਰ ਮੈਂ ਹੈਰਾਨ ਹੈ ਇਸ ਚੀਜ਼ ਦੇ ਲਈ, ਖੈਰ ਮੈਂ ਨਾਂ ਤਾਂ ਨਹੀਂ ਲੈਣਾ, ਪਰ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਵੀ ਵੱਸਦੇ ਨੇ ਕਿ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਲੈ ਕੇ ਜਾਣਾ ਸੀ, ਜਿਨ੍ਹਾਂ ਖਾਲਿਸਤਾਨ ਸਹੀ ਪਰਿਭਾਸ਼ਾ ਦੁਨੀਆ 'ਚ ਵਿਚਾਰਨੀ ਸੀ, ਪਹੁੰਚਾਉਣੀ ਸੀ, ਉਹ ਤੇ ਅੱਜ ਇੰਨੇ ਢਹਿੰਦੀ ਕਲਾ 'ਚ ਚਲੇ ਗਏ ਨੇ। ਸਾਨੂੰ ਕੋਈ ਪਰਸੋਂ ਚੌਥ ਬੰਦਾ ਮਿਲਿਆ, ਉਹ ਕਹਿੰਦਾ ਖਾਲਿਸਤਾਨ ਤਾਂ ਨਹੀਂ ਬਣਦਾ, ਹਿੰਦੂ ਰਾਸ਼ਟਰ ਬਣੇਗਾ। ਤੇ ਕਿਹਾ ਕਿੰਨੇ, ਮੈਂ ਨਾਂ ਨਹੀਂ ਲੈਂਦਾ ਉਹਦਾ, ਪਰ ਉਹ ਇਨਸਾਨ ਆ ਜਿਹੜਾ ਇਸ ਏਰੀਏ ਦੇ ਵਿੱਚ ਧਰਮ ਪ੍ਰਚਾਰ ਦਾ ਇੱਕ ਚਿਹਰਾ ਆ। ਜੇ ਧਰਮ ਵਾਲੇ ਬੰਦੇ ਇਹ ਗੱਲਾਂ ਕਰਨਗੇ ਤੇ ਆਮ ਦੁਨੀਆ ਦਾ ਕੀ ਹੋਏਗਾ? ਇਹ ਢਹਿੰਦੀ ਕਲਾ ਦੀਆਂ ਗੱਲਾਂ ਬੰਦ ਕੀਤੀਆਂ ਜਾਣ। ਕਹਿੰਦਾ ਜੀ 2 ਘੰਟੇ 'ਚ ਚੜੋਗੇ ਤੇ ਖਾਲਿਸਤਾਨ 'ਚ ਬਾਹਰ ਹੋ ਜਾਇਆ ਕਰਨਾ। ਉਹ ਮੈਂ ਕਿਹਾ ਹੁਣ ਜੇ ਦੁਨੀਆ ਦੀ ਨਹੀਂ ਸਮਝ ਤੇ ਘੱਟੋ ਘੱਟ ਇਹੋ ਜਿਹੀ ਬਿਆਨਬਾਜ਼ੀ ਤਾਂ ਨਾ ਕਰੋ। ਇਹਦੇ ਨਾਲੋਂ ਨਿੱਕੇ ਮੁਲਕ ਨੇ ਜਿੱਥੇ ਤੁਸੀਂ ਜਹਾਜ਼ਾਂ ਤੇ ਚੜ੍ਹ ਕੇ ਜਾਣ ਲਈ ਔਖੇ ਹੁੰਦੇ ਹੋ ਵੀ ਘੁੰਮ ਆਈਏ 4 ਦਿਨ ਜਾ ਕੇ, ਖਾਲਿਸਤਾਨ ਜਿਹੜਾ ਬਣਨਾ ਇਹਦੇ ਨਾਲੋਂ ਕਿਤੇ ਨਿੱਕੇ ਨੇ, ਤੇ ਤੁਸੀਂ ਉੱਥੇ ਜਾ ਕੇ ਉਹਨਾਂ ਦੀਆਂ ਬੈਂਕਾਂ ਦੇ ਵਿੱਚ ਆਪਣੇ ਪੈਸੇ ਜਮ੍ਹਾਂ ਕਰਾਉਂਦੇ ਹੋ ਵੀ ਉੱਥੇ ਸੁਰੱਖਿਅਤ ਰਹਿਣਗੇ। ਸੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚੋਂ ਬਾਹਰ ਨਿਕਲੀਏ। ਸਾਡੇ ਵਿੱਚ ਇੱਥੇ ਬਹੁਤ ਸਾਰੇ ਸੱਜਣ ਮਿੱਤਰ ਉਹ ਵੀ ਬੈਠੇ ਨੇ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਪਰ ਸਟੇਜ ਤੋਂ ਸਮਾਂ ਨਹੀਂ ਮਿਲ ਪਾਇਆ। ਮੈਂ ਉਹਨਾਂ ਦਾ ਖਾਸ ਤੌਰ ਤੇ ਜ਼ਿਕਰ ਕਰਕੇ ਆਪਣੀ ਅਗਲੀ ਗੱਲ ਕਰਨੀ ਹੈ ਕਿ ਬਾਬਾ ਚਮਕੌਰ ਸਿੰਘ ਜੀ ਭਾਈ ਰੂਪਾ ਵਾਲੇ, ਬਾਬਾ ਅਵਤਾਰ ਸਿੰਘ ਜੀ ਸਾਦਾ ਵਾਲਾ, ਬਾਬਾ ਰੇਸ਼ਮ ਸਿੰਘ ਜੀ ਸੁਖਰਾਣਾ, ਇਹਨਾਂ ਦੇ ਜਥੇ ਇੱਥੇ ਪਹੁੰਚੇ ਨੇ, ਇਹਨਾਂ ਦਾ ਧੰਨਵਾਦ। SFS ਤੋਂ ਹਰਮਨ ਆਏ ਨੇ, ਉਹਨਾਂ ਨੇ ਜਿੰਨੇ ਆਏ ਨੇ ਸਾਥੀ ਉਹਨਾਂ ਦਾ ਧੰਨਵਾਦ। ਔਰ ਖਾਸ ਤੌਰ ਤੇ ਸਾਨੂੰ ਸੰਦੇਸ਼ ਜਿਹੜੇ ਵਿਦੇਸ਼ਾਂ 'ਚੋਂ ਪਹੁੰਚੇ ਨੇ, ਓਨਟਾਰੀਓ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਔਰ ਉਹਨਾਂ ਨੇ ਇਸ ਪ੍ਰੋਗਰਾਮ ਦੀ ਜਿੱਥੇ ਸ਼ਲਾਘਾ ਕੀਤੀ ਆ ਉੱਥੇ ਹੀ ਇਸ ਯਕੀਨ ਵੀ ਦਿਵਾਇਆ ਕਿ ਉਹ ਖਾਲਿਸਤਾਨ ਦੀ ਮੂਵਮੈਂਟ ਦੇ ਲਈ ਕੰਮ ਕਰ ਰਹੀ ਹਰ ਧਿਰ, ਹਰ ਇਨਸਾਨ ਦੇ ਨਾਲ ਖੜੇ ਨੇ ਔਰ ਅੱਗੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿਣਗੇ। ਸੋ ਸਾਡੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਵਖਰੇਵੇਂ ਨੇ। ਭਾਜੀ ਕੰਵਰਪਾਲ ਉਹਦੇ ਬਾਰੇ ਗੱਲ ਕਰ ਗਏ ਨੇ, ਪਰ ਸਾਨੂੰ ਘੱਟੋ ਘੱਟ ਕਿਸੇ ਨਾ ਕਿਸੇ ਪੁਆਇੰਟ ਤੇ ਸਾਂਝ ਪਾਉਣੀ ਪਏਗੀ। ਇੱਕ ਗੱਲ ਨੂੰ ਮੈਂ ਬੜਾ ਇਲੈਬੋਰੇਟ ਕਰਕੇ ਮਾਫੀ ਮੰਗਣੀ ਚਾਹੁੰਦਾ ਹਾਂ। ਇਤਿਹਾਸ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਵਾਪਰਿਆ ਆ ਜਿਹਦੇ ਨਾਲ ਸਾਡੀਆਂ ਦੋ ਰਾਇਆਂ ਹੋਈਆਂ। ਅੱਧੇ ਉਸ ਨੂੰ ਸਹੀ ਮੰਨਦੇ, ਅੱਧੇ ਗਲਤ ਮੰਨਦੇ ਨੇ। ਔਰ ਬਹੁਤ ਕੁਝ ਇਹੋ ਜਿਹਾ ਵੀ ਆ ਕਿ ਜਿਹੜੇ ਉਹਨਾਂ ਸ਼ਖਸਾਂ ਦੇ ਦੁਆਰਾ ਕੀਤਾ ਗਿਆ ਜਿਹੜੇ ਹੈ ਖਾਲਿਸਤਾਨੀ ਪੰਥਕ, ਪਰ ਬਹੁਤ ਸਾਰੀ ਦੁਨੀਆ ਉਹਨਾਂ ਦੇ ਕਿਸੇ ਇੱਕ ਐਕਸ਼ਨ ਨੂੰ ਗਲਤ ਮੰਨਦੀ ਹੈ ਤੇ ਕੁਝ ਦੁਨੀਆ ਸਾਡੀ ਸਹੀ ਮੰਨਦੀ ਹੈ। ਮੈਂ ਉਸ ਪੀੜ੍ਹੀ ਦਾ ਨਹੀਂ ਆ, ਸਾਡੀ ਅਗਲੀ ਖਾਲਿਸਤਾਨੀ ਪੀੜ੍ਹੀ ਉਸ ਇਤਿਹਾਸ ਦੀ ਗਵਾਹ ਨਹੀਂ ਗਈ, ਪਰ ਜੋ ਹੋਇਆ ਉਹ ਸਾਡਾ ਇਤਿਹਾਸ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜੇ ਕਿਸੇ ਇੱਕ ਖਾਸ ਐਕਸ਼ਨ ਦੇ ਨਾਲ ਪੰਥ ਦੇ ਵਿੱਚ ਦੁਫਾੜ ਪਿਆ ਆ, ਜੇ ਕਿਸੇ ਇੱਕ ਖਾਸ ਘਟਨਾ ਦੇ ਨਾਲ ਪੰਥ ਦੇ ਵਿੱਚ ਦੁਫਾੜ ਪਿਆ ਆ, ਤੇ ਸੱਚਾਈ ਇਹ ਆ ਅੱਜ ਉਸ ਪੁਰਾਣੇ ਨੂੰ ਖੋਦ ਕੇ ਵੀ ਅਸੀਂ ਕੋਈ ਏਕਤਾ ਨਹੀਂ ਕਰਨ ਦੇ। ਮੈਂ ਕਿਸੇ ਨੂੰ ਸਹੀ ਜਾਂ ਗਲਤ ਨਹੀਂ ਕਹਿ ਰਿਹਾ, ਪਰ ਇਹ ਕਹਿ ਰਿਹਾ ਕਿ ਜਦੋਂ ਤੱਕ ਅਸੀਂ ਮੰਜ਼ਿਲ ਤੱਕ ਪਹੁੰਚ ਨਹੀਂ ਜਾਂਦੇ, ਘੱਟੋ ਘੱਟ ਸਾਨੂੰ ਦਿਲ ਵੱਡਾ ਕਰਕੇ ਆਪਣੇ ਆਪਸੀ ਵਖਰੇਵੇਂ ਇੱਕ ਪਾਸੇ ਰੱਖਣੇ ਪੈਣਗੇ, ਤਾਂ ਹੀ ਇੱਕ ਮੰਚ ਤੇ ਇਕੱਠੇ ਹੋ ਪਾਵਾਂਗੇ, ਨਹੀਂ ਤੇ ਨਹੀਂ ਹੋ ਪਾਉਣਾ। ਦਿਲ ਵੱਡੇ ਕਰਨੇ ਪੈਣਗੇ। ਇਤਿਹਾਸ ਦੀਆਂ ਚੀਜ਼ਾਂ ਨੂੰ ਹਾਲ ਦੀ ਘੜੀ ਛੱਡ ਦੇਣਾ ਸਮੇਂ ਦੀ ਮੰਗ ਆ। ਤੁਸੀਂ ਆਪੋ ਆਪਣੀ ਜਗ੍ਹਾ ਤੇ ਜਿਸ ਚੀਜ਼ ਦੇ ਬਾਰੇ ਜੋ ਸਟੈਂਡ ਰੱਖਦੇ ਹੋ ਪਰਸਨਲੀ ਰੱਖੋ, ਕੋਈ ਜ਼ਬਰਦਸਤੀ ਇੱਕ ਦੂਸਰੇ ਦਾ ਸਟੈਂਡ ਨਹੀਂ ਬਦਲ ਸਕਦਾ। ਪਰ ਮੈਂ ਸਮਝਦਾ ਕਿ ਉਹਨੂੰ ਪਬਲਿਕ ਦੇ ਵਿੱਚ ਉਛਾਲ ਕੇ, ਪਬਲਿਕ ਦੇ ਵਿੱਚ ਉਭਾਰ ਕੇ ਅਸੀਂ ਪੰਥਕ ਏਕਾ ਨਹੀਂ ਕਰ ਸਕਦੇ। ਸਾਨੂੰ ਪੰਥਕ ਏਕੇ ਵੱਲ ਵਧਣਾ ਪੈਣਾ। ਦੁਨੀਆ ਜਿਹੜੀ ਸਾਨੂੰ ਕੁੱਟ ਰਹੀ ਆ, ਜਿਹੜਾ ਹਿੰਦੁਸਤਾਨ ਸਾਨੂੰ ਮਾਰ ਰਿਹਾ ਆ, ਉਹ ਇੱਕ ਪੁਆਇੰਟ ਤੇ ਆ। ਤੁਸੀਂ ਕੱਲ ਦੀ ਘਟਨਾ ਤੋਂ ਬਾਅਦ ਵੇਖੋ ਹੋਇਆ ਕੀ ਆ। ਚਾਹੇ ਅਕਾਲ ਇੱਕ ਮੰਚ ਤੇ ਇਕੱਠੇ ਹੋਈਏ, ਕੱਲਾ ਮੰਚ ਹੀ ਨਹੀਂ, ਉਹਦੀ ਇੱਕ ਏਮ ਮਿੱਥੀ ਹੈ ਕਿ ਆਹ ਸਾਡਾ ਨਿਸ਼ਾਨਾ ਆ, ਇਹਦੇ ਲਈ ਅਸੀਂ ਇਕੱਠੇ ਹੋ ਕੇ ਤੁਰਨਾ ਆ ਔਰ ਉਹਦਾ ਅੱਜ ਮੁੱਢ ਬੰਨੀਏ, ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ
ਇਹ ਇੱਕ ਇਕੱਠ ਜਿਹੜਾ ਆ ਉਹ ਆਮ ਇਕੱਠਾਂ ਵਾਂਗੂ ਹੋ ਕੇ ਤੇ ਬੁਲਾਰਿਆਂ ਦੇ ਭਾਸ਼ਣਾਂ ਤੱਕ ਸੀਮਤ ਨਾ ਰਹਿ ਜੇ। ਇਹਦੇ ਵਿੱਚੋਂ ਕੁਝ ਪੰਥਕ ਏਕਾ ਨਿਕਲੇ, ਉਹਦੀ ਮਿਸਾਲ ਅੱਜ ਅਸੀਂ ਦੇ ਕੇ ਜਾਈਏ। ਜੇ ਉਹਦਾ ਸਟਰਕਚਰ ਅੱਜ ਨਹੀਂ ਦੇ ਸਕਦੇ, ਘੱਟੋ ਘੱਟ ਉਹਦੀ ਹਾਮੀ ਅੱਜ ਭਰ ਦਈਏ। ਸਟਰਕਚਰ ਆਉਣ ਵਾਲੇ ਮਹੀਨੇ, 2 ਮਹੀਨੇ, 3 ਮਹੀਨਿਆਂ ਤੱਕ ਅਸੀਂ ਉਹਦਾ ਜਾਰੀ ਕਰੀਏ ਔਰ ਫਿਰ ਉਹਦੇ ਉੱਤੇ ਕੰਮ ਕਰੀਏ। ਸੋ ਇੰਨੀਆਂ ਗੱਲਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਖਾਲਿਸਤਾਨ ਦੀ ਪ੍ਰਾਪਤੀ ਦੀ ਅਰਦਾਸ ਕਰਦਾ ਹੈ। ਗੁਰੂ ਮਹਾਰਾਜ ਅੱਗੇ ਰਾਜ ਕਰੇਗਾ, ਖਾਲਸਾ ਦੀ ਅਰਦਾਸ ਕਰਦਾ ਆ, ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਆ ਔਰ ਇਸ ਗੱਲ ਦੀ ਆਸ ਕਰਦਾ ਆ ਕਿ ਇੱਕ ਨਾ ਇੱਕ ਦਿਨ ਗੁਰੂ ਮਹਾਰਾਜ ਸਾਨੂੰ ਸਾਡੀ ਆਜ਼ਾਦੀ ਬਖਸ਼ਣਗੇ। ਪਰ ਨੌਜਵਾਨੋ, ਇਹਦੇ ਲਈ ਸੀਰੀਅਸ ਹੋਵੋ, ਇਹਨੂੰ ਸਮਾਂ ਦੇਣਾ ਸ਼ੁਰੂ ਕਰੋ। ਸੰਘਰਸ਼ ਕਰਾਂਗੇ ਤੇ ਆਜ਼ਾਦੀ ਸਾਡੀ ਝੋਲੀ ਦੇ ਵਿੱਚ ਪਏਗੀ। ਘਰ ਬੈਠਿਆਂ ਸਾਨੂੰ ਕਿਸੇ ਨੇ ਕੁਝ ਨਹੀਂ ਜੇ ਦੇਣਾ, ਇਹ ਦੁਨੀਆ ਦਾ ਸਿਧਾਂਤ ਆ। ਸੋ ਅਮਰੀਕਾ, ਕੈਨੇਡਾ ਤੋਂ ਆਸ ਰੱਖੋ, ਪਰ ਉਹਨਾਂ ਦੇ ਉੱਤੇ ਹੀ ਆਸ ਰੱਖ ਛੱਡੋ, ਇਹ ਕੋਈ ਤਰੀਕਾ ਨਹੀਂਗਾ। ਸੰਘਰਸ਼ ਆਪ ਕਰੀਏ, ਇਹ ਮੁਲਕ ਸਾਡੀ ਪਿੱਠ ਤੇ ਖਲੋਣਗੇ ਔਰ ਸਾਡਾ ਖਾਲਿਸਤਾਨ ਦੁਨੀਆ ਲਈ ਇੱਕ ਮਾਡਲ ਬਣੇਗਾ। ਇਹ ਸਾਡਾ ਤੁਹਾਡੇ ਨਾਲ ਵਾਅਦਾ ਆ। ਇੰਨੀਆਂ ਗੱਲਾਂ ਦੇ ਨਾਲ ਖਿਮਾ ਮੰਗਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਪਰਮਜੀਤ ਸਿੰਘ ਜੀ ਮੰਡ, ਕਾਰਜਕਾਰੀ ਪ੍ਰਧਾਨ ਦਲ ਖਾਲਸਾ। ਸੰਗਤ ਨੂੰ ਬੇਨਤੀ ਹੈ, ਕਿਸੇ ਨੇ ਜਾਣਾ ਨਹੀਂ। ਸਾਂਝਾ ਪ੍ਰੋਗਰਾਮ ਅਜੇ ਆਪਾਂ ਸਟੇਜ ਤੋਂ ਅਨਾਉਂਸ ਕਰਨਾ। ਸਿਰਫ ਸਾਡੇ ਕੋਲੇ 2 ਬੁਲਾਰੇ ਨੇ। ਹੁਣ ਮੈਂ ਬੇਨਤੀ ਕਰਾਂਗਾ ਭਾਈ ਮੋਹਕਮ ਸਿੰਘ ਜੀ ਨੂੰ, ਉਹਨਾਂ ਤੋਂ ਬਾਅਦ ਭਾਈ ਪਰਮਜੀਤ ਸਿੰਘ ਜੀ ਗਾਜੀ ਤਿਆਰ ਰਹਿਣ। ਉਸ ਤੋਂ ਬਾਅਦ ਸਾਂਝਾ ਪ੍ਰੋਗਰਾਮ ਸਟੇਜ ਤੋਂ ਦਿੱਤਾ ਜਾਏਗਾ। ਸੰਗਤ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਨੇ ਜਾਣਾ ਨਹੀਂ। ਸਾਂਝਾ ਪ੍ਰੋਗਰਾਮ ਜਿਹੜਾ ਸਟੇਜ ਵੱਲੋਂ ਸਮੁੱਚੀ ਲੀਡਰਸ਼ਿਪ ਵੱਲੋਂ ਦਿੱਤਾ ਜਾਣਾ, ਉਹ ਆਪਾਂ ਸਾਰਿਆਂ ਨੇ ਜ਼ਰੂਰ ਲੈ ਕੇ ਜਾਣਾ। ਹੁਣ ਭਾਈ ਮੋਹਕਮ ਸਿੰਘ ਤੇ ਫਿਰ ਪ੍ਰਸ਼ਾਦਾ ਤਿਆਰ ਹੈ, ਪ੍ਰਸ਼ਾਦਾ ਛਕ ਕੇ ਫਿਰ ਸਜਣ ਦੀ ਕਿਰਪਾਲਤਾ ਕਰਨੀ। ਸਰਦਾਰ ਮੋਹਕਮ ਸਿੰਘ ਜੀ। ਗੁਰੂ ਸਵਾਰੇ ਖਾਲਸਾ ਜੀ, ਦਲ ਖਾਲਸਾ ਵੱਲੋਂ ਬਹੁਤ ਹੀ ਸੋਹਣੇ ਤੇ ਸੁਚੱਜੇ ਪ੍ਰੋਗਰਾਮ ਵਿੱਚ ਪੰਥ ਦੀ ਚੜ੍ਹਦੀ ਕਲਾ, ਸਿੱਖਾਂ ਦੀ ਰਾਜ ਸੱਤਾ ਦੀ ਗੱਲ ਐਸੇ ਸਮਾਗਮ ਵਿੱਚ ਆਇਓ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣੇ ਵਿਚਾਰ ਮੈਂ ਭਾਈ ਕਬਰਪਾਲ ਸਿੰਘ ਜੀ ਦੇ ਵੀ ਸੁਣੇ ਔਰ ਮੰਡ ਸਾਹਿਬ ਜੀ ਮੇਰੇ ਕੋਲ ਹੁਣੇ ਇੱਥੋਂ ਬੋਲ ਕੇ ਗਏ ਆ। ਇਸ ਜਥੇਬੰਦੀ ਦੇ ਨਾਲ ਬਹੁਤ ਪੁਰਾਣੀ ਵਾਕਫੀ ਸੀ। ਜਦ ਤੋਂ ਇਹ ਬਣੇ ਸਰਦਾਰ ਗੁਜਿੰਦਰ ਸਿੰਘ ਜੀ, ਜਸਵੰਤ ਸਿੰਘ ਜੀ ਠੇਕੇਦਾਰ, ਭਾਈ ਸਤਨਾਮ ਸਿੰਘ ਜੀ, ਹਰਸਿਮਰਨ ਸਿੰਘ ਜੀ, ਉਹ ਜਿਹੜੇ ਲੋਕ ਸਨ, ਬੜੀਆਂ ਕੁਰਬਾਨੀਆਂ ਕੀਤੀਆਂ, ਬੜੇ ਤਸੀਹੇ ਚੱਲੇ। ਸੰਤ ਜਰਨੈਲ ਸਿੰਘ ਜੀ ਦੀ ਗ੍ਰਿਫਤਾਰੀ ਵੇਲੇ ਜਹਾਜ਼ ਵੀ ਅਗਵਾ ਕੀਤਾ ਦੁਨੀਆ ਨੂੰ ਦੱਸਣ ਵਾਸਤੇ ਕਿ ਸੰਤ ਜਰਨੈਲ ਸਿੰਘ ਜੀ ਕੀ ਚੀਜ਼ ਨੇ ਔਰ ਸਿੱਖਾਂ ਦੀ ਸਮੱਸਿਆ ਕੀ ਹੈ। ਉੱਥੋਂ ਚੱਲਦੇ ਹੋਏ ਅੱਜ ਤੱਕ ਧਾਮੀ ਸਾਹਿਬ ਜੀ ਨੇ ਔਰ ਇਸੇ ਤਰ੍ਹਾਂ ਭਾਈ ਪੌੜਾ ਸਾਹਿਬ ਸਤਨਾਮ ਸਿੰਘ ਜੀ ਹੁਰਾਂ ਨੇ, ਭਾਈ ਕਬਰਪਾਲ ਸਿੰਘ ਵਰਗੇ ਉੱਚੇ ਸੁੱਚੇ ਤੇ ਸਿਆਣੇ ਸੁਲਝੇ ਹੋਏ ਦਿਮਾਗ ਰੱਖਣ ਵਾਲੇ ਵੀਰਾਂ ਨੇ, ਜੋ ਇਸ ਜਥੇਬੰਦੀ ਦੀ, ਪੰਥ ਦੀ, ਸਮਾਜ ਦੀ, ਸਿੱਖ ਸਿਧਾਂਤ ਦੀ ਔਰ ਸਿੱਖਾਂ ਦੀ ਰਾਜ ਸੱਤਾ ਦੀ ਗੱਲ ਕਰਨ ਦੀ ਇਹ ਢੰਗ, ਇਹ ਤਰੀਕੇ ਅਪਣਾਏ, ਉਹ ਸ਼ਲਾਘਾਯੋਗ ਨੇ। ਮੇਰੇ ਤੋਂ ਪਹਿਲਾਂ ਮਾਨ ਸਾਹਿਬ ਜੀ ਨੇ ਬੜੀਆਂ ਵੱਡੀਆਂ ਗੱਲਾਂ ਕਹੀਆਂ। ਵੱਡੇ ਲੀਡਰ, ਸਿਆਣੇ ਲੀਡਰ ਔਰ ਇਸ ਤਰ੍ਹਾਂ ਤਜਰਬੇ ਵਿੱਚੋਂ ਨਿਕਲੇ ਹੋਏ, ਹੰਡੇ ਹੋਏ ਨੇ ਔਰ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਸ਼ਖਸੀਅਤਾਂ ਬੋਲ ਕੇ ਗਈਆਂ ਨੇ। ਸਭ ਦਾ ਹੀ ਧੰਨਵਾਦੀ ਆ। ਦਾਸ ਬਹੁਤ ਲੰਮੇ ਸਮੇਂ ਤੋਂ ਵੇਖਦਾ ਆਇਆ ਇਹਨਾਂ ਜਥੇਬੰਦੀਆਂ ਦੇ ਸੰਘਰਸ਼ ਨੂੰ, ਵਿਚਰ ਕੇ ਵੀ ਤੇ ਆਪਣੇ ਹੱਡਾਂ ਨਾਲ ਰਗੜ ਕੇ ਵੀ। ਵੀਰੋ, ਏਕੇ ਵਰਗੀ ਕੋਈ ਚੀਜ਼ ਨਹੀਂ। ਵਿਚਾਰਾਂ ਦੇ ਵਖਰੇਵੇਂ ਰਹਿੰਦੇ ਨੇ, ਰਹਿਣਗੇ, ਇਹ ਹਟ ਨਹੀਂ ਸਕਦੇ। ਗੁਰੂ ਕਾਲ ਵਿੱਚ ਵੀ ਸੀ, ਬਾਅਦ 'ਚ ਸੀ, ਪਰ ਇਹਨਾਂ ਨੂੰ ਪਿੱਛੇ ਸਿੱਟਿਆ ਜਾ ਸਕਦਾ ਹੈ, ਇਹਨਾਂ ਨੂੰ ਪਰੇ ਹਟਾਇਆ ਜਾ ਸਕਦਾ ਹੈ, ਇਹਨਾਂ ਨੂੰ ਛੱਡ ਕੇ ਅਗਾਂਹ ਨਵੀਂ ਗੱਲ ਕੀਤੀ ਜਾ ਸਕਦੀ ਹੈ, ਜਿਸ ਵਿੱਚ ਸਾਨੂੰ ਅੱਜ ਸਾਰਿਆਂ ਨੂੰ ਸਿਰ ਜੋੜ ਕੇ ਬੈਠਣ ਦੀ ਜ਼ਰੂਰਤ ਹੈ। ਦੂਜੀ ਗੱਲ ਮੈਂ ਕਰਕੇ ਸਮਾਪਤੀ ਕਰਾਂ। ਸਾਡੇ ਸਾਹਮਣੇ ਇੱਕ ਮਿਸਾਲ ਹੈ ਕਿ ਨਵਾਬ ਕਪੂਰ ਸਿੰਘ ਨੇ ਕਹਿਤਾ
ਕਿ ਦਲ ਖਾਲਸਾ ਬਣਾਇਆ ਜਾਂਦਾ ਹੈ। ਇਹ ਦਲ ਖਾਲਸਾ ਦੇ ਨਾਲ ਜੁੜਿਆ ਹੋਇਆ ਸ਼ਬਦ ਹੈ। ਦਲ ਖਾਲਸਾ ਉਹਨਾਂ ਨੇ ਬਣਾਇਆ ਸੀ ਸਭ ਤੋਂ ਪਹਿਲਾਂ, ਔਰ ਉਸ ਦੇ ਪਹਿਲੇ ਮੁਖੀ ਵੀ ਸਨ। ਔਰ ਹਾਲਾਤ ਐਸੇ ਸੀ, ਇੱਕ ਜਥੇਬੰਦੀ ਵੀ ਸੂਤਰ ਨਹੀਂ ਆਉਂਦਾ ਸੀ। ਉਹਨਾਂ ਨੇ ਕਿਹਾ ਦਲ ਖਾਲਸਾ ਦੇ ਵਿੱਚ ਬੁੱਢਾ ਦਲ ਵੱਖਰਾ, ਤਰਨਾ ਦਲ ਵੱਖਰਾ ਹੈ। ਫਿਰ ਤਰਨਾ ਦਲ ਦੇ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਸੀ, ਉਹਨਾਂ ਨੇ 5 ਹਿੱਸਿਆਂ 'ਚ ਵੰਡਿਆ, ਫਿਰ 12 ਮਿਸਲਾਂ 'ਚ, ਤੇ ਫਿਰ ਉਹਨੂੰ ਸਿੱਖ ਰਾਜ 'ਚ ਲੈ ਕੇ ਆਂਦਾ। ਇਹਨਾਂ ਗੱਲਾਂ ਤੋਂ ਬਹੁਤਾ ਨਾ ਘਬਰਾਇਆ ਕਰੋ, ਇਹ ਛੋਟੀਆਂ ਗੱਲਾਂ ਨੇ। ਉਹ ਸਾਡੇ ਬਜ਼ੁਰਗ ਸਾਨੂੰ ਰਸਤਾ ਵਿਖਾ ਕੇ ਗਏ ਆ। ਇਸ ਰਸਤੇ ਤੇ ਚੱਲ ਕੇ ਆਪਾਂ ਬਹੁਤ ਦੂਰ ਤੱਕ ਜਾ ਸਕਦੇ ਹਾਂ। ਮੈਂ ਇੱਕ ਗੱਲ ਕਹਾਂ, ਅੱਜ ਵੀ ਸਾਨੂੰ 2 ਫਰੰਟਾਂ ਤੇ ਲੜਾਈ ਲੜਨੀ ਪਵੇਗੀ। ਉਹ ਹਾਲਾਤ ਦੇਖੋ ਕਿ ਸਾਡੇ ਗੁਰਦੁਆਰਿਆਂ ਦੇ ਪ੍ਰਬੰਧ ਦਾ ਕੀ ਹਾਲਾਤ ਹੈ, ਉਸ ਬਾਰੇ ਸੋਚਣ ਲਈ ਇਹਨਾਂ ਜਥੇਬੰਦੀਆਂ ਸਾਰੀਆਂ ਨੂੰ, ਮਾਨ ਸਾਹਿਬ ਤੋਂ ਲੈ ਕੇ ਦਲ ਖਾਲਸਾ, ਬਾਕੀ ਸਭ ਨੂੰ ਸੋਚਣਾ ਪਏਗਾ ਕਿ ਉਸ ਦਾ ਕੀ ਕਰਨਾ ਹੈ। ਕੋਈ ਇੱਕ ਜਾਂ ਦੋ ਕੁਛ ਨਹੀਂ ਕਰ ਸਕਣਗੇ, ਸਭ ਨੂੰ ਇਕੱਠਿਆ ਹੋਣਾ ਪਏਗਾ, ਸਭ ਨੂੰ ਸਿਰ ਜੋੜ ਕੇ ਬੈਠਣਾ ਪਵੇਗਾ। ਇਹ ਸਾਡਾ ਮੁੱਢ, ਸਾਡਾ ਇੱਥੇ ਹੀ ਪੰਥ ਹੈ। ਦੂਜੀ ਗੱਲ, ਪੰਜਾਬ ਦੀ ਧਰਤੀ ਦੇ ਵਾਰਸ ਤੁਸੀਂ ਹੋ। ਜੇ ਇਹਦੀ ਵਾਰਸ ਦੀ ਸ਼ਕਤੀ ਤੁਹਾਡੇ ਵਿਰੋਧੀਆਂ ਕੋਲ ਰਹੇਗੀ, ਫਿਰ ਵੀ ਅੱਗੇ ਨਹੀਂ ਵਧਿਆ ਜਾ ਸਕੇਗਾ। ਤੇ ਜੇ ਤੁਸੀਂ ਇਸ ਨਿਸ਼ਾਨੇ ਦੀ ਗੱਲ, ਜੋ ਦਲ ਖਾਲਸਾ ਸਰਦਾਰ ਸਿਮਰਜੀਤ ਸਿੰਘ ਮਾਨ ਤੇ ਹਜ਼ਾਰਾਂ ਸਿੰਘਾਂ ਨੇ ਕੁਰਬਾਨੀਆਂ ਕਰਕੇ ਦਿੱਤਾ, ਸਾਨੂੰ ਬੜੀ ਵੱਡੀ ਕੁਰਬਾਨੀ ਕੀਤੀ ਹੈ ਪੰਥ ਨੇ, ਸ਼ਹੀਦਾਂ ਨੇ, ਉਸ ਨੂੰ ਵੀ ਛੱਡਿਆ ਨਹੀਂ ਜਾ ਸਕਦਾ। ਇਸ ਸਾਰੀ ਲੜਾਈ ਨੂੰ ਆਪਣੇ ਦਿਮਾਗ ਵਿੱਚ, ਆਪਣੇ ਦਾਇਰੇ ਵਿੱਚ, ਆਪਣੇ ਵਿਚਾਰ ਵਿੱਚ ਲੈ ਕੇ ਅੱਗੇ ਵਧਾਂਗੇ। ਕੋਈ ਕਾਰਨ ਨਹੀਂ ਕਿ ਤੁਸੀਂ ਪ੍ਰਾਪਤੀ ਨਾ ਕਰ ਸਕੋ। ਮੈਂ ਇੰਨੀਆਂ ਬੇਨਤੀ ਕਰਦਾ ਹੋਇਆ ਸਰਦਾਰ ਦਲ ਖਾਲਸਾ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਆ। ਮੈਂ ਭਾਈ ਕੰਵਰਪਾਲ ਸਿੰਘ ਨੂੰ ਸਪੈਸ਼ਲ ਤੌਰ ਤੇ ਕਹਾਂਗਾ, ਭਾਈ ਕੰਵਰਪਾਲ ਸਿੰਘ ਹਰ ਘਰ 'ਚ ਨਹੀਂ ਜੰਮਦੇ, ਐਸੇ ਲੀਡਰ ਹਰ ਜਗ੍ਹਾ ਨਹੀਂ ਹੁੰਦੇ। ਤਕੜਾ ਹੋ, ਮੋਢੇ ਚੌੜੇ ਕਰ ਅਤੇ ਸਾਰਿਆਂ ਨੂੰ ਨਾਲ ਲੈ, ਮਾਨ ਸਾਹਿਬ ਦੇ ਨਾਲ ਖੜੇ ਹੋ ਕੇ ਵੱਡੀ ਲੜਾਈ ਲੜੋ, ਤਕੜੇ ਹੋਵੋ। ਮੈਂ ਇੰਨੀਆਂ ਬੇਨਤੀਆਂ ਕਰਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਸਿਮਰ ਬੇਨਤੀ ਕਰਦੇ ਹਾਂ ਭਾਈ ਪਰਮਜੀਤ ਸਿੰਘ ਜੀ ਗਾਜੀ, ਉਹ ਵੀ ਸਟੇਜ ਤੇ ਆਉਣ ਤੇ ਸੰਗਤਾਂ ਨੂੰ ਸੰਬੋਧਿਤ ਹੋਣ। ਪਿੰਡ ਲੰਡੇਕੇ ਤੋਂ ਹਰਪ੍ਰੀਤ ਸਿੰਘ ਜੀ, ਜਗਮੋਹਨ ਸਿੰਘ ਜੀ ਬਹੁਤ ਵੱਡਾ ਜਥਾ ਲੈ ਕੇ ਆਇਆ, ਧੰਨਵਾਦ ਕਰਦੇ ਹਾਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਵੀ ਸਿੰਘ ਪਹੁੰਚਿਆ, ਧੰਨਵਾਦ ਹੈ। ਬਾਬਾ ਪਾਲਾ ਸਿੰਘ ਜੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਹੈ। ਚਮਕੌਰ ਸਿੰਘ ਜੀ ਖਾਰਾ, ਭਾਈ ਅਮਰਜੀਤ ਸਿੰਘ ਜੀ ਡਾਲਾ, ਬਲਦੇਵ ਸਿੰਘ ਗਗੜਾ, ਗਗਨਦੀਪ ਸਿੰਘ, ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਅਕੈਡਮੀ ਤੋਤਾ ਸਿੰਘ ਵਾਲੇ ਤੋਂ, ਸਰਬਜੀਤ ਗੁਰਬਖਸ਼ੀਸ਼ ਸਿੰਘ ਜੀ ਤੇ DPS ਸਿੰਘ ਜੀ ਕੋਚ ਦੋਨੇ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਹੈ। ਪਰਮਜੀਤ ਸਿੰਘ ਜੀ ਗਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਖਾਲਸਾ ਦੇ ਵੱਲੋਂ ਬੁਲਾਈ ਗਈ ਅੱਜ ਦੀ ਕਨਵੈਨਸ਼ਨ ਦੇ ਵਿੱਚ ਪਹੁੰਚੀ ਸਮੁੱਚੀ ਲੀਡਰਸ਼ਿਪ ਤੇ ਸਮੂਹ ਸੰਗਤ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਇਕੱਤਰਤਾ ਦਾ ਜੋ ਵਿਸ਼ਾ ਸੀ, ਟਰਾਂਸਨੈਸ਼ਨਲ ਰਿਪਰੈਸ਼ਨ, ਜੋ ਦੁਨੀਆ ਭਰ ਦੇ ਵਿੱਚ ਹਿੰਦੁਸਤਾਨ ਦੀ ਹਕੂਮਤ ਦੇ ਵੱਲੋਂ ਸਿੱਖਾਂ ਦੇ ਉੱਪਰ ਇੱਕ ਜ਼ਬਰ ਦੀ ਨੀਤੀ ਲਾਗੂ ਕੀਤੀ ਜਾ ਰਹੀ, ਤੇ ਉਹਦੇ ਮੱਦੇਨਜ਼ਰ ਸਾਨੂੰ ਕੀ ਕਰਨਾ ਚਾਹੀਦਾ। ਮੈਂ ਸੀਮਤ ਸਮੇਂ ਦੇ ਵਿੱਚ ਇਹਦੇ ਬਾਰੇ ਦੇ ਵਿੱਚ ਹੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗਾ ਕਿ ਜਿਸ ਨੂੰ ਅੱਜ ਦੀ ਬੋਲੀ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਕਿਹਾ ਜਾ ਰਿਹਾ ਹੈ ਕਿ ਵਿਦੇਸ਼ਾਂ ਦੇ ਵਿੱਚ ਸਿੱਖ ਆਗੂ ਤੇ ਸਿੱਖ ਆਜ਼ਾਦੀ ਪਸੰਦ ਆਗੂਆਂ ਦੇ ਜਿਹੜੇ ਕਤਲ ਹੋ ਰਹੇ ਆ ਜਾਂ ਉਹਨਾਂ ਦੇ ਉੱਪਰ ਹਮਲੇ ਹੋ ਰਹੇ, ਜਾਂ ਕੈਨੇਡਾ ਦੇ ਵਿੱਚ ਇੱਕ ਬੜੀ ਵੱਡੀ ਵਿਆਪਕ ਹਿੰਸਾ ਦੀ ਮੁਹਿੰਮ ਦੇ ਵਿੱਚ ਇੰਡੀਅਨ ਸਟੇਟ ਦੇ ਟੌਪ ਪੋਲੀਟੀਕਲ ਲੀਡਰਸ਼ਿਪ ਦਾ ਨਾਮ ਆਇਆ, ਇਹਨਾਂ ਦੀ ਏਜੰਸੀਆਂ ਦਾ ਨਾਮ ਆਇਆ। ਇਹ ਸਾਰਾ ਵਰਤਾਰਾ ਕੋਈ ਨਵਾਂ ਨਹੀਂ ਹੈ। 80ਵਿਆਂ ਦੇ ਵਿੱਚ ਵੀ ਇਹ ਸਾਰਾ ਵਰਤਾਰਾ ਵਾਪਰਿਆ। ਉਸ ਸਮੇਂ ਵੀ ਯੂਰਪ ਦੇ ਵਿੱਚ, ਕੈਨੇਡਾ ਦੇ ਵਿੱਚ ਇੰਡੀਅਨ ਸਟੇਟ ਵੱਲੋਂ ਸਿੱਖਾਂ ਦੇ ਕਤਲ ਕੀਤੇ ਗਏ, ਬੜੇ ਵੱਡੇ ਕਾਰਨਾਮੇ ਹਿੰਸਾ ਦੇ ਜਿਹੜੇ ਉਹ ਸਰਅੰਜਾਮ ਦਿੱਤੇ ਗਏ। ਜਿਹੜੇ ਡਿਪਲੋਮੈਟ ਇੰਡੀਆ ਨੇ ਵਾਪਸ ਭੇਜੇ, ਇਹ ਵੀ ਕੋਈ ਅਨਪ੍ਰੈਸੀਡੈਂਟਡ ਗੱਲ ਨਹੀਂ ਸੀਗੀ। ਹੁਣ ਜਿਹੜੇ 6 ਭੇਜੇ ਨੇ
ਉਸ ਸਮੇਂ ਵੀ ਮਲੋਏ ਕ੍ਰਿਸ਼ਨ ਧਾਰ ਸਮੇਤ ਜਿਹੜੇ ਉਸ ਸਮੇਂ ਕੈਨੇਡਾ ਦੇ ਵਿੱਚ ਇੰਡੀਆ ਦੇ ਡਿਪਲੋਮੈਟ ਸੀ ਉਹ ਵੀ ਵਾਪਸ ਭੇਜੇ ਸੀਗੇ। ਪਰ ਉਦੋਂ ਜਿਹੜੀ ਗੱਲ ਸਿੱਖ ਕਹਿੰਦੇ ਰਹੇ ਕਿ ਇਹ ਸਾਰੇ ਕਾਸੇ ਦੇ ਪਿੱਛੇ ਇੰਡੀਅਨ ਸਟੇਟ ਦਾ ਹੱਥ ਹੈ, ਇਹ ਗੱਲ ਦੁਨੀਆ ਨੇ ਕਦੇ ਮੰਨੀ ਨਹੀਂ ਸੀਗੀ। ਹਾਲਾਂਕਿ ਉਹਨਾਂ ਨੂੰ ਪਤਾ ਸੀਗੀ, ਉਹਨਾਂ ਨੇ ਮੰਨੀ ਨਹੀਂ। ਪਰ ਹੁਣ ਦੇ ਸਮੇਂ ਦੇ ਵਿੱਚ ਇਸ ਗੱਲ ਦਾ ਫਰਕ ਹੈ ਕਿ ਉਹ ਮੰਨ ਵੀ ਰਹੇ ਨੇ, ਉਹ ਇਹ ਗੱਲ ਕਹਿ ਵੀ ਰਹੇ ਆ। ਸੋ ਇਹਦੇ ਵਾਸਤੇ ਦੋ ਚੀਜ਼ਾਂ ਪਹਿਲਾਂ ਦੇ ਨਾਲੋਂ ਬਦਲੀਆਂ ਨੇ। ਇੱਕ ਗੱਲ ਤਾਂ ਇਹ ਕਿ ਇੰਨੇ ਲੰਬੇ ਸਮੇਂ ਦੇ ਸ਼ਹਾਦਤਾਂ ਦੇ ਦੌਰ ਨੇ ਤੇ ਭਾਈ ਨਿੱਜਰ ਦੀ ਸ਼ਹਾਦਤ ਨੇ ਜਿਹੜਾ ਇਸ ਪੰਜਾਬ ਦੀ ਧਰਤੀ ਦੇ ਉੱਪਰ ਸ਼ਹੀਦਾਂ ਦਾ ਪਵਿੱਤਰ ਖੂਨ ਡੁੱਲਿਆ, ਉਹਨੇ ਇੱਕ ਵਾਜਬੀਅਤ ਸਾਡੇ ਸੰਘਰਸ਼ ਨੂੰ ਦਿੱਤੀ। ਤੇ ਦੂਸਰੀ ਜਿਹੜੀ ਗੱਲ ਹੈ ਉਹ ਗੁਰੂ ਮਹਾਰਾਜ ਨੇ ਐਸੀ ਵਿਧ ਬਣਾਈ ਹੈ ਕਿ ਦੂਸਰੀ ਸੰਸਾਰ ਜੰਗ ਤੋਂ ਬਾਅਦ ਜੋ ਸੰਸਾਰ ਦਾ ਨਿਜ਼ਾਮ ਸਿਰਜਿਆ ਗਿਆ ਸੀਗਾ, ਹੁਣ ਇਸ ਵੇਲੇ ਉਹਦੀਆਂ ਚੂਲਾਂ ਹਿਲ ਰਹੀਆਂ ਨੇ ਤੇ ਉਹਦੇ ਵਿੱਚ ਤਬਦੀਲੀਆਂ ਦਾ ਸਮਾਂ ਜਿਹੜਾ ਆ ਉਹ ਸ਼ੁਰੂ ਹੋਇਆ। ਤੇ ਜਿੰਨੀਆਂ ਵੀ ਦੁਨੀਆ ਦੇ ਵਿੱਚ ਫਾਲਟ ਲਾਈਨ ਪਈਆਂ ਸੀਗੀਆਂ, ਚਾਹੇ ਉਹ ਸੰਘਰਸ਼ਾਂ ਦੇ ਰੂਪ ਦੇ ਵਿੱਚ ਹੋਣ, ਚਾਹੇ ਉਹ ਖਿੱਤਿਆਂ ਦੇ ਰੂਪ ਦੇ ਵਿੱਚ ਹੋਣ, ਉਹ ਸਾਰੀਆਂ ਦੀ ਅਹਿਮੀਅਤ ਦੁਬਾਰਾ ਖੜੀ ਹੋ ਗਈ ਆ। ਸੋ ਅਸੀਂ 2021 ਜੂਨ ਤੋਂ ਲਗਾਤਾਰ ਇਹ ਗੱਲ ਕਹਿ ਰਹੇ ਸੀਗੇ ਕਿ ਹੁਣ ਦੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੁਨੀਆ ਦਾ ਨਿਜ਼ਾਮ ਬਦਲ ਰਿਹਾ ਆ, ਜਿਸ ਤਰੀਕੇ ਦੇ ਨਾਲ ਦੱਖਣੀ ਏਸ਼ੀਆ ਦਾ ਮਹੱਤਵ ਵੱਧ ਰਿਹਾ ਹੈ ਤੇ ਪੰਜਾਬ ਦੇ ਖਿੱਤੇ ਦੇ ਵਿੱਚ ਸਿੱਖ ਆਪ ਦੀ ਹੋਂਦ ਕਰਕੇ ਦੁਬਾਰਾ ਫੇਰ ਮਹੱਤਵਪੂਰਨ ਹੋ ਗਏ ਆ ਕਿ ਆਉਣ ਵਾਲਾ ਸਮਾਂ ਜਿਹੜਾ ਆ ਇਹ ਸਾਡੇ ਵਾਸਤੇ ਚੁਣੌਤੀਆਂ ਤੇ ਸੰਭਾਵਨਾਵਾਂ ਦੋਵੇਂ ਲੈ ਕੇ ਆ ਰਿਹਾ ਹੈ। ਤੇ ਪਿਛਲੇ ਸਮੇਂ ਦੀਆਂ ਜਿੰਨੀਆਂ ਵੀ ਘਟਨਾਵਾਂ ਵਾਪਰੀਆਂ ਨੇ ਇਹਨਾਂ ਨੇ ਗੱਲ ਸਾਬਤ ਕਰ ਦਿੱਤੀ ਹੈ। ਸੋ ਹੁਣ ਗੱਲ ਇਹ ਹੈ ਕਿ ਇਸ ਹਾਲਾਤ ਦੇ ਵਿੱਚ ਕੀਤਾ ਕੀ ਜਾਵੇ। ਹਾਲਾਤ ਬਹੁਤ ਗੰਭੀਰ ਨੇ, ਆਪਾਂ ਬਿਲਕੁਲ ਸਧਾਰਨ ਸਮੇਂ ਦੇ ਵਿੱਚੋਂ ਨਹੀਂ ਲੰਘ ਰਹੇ। ਜੋ ਕੁਝ ਵਾਪਰ ਰਿਹਾ ਹੈ, ਜਿਹੜੀਆਂ ਗੱਲਾਂ ਕਹੀਆਂ ਜਾ ਰਹੀਆਂ, ਆਮ ਸਮੇਂ ਦੇ ਵਿੱਚ ਇਹ ਗੱਲਾਂ ਕਿਆਸੀਆਂ ਵੀ ਨਹੀਂ ਜਾ ਸਕਦੀਆਂ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਗੱਲਾਂ ਵਾਪਰਦੀਆਂ ਸਾਡੇ ਸਾਹਮਣੇ ਨਜ਼ਰ ਆ ਰਹੀਆਂ। ਸੋ ਜਦੋਂ ਵੀ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਉਹਦੇ ਵਿੱਚੋਂ ਬਹੁਤ ਗੰਭੀਰ ਚੁਣੌਤੀਆਂ ਖੜੀਆਂ ਹੁੰਦੀਆਂ, ਪਰ ਉਹਨਾਂ ਚੁਣੌਤੀਆਂ ਦੇ ਨਾਲ ਬਹੁਤ ਸਾਰੀਆਂ ਸੰਭਾਵਨਾਵਾਂ ਹੁੰਦੀਆਂ। ਖਾਸ ਕਰਕੇ ਜਿਹੜੇ ਲੋਕ ਸਿਆਸੀ ਤੌਰ ਦੇ ਉੱਪਰ ਕਿਸੇ ਦੂਜੇ ਨਿਜ਼ਾਮ ਦੀ ਅਧੀਨਗੀ ਦੇ ਵਿੱਚ ਵਿਚਰ ਰਹੇ ਹੁੰਦੇ ਆ, ਉਹਨਾਂ ਦੇ ਵਾਸਤੇ ਮੌਕੇ ਬਣਦੇ ਆ ਕਿ ਉਹ ਉਹਨਾਂ ਹਾਲਾਤਾਂ ਦੇ ਵਿੱਚੋਂ ਆਪ ਦਾ ਬਿਹਤਰ ਭਵਿੱਖ ਸਿਰਜ ਸਕਦੇ ਆ। ਸੋ ਉਹਦੇ ਵਾਸਤੇ ਇਹ ਗੱਲ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਕਿ ਤੁਸੀਂ ਉਸ ਹਾਲਾਤ ਦੇ ਵਿੱਚ ਜਾਂ ਉਸ ਸਮਰੱਥਾ ਦੇ ਵਿੱਚ ਹੋਵੋ ਕਿ ਤੁਸੀਂ ਉਹਦੇ ਵਿੱਚੋਂ ਲਾਹਾ ਲੈ ਕੇ ਅੱਗੇ ਨਿਕਲ ਸਕੋ। ਸੋ ਅੱਜ ਦੇ ਸਮੇਂ ਸਿੱਖਾਂ ਦੇ ਵਾਸਤੇ ਵੱਡੀ ਚੁਣੌਤੀ ਇਹ ਨਹੀਂ ਹੈ ਕਿ ਅਸੀਂ ਦੁਨੀਆ ਦੇ ਵਿੱਚ ਆਪਣੀ ਗੱਲ ਨਹੀਂ ਰੱਖ ਪਾ ਰਹੇ। ਸਾਡੇ ਵਾਸਤੇ ਵੱਡੀ ਚੁਣੌਤੀ ਜਿਹੜੀ ਆ ਉਹ ਸਾਡੇ ਅੰਦਰੂਨੀ ਹਾਲਾਤ ਨੇ, ਆਪਸੀ ਬੇਇਤਫਾਕੀ ਹੈ ਔਰ ਕੋਈ ਵੀ ਸਾਂਝੀ ਵਾਲੀ ਜਿਹੜੀ ਗੱਲ ਆ ਉਹ ਅੱਗੇ ਨਾ ਵਧਣੀ ਨਾ ਉਸਰਨੀ, ਇਹ ਵੱਡੀ ਸਮੱਸਿਆ ਆ। ਔਰ ਇਹੀ ਉਹ ਖਦਸ਼ੇ ਪੂਰਨ ਹਾਲਾਤ ਨੇ ਜਿਨ੍ਹਾਂ ਦਾ ਫਾਇਦਾ ਇੰਡੀਅਨ ਸਟੇਟ ਚੁੱਕ ਰਹੀ ਹੈ ਕਿ ਜਿਹਦੇ ਵਿੱਚ ਉਹ ਵੱਖ-ਵੱਖ ਹਿੱਸਿਆਂ ਨੂੰ ਇੱਕ ਦੂਸਰੇ ਦੇ ਪ੍ਰਤੀ, ਕਿਉਂਕਿ ਜਦੋਂ ਵੀ ਬੇਇਤਫਾਕੀ ਹੁੰਦੀ ਤਾਂ ਸਭ ਤੋਂ ਪਹਿਲਾਂ ਤੁਹਾਡਾ ਆਪਸ ਦੇ ਵਿੱਚ ਸੰਵਾਦ ਬੰਦ ਹੁੰਦਾ। ਸੋ ਜਦੋਂ ਆਪਸ ਦੇ ਵਿੱਚ ਗੱਲ ਨਹੀਂ ਹੋਊਗੀ ਫਿਰ ਕਿਸੇ ਵੀ ਗੱਲ ਨੂੰ, ਕਿਸੇ ਵੀ ਕੰਮ ਨੂੰ ਹਰ ਇੱਕ ਬੰਦਾ ਆਪ ਦੀ ਸਮਝ ਦੇ ਮੁਤਾਬਕ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦਾ ਤੇ ਬਹੁਤੀ ਵਾਰ ਉਹ ਸਮਝ ਸਹੀ ਨਹੀਂ ਹੁੰਦੀ। ਸੋ ਸਿੱਖਾਂ ਦੇ ਵਾਸਤੇ ਸਭ ਤੋਂ ਮਹੱਤਵਪੂਰਨ ਗੱਲ ਇਸ ਵੇਲੇ ਇਹ ਹੈ ਕਿ ਆਪਸ ਦੇ ਵਿੱਚ ਸੰਵਾਦ ਸ਼ੁਰੂ ਹੋਵੇ। ਸੋ ਉਹਦੇ ਵਾਸਤੇ ਜੋ ਇੱਕ ਆਖਰੀ ਬੇਨਤੀ ਕਰਨੀ ਆ ਉਹ ਇਹ ਹੈ ਕਿ ਇਸ ਤਰ੍ਹਾਂ ਦੇ ਵੱਡੇ ਮੰਚ ਜਿਹੜੇ ਆ ਇਹ ਏਕਤਾ ਦਾ ਪ੍ਰਗਟਾਵਾ ਕਰਨ ਦੇ ਵਾਸਤੇ, ਕਿਸੇ ਸਾਂਝੀ ਰਣਨੀਤੀ ਦੇ ਐਲਾਨ ਦੇ ਵਾਸਤੇ ਜਾਂ ਕਿਸੇ ਵੀ ਤਰ੍ਹਾਂ ਦਾ ਐਲਾਨਨਾਮਾ ਕਰਨ ਦੇ ਵਾਸਤੇ ਨੇ। ਜਿਹੜੀ ਸਾਂਝੀ ਰਾਏ ਉਸਾਰੀ ਦਾ ਅਮਲ ਹੈ ਉਹ ਬਹੁਤ ਮਹੀਨ ਪੱਧਰ ਦੇ ਉੱਪਰ ਸਾਨੂੰ ਅੰਦਰੂਨੀ ਤੌਰ ਦੇ ਉੱਪਰ ਚਲਾਉਣ ਦੀ ਜ਼ਰੂਰਤ ਹੈ। ਸੋ ਇਹ ਗੱਲ ਜਦੋਂ ਦਲ ਖਾਲਸਾ ਵਾਲੇ ਵੀਰ ਇਸ ਕਨਵੈਨਸ਼ਨ ਸੰਬੰਧੀ ਮਿਲੇ ਸੀ ਉਦੋਂ ਵੀ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਇਹ ਗੱਲ ਠੀਕ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਇਸ ਤਰ੍ਹਾਂ ਦੀ ਇੱਕ ਇਕੱਤਰਤਾ ਦਰਸਾਉਣ ਦੀ ਵੀ ਜ਼ਰੂਰਤ ਹੈ, ਪਰ ਜੋ ਅਸੀਂ ਸਾਂਝੀ ਰਾਏ ਉਸਾਰੀ ਦੀ ਗੱਲ ਕਰਦੇ ਹਾਂ ਉਹਦੇ ਵਾਸਤੇ ਸਾਨੂੰ ਆਪਸ ਦੇ ਵਿੱਚ ਮਿਲ ਬੈਠਣਾ ਜ਼ਰੂਰੀ ਹੈ ਔਰ ਉੱਥੋਂ ਬੈਠ ਕੇ ਆਪਾਂ ਇਹ ਗੱਲ ਦੇਖੀਏ ਕਿ ਸਾਡੇ ਵੱਖ-ਵੱਖ ਹਿੱਸੇ ਕਿਸ ਗੱਲ ਦੇ ਉੱਪਰ ਖੜੇ ਨੇ, ਉਹਨਾਂ ਦੇ ਵਿੱਚੋਂ ਕਿਸ ਪੱਧਰ ਦੀ ਸਾਂਝ ਕਿਸ ਦੇ ਨਾਲ ਬਣ ਸਕਦੀ ਹੈ। ਸੋ ਇਸ ਤਰ੍ਹਾਂ ਦਾ ਜਿਹੜਾ ਵੀ ਉਪਰਾਲਾ ਹੋਊਗਾ, ਕੋਈ ਵੀ ਸੁਹਿਰਦ ਸਿੱਖ ਜਿਹੜਾ ਆ ਉਹਦੇ ਤੋਂ ਮੁਨਕਰ ਨਹੀਂ ਹੋ ਸਕਦਾ, ਉਹਦੇ ਵਿੱਚ ਸ਼ਮੂਲੀਅਤ ਜਿਹੜੀ ਆ ਉਹ ਹੋਊਗੀ। ਪਰ ਉਹਦੇ ਵਾਸਤੇ ਜ਼ਰੂਰੀ ਹੈਗਾ ਸਾਡੇ ਲਈ ਕਿ ਅਸੀਂ ਆਪਸ ਦੇ ਵਿੱਚ ਅੰਦਰੂਨੀ ਤੌਰ ਦੇ ਉੱਪਰ ਇੱਕ ਆਪਸੀ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰੀਏ।
ਜਿਹਦੇ ਵਿੱਚੋਂ ਕੋਈ ਵੀ ਸਾਂਝਾ ਮੰਚ ਜੇਕਰ ਉਸਰਦਾ ਹੈ, ਉਹਦਾ ਮਾਡਲ ਕਿਸ ਤਰ੍ਹਾਂ ਦਾ ਹੋਊਗਾ, ਇਹ ਉਸ ਰਾਏ ਵਿਚਾਰ ਦੇ ਵਿੱਚੋਂ, ਉਸ ਮਸ਼ਵਰੇ ਦੇ ਵਿੱਚੋਂ ਅੱਗੇ ਆ ਸਕਦਾ ਹੈ। 4 ਖੇਤਰਾਂ ਦੇ ਵਿੱਚ ਸਾਨੂੰ ਸਾਂਝੀ ਸਮਝ ਬਣਾਉਣ ਦੀ ਜ਼ਰੂਰਤ ਹੈ। ਇੱਕ ਗੱਲ ਤਾਂ ਇਹ ਕਿ ਨਿਰਪੱਖ ਕੇਂਦਰੀ ਧੁਰੇ ਵਜੋਂ ਸਿੱਖਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਭੂਮਿਕਾ ਹੈ ਤੇ ਅਕਾਲ ਤਖਤ ਸਾਹਿਬ ਦਾ ਨਿਜ਼ਾਮ ਅੱਜ ਦੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਹੋਵੇ, ਇਹਦੇ ਉੱਪਰ ਸਾਨੂੰ ਸਾਂਝੀ ਰਾਏ ਬਣਾਉਣ ਦੀ ਜ਼ਰੂਰਤ ਹੈ। ਦੂਸਰੀ ਗੱਲ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਸਾਡੀ ਤਾਕਤ ਦਾ ਇੱਕ ਵੱਡਾ ਸਰੋਤ ਹੈ, ਸਾਡੇ ਗੁਰਦੁਆਰਾ ਸਾਹਿਬਾਨ, ਉਹਨਾਂ ਦਾ ਪ੍ਰਬੰਧਨ ਕਿਸ ਤਰੀਕੇ ਦੇ ਨਾਲ ਹੋਵੇ, ਉਹਦੇ ਬਾਰੇ ਦੇ ਵਿੱਚ ਵੀ ਸਾਂਝੀ ਰਾਏ ਉਸਾਰਨ ਦੀ ਜ਼ਰੂਰਤ ਹੈ। ਫਿਰ ਸਾਡਾ ਜੋ ਇੱਥੇ ਪੰਜਾਬ ਇੰਡੀਅਨ ਨਿਜ਼ਾਮ ਦੇ ਵਿੱਚ ਤਹਿਤ ਇੱਕ ਸੂਬੇਦਾਰੀ ਦੀ ਸਿਆਸਤ ਜਾਂ ਇੱਥੇ ਜੋ ਇੱਕ ਰਾਜਨੀਤਿਕ ਆਪਾਂ ਕਹਿੰਦੇ ਆ ਕਿ ਸਾਰਾ ਵੋਟਾਂ ਦਾ ਮਾਹੌਲ ਹੈਗਾ ਕਿ ਉਹਦੇ ਵਿੱਚ ਸਿੱਖਾਂ ਨੇ ਕਿਸ ਤਰ੍ਹਾਂ ਸ਼ਮੂਲੀਅਤ ਕਰਨੀ ਹੈ, ਕਿਵੇਂ ਕਰਨੀ, ਇਹਦੇ ਬਾਰੇ ਦੇ ਵਿੱਚ ਬੇਸ਼ੱਕ ਇਹ ਵੋਟਾਂ ਲੜਨ ਵਾਲੀਆਂ ਧਿਰਾਂ ਦਾ ਮਸਲਾ ਹੈ, ਪਰ ਇਹਦੇ ਬਾਰੇ ਦੇ ਵਿੱਚ ਸਾਂਝੀ ਸਮਝ ਉਸਾਰਨੀ ਸਿੱਖਾਂ ਦੇ ਵਾਸਤੇ ਜ਼ਰੂਰੀ ਹੈ। ਤੇ ਚੌਥੀ ਤੇ ਸਭ ਤੋਂ ਮਹੱਤਵਪੂਰਨ ਗੱਲ ਕਿ ਇਸ ਤੇਜ਼ੀ ਨਾਲ ਬਦਲ ਰਹੇ ਕੌਮਾਂਤਰੀ ਹਾਲਾਤ ਦੇ ਵਿੱਚ ਅਸੀਂ ਆਪਣੇ ਆਜ਼ਾਦੀ ਦੇ ਸੰਘਰਸ਼ ਨੂੰ ਕਿਸ ਤਰ੍ਹਾਂ ਹੋਰ ਦ੍ਰਿੜਤਾ ਦੇ ਨਾਲ ਅੱਗੇ ਲੈ ਕੇ ਜਾਣਾ ਹੈ। ਸੋ ਇਹਨਾਂ 4 ਖੇਤਰਾਂ ਦੇ ਵਿੱਚ ਹੀ ਰਾਏ ਸ਼ੁਮਾਰੀ, ਆਪਸੀ ਸਾਂਝੀ ਵਿਚਾਰ ਚਰਚਾ ਦੀ ਜ਼ਰੂਰਤ ਹੈਗੀ ਹੈ। ਗੁਰੂ ਮਹਾਰਾਜ ਆਪਾਂ ਨੂੰ ਇਹ ਬਲ ਬਖਸ਼ੇ ਕਿ ਇਸ ਪਾਸੇ ਨੂੰ ਆਪਾਂ ਅੱਗੇ ਵੱਧ ਸਕੀਏ। ਆਖਰੀ ਬੇਨਤੀ ਦੇ ਰੂਪ ਦੇ ਵਿੱਚ ਮੈਂ ਦੁਬਾਰਾ ਇਹ ਗੱਲ ਦੁਹਰਾਉਣੀ ਚਾਹੁੰਦਾ ਕਿ ਇਹ ਸਾਰਾ ਜਿਹੜਾ ਅਮਲ ਹੈ ਉਹ ਆਪਸੀ ਵਿਚਾਰ ਵਟਾਂਦਰੇ ਦੇ ਵਿੱਚ ਜਿਹੜਾ ਕਿ ਸ਼ਾਇਦ ਵੱਡੇ ਮੰਚਾਂ ਤੋਂ ਉਹਦਾ ਪ੍ਰਗਟਾਵਾ ਹੋ ਸਕਦਾ ਹੈ, ਪਰ ਉਹਨੂੰ ਸ਼ੁਰੂ ਕਰਨ ਦੇ ਵਾਸਤੇ ਇੱਕ ਜਿਹੜੀ ਆਪਾਂ ਕਹਿੰਦੇ ਕਿ ਘਰ ਦੇ ਅੰਦਰ ਬੈਠ ਕੇ ਗੱਲ ਕਰਨ ਵਾਲੀ ਆ, ਉਸ ਤਰ੍ਹਾਂ ਦੇ ਉਦਮ ਜਿਹੜੇ ਆ ਉਹ ਲੀਕਣ ਦੀ ਜ਼ਰੂਰਤ ਹੈ। ਇਸ ਤਰ੍ਹਾਂ ਦਾ ਕੋਈ ਵੀ ਉਪਰਾਲਾ ਹੋਊਗਾ, ਜਿੰਨੀ ਪ੍ਰਮਾਤਮਾ ਨੇ ਮਤਬੁੱਧ ਬਖਸ਼ੀ ਹੈ ਉਹਦੇ ਮੁਤਾਬਕ ਉਹਦੇ ਵਿੱਚ ਪੂਰਨ ਸਹਿਯੋਗ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸੁਝਾਵਾਂ ਲਈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿੰਨੇ ਸੁਝਾਅ ਵਿਚਾਰ ਚਰਚਾ ਹੋਈਆਂ, ਲੀਡਰਸ਼ਿਪ ਵੱਲੋਂ ਪੱਤਰਕਾਰਾਂ ਨਾਲ ਆਪਣੀ ਸਟੇਟਮੈਂਟ ਦੇ ਵਿੱਚ ਉਹਨੂੰ ਜਾਰੀ ਕੀਤਾ ਜਾਵੇਗਾ। ਹੁਣ ਮੈਂ ਬੇਨਤੀ ਕਰੂੰਗਾ ਭਾਈ ਹਰਪਾਲ ਸਿੰਘ ਚੀਮਾ ਜੀ, ਪ੍ਰਧਾਨ ਦਲ ਖਾਲਸਾ, ਕਿ ਉਹ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨ। ਉਸ ਤੋਂ ਬਾਅਦ ਇਸ ਸਮਾਗਮ ਦੀ ਸਮਾਪਤੀ ਹੈ। ਮੈਂ ਬੇਨਤੀ ਕਰੂੰਗਾ ਭਾਈ ਹਰਪਾਲ ਸਿੰਘ ਚੀਮਾ ਜੀ। ਇਸ ਪੰਥਕ ਕਨਵੈਨਸ਼ਨ ਦੇ ਵਿੱਚ ਆਈਆਂ ਰਾਸ਼ਟਰੀ ਪਾਰਟੀਆਂ ਦੀ ਸਮੂਹ ਲੀਡਰਸ਼ਿਪ ਤੇ ਦੂਰੋਂ ਨੇੜੋਂ ਆਏ ਸਿੱਖ ਪੰਥ ਨੂੰ ਦਿਲੋਂ ਪਿਆਰ ਕਰਨ ਵਾਲੇ ਵੀਰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੀ ਜ਼ਿੰਮੇਵਾਰੀ ਲੱਗੀ ਆਪ ਜੀ ਦਾ ਸਾਰਿਆਂ ਦਾ ਧੰਨਵਾਦ ਕਰਨ ਦੀ। ਅੱਜ ਦੀ ਜੋ ਕਨਵੈਨਸ਼ਨ ਹੈ ਇਹਦਾ ਇੱਕੋ ਇੱਕ ਮਤਾ ਆ, ਉਹੀ ਸਾਡਾ ਦਲ ਖਾਲਸਾ ਦਾ ਹੈ ਕਿ ਸਾਨੂੰ ਆਪਣਾ ਸਿੱਖ ਰਾਜ ਹੈ ਜਿਹੜਾ ਉਹ ਕਾਇਮ ਕਰਨਾ ਚਾਹੀਦਾ। ਜਿੰਨੀਆਂ ਮਰਜ਼ੀ ਤੁਸੀਂ ਕਰ ਲਓ, ਜਿੰਨੀਆਂ ਵੀ ਸਾਡੀਆਂ ਪ੍ਰੋਬਲਮਾਂ ਨੇ ਉਹਨਾਂ ਦਾ ਇੱਕੋ ਇੱਕ ਹੱਲ ਹੈ, ਉਹ ਹੈ ਸਾਡਾ ਵੱਖਰਾ ਰਾਜ, ਸਾਡਾ ਸੋਵਰਨ ਸਟੇਟ ਆ ਜਿਹੜੀ, ਉਹਦੇ ਵੱਲ ਸਾਨੂੰ ਸਾਰਿਆਂ ਨੂੰ ਵਧਣਾ ਚਾਹੀਦਾ। ਇੱਕ ਗੱਲ ਜਿਹੜੀ ਮੈਂ ਕੱਲ ਦੀਆਂ ਗੱਲਾਂ ਦੇ ਵਿੱਚ ਸਭ ਤੋਂ ਗੰਭੀਰ ਗੱਲ ਸੋਚ ਰਿਹਾ, ਦੇਖੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਪੰਜੇ ਸਿੰਘ ਸਾਹਿਬਾਨ, ਇਹਨਾਂ ਨੇ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਲੀਡਰਸ਼ਿਪ ਹੈ ਉਹਨੂੰ ਬਿਠਾਇਆ ਔਰ ਉਹਨਾਂ ਦੀਆਂ ਗੱਲਾਂ ਸੁਣੀਆਂ ਨੇ ਤੇ ਆਪਣਾ ਉਹਨਾਂ ਨੇ ਉਹਦੇ ਉੱਤੇ ਜੋ ਡਿਸੀਜਨ ਹੈ ਉਹ ਦਿੱਤਾ ਹੈ। ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਲੀਡਰਸ਼ਿਪ ਨੇ ਤੇ ਉਹਨਾਂ ਦੇ ਲੀਡਰ ਨੇ ਇਹ ਗੱਲ ਸਵੀਕਾਰ ਕੀਤੀ ਹੈ ਕਿ ਜੋ ਪਿਛਲੇ 2 ਦਹਾਕਿਆਂ ਦੇ ਵਿੱਚ ਜੋ ਬੇਅਦਬੀਆਂ ਹੋਈਆਂ, ਜੋ ਸਿੱਖ ਪੰਥ ਨੂੰ ਧੱਕਾ ਲੱਗਿਆ, ਉਹਦੀ ਅਣਖ ਨੂੰ, ਉਹਦੀ ਗੈਰਤ ਨੂੰ, ਜੋ ਸਿੱਖ ਇੰਸਟੀਚਿਊਟ ਹੈ ਜਿਹੜੇ ਉਹਨਾਂ ਦੀ ਬੇਇੱਜ਼ਤੀ ਹੋਈ ਹੈ, ਉਸ ਸਾਰੀ ਗੱਲ ਦਾ ਜ਼ਿੰਮੇਵਾਰ ਹੈ ਜਿਹੜੇ ਉਹ ਅਸੀਂ ਆ। ਇਹ ਗੱਲ ਉਹਨਾਂ ਨੇ ਸ਼ਰੇਆਮ ਅਕਾਲ ਤਖਤ ਸਾਹਿਬ ਦੇ ਅੱਗੇ ਉਸਾਰੀ ਹੈ। ਸਾਡੀ ਹੁਣ ਧਾਰਮਿਕ ਲੀਡਰਸ਼ਿਪ ਨੂੰ ਇਸ ਮੰਚ ਤੋਂ ਇੱਕ ਬੇਨਤੀ ਜ਼ਰੂਰ ਕਰਨੀ ਚਾਹਾਂਗਾ ਕਿ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਇਹਨੂੰ ਮੁੜ ਕੇ ਐਸਟੈਬਲਿਸ਼ ਕਰਨਾ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਨੂੰ,
ਤੇ ਐਦਾਂ ਦੇ ਲੀਡਰਾਂ ਨੂੰ ਪਹਿਲਾਂ ਹੀ ਬਾਹਰ ਰੱਖਣਾ ਚਾਹੀਦਾ ਜਿਹੜੇ ਕਿ ਬੜੀ ਫਰਾਖਚਲੀ ਦੇ ਨਾਲ ਇਹ ਉਹਨਾਂ ਨੇ ਸਵੀਕਾਰ ਕੀਤਾ ਵੀ ਜੋ ਕੁਝ ਹੋਇਆ ਉਹ ਅਸੀਂ ਕੀਤਾ। ਇਹ ਕੋਈ ਜੋ ਹੋਇਆ, ਇਹ ਜੋ ਗੁਨਾਹ ਹੋਇਆ, ਇਹ ਕੋਈ ਛੋਟਾ ਮੋਟਾ ਗੁਨਾਹ ਨਹੀਂ ਹੈ ਜੋ ਕੁਝ ਕੀਤਾ ਗਿਆ। ਇਹਦੀ ਪੰਥ ਦੀ ਗੈਰਤ ਇਹਦੇ ਤੇ ਦਾਅ ਦੇ ਉੱਤੇ ਲੱਗੀ ਹੈ, ਪੰਥ ਦੀ ਅਣਖ ਦਾਅ ਦੇ ਉੱਤੇ ਲੱਗੀ ਹੈ। ਔਰ ਜੋ ਪਿਛਲੇ 2-3 ਦਹਾਕਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਹੋਈ ਆ, ਬੇਅਦਬੀ ਹੋਈ ਆ, ਉਹ ਸਭ ਤੋਂ ਗੰਭੀਰ ਮਸਲਾ ਹੈ। ਸੋ ਸਾਨੂੰ ਦੁਬਾਰਾ ਇੱਕ ਲੀਡਰਸ਼ਿਪ ਜਿਹੜੀ ਐਸਟੈਬਲਿਸ਼ ਕਰਨ ਲੱਗੀ, ਸਾਡੀ ਲੀਡਰਸ਼ਿਪ ਨੂੰ ਜਿਹੜੇ ਅੱਜ ਇੱਥੇ ਰਾਜਨੀਤਿਕ ਲੀਡਰਸ਼ਿਪ ਇਕੱਠੀ ਹੋਈ ਆ, ਉਹਨੂੰ ਬਹੁਤ ਖਿਆਲ ਰੱਖਣਾ ਚਾਹੀਦਾ ਹੈ। ਜਿਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਧਾਰਮਿਕ ਲੀਡਰਸ਼ਿਪ ਇੱਕ ਨਵੀਂ ਐਸਟੈਬਲਿਸ਼ਮੈਂਟ ਦੇਣ ਲੱਗੀ ਹੈ। ਇਸ ਕਨਵੈਨਸ਼ਨ ਦੇ ਲਈ ਬਾਹਰੋਂ ਵਿਦੇਸ਼ਾਂ ਤੋਂ, ਅਮਰੀਕਾ ਤੋਂ ਸ਼੍ਰੋਮਣੀ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡਾਕਟਰ ਪ੍ਰਿਤਪਾਲ ਸਿੰਘ, ਇੰਗਲੈਂਡ ਤੋਂ ਅਮਰੀਕ ਸਿੰਘ ਗਿੱਲ ਸਿੱਖ ਫੈਡਰੇਸ਼ਨ ਦੇ, ਜਰਮਨ ਤੋਂ ਭਾਈ ਗੁਰਮੀਤ ਸਿੰਘ ਖਨਿਆਣ, ਉਹਨਾਂ ਨੇ ਸਪੈਸ਼ਲ ਸੰਦੇਸ਼ ਭੇਜੇ ਨੇ ਇਸ ਕਨਵੈਨਸ਼ਨ ਵਾਸਤੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇੱਕ ਗੱਲ ਜਿਹੜੀ ਦੁਬਾਰਾ ਇਸ ਤੋਂ ਕਹਿਣਾ ਚਾਹੁੰਦੇ ਹਾਂ ਕਿ ਹੁਣ ਵਕਤ ਹੈ ਜਿਹੜਾ ਉਹ ਸਾਨੂੰ ਸਾਡਾ ਇੱਕ ਨਵਾਂ ਰਾਜ, ਸਿੱਖ ਰਾਜ ਸਿਰਜਣ ਦਾ, ਤੇ ਸਾਨੂੰ ਸਾਰਿਆਂ ਨੂੰ ਬਾਕੀ ਸਾਰੀਆਂ ਗਈਆਂ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਜਿਹੜਾ ਉਹ ਪਟ ਰਿਹਾ, ਮੈਂ ਸਾਰੇ ਵੀਰਾਂ ਦਾ, ਸਾਰੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਇੱਥੋਂ ਚੱਲ ਕੇ ਆਏ, ਉਹਨਾਂ ਨੇ ਆਪਣਾ ਸਾਡੇ ਲਈ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਮਿਆਨ ਬਾਬਾ ਤੇਜਿੰਦਰ ਸਿੰਘ ਜੀ ਹਾਈਜੈਕਰ ਪਹੁੰਚੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਸ਼ਹੀਦ ਬਲਦੇਵ ਸਿੰਘ ਦੇਬਾ ਉਹਨਾਂ ਦਾ ਸੁਪੁੱਤਰ ਪਹੁੰਚਿਆ, ਧੰਨਵਾਦ ਹੈ। ਬਲਵੀਰ ਸਿੰਘ ਬੱਧਨੀ ਜਥਾ ਲੈ ਕੇ ਪਹੁੰਚੇ, ਉਹਨਾਂ ਦਾ ਧੰਨਵਾਦ ਹੈ। ਰਜਿੰਦਰ ਸਿੰਘ ਸੁਪੁੱਤਰ ਸਵਰਗੀ ਅਰਜਨ ਸਿੰਘ ਕਿਸ਼ਨਪੁਰਾ ਪਹੁੰਚੇ, ਉਹਨਾਂ ਦਾ ਧੰਨਵਾਦ ਹੈ। ਦਰਸ਼ਨ ਸਿੰਘ ਤੇ ਗੁਰਮੁਖ ਸਿੰਘ ਜਥਾ ਲੈ ਕੇ ਪਹੁੰਚੇ ਰਾਮਗੜ੍ਹ ਤੋਂ, ਉਹਨਾਂ ਦਾ ਧੰਨਵਾਦ ਹੈ। ਜਹੇਦਾਰ ਜਸਵੀਰ ਸਿੰਘ ਘੋਲੀਆ ਅਰਬਾਂ ਖਰਬਾਂ ਤਰਨਾ ਦਾ ਲੋ ਵੀ ਪਹੁੰਚਿਆ, ਧੰਨਵਾਦ। ਬਾਬਾ ਚਮਕੌਰ ਸਿੰਘ ਪੰਜ ਗੁਰਾਈ, ਪਾਦਰੀ ਜਗਤਾਰ ਸਿੰਘ ਜੀ ਭੱਟੀ ਫਰੀਦਕੋਟ ਤੋਂ ਪਹੁੰਚਿਆ, ਧੰਨਵਾਦ ਹੈ। ਸਾਬਕਾ ਸਰਪੰਚ ਨਿਰਮਲ ਸਿੰਘ ਧੂੜਕੋਟ ਜਥਾ ਲੈ ਕੇ ਪਹੁੰਚਿਆ। ਪ੍ਰਭਜੀਤ ਡਾਕਟਰ ਪ੍ਰਭਜੀਤ ਸਿੰਘ ਜੀ ਸੰਧੂ ਤਰਨਤਾਰਨ ਤੋਂ ਜਥਾ ਲੈ ਕੇ ਪਹੁੰਚੇ, ਧੰਨਵਾਦ ਹੈ। ਜਤਿੰਦਰ ਸਿੰਘ ਜੀ ਈਸੜੂ, ਜਸਵਿੰਦਰ ਸਿੰਘ ਘੋਲੀਆ, ਬਾਬਾ ਚਮਕੌਰ ਸਿੰਘ ਜੀ, ਅਵਤਾਰ ਸਿੰਘ ਜਲਾਲਾਬਾਦ, ਪ੍ਰਭਜੀਤ ਸਿੰਘ ਜੀ ਹਸਨਪੁਰ, ਮਨਜਿੰਦਰ ਸਿੰਘ ਕੜਾਇਆਲਾ, ਕੁਲਦੀਪ ਸਿੰਘ ਰਾਜਧਾਨ ਦਲ ਖਾਲਸਾ ਅੰਮ੍ਰਿਤਸਰ ਪ੍ਰਧਾਨ, ਦਲਵੀਰ ਸਿੰਘ ਰਾਜਧਾਨ, ਸੁਖਜਿੰਦਰ ਸਿੰਘ ਪਤੂਵਾਲ ਜਥਾ ਲੈ ਕੇ ਪਹੁੰਚੇ, ਉਹਨਾਂ ਦਾ ਧੰਨਵਾਦ ਆ। ਦਲ ਖਾਲਸਾ ਦਾ ਬਠਿੰਡਾ ਤੋਂ ਭਾਈ ਜੀਵਨ ਸਿੰਘ ਗਿੱਲ, ਭਾਈ ਰਾਮ ਸਿੰਘ ਢਪਾਲੀ, ਸੰਤਨਾਮ ਸਿੰਘ ਦਿਆਲਪੁਰਾ, ਬਾਬਾ ਸੁਖਪਾਲ ਸਿੰਘ ਪਾਲਾ, ਭਾਈ ਹਰਦੇਵ ਸਿੰਘ ਰਾਈਆਂ ਜਥੇ ਸਮੇਤ ਪਹੁੰਚੇ, ਉਹਨਾਂ ਦਾ ਧੰਨਵਾਦ ਆ। ਜਿਹੜੇ ਸੱਜਣਾ ਦਾ ਸਟੇਜ ਤੋਂ ਨਾਂ ਨਹੀਂ ਲਿਆ ਗਿਆ, ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਆ। ਆਪ ਜੀ ਦਾ ਅਖੀਰ ਵਿੱਚ ਸਾਰਿਆਂ ਦਾ ਤਹਿ ਦਿਲੋਂ, ਦਲ ਖਾਲਸਾ ਦੀ ਪੂਰੀ ਸਮੁੱਚੀ ਟੀਮ ਵੱਲੋਂ ਤਹਿ ਦਿਲੋਂ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।